शुरू हो गया क्योंकि काफ़ी प्रसिद्ध मेला है पूरे आस्ट्रेलिया भर दे विच जिहड़ा प्रसिद्ध मेला है। उधर जिहड़ा तुसी लंगर दा व्यू देख सकते हो। इतिहास तो तुम सारे जानो। मैं बेनती करता हूँ कबड्डी दी टीम अपनी तैयारी कर रही है। दोनों टीमां जी ग्राउंड के पहला मैच से पहला मैच की बहुत छोटी है जोड़े प्लेयर इंतजार से प्लेयर आगे खड़े कर दिए गए हैं क्योंकि न्यूजीलैंड वाले मुंडे आए हैं खेलने से खेलने नहीं आए असं जितन आए हैं। उत्थे पता लगता कि मेहनत की परमात्मा हर एक चढ़ती कला में रखे। मैं बेनती करता दूसरी टीम में जिन्हें पेड़ पहुंच जाएंगे जल्दी तो जल्दी। बैंक माजा स्पोर्ट्स क्लब माजा स्पोर्ट्स क्लब वो टीम में मेरी बेनती है वो रहते प्लेयर जो जल्दी तो जल्दी ग्राउंड के आ जाए। पहला मैच चोटी का जोड़ा खेला जा रहा है। मैच को लोड करे इंद्र मार्गट आया बेनती है रेलवे प्लेयर जल्दी तो जल्दी ग्राउंड के आगे जो रह गए हैं कृपा करके ग्राउंड के आगे रेलवे प्लेयर बैग माझा बहुत तगड़ा मुकाबला जो पहला खेला जा रहा है। इनमें बेनती है भी आप आखिए जो प्लेयर अक्षर को आखिए की बड़ी लेट हो प्लेयर जल्दी तो जल्दी ग्राउंड के आ गए। अलोक सिंह जी ने बेनती है वो कृपा करके सभी प्रबंधकों के नाल जरूर संपर्क कर लेंगे। अलोक सिंह जी की बेनती है वो जरूर संपर्क कर लेंगे साउंड के लगे और अलोक सिंह जी की बेनती है। अनूप सिंह जी नागरा मेरी आवाज में सुनते हो जल्दी तो जल्दी जिसे माइक्रोन फोन का प्रबंध उत्ते आ जाना। अनूप सिंह जी नागरा जिथे मेरी आवाज में सुनते हो
ਲੋ ਭਾਜੀ ਆ ਜਾਓ ਇਧਰਲੇ ਬੰਨੇ ਜਿੱਧਰ ਮਾਈਕ੍ਰੋਫੋਨ ਹੈ ਜਲਦੀ ਤੋਂ ਜਲਦੀ। ਮੇਰੀ ਬੇਨਤੀ ਹੈ ਜੀ ਦੋ ਲਾਈਨਮੈਨ ਸਾਨੂੰ ਇਹਨਾਂ ਦੀ ਡਿਊਟੀ ਹੈ ਵਲੰਟੀਅਰ ਕੋਈ ਵੀ ਆ ਸਕਦਾ ਪਰ ਜਿਹੜੇ ਆ ਸਕਦੇ ਵਲੰਟੀਅਰ ਲਾਈਨਮੈਨ ਵੀ ਆ ਜਾਣਗੇ। ਦੋ ਲਾਈਨਮੈਨ ਉਹ ਤਾਂ ਨਾ ਆਏ ਦੋ ਲਾਈਨਮੈਨ ਆ ਪਲੀਜ਼ ਦੋ ਲਾਈਨਮੈਨ ਕਿਰਪਾ ਕਰਕੇ ਗਰਾਊਂਡ ਦੇ ਵਿੱਚ ਆਉਣ ਦੀ ਕਿਰਪਾਲਤਾ ਕਰਨ। ਮਾਝਾ ਕਬੱਡੀ ਕਲੱਬ ਬ੍ਰਿਮਿੰਗ ਤੇ ਦੂਜੇ ਪਾਸੇ ਨਿਊਜ਼ੀਲੈਂਡ ਦੀ ਟੀਮ ਹੈ। ਮੇਰੀ ਬੇਨਤੀ ਹੈ ਮੈਚ ਜਲਦੀ ਨਾਲ ਸ਼ੁਰੂ ਕਰਵਾ ਦਈਏ। ਹੁਣ ਦੇਰੀ ਕਿਹੜੀ ਗੱਲ ਰਹੀ ਹੈ ਸਾਰੇ ਦਰਸ਼ਕ ਜਿਹੜੇ ਬੇਸਬਰੀ ਦੇ ਨਾਲ ਇੰਤਜ਼ਾਰ ਕਰਦੇ ਵੀ ਕਦੋਂ ਕਬੱਡੀ ਦਾ ਮੈਚ ਜਿਹੜਾ ਸ਼ੁਰੂ ਹੋਵੇਗਾ। ਪਹਿਲਾ ਮੇਰੇ ਵੀਰੋ ਅੱਜ ਦੇ ਦਿਨ ਦਾ ਅਨੋਖ ਸਿੰਘ ਜੀ ਨਾਗਰਾ ਸਾਹਿਬ ਨੂੰ ਬੇਨਤੀ ਕਰਦੇ ਵੀ ਉਹ ਜਿੱਥੇ ਵੀ ਆਵਾਜ਼ ਨੂੰ ਸੁਣਦੇ ਆ ਸਾਊਂਡ ਦੇ ਵਿੱਚ ਥੋੜੀ ਜਿਹੀ ਸਮੱਸਿਆ ਸ਼ਾਇਦ ਇੱਕ ਅੱਧੇ ਘੰਟੇ ਤੱਕ ਠੀਕ ਹੋ ਜੇ ਸਾਰਿਆਂ ਤੱਕ ਜਿਹੜੀ ਕਲੀਅਰ ਆਵਾਜ਼ ਪਹੁੰਚ ਜਾਵੇ। ਅਸੀਂ ਆਸ ਕਰਦੇ ਵੀ ਜ਼ਰੂਰ ਠੀਕ ਹੋਣੀ। ਮੈਚ ਹੋਣਗੀਆਂ ਟੱਕਰਾਂ ਕਬੱਡੀ ਦੇ ਮੈਦਾਨ ਵਿੱਚ ਖਾਧੀਆਂ ਖੁਰਾਕਾਂ ਦਾ ਪਤਾ ਅੱਜ ਲੱਗੇਗਾ। ਪੱਟ ਤੇ ਮਾਰ ਥਾਪੀ ਖੜੀ ਕਰ ਹੁੰਦੀ ਜਦੋਂ ਕੋਈ ਧਾਵੀ ਆਵੇ ਜ਼ੋਰ ਨਾਲ ਭੱਜੂਗਾ ਜਦੋਂ ਕੋਈ ਜਾਫੀ ਜੱਫਾ ਲਾ ਕੇ ਪਾਊਗਾ ਉਹ ਭੰਗੜਾ ਵਾਕਈ ਮੈਦਾਨ ਵਿੱਚ ਬੜਾ ਸੋਹਣਾ ਲੱਗੇਗਾ। ਗ੍ਰਿਫਿਥ ਦਾ ਮੇਲਾ ਹੈ। ਗ੍ਰਿਫਿਥ ਦੇ ਮੇਲੇ ਦੀ ਖਾਸੀਅਤ ਹੈ ਮੇਰੇ ਵੀਰੋ ਜਿਹੜੀ ਸਾਹਮਣੇ ਪਹਾੜੀ ਦੀ ਵੀ ਹੈ ਨਾ ਜਦੋਂ ਉਹਦੇ ਤੇ ਇਕੱਠ ਕੱਲ ਤੱਕ ਵੱਧ ਜਾਵੇਗਾ ਤੇ ਇੱਕ ਲੱਗੇਗਾ ਵੀ ਬਹੁਤ ਵੱਡਾ ਇਕੱਠ ਹੈ। ਵੱਡਾ ਇਕੱਠ ਸਾਂਭਣ ਦਾ ਦਮ ਰੱਖਦੀ ਜਿਹੜੀ ਸਾਹਮਣੇ ਦੀ ਪਹਾੜੀ ਹੈ ਬਿਲਕੁਲ ਪੰਜਾਬ ਦੇ ਵਿੱਚ ਤਾਂ ਪੌੜੀਆਂ ਲਾ ਕੇ ਮਾਹੌਲ ਜਿਹੜਾ ਬਣਾਇਆ ਜਾਂਦਾ ਤੇ ਗ੍ਰਿਫਿਥ ਦੇ ਵਿੱਚ ਪਹਾੜੀ ਦੇ ਕਰਕੇ ਆਪੇ ਆਪ ਬਣ ਜਾਂਦਾ ਹੈ। ਮੇਰੇ ਵੀਰੋ ਸਾਰੀ ਸੰਗਤ ਦਾ ਬਹੁਤ ਧੰਨਵਾਦ ਬਾਰ-ਬਾਰ ਕਰਦੇ ਆ ਕਿ ਤੁਸੀਂ ਸਕੀਮ ਦੇ ਸਮੇਂ ਦੇ ਵਿੱਚ ਸਮਾਂ ਕੱਢ ਕੇ ਅੱਜ ਇੱਥੇ ਆਏ ਹੋ। ਤੁਹਾਡਾ ਚੱਲਿਆ ਹੋਇਆ ਇੱਕ ਇੱਕ ਕਦਮ ਸਿਰ ਮੱਥੇ ਹੈ। ਜਿੰਨੇ ਵੀ ਦਾਨੀ ਸੱਜਣ ਹੈ ਉਹਨਾਂ ਦਾ ਦਿੱਤਾ ਹੋਇਆ ਇੱਕ ਇੱਕ ਡਾਲਰ ਸਿਰ ਮੱਥੇ ਹੈ ਜਿਨ੍ਹਾਂ ਨੇ ਆਪਣੀ ਕਿਰਤ ਕਮਾਈ ਦੇ ਵਿੱਚ ਸੰਬੰਧ ਕੱਢਿਆ ਹੈ। ਸਾਰੀਆਂ ਟੀਮਾਂ ਦਾ ਧੰਨਵਾਦ ਹੈ। ਸਾਰੇ ਸਪਾਂਸਰਾਂ ਦਾ ਧੰਨਵਾਦ ਹੈ। ਸਾਰੇ ਪਲੇਅਰਾਂ ਦਾ ਬਹੁਤ ਧੰਨਵਾਦ ਹੈ। ਜਰਨੈਲ ਹਰੀ ਸਿੰਘ ਨਲਵਾ ਕਬੱਡੀ ਕਲੱਬ ਤੇ ਬਾਬਾ ਦੀਪ ਸਿੰਘ ਕਬੱਡੀ ਕਲੱਬ ਹੋਵੇਗਾ। ਉਹਨਾਂ ਟੀਮਾਂ ਦਾ ਦੂਜਾ ਮੈਚ ਹੈ ਤੀਰਥ ਜੀ ਚੱਲਦੇ ਮੈਚ ਦੇ ਵਿੱਚ ਮੇਰੀ ਬੇਨਤੀ ਹੈ ਵੀ ਦੋਨੋਂ ਟੀਮਾਂ ਗਰਾਊਂਡ ਦੇ ਵਿੱਚ ਚਾਹੀਦੀਆਂ। ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਹੋਵੇਗਾ ਤੇ ਨਾਲ ਜਰਨੈਲ ਹਰੀ ਸਿੰਘ ਨਲਵਾ ਕਬੱਡੀ ਕਲੱਬ। ਮੇਰੀ ਬੇਨਤੀ ਹੈ ਜੀ ਰਿੰਟੂ ਬੰਦੇ ਹੁਣ ਬਹੁਤ ਆ ਗਏ ਆ ਗਰਾਊਂਡ ਦੇ ਵਿੱਚ ਮੇਰੇ ਵੀਰਾ ਮੈਚ ਸ਼ੁਰੂ ਹੋ ਸਕਦਾ ਪਰ ਇਹ ਤੁਹਾਡੇ ਕੋਲ ਤੋੜੇ ਆ ਹੁਣ ਆਪਾਂ ਦੇਰੀ ਨਾ ਕਰੀਏ। ਅਗਲਾ ਮੈਚ ਜਿਹੜੀਆਂ ਟੀਮਾਂ ਦਾ ਖੇਡਿਆ ਜਾਣਾ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਬਲੂਗਾ ਤੇ ਨਾਲ ਜਰਨੈਲ ਹਰੀ ਸਿੰਘ ਨਲਵਾ ਕਬੱਡੀ ਕਲੱਬ। ਦੋਨੋਂ ਟੀਮਾਂ ਨੂੰ ਬੇਨਤੀ ਹੈ ਵੀ ਉਹ ਆਹ ਮੈਚ ਦੇ ਹਾਫ ਸਮੇਂ ਤੱਕ ਆਪਣੇ ਆਪ ਨੂੰ ਤਿਆਰ ਕਰ ਲੈਣ। ਆਹ ਮੈਚ ਜਿਹੜਾ ਸ਼ੁਰੂ ਹੋਣ ਲੱਗਿਆ ਹੋਵੇਗੀ। ਕਾਸ਼ੀਪੁਰੀਆ ਕੀਰਤ ਗਰਾਊਂਡ ਦੇ ਵਿੱਚ ਹੈ। ਅਮਰੀਕ ਮੇਰੇ ਵੀਰੋ ਪਟਵਾਰੀ ਦੇ ਦੋ ਮੁੰਡੇ ਆਲਮ ਤੇ ਮੁਸਕਾਨ ਗਰਾਊਂਡ ਦੇ ਵਿੱਚ ਹੈ। ਜੱਟਗੜੀ ਤਰਖਾਣਾ ਦਾ ਗਰਾਊਂਡ ਦੇ ਵਿੱਚ। ਹਾਂਜੀ ਬਸੰਤ ਜੀ ਹੈਲੋ ਹੈਲੋ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਮੁੱਚੀ ਸੰਗਤ ਨੂੰ ਬੇਨਤੀ ਹੈ ਜੀ ਇਧਰ ਮੇਰੇ ਪੂਰੇ ਗੁਰੂ ਘਰ ਨੇ ਤੇ ਸਾਰੇ ਸਿੰਘਾਂ ਨੇ ਰਲ ਕੇ ਪ੍ਰਦਰਸ਼ਨੀ ਲਾਈ ਹੈ। 1984 ਦੇ ਸਮੂਹ ਸ਼ਹੀਦਾਂ ਸਿੰਘਾਂ ਦੀਆਂ ਤਸਵੀਰਾਂ ਤੇ 1800 ਸਿੰਘਾਂ ਦੀਆਂ ਜਿੱਦਾਂ ਹੱਥ ਲਿਖਤ ਚਿੱਠੀਆਂ ਤੇ ਅਕਾਲ ਤਖਤ ਸਾਹਿਬ ਨੇ ਢਹਿ ਢੇਰੀ ਕੀਤਾ। ਉਹ ਨਕਸ਼ਾ ਜਿਹੜਾ ਹੈਗਾ ਉਹ ਤਸਵੀਰ ਨੂੰ ਸਾਡੇ ਵੀਰਾਂ ਨੇ ਤਿਆਰ ਕਰਵਾਇਆ ਹੈ। ਅਰਦਾਸ ਬੇਨਤੀ ਹੋਣ ਜਾ ਰਹੀ ਹੈ। ਅਰਦਾਸ ਬੇਨਤੀ ਤੋਂ ਬਾਅਦ ਜੋ ਪ੍ਰਦਰਸ਼ਨੀ ਸ਼ੁਰੂ ਹੋ ਜਾਣੀ ਹੈ। ਸਾਰੀ ਸੰਗਤ ਨੂੰ ਬੇਨਤੀ ਹੈ ਵੀ ਆਪਾਂ ਅਰਦਾਸ ਬੇਨਤੀ ਵਿੱਚ ਸ਼ਾਮਲ ਹੋਣਾ ਤੇ ਆਪਣੇ ਨਿੱਕੇ ਨਿਆਣਿਆਂ ਨੂੰ ਪ੍ਰਦਰਸ਼ਨੀ ਜ਼ਰੂਰ ਦਿਖਾਉਣੀ ਆ। ਇਹ ਹੱਥ ਜੋੜ ਕੇ ਬੇਨਤੀ ਹੈ ਸਿੰਘਾਂ ਵੱਲੋਂ। ਬਹੁਤ ਜਲਦ ਜਿਹੜੀ ਅਰਦਾਸ ਬੇਨਤੀ ਸ਼ੁਰੂ ਹੋਣ ਜਾ ਰਹੀ ਆ ਤੇ ਅਕਾਲ ਤਖਤ ਸਾਹਿਬ ਦਾ ਧੱਫਾ ਉਹਦਾ ਮਾੜੋ ਜਿਹੜਾ ਇਸੇ ਤਰ੍ਹਾਂ ਬਣਾਇਆ ਸਾਡੇ ਵੀਰਾਂ ਨੇ ਉਹ ਜ਼ਰੂਰ ਦੇਖਣਾ ਵੀ ਕਿੱਦਾਂ ਸਮੇਂ ਦੇ ਹਕੂਮਤ ਨੇ ਸਾਡੇ ਤੇ ਤੋਪਾਂ ਗੋਲੀਆਂ ਦੇ ਨਾਲ ਅਟੈਕ ਕੀਤਾ। ਦਰਬਾਰ ਸਾਹਿਬ ਅਕਾਲ ਤਖਤ ਸਾਹਿਬ ਤੇ ਸਹੂਲਤਾਂ ਦਾ ਜਿਹੜਾ ਮਾਡਲ ਤਿਆਰ ਕਰਿਆ ਸਿੰਘਾਂ ਨੇ ਤੇ ਜ਼ਰੂਰ ਇਹ ਦਰਸ਼ਨ ਕਰਨੇ ਆ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਹੁਤ ਵੱਡਾ ਧੰਨਵਾਦ ਹੈ। ਮੈਂ ਵੀ ਕਹਿੰਦੇ ਹਾਂ ਜਿਹੜਾ ਚੋਟੀ ਦਾ ਸ਼ੁਰੂ ਹੋਇਆ ਪਹਿਲੇ ਮੈਚ ਦੇ ਵਿੱਚ ਹੀ ਪਟਾਕੇ ਬੋਲਣੇ ਸ਼ੁਰੂ ਹੋ ਗਏ ਹੈ। ਜਦੋਂ ਕਹਿੰਦੇ ਵੀ ਸ਼ੁਰੂਆਤ ਤੋਂ ਉੱਤੇ ਰੱਖੇ ਨਾਲ ਹੋ ਜਾਵੇ ਇੱਕ ਮੇਲਾ ਸ਼ਹੀਦੀ ਹੋਵੇ ਮੇਲਾ ਪਟੇਲਾ ਹੋਵੇ ਉਹ ਬੰਦਾ ਖੋਲ ਲੱਗਿਆ
ਪੁਆਇੰਟ ਜਿਹੜਾ ਸਿੰਮੂ ਭੱਟੀ ਨੇ ਜੋੜ ਦਿੱਤਾ। ਲੈ ਵੀ ਕੋਸੇ ਕੋਟ ਲਿਆ ਰਿਹਾ ਚਲਿਆਰੇ ਇੰਗਲੈਂਡ ਦਾ ਕਬੱਡੀ ਪਾ ਰਿਹਾ। ਆਓ ਸਾਹਮਣੇ ਕਹਿੰਦੇ ਪਿੰਡਾਂ ਦੀ ਕਬੱਡੀ ਪੈ ਰਹੀ ਹੈ। ਦੋ ਆਪਾਂ ਦਾ ਸੰਗਤ ਦੋ ਮਿਲਿਆ। ਆਓ ਸਾਹਮਣੇ ਕਹਿੰਦੇ ਨੌਜਵਾਨ ਇਸ ਵੇਲੇ ਪਿੰਡਾਂ ਚਲਿਆਰੇ ਵਾਲਾ ਕਹਿੰਦੇ ਕਬੱਡੀ ਪਾ ਰਿਹਾ। ਇਹ ਕਹਿੰਦੇ ਕੰਗ ਪਿੰਡ ਵਾਲਿਆਂ ਦੀ ਟੀਮ ਖੇਡ ਰਹੀ ਹੈ ਮੇਰੇ ਮਿੱਤਰੋ। ਇਹ ਟੀਮਾਂ ਪਹਿਲਾਂ ਕਹਿੰਦੇ ਕਹਿ ਕੇ ਆਏ ਆ ਵੀ ਅਸੀਂ ਭਾਈ ਬੈਟਰੀ ਕਿੱਥੇ ਨਹੀਂ ਉਹ ਜਿਹੜੀ ਵੱਡੀ ਬੈਟਰੀ ਸੀਗੀ ਤੁਹਾਡੇ ਕੋਲ ਆਈ ਦੀ ਕੱਢੋ ਬੈਟਰੀ ਇਹਦਾ ਲੱਗਿਆ ਹੋਇਆ ਲਾਈਵ ਨਹੀਂ ਇਹਦਾ ਡਾਇਰੈਕਟ ਲੱਗੀ ਹੋਈ ਹੈ। ਅੱਛਾ ਬੈਟਰੀ में चार्ज तो लाइए बैटरी कितने ਆਪਣੇ ਵਾਲਾ ਜੱਟ ਅੱਜ ਰਮਾਲ ਉਹਦੀ ਫਿਰਦਾ ਇਹਦੀ ਜੱਟ ਬਹੁਤ ਦੁਨੀਆ ਪਿਆਰ ਕਰਦੀ ਹੈ। ਨਾਲ ਕਹਿੰਦੇ ਜਿੰਦਰਾ ਨੌਜਵਾਨ ਕਿਉਂਕਿ ਤੀਰਥ ਨੇ ਜੀਵ ਨਾਲ ਵਰਤਿਆ ਉਹ ਕਿਲੋ ਹੀ ਵਰਤਿਆ ਪ੍ਰਿੰਦਰ ਕਹਿੰਦੇ ਕੌਡੀ ਤੇ ਵੀ ਅਮਰਪਾਲ ਦੇਖ ਧੱਕੇ ਵੱਜਦੇ ਆ। ਇੰਦਰ ਨੇ ਜੱਟਾਂ ਨੇ ਪਤੰਦਰ ਬੜੇ ਸਿੱਖ ਦੇ ਸਿਕੰਦਰ ਉਹ ਧੱਕੇ ਨਾਲ ਲੈ ਗਏ ਅੰਦਰ। ਇਹ ਪੰਜਾਬੀਆਂ ਦੀ ਖੇਡ ਆ ਮਾਮਾ ਇਹਦੀ ਖੇਡ ਆ ਨਹੀਂ ਖਾਸ ਗੱਲ ਇਹ ਸੀ ਵੀ ਰੇਡਰ ਵੀ ਇੱਥੋਂ ਦੇ ਜੰਮੇ ਆਇਆ। ਦੂਜੇ ਪਾਸੇ ਮੁੰਡਾ ਨਿਊਜ਼ੀਲੈਂਡ ਦਾ ਬੌਰਨ ਆਲਮ ਕਬੱਡੀ ਮੈਦਾਨ ਦੇ ਵਿੱਚ ਕਰਨ ਵਾਲੀ ਅਬਦੁੱਲਾ ਪਾ ਰਿਹਾ। ਚਾਰਾਂ ਜਾਫੀਆਂ ਦੇ ਵਿੱਚੋਂ ਜੱਸਾ ਢਿੱਲੋਂ ਆਹ ਟੀਮ ਦੇ ਵਿੱਚ ਮੇਰੇ ਵੀਰੋ ਇੱਥੋਂ ਦੇ ਜੰਮੇ ਦਾ ਬਹੁਤ ਖੇਡ ਰਹੇ ਆ। ਇਹ ਵੀ ਮੁੰਡਾ ਇੱਥੋਂ ਦਾ ਬੌਰਨ ਹੈ। ਇੱਥੋਂ ਦੇ ਮੁੰਡਿਆਂ ਨੂੰ ਜੇ ਚੇਤ ਘਲਾਟੀ ਖੇਡਣ ਦੀ ਫਿਊਚਰ ਜਿਹੜਾ ਵਧੀਆ ਕਬੱਡੀ ਮੈਦਾਨ ਦੇ ਵਿੱਚ ਜੱਸੀ ਉੱਤੋਂ ਦੀ ਹੈ। ਮੁਨਸ਼ੀ ਮੈਨੂੰ ਲੱਗਦਾ ਦੋ ਤੁਰ ਤੇ ਸੀਗੇ ਸਲਾਹ ਕਰ ਲਿਆ ਫਿਰ ਪਹਿਲਾਂ ਫਿਰ ਵਿੱਕੀ ਨੇ ਅਗਲੀ ਪਾਉਣੀ ਹੈ ਕਬੱਡੀ ਕੋਈ ਗੱਲ ਨਹੀਂ। ਜੱਸੀ ਉੱਤੋਂ ਕਬੱਡੀ ਪਾਉਣ ਲਈ ਤਿਆਰ ਹੈ। ਮੈਂ ਵੇਖਦਾ ਵੀ ਚਾਰ ਨੇ ਇੱਕ ਕੰਨੀ ਤੇ ਬਿੰਦਰ ਬੇਗੋਵਾਲ ਪਿੰਡ ਦਾ ਨਾਲ ਬੜੀ ਤਰਖਾਨ ਜੱਟ ਹੈ। ਮੈਂ ਜੱਟ ਸਮਰਾਲੇ ਦੇ ਇਲਾਕੇ ਦਾ ਮੁੰਡਾ ਕਰਦਾ ਪਿਆ ਟਰਾਈ ਪਰ ਪੁਆਇੰਟ ਜੱਸੀ ਦਾ ਜਾਂ ਫਿਰ ਜੱਟ ਦਾ ਇਹ ਗੱਲ ਸਮੇਂ ਤੇ ਖੜੀ ਹੈ ਕਿ ਦੇ ਦਰਮਿਆਨ ਮੁਕਾਬਲਾ ਪੁਆਇੰਟ ਜਿਹੜਾ ਧਾਵੀ ਦਾ ਦੁੱਧਾ ਵਾਲਾ ਖੁਸ਼ੀ ਤੇ ਮਾਛੀਵਾੜੇ ਦੀ ਧਰਤੀ ਦਾ ਮਨਜੋਤ ਗੁਰਫਤ 26ਵੇਂ ਮੇਲੇ ਦੇ ਨਾਲ ਲਾਈਵ ਜੁੜੇ ਹੋਏ ਆ ਮੇਰੇ ਵੀਰੋ। ਦੋਨੇ ਵੀਰ ਮੁਬਾਰਕਬਾਦ ਭੇਜ ਰਹੇ ਆ। ਪਲਾਂਟੀ ਦੀ ਟੀਮ ਦੀਪ ਮਠੱਡੇ ਹੋਣਾ ਦੀ ਰਣਜੀਤ ਰਾਏ ਹੋਣਾ ਦੀ ਅਵਤਾਰ ਤਾਰੀ ਹੋਣੇ ਤੀਰ ਫਟਵਾਲ ਦੀਪਾ ਦਵਾਲ ਸਤਨਾਮ ਗੈਸ ਗੁਰਜੀਤ ਮਾਸਟਰ ਹੋਣੀ ਦਾ ਅਮਰੀਕ ਅਗਲੇ ਨਾ ਖੇਡੀ ਵੀਰਾ ਹੋਣਾ ਨੇ ਰਣਜੀਤ ਰਾਏ ਤੁਹਾਡੀ ਜਾਨ ਨਹੀਂ ਰਹੀ ਕਿਉਂਕਿ ਸਾਰੇ ਵੀਰ ਇੱਕ ਵੱਡੀ ਖੇਡ ਕਲੱਬ ਹੈ। ਕਿਉਂਕਿ ਵੱਡੇ ਹੈ ਕਿਉਂਕਿ ਮੇਲਾ ਸਾਡੇ ਵੱਡਿਆਂ ਦਾ ਸ਼ਹੀਦਾਂ ਦਾ ਮੇਲਾ ਹੈ ਜਿਹੜਾ ਕਹਿੰਦੇ ਗਿਰਫਤ ਦੀ ਧਰਤੀ ਤੇ ਚੱਲਦਾ ਹੈ। ਉਹਨਾਂ ਪ੍ਰਬੰਧਕਾਂ ਦਾ ਵੀ ਧੰਨਵਾਦ ਹੈ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਸਾਡੇ ਮਨਜੀਤ ਸਿੰਘ ਜੀ ਬੈਠੇ ਹੋਏ ਨੇ
ਬਸ ਨੂੰ ਕੀ ਕਹਿੰਦੇ ਸੀਗੇ ਬ੍ਰਿੰਦਰ ਕਹਿੰਦੇ ਫਿਰ ਕਬੱਡੀ ਪੈ ਰਹੀ ਹੈ ਚਾਰੇ ਪਿਆਰ ਸਵਰਨ ਸੰਧੂ ਵੀ ਆਇਆ ਹੋਇਆ ਵਿਖਾਉ ਸਿੰਘ ਮਾਤਾ ਖਾਨਾ ਸਾਹਿਬ ਬੈਠੇ ਹੋਏ ਨੇ ਬ੍ਰਿੰਦਰ ਕਹਿੰਦੇ ਗੁੱਟ ਫੜਿਆ ਹੋਇਆ ਕਿ ਪਵੇਗਾ ਨਹੀਂ ਯਾਦ ਕਰੇਗਾ ਤੇਰੇ ਗੁੱਟ ਦੇ ਖਾਨ ਸਰਨਾਮਾ ਅੱਜ ਚਪੇੜਾ ਹੈ ਟੋਲੀਆਂ ਗੱਗੀ ਉਹਦੇ ਨਾਲ ਹੀ ਯਾਰ ਮੇਰੀ ਬੇਨਤੀ ਹੈ ਜਰਨੈਲ ਹਰੀ ਸਿੰਘ ਨਲਵਾ ਕਬੱਡੀ ਕਲੱਬ ਤੇ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਹੋਵੇਗਾ ਗੁਰਦਿਆਲ ਸਿੰਘ ਜੀ ਰਾਏ ਹੋਣਾ ਨੂੰ ਮੇਰੀ ਬੇਨਤੀ ਹੈ ਵੀ ਉਹਦੀ ਆਪਣੀ ਟੀਮ ਲੈ ਕੇ ਆ ਜਾਣ ਖੱਖ ਪ੍ਰੋਡਕਸ਼ਨ ਔਰ ਵੀਰਾਂ ਨੂੰ ਰਿੱਕੀ ਉਹਨਾਂ ਨੂੰ ਸਾਰੇ ਭਰਾਵਾਂ ਨੂੰ ਬੇਨਤੀ ਵੀ ਉਹ ਵੀ ਆਪਣੀ ਟੀਮ ਲੈ ਕੇ ਆ ਜਾਣ ਕਿਉਂਕਿ ਆਰਾਮ ਸਮਾਂ ਇਸ ਮੈਚ ਦਾ ਹੋ ਚੁੱਕਿਆ ਹੈ ਤੇ ਸਾਰਾ ਵੀਰੋ ਜਿਹੜਾ ਦੇਖ ਰਿਹਾ ਟੀਮ ਫੁੱਟਬਾਲ ਹੈ ਤੇ ਬੰਦਾ ਥੋੜਾ ਸਖਤ ਹੈ ਮੈਚ ਸਮੇਂ ਦਾ ਪਾਬੰਦ ਹੈ ਔਰ ਹੁੰਦਾ ਵੀ ਸਮੇਂ ਦੇ ਵਿੱਚ ਕਬੱਡੀ ਹੋਵੇ ਐਨ ਡਿਸਪਲਿਨ ਦੇ ਨਾਲ ਕਬੱਡੀ ਹੋਵੇ ਵਧੀਆ ਗੱਲ ਹੈ ਇਸ ਤਾਲੇ ਮੇਰੇ ਵੀਰੋ ਵਧੀਆ ਕਬੱਡੀ ਦੇਖਣ ਨੂੰ ਮਿਲੇ ਚੱਲ ਰਹੇ ਮੈਚ ਦੇ ਵਿੱਚ ਪਹਿਲੇ ਹਾਫ ਦੀ ਜਿਹੜੀ ਖੇਡ ਖਤਮ ਹੋ ਚੁੱਕੀ ਹੈ ਸਾਈਡਾਂ ਚੇਂਜ ਨੇ ਅਗਲੇ ਮੈਚ ਲਈ ਮੇਰੀ ਬੇਨਤੀ ਹੈ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਬਰੋੜਾ ਤੇ ਜਰਨੈਲ ਹਰੀ ਸਿੰਘ ਨਲਵਾ ਕਬੱਡੀ ਕਲੱਬ ਦੀਆਂ ਟੀਮਾਂ ਨੂੰ ਬੇਨਤੀ ਹੈ ਕਿ ਜਲਦੀ ਦੇ ਨਾਲ ਗਰਾਊਂਡ ਦੇ ਵਿੱਚ ਆਉਣ ਦੀ ਕਿਰਪਾਲਤਾ ਕਰਨ ਪੁਆਇੰਟ ਵਾਲਾ ਵੀਰ ਕਿੱਧਰ ਹੈ ਵੀ ਰਾਣੋ ਜੀ ਇੱਧਰ ਆ ਅੱਛਾ ਉਧਰਲੀ ਸਾਈਡ ਆ ਪੁਆਇੰਟ ਵਾਲੇ ਬਾਬਾ ਜੀ ਬੋਲ ਰਹੇ ਹੁਣ ਜਦੋਂ ਮੈਚ ਖਤਮ ਹੋਵੇਗਾ ਉਦੋਂ ਬੋਲ ਰਹੇ ਮੇਰੀ ਬੇਨਤੀ ਹੈ ਟੀਮਾਂ ਨੂੰ ਆਹ ਮੈਚ ਦਾ ਕੁਝ ਕੁ ਸਮਾਂ ਹੀ ਬਾਕੀ ਹੈ ਇੱਕ ਹਾਫ ਮੇਰਾ ਖਿਆਲ ਵੀ 10 ਦਾ ਲੱਗੀ ਸੀ ਕਿੰਨੀਆਂ ਕਬੱਡੀਆਂ ਹਾਫੀਆਂ ਇੰਦਰਪਾਲ ਜੀ 10 ਨੇ ਕਿੰਨੀਆਂ 10 ਵੀ 15 ਠੀਕ ਹੈ ਓਕੇ 15 ਟੀਮਾਂ ਨੂੰ ਬੇਨਤੀ ਹੈ ਕਿ ਗਰਾਊਂਡ ਜਿਹੜਾ ਖਾਲੀ ਨਹੀਂ ਹੋਣ ਦੇਣਾ ਕਿਰਪਾ ਕਰਕੇ ਹੱਥ ਜੋੜ ਕੇ ਸਾਊਂਡ ਵਾਲੀ ਬੇਨਤੀ ਨੂੰ ਵਾਰ-ਵਾਰ ਬੇਨਤੀ ਕਰ ਰਹੇ ਹਾਂ ਥੋੜਾ ਜਿਹਾ ਆ ਕੇ ਆਪਾਂ ਬਾਕਸ ਜਿਹੜੇ ਪਏ ਉਹਨਾਂ ਨੂੰ ਸਟੈਂਡ ਤੇ ਲਾ ਦੇਵੇ ਤਾਂ ਥੋੜੀ ਗੱਲ ਬਣ ਜੇ ਇਹ ਕਬੱਡੀ ਦੀ ਟੀਮ ਦੇ ਜਿਹੜੇ ਮੇਨ ਸਪੋਂਸਰ ਨੇ ਸਾਡੀ ਟੀਮ ਨੂੰ ਮਠੱਡਾ ਜੀ ਹੈ ਵੱਡਾ ਬਾਈ ਅਦੀਪ ਰਣਜੀਤ ਰਾਏ ਜੀ ਗਰਾਊਂਡ ਦੇ ਵਿੱਚ ਸਲਾਵਾਂ ਨੂੰ ਦੇ ਰਹੇ ਨੇ ਇੱਥੇ ਸਾਡੇ ਅਵਤਾਰ ਸਿੰਘ ਜੀ ਤਾਰੂ ਕੰਗਾ ਵੱਡਾ ਨਾਮ ਹੈ ਕਬੱਡੀ ਦੀ ਦੁਨੀਆ ਦੇ ਵਿੱਚ ਤੂਰ ਸਿੰਘ ਇਕਬਾਲ ਇਹਨਾਂ ਨੇ ਕਿਹਨੇ ਵੀ ਕਬੱਡੀ ਨੂੰ ਪਿਆਰ ਕੀਤਾ ਤੇ ਇੱਕ ਮਿਸਾਲ ਕਾਇਮ ਕੀਤੀ ਹੈ ਦੀਪਾ ਅਡਵਾਲ ਸਤਨਾਮ ਬੈਂਸ ਤਾਰਾ ਸਿੰਘ ਜੀ ਬੈਂਸ ਨੂੰ ਮਾਣ ਹੈ ਆਪਣੇ ਬੇਟੇ ਦੇ ਉੱਪਰ ਬਲਜੀਤ ਮਾਸਟਰ ਜੀ ਨਵਦੀਪ ਪਲਾਰ ਇੰਦਰ ਦਸਾਂਝ ਕਮਲ ਕੋ ਮਨਜੀਤ ਦਾ ਸੁੱਖਾ ਰਾਜੂ ਪਿੰਡ ਹੈ ਹਰਪ੍ਰੀਤ ਸੰਧੂ ਮਨਜੀਤ ਬੱਲਾ ਜੀ ਹੈਪੀ ਰਾਏ ਹੀਰਾ ਸਾਡੇ ਹੈਪੀ ਹੀਰਾ ਜੀ ਵਰਿੰਦਰ ਬਰੇਲੀ ਜੀ ਸਾਡੇ ਮਹਾਨ ਪਲੇਅਰ ਆਪਣੇ ਸਮੇਂ ਦੇ ਵਿੱਚ ਬਹੁਤ ਸੋਹਣਾ ਖੇਡੇ ਬਲਹਾਰ ਮਾਲ ਜੀ ਸੋਨੂ ਖੰਡੂਰਾ ਹਰਜਿੰਦਰ ਕੈਟੀ ਪ੍ਰਮੋਚਰ ਟੋਚਾ ਵੱਡਾ ਵੀਰ ਹੈ ਸਾਡਾ ਰਾਜਾ ਰੂਮੀ ਕਲਵਿੰਦਰ ਸੋਲ ਹੈਪੀ ਸੰਧਾ ਹੈਪੀ ਸੰਧੂ ਚਰਨਜੀਤ ਹੀਰਾ ਹੈਪੀ ਹੀਰਾ ਧੰਨਵਾਦ ਹੈ ਇਹ ਬੇਨਤੀ ਕਰਦਾ ਕਿ ਮੇਰੀਆਂ ਟੀਮਾਂ ਦੇ ਕੀ ਬੁਲਾ ਲਓ ਗਰਾਊਂਡ ਦੇ ਵਿੱਚ ਮੇਰੀ ਬੇਨਤੀ ਹੈ ਜੀ ਜਰਨੈਲ ਹਰੀ ਸਿੰਘ ਨਲਵਾ ਕਬੱਡੀ ਕਲੱਬ ਤੇ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਨਾਲ ਜੋੜਨਾ ਤਾਂ ਸਾਊਂਡ ਨਹੀਂ ਸੀ ਗਾ ਰਿਹਾ ਸਾਊਂਡ ਹਾਂਜੀ ਆ ਜੋੜਦੀ ਆ ਨਾਲ ਲਾ ਦਿਓ ਕੋਈ ਨਹੀਂ ਹੁਣ ਤੇ ਆਹੀ ਮੈਚ ਚੱਲਣਗੇ ਤੁਹਾਡੇ ਲਾਈਵ ਤਾਂ ਚਲੋ ਸਹੀ ਜਾਣਾ ਚਾਹੀਦਾ ਇੱਥੇ ਤੇ ਚਲੋ ਕੋਈ ਗੱਲ ਨਹੀਂ ਲਓ ਮੈਂ ਤੀਰਥਵਾਲ ਨੂੰ ਕਿਹਾ ਸੀਗਾ ਬਈ ਸਾਊਂਡ ਆਪਾਂ ਤੀਰਥ ਬਾਈ ਕਹਿੰਦਾ ਵੱਡੇ ਬਾਕਸੇ ਕੀਤੇ ਵੇ ਆ स्पीकर बहुत अच्छे लगे है ਕੁਛ ਹੈ ਨਹੀਂਗਾ ਇੱਧਰ ਵੀ ਆਵਾਜ਼ ਆਉਣ ਲੱਗ ਗਈ ਤੇ ਬਿਸਲ ਆਉਂਦੀ ਆ ਹਾਂ ਉਹਨਾਂ ਨੂੰ ਕਹੇ ਕਿ ਆ ਚਲਵਾ ਲਓ ਜੇ ਚੱਲਦੇ ਆ ਇੱਕ ਮਿੰਟ ਉਹ ਹੈ ਹੀ ਨਹੀਂਗਾ ਬੰਦਾ ਉਹ ਤਾਂ ਬੰਦ ਕਰਦੇ ਇਹਨਾਂ ਸਾਊਂਡ ਹੈ ਹੀ ਨਹੀਂਗਾ ਇਹ ਬੰਦ ਹੀ ਹੈ ਨਹੀਂਗਾ ਇਹਨਾਂ ਦੀ ਹਾਂ ਇੱਕ ਮਿੰਟ ਮੈਕ ਲੱਗੇ ਵੇ ਇੱਥੇ देख तुम घर जाके आप इधरों ਦਾ ਨਹੀਂ ਚੱਕਰ ਕੋਈ ਕੀ ਚੱਕਰ ਹੋਇਆ ਵਾ ਹੁਣ ਬੋਲਿਓ ਮੜਾ ਇਹਦਾ ਆਵਾਜ਼ ਘਟੂਗੀ ਨਾ ਫੇਰ ਹੀ ਵਿਸਲ ਮਾਰੋ ਬੋਲਿਓ ਮੜਾ ਬੋਲ ਕੇ ਹੈਲੋ ਹੈਲੋ ਠੀਕ ਹੈ
ਸਾਡੇ ਵਾਲਾ ਹਰ ਇੱਕ ਨੂੰ ਆਖਿਆ ਵੀ ਨਹੀਂ ਜਾਂਦਾ ਕਿਉਂਕਿ ਉੱਥੇ ਪਾਰੀ ਵਾਰੀ ਵੇਖੋ ਹੁਣ ਸੱਤ ਨੰਬਰ ਦੇ ਨਾਲ ਸਲਾਹਾਂ ਤੇ ਹੁੰਦੀਆਂ ਹੋਣਗੀਆਂ ਵੀ ਆਏ ਆ ਤੇ ਚੜ੍ਹਤ ਨਾਲ ਆਏ ਆ ਧੜਕ ਨਾਲ ਆਏ ਆ ਇਹ ਦੋਨੇ ਟੀਮਾਂ ਰਿੰਟੂ ਇਸ ਦਾ ਪਿਆਰ ਕਿਵੇਂ ਫੇਰ ਕਿਰੇ ਪਰਮਾਤਮਾ ਤੇ ਨੀਤਾ ਸੁੱਟ ਨੋਟਾਂ ਉੱਤੇ ਆਪਣੇ ਸਰਦਾਰ ਨਹੀਂ ਬਦਲੇ ਅੱਜ ਵੀ ਉਹੀ ਬਣਿਆ ਯਾਰ ਨਹੀਂ ਬਦਲੇ ਅੱਜ ਵੀ ਉਹੀ ਬਣਿਆ ਨੰਬਰ ਤੇ ਯਾਰ ਨਹੀਂ ਬਦਲੇ ਆਉਣੇ ਕੋਲੇ ਕਿਤੇ ਪੈ ਰਹੇ ਹੋਰ ਗਰਾਊਂਡ ਦੇ ਵਿੱਚ ਲਓ ਮੁਸਕਾਨ ਨੇ ਕਬੱਡੀ ਪਾ ਕੇ 1 ਲੱਖਾਂ ਜੰਕ ਜੋੜ ਦਿੱਤਾ ਮੇਰੇ ਵੀਰੋ। ਮੁਨਸ਼ੀ ਨੇ ਫੇਰ ਕਬੱਡੀ ਪਾ ਦਿੱਤੀ ਹੈ। ਅੱਜ ਜਿੰਨਾ ਇਕੱਠ ਹੈ ਕਈਆਂ ਨੇ ਹਾਲੇ ਕੱਲ ਨੂੰ ਤੁਰਨਾ ਵੀ ਕੱਲ ਨੂੰ ਜਾਵਾਂਗੇ ਕਿਉਂਕਿ ਰੂਮਸ ਦੀ ਬੜੀ ਪ੍ਰੋਬਲਮ ਆਉਂਦੀ ਹੈ, ਕਮਰੇ ਨਹੀਂ ਮਿਲਦੇ ਕਈ ਵਾਰ। ਅਗਲਾ ਕਹਿੰਦਾ ਵੀ ਸੰਡੇ ਜਾ ਕੇ ਸੰਡੇ ਮੋੜ ਆਵਾਂਗੇ। ਲਓ ਮੁਨਸ਼ੀ ਦੀ ਕਬੱਡੀ 4 ਜਾਫੀ ਤਿਆਰ ਨੇ। ਬਿੰਦਰਾ ਆਓ ਨੌਜਵਾਨਾਂ ਲਾਉਣਾ ਪੈਣਾ ਇੱਕ ਕਰਾਰਾ ਜਾਂ ਜੱਫਾ, ਪਰ ਦੂਜੇ ਪਾਸੇ ਜਿੰਦਰ ਹੈ। ਜਿੰਦਰ ਨਹੀਂ ਮੇਰੇ ਵੀਰੋ, ਨਿਊਜ਼ੀਲੈਂਡ ਦੀ ਟੀਮ ਦਾ ਨੌਜਵਾਨ ਕਰਦਾ ਹੋਇਆ ਟਰਾਈ, ਪਰ ਪੁਆਇੰਟ ਜਿਹੜਾ ਧਾਵੀ ਦਾ, ਪੁਆਇੰਟ ਜਿਹੜਾ ਨੌਜਵਾਨ ਧਾਵੀ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਗੁਲਜ਼ਾਰੀ ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਮੇਰੀ ਹੱਥ ਜੋੜ ਕੇ ਬੇਨਤੀ ਹੈ ਵੀ ਆਹ ਮੈਚ ਸਮਾਪਤ ਹੋਣ ਵਾਲਾ ਹੈ। ਹਾਲੇ ਤੱਕ ਟੀਮ ਜਿਹੜੀ ਜਰਨੈਲ ਹਰੀ ਸਿੰਘ ਨਲਵਾ ਕਬੱਡੀ ਕਲੱਬ ਤੇ ਨਾਲ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਦਾ ਮੈਚ ਹੈ। ਦੋਨੋਂ ਟੀਮਾਂ ਹਾਲੇ ਤੱਕ ਗਰਾਊਂਡ ਦੇ ਵਿੱਚ ਨਹੀਂ ਆਈਆਂ ਜਾਂ ਗਰਾਊਂਡ ਦੇ ਆਸ-ਪਾਸ ਵੀ ਸਾਨੂੰ ਨਹੀਂ ਦਿਸ ਰਹੀਆਂ। ਹੱਥ ਜੋੜ ਕੇ ਬੇਨਤੀ ਹੈ ਦੋਨੋਂ ਟੀਮਾਂ ਨੂੰ ਕਿਰਪਾ ਕਰਕੇ ਗਰਾਊਂਡ ਦੇ ਲਾਗੇ ਆਉਣ ਦੀ ਕਿਰਪਾਲਤਾ ਕਰਨ ਤਾਂ ਜੋ ਜਦੋਂ ਹੀ ਆ ਮੈਚ ਜਿਹੜਾ ਸਮਾਪਤ ਹੋਵੇਗਾ ਉਹ ਜਲਦੀ ਦੇ ਨਾਲ ਟੀਮਾਂ ਗਰਾਊਂਡ 'ਚ ਐਂਟਰ ਕਰ ਜਾਣ। ਨਿਸ਼ਾਨ ਆ ਗਿਆ, ਨਿਸ਼ਾਨ ਅਗਲੀ ਕਬੱਡੀ ਪਾਉਣ ਦੇ ਲਈ ਟੱਚ ਬੜਾ ਤੇਜ਼ ਮਾਰਿਆ। ਉੱਚਾ ਲੰਮਾ ਕੱਦ ਹੈ ਮੁੰਡੇ ਦਾ ਕਿ ਉੱਚਾ ਲੰਮਾ ਗੱਭਰੂ, ਉੱਚੀ ਉਹਦੀ ਹੇਕ। ਆ ਫੜੀ ਨਹੀਂ ਭਾਬੋ ਟੋਕਰਾ ਮੈਂ ਮੁੰਡਾ ਆਵਾਂ ਵੇਖ। ਲਓ ਬਿੱਲਾ ਕਰਮੂ ਵਾਲੀ ਅਮਰੀਕ ਸਿੰਘ ਫੇਰ ਆ ਗਿਆ। ਆਓ ਸਾਹਮਣੇ ਕਹਿੰਦੇ ਬਿੱਲੇ ਦੀ ਕਬੱਡੀ ਪੈ ਰਹੀ ਹੈ। ਬਿੱਲਾ ਕਹਿੰਦੇ ਕਰਮੂ ਵਾਲੀਆ ਨੌਜਵਾਨ ਕਬੱਡੀ ਪਾ ਰਿਹਾ। ਚਾਰੇ ਜਾਫੀ ਕਹਿੰਦੇ ਤਿਆਰ ਬਰ ਤਿਆਰ ਨੇ। ਆਓ ਚਾਰਾਂ ਦੇ ਵਿੱਚੋਂ ਦੇਖਾਂਗੇ ਵੀ ਕੌਣ ਬੱਲੇ ਬੱਲੇ ਕਰਵਾਵੇਗਾ, ਕੌਣ ਨੰਬਰ ਜੋੜੂ ਆਪਣੀ ਟੀਮ ਲਈ। ਦੁਨੀਆ ਗੱਲਾਂ ਕਰਦੀ ਵੀਰ ਫੁੱਟਬਾਲ ਦੇ ਕਹਿੰਦੇ ਕਈਆਂ ਪਲੇਅਰਾਂ ਦੀ ਜ਼ਿੰਦਗੀ ਜ਼ਿੰਦਗੀ ਸੁਧਾਰਤੀ ਹੈ। ਪਰਮਾਤਮਾ ਕਿਸੇ ਕਿਸੇ ਨੂੰ ਦੁਨੀਆ ਬੜੀ ਜਾਂਦਾ, ਕਿਸੇ ਕਿਸੇ ਨੂੰ ਬਖਸ਼ਿਸ਼ ਦਿੰਦਾ। ਫੇਰ ਕਰੇ ਪਰਮਾਤਮਾ ਇਹ ਨਿਊਜ਼ੀਲੈਂਡ ਵਾਲੇ ਸਾਰੇ ਜਿਉਂਦੇ ਵਸਦੇ ਰਹਿਣ। ਪਰ ਕਿੱਥੇ ਤਾਰੀ ਇਹ ਬੜੇ ਪੜਾਕੇ ਪੈਂਦੇ। ਰਣਜੀਤ ਰਾਏ ਸਾਹਿਬ ਕੰਮ ਹੋਰ ਹੁੰਦਾ ਲੱਗਦਾ। ਮੁੰਡੇ ਆਉਂਦੇ ਵੀ ਹੈ, ਮੁੰਡੇ ਭੱਜਦੇ ਵੀ ਹੈ। ਜੱਗੀ ਆਹ ਦੇਖ ਕੌਣ ਆ ਗਿਆ ਸਾਹਮਣੇ। ਲਓ ਅਗਲੀ ਕਬੱਡੀ ਮੈਦਾਨ ਦੇ ਵਿੱਚ ਫਿਰ ਮੁਸਕਾਨ ਨੇ ਪਾ ਦਿੱਤੀ ਹੈ। ਚਾਰਾਂ ਜਾਫੀਆਂ ਦੇ ਵਿੱਚੋਂ ਮੈਂ ਵੇਖਦਾ ਵੀ ਕਰਨ ਸੋਹਲ ਨੇ ਟਰਾਈ ਕੀਤੀ ਹੈ। ਸੋਹਲ ਪਿੰਡ ਗੁਰਲਾਲ ਦਾ ਹੈ, ਮਾਝੇ ਦੀ ਧਰਤੀ ਹੈ। ਨੌਜਵਾਨ ਬਹੁਤ ਸੋਹਣੀ ਟਰਾਈ ਕਰ ਰਿਹਾ, ਪਰ ਪੁਆਇੰਟ ਜਿਹੜਾ ਧਾਵੀ ਦਾ, ਪੁਆਇੰਟ ਜਿਹੜਾ ਨੌਜਵਾਨ ਧਾਵੀ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਖੇਡਾਂ ਵਿੱਚੋਂ ਖੇਡ ਸ਼ਾਨ ਪੰਜਾਬੀਆਂ ਦੀ, ਇਹਦੇ ਵਿੱਚ ਹੀ ਵਸਦੀ ਲੋਕੋ ਜਾਣ ਪੰਜਾਬੀਆਂ ਦੀ। ਜਾਨ ਵਸਦੀ ਹੈ ਮੇਰੇ ਵੀਰੋ ਇਸ ਖੇਡ ਦੇ ਵਿੱਚ, ਤਾਂ ਹੀ ਤੇ ਵੱਡਾ ਇਕੱਠ ਜੁੜਿਆ ਹੋਇਆ ਹੈ। ਕਬੱਡੀ ਮੁਨਸ਼ੀ ਦੀ ਹੈ, ਚਾਰਾਂ ਜਾਫੀਆਂ ਦੀ ਤਿਆਰੀ ਹੈ। ਜੱਟ ਗੜੀ ਤਰਖਾਣਾ ਵਾਲਾ ਕੋਸ਼ਿਸ਼ ਕਰ ਰਿਹਾ ਹੈ, ਮੁਨਸ਼ੀ ਹੱਥਾਂ ਚੋਂ ਨਿਕਲ ਗਿਆ। ਮੁਨਸ਼ੀ ਨੇ 1 ਲੱਖਾਂ ਜੰਕ ਜੋੜ ਦਿੱਤਾ ਹੈ। ਸੁੱਖੇ ਮੈਟਰੋ ਵਾਲੀ ਦੀ ਟੀਮ ਦੇ ਲਈ ਖੇਡਦਾ ਹੈ। ਦੂਜੇ ਪਾਸੇ ਟੀਮ ਮੇਰੇ ਵੀਰੋ ਰਣਜੀਤ ਰਾਏ ਹੁਣਾਂ ਦੀ ਹੈ, ਹੈਪੀ ਹੀਰਾ ਹੁਣਾਂ ਦੀ ਹੈ, ਹੈਪੀ ਸੰਦਰ ਹੁਣਾਂ ਦਾ ਰਾਜਾ ਰੋਮੀ, ਤਲਵਿੰਦਰ ਸੋਲ, ਹੈਪੀ ਸੰਘਾ, ਹਰਜਿੰਦਰ ਕੈਟੀ ਕੈਟੀ, ਤਰਲੋਚਨ ਤੋਚਾ, ਬਲਹਾਰ ਮਾਲ ਜੀ, ਸੋਨੂ ਖੰਗੂੜਾ ਜੀ, ਵਰਿੰਦਰ ਬਰੇਲੀ ਆਇਆ ਹੋਇਆ ਹੈ, ਮਨਜੀਤ ਬੱਲਾ, ਹਰਪ੍ਰੀਤ ਸੰਧੂ, ਮਨਜੋਤ ਤੇ ਸੁੱਖਾ ਰਾਜੂ ਪਿੰਡ ਹੈ ਕਮਲ ਤੇ ਮਨਜੋਤ ਦਾ, ਬਿੰਦਰ ਦੋਸਾਂਝ ਹੁਣੀ, ਨਵਦੀਪ ਕਲੇਰ, ਦਲਜੀਤ ਮਾਸਟਰ, ਸਤਨਾਮ ਬੈਂਸ, ਦੀਪਾ ਟਵਾਲ, ਤੀਰਥ ਅਟਵਾਲ, ਅਵਤਾਰ ਸਿੰਘ ਤਾਰੀ ਟਰੰਗੇ ਦੀ ਧਰਤੀ ਹੈ। ਰਣਜੀਤ ਰਾਏ ਤੇ ਦੀਪਾ ਮਠਾਡਾ ਬੇ ਆਫ ਪਲੰਟੀ ਨਿਊਜ਼ੀਲੈਂਡ ਦੀ ਟੀਮ ਇੱਕ ਪਾਸੇ ਖੇਡ ਰਹੀ ਹੈ, ਦੂਜੇ ਪਾਸੇ ਮਾਝਾ ਕਬੱਡੀ ਕਲੱਬ ਬ੍ਰਿਮਿਕ ਦੀ ਟੀਮ ਹੈ। ਅਗਲਾ ਮੈਚ ਮੇਰੀ ਬੇਨਤੀ ਹੈ ਜਰਨੈਲ ਹਰੀ ਸਿੰਘ ਨਲਵਾ ਕਬੱਡੀ ਕਲੱਬ ਤੇ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਆ ਜਾਣ ਗਰਾਊਂਡ ਦੇ ਵਿੱਚ। ਬਿੱਲਾ ਕਰਮੂ ਵਾਲਾ ਪਿੰਡ ਹੈ, ਫਿਰੋਜ਼ਪੁਰ ਜ਼ਿਲ੍ਹਾ ਹੈ, ਮਾਲਵਾ ਇਲਾਕਾ ਹੈ। ਦੂਜੇ ਪਾਸੇ ਜੱਸਾ ਢਿੱਲੋਂ, ਪਰ ਨਹੀਂ ਮੇਰੇ ਵੀਰੋ ਇਹਦਾ ਤੂਤ ਪਿੰਡ ਹੈ। ਦੋਨਾਂ ਮੁੰਡਿਆਂ ਦਾ ਜ਼ਿਲ੍ਹਾ ਫਿਰੋਜ਼ਪੁਰ ਹੈ। ਇੱਕ ਪਾਸੇ ਗੁਰਜੀਤ ਦੇ ਪਿੰਡ ਦਾ ਜੋਬਨ ਕੋਸ਼ਿਸ਼ ਕਰ ਰਿਹਾ ਕਿ ਜੋਬਨ ਉੱਤੇ ਚੜੀ ਜਵਾਨੀ ਦੁਨੀਆ ਲੋਹਾ ਮੰਨੇ। ਹੱਟ ਕਬੱਡੀ ਬੰਨੇ ਉਹ ਮਿੱਤਰਾ, ਹੱਟ ਕਬੱਡੀ ਬੰਨੇ। ਅਮਰੀਕ ਸਿੰਮੂ ਆ ਗਿਆ। ਆਓ ਸਾਹਮਣੇ ਫਿਰ ਕਹਿੰਦੇ ਕਬੱਡੀ ਪੈ ਰਹੀ ਹੈ। ਇੱਕ ਪਾਸੇ ਜਾਟਾ ਕਹਿੰਦੇ ਗੜੀ ਵਾਲਾ ਅਮਰਜੀਤ ਸਿੰਘ ਜੀ ਪੁੱਤਾਂ ਤੋਂ ਵੱਧ ਪਿਆਰ ਕਰ ਰਿਹਾ ਹੈ। ਮੈਂ ਤੇ ਪਹਿਲਾਂ ਕਹਿੰਦਾ ਸੀ ਵੀ ਯਾਰ ਰੇਡਰ ਨੂੰ ਤੇ ਫੜੂ ਤੇ ਪੁਲਸੀ ਫੜੂ, ਇਹ ਫੜੂ ਤੇ ਪੁਲਸੀ ਫੜੂ। ਆ ਜਾਫੀ ਕਹਿੰਦੇ ਬਿੰਦਰ ਹੈ ਬੇਗੋ ਵਾਲੀਆ। ਇਹ ਨੌਜਵਾਨ ਕਹਿੰਦੇ ਨਿਊਜ਼ੀਲੈਂਡ ਪੁਲਿਸ ਦੇ ਵਿੱਚ ਹੈ, ਪੰਜਾਬੀਆਂ ਦਾ ਮਾਣ ਵਧਾਇਆ ਹੈ। ਆਓ ਕਹਿੰਦੇ ਬਿੰਦਰ ਬੇਗੋ ਵਾਲੀਆ ਵੱਡਾ ਨਾਮ ਹੈ, ਨਿਊਜ਼ੀਲੈਂਡ ਪੁਲਿਸ ਦੇ ਵਿੱਚ ਨੌਜਵਾਨ ਮਾਣ ਵਧਾਇਆ ਪੰਜਾਬੀਆਂ ਦਾ। ਆਓ ਸਾਹਮਣੇ ਕਹਿੰਦੇ ਕਬੱਡੀ ਫਿਰ ਪੈ ਰਹੀ ਹੈ। ਚਾਰਾਂ ਦੇ ਵਿੱਚੋਂ ਇੱਕ ਨੇ ਟਰਾਈ ਕੀਤੀ ਆ, ਮੁੰਡਾ ਲਾ ਸਿੱਟਦਾ, ਜਿਹੜੇ ਆਏ ਨਿਆਂ ਨਹੀਂ ਦੇਣਾ ਇਹਦਾ ਕੁਝ ਹੋਰ।
और तगड़ा नंबर मुंडे में जित है पोले पोले कदम बढ़िया बरोटियां दे बेड़े कि मैगियां दा कदों पहलवान रजदे मित्रों जहाजां नूं नहीं रोड़े बजदे ओए कदे ना पड़ाकू मूरे लड़े डिगरी ते चोर मूरे अड़दे किते सोहणिया बावां दी जो छाती विचों मिलदी दलेरी ओ पैकटां दे दुੱਧ कदों दिंदे सोहणिया बावां दी जो छाती विचों मिलदी दलेरी ओ पैकटां दे दुੱਧ कदों दिंदे सोहणिया आ गुलजारी आ तख्तूपुरे वालिया ਗੁਲਜਾਰੀ ਆ ਗਿਆ ਮੇਰੇ ਵੀਰੋ ਅਗਲੀ ਕਬੱਡੀ ਪਾਉਣ ਦੇ ਲਈ ਜਾਫੀ ਵੀ ਸਿਰੇ ਦਾ ਪੰਜਾਬ ਦੇ ਕੱਪਾਂ ਤੇ ਵੀ ਬੇ ਆਫ ਪਲਾਂਟੀ ਨਿਊਜ਼ੀਲੈਂਡ ਦੀ ਟੀਮ ਦੇ ਲਈ ਖੇਡਦਾ ਟਰੰਗੇ ਵਾਲੇ ਤਾਰੀ ਦੀ ਟੀਮ ਦੇ ਲਈ ਪਰ ਦੂਜੇ ਪਾਸੇ ਹਲਕਾ ਜਿਹਾ ਟੱਚ ਕਰਕੇ ਇੱਕ ਲੱਖਾਂ ਜੰਕ ਜੋੜ ਦਿੱਤਾ ਆਪਣੀ ਟੀਮ ਦੇ ਲਈ ਨਿਊਜ਼ੀਲੈਂਡ ਦੀ ਟੀਮ ਇੱਕ ਪਾਸੇ ਹੈ ਦੂਜੇ ਪਾਸੇ ਮੇਰੇ ਵੀਰੋ ਆਸਟ੍ਰੇਲੀਆ ਦੀ ਟੀਮ ਹੈ ਕਬੱਡੀ ਉੱਪਲਾਂ ਦੇ ਮੁੰਡੇ ਜੱਸੀ ਦੀ ਹੈ ਫਲੌਰ ਇਲਾਕਾ ਹੈ ਵੱਧ ਕੇ ਪਾਈ ਹੋਈ ਕਬੱਡੀ ਹੈ ਪੰਜ ਮੁੰਡੇ ਨੇ ਪੰਜਾਂ ਦੇ ਕਾਲੀਆਂ ਨੀਕਰਾਂ ਨੇ ਚਾਰਾਂ ਦੇ ਵਿੱਚੋਂ ਮੈਂ ਵੇਖਦਾ ਵੀ ਕੌਣ ਮੂਹਰੇ ਹੁੰਦਾ ਲਓ ਬਗਲ ਭਰੀ ਗਈ ਹੈ ਲੱਤ ਲੱਗ ਗਈ ਹੈ ਜੱਫਾ ਲੱਗ ਗਿਆ ਸਿਰੇ ਦਾ ਤੇ ਧਾਵੀ ਗਿਆ ਡੱਕਿਆ ਚੜ ਗਿਆ ਨਸ਼ਾ ਜੀ ਨੇ ਸਾਰਾ ਕੁਝ ਤੱਕਿਆ ਚੜ ਗਿਆ ਨਸ਼ਾ ਜੀ ਨੇ ਸਾਰਾ ਕੁਝ ਤੱਕਿਆ ਬੋਪਾ ਰਾਮਾਂ ਦੀ ਧਰਤੀ ਦਾ ਮਦਨ ਇਸ਼ਾਰਾ ਕਰਦਾ ਹੈ ਵੀ ਪੁਆਇੰਟ ਜਿਹੜਾ ਉਹ ਜਾਫੀ ਦਾ ਪੁਆਇੰਟ ਜਿਹੜਾ ਜਾਫੀ ਦਾ ਬਿੱਲਾ ਆ ਗਿਆ ਕਬੱਡੀ ਪਾਉਣ ਦੇ ਲਈ ਤੀਰਥ ਦੇ ਨਾਲ ਬੜਾ ਪਿਆਰ ਹੈ ਮੇਰੇ ਵੀਰੋ ਲੰਮੇ ਸਮੇਂ ਤੋਂ ਤੀਰਥ ਦੀ SBS ਟੀਮ ਦੇ ਲਈ ਖੇਡਦਾ ਆ ਰਿਹਾ ਹੈ ਅੱਜ ਨਿਊਜ਼ੀਲੈਂਡ ਦੀ ਬੇ ਆਫ ਪਲੰਟੀ ਦੀ ਟੀਮ ਦੇ ਵੱਲੋਂ ਖੇਡ ਰਿਹਾ ਹੈ ਕਰਮਵਾਲੀਆ ਬਿੱਲਾ ਇਹਨੂੰ ਅਮਰੀਕ ਕਿਸੇ ਨਾਲ ਲੜਦੇ ਨਹੀਂ ਵੇਖਿਆ ਬੜੇ ਡਿਸਪਲਿਨ ਦੇ ਵਿੱਚ ਕਬੱਡੀ ਖੇਡਦਾ ਲੈ ਮੁੰਡਾ ਆ ਗਿਆ ਲੁਧਿਆਣੇ ਜ਼ਿਲ੍ਹੇ ਦੇ ਕੁਲਾਰ ਪਿੰਡ ਦਾ ਮੁਨਸ਼ੀ ਕਬੱਡੀ ਪਾ ਰਿਹਾ ਹੈ ਸਾਹਮਣੇ ਕਹਿੰਦੇ ਮੁਨਸ਼ੀ ਕੁਲਾਰਾਂ ਵਾਲਾ ਕਬੱਡੀ ਪਾ ਰਿਹਾ ਗੱਡੀ ਨੇ ਬੜੀ ਵਧੀਆ ਗੱਲ ਕੀਤੀ ਹੈ ਇਹ ਮੁੰਡਾ ਮੈਂ ਕਿਸੇ ਨਾਲ ਲੜਦਾ ਨਹੀਂ ਦੇਖਿਆ ਕਿਸੇ ਨਾਲ ਝਗੜਦਾ ਨਹੀਂ ਦੇਖਿਆ ਕੀ ਗੱਲ ਹੈ ਜਿੰਦਰਾ ਕਿਸੇ ਨੇ ਕਿਹਾ ਤਾਂ ਨਹੀਂ ਦਿੱਤੀ ਵੀ ਕੰਗਣਾ ਦੀ ਸਿਫਤ ਕਰਦਾ ਹੈ ਤੁਸੀਂ ਤਾਂ ਸਾਰਾ ਟੱਬਰ ਹੀ ਪੈ ਗਿਆ ਪਰ ਕਹਿੰਦੇ ਲੱਖਣ ਵਜੇ ਤੋਂ ਕੋਈ ਸਾਨੂੰ ਅੰਤ ਤੱਕ ਕਬੱਡੀ ਕਹਿੰਦਾ ਕੋਈ ਸਾਨੂੰ ਖਾਲਿਸਤਾਨੀ ਕਹਿੰਦਾ ਪਰ ਕਦੇ ਕਦੇ ਕਹਿ ਨਹੀਂ ਕਰਦਾ ਹੈਗੇ ਲੱਖਣ ਵਜੇ ਤੋਂ ਸਾਨੂੰ ਇਹੋ ਜਿਹਾ ਕੁਝ ਕਹਿਣਾ ਹਾਂ ਹੈਗੇ ਆ ਪਰ ਕਈਆਂ ਨੂੰ ਪਤਾ ਲੱਗ ਗਿਆ ਸਿੱਖ ਕਿਤੇ ਵੀ ਹੈਗੇ ਆ ਸਿੱਖ ਕਿਤੇ ਵੀ ਹੈਗੇ ਆ ਕਿਉਂਕਿ ਇੱਕ ਨੀਲ ਜਿਹੜਾ ਨੀਲ ਹੈ ਨਾ ਪਰ ਕਹਿੰਦੇ ਵੀ ਅੱਜ ਪਤਾ ਲੱਗਾ ਵੀ ਲੱਖਣ ਬੱਚੇ ਨੂੰ ਮਦਨ ਫੇਸ ਹਿੱਟ ਵੀ ਆਖਿਆ ਜਾਂਦਾ ਹੈ ਲੱਖਣ ਬੱਚੇ ਨੂੰ ਫੇਸ ਹਿੱਟ ਵੀ ਆਖਿਆ ਜਾਂਦਾ ਹੈ ਉਹਦੇ ਪਰਸੋਂ ਪਤਾ ਲੱਗਾ ਪਰ ਲੱਖਣ ਦਾ ਲੱਖਣ ਹੁੰਦਾ ਉਹ ਚਲਾ ਤੇ ਚਲਾ ਹੁੰਦਾ ਉਹ ਸਾਹਮਣੇ ਕਬੱਡੀ ਪੈਂਦੀ ਹੈ ਇਹ ਕੋਲੇ ਬੜੀ ਜਾਰੀ ਨੌਜਵਾਨ ਕਬੱਡੀ ਪਾਇਆ ਇਹ ਸੁੰਦਰਾ ਵਾਲਾ ਨੰਬਰ ਇਸ ਵੇਲੇ ਕਹਿੰਦੇ ਇੰਦਰਪਾਲ रेडर दे उससे जुड़ता होया उधर लकी सिद्धवा वाला इधर मदन है उधर इंद्रपाल है ये तिन्ने भरा नाल किने गोल लाइन बढ़िया सुवादा ने जद्दी एदे बारे की ख्याल है ਲਓ ਮੇਰੇ ਵੀਰੋ ਮੁਨਸ਼ੀ ਨੇ ਫੇਰ ਕਬੱਡੀ ਪਾ ਦਿੱਤੀ ਹੈ ਚਾਰ ਜਾਫੀ ਨੇ ਚਾਰਾਂ ਦੇ ਵਿੱਚ ਜਿੰਦਰ ਢੱਟ ਪਿੰਡ ਦਾ ਇੱਕ ਕੰਨੀ ਤੇ ਲੱਗਿਆ ਹੋਇਆ ਜਿਹਦਾ ਉੱਚਾ ਲੰਮਾ ਕੱਦ ਤੇ ਜਿਹੜਾ ਹੁਣ ਟੁੱਟ ਕੇ ਲੱਗ ਗਿਆ ਪਰ ਮੁੰਡਾ ਬਾਹਾਂ ਖਿਲਾਰਦਾ ਜਾਂਦਾ ਮੇਰੇ ਵੀਰੋ ਗ੍ਰਿਫਤ ਦਾ ਮੇਲਾ ਲੁੱਟਣ ਨੂੰ ਫਿਰਦਾ ਹੈ ਜਿਹੜਾ 2 ਦਿਨ ਆਹ ਮੇਲੇ ਤੇ ਵੱਡਾ ਪ੍ਰਦਰਸ਼ਨ ਤਕੜਾ ਪ੍ਰਦਰਸ਼ਨ ਕਰ ਗਿਆ ਉਹਦੀਆਂ ਗੱਲਾਂ ਆਸਟ੍ਰੇਲੀਆ ਦੇ ਘਰ ਘਰ ਦੇ ਵਿੱਚ ਹੋਣੀਆਂ ਤੀਰਥਾ ਦੇਖ ਤੇਰਾ ਚਹੇਤਾ ਆ ਗਿਆ ਬਿੱਲਾ ਕਰਮੂ ਵਾਲੀ ਹੈ ਜਿਹਨੇ ਖੱਬੇ ਡੌਲੇ ਦੇ ਉੱਪਰ ਕਰਕੇ ਮੇਰੇ ਵੀਰੋ ਸ਼ੇਰ ਬਣਾਇਆ ਹੋਇਆ ਹੈ ਪੁਆਇੰਟ ਜਿਹੜਾ ਬਿੱਲੇ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ ਟੀਮਾਂ ਨੂੰ ਮੇਰੀ ਬੇਨਤੀ ਹੈ ਜੀ ਜਰਨੈਲ ਹਰੀ ਸਿੰਘ ਨਲਵਾ ਕਬੱਡੀ ਕਲੱਬ ਤੇ ਬਾਬਾ ਦੀਪ ਸਿੰਘ ਜੀ ਕਬੱਡੀ ਕਲੱਬ ਦੋਨੇ ਸੌਰੀ ਐਮਪੀ ਦੇ ਘਰ ਲਾਇਆ ਕੇਸ ਇਹਦਾ ਢੱਟ ਨਹੀਂ ਬਹੁਤ ਰੱਖਣਾ ਇਹਦੇ ਘਰ 800 ਵੋਟਾਂ ਹਾਰੀ ਸੀ ਅੱਜ ਤੇ ਪਹਿਲਾ ਦਿਨ ਹਾਲੇ ਕੱਲ ਨੂੰ ਦੇਖਿਓ ਬਣਦਾ ਕੀ ਹੈ ਅੱਜ ਤੇ ਪਹਿਲਾ ਦਿਨ ਕੱਲ ਨੂੰ ਦੇਖਿਓ ਬਣਦਾ ਕੀ ਹੈ ਤੀਰਥ ਡਵਾਲ ਅੱਜ ਪਹਿਲਾ ਦਿਨ ਕੱਲ ਨੂੰ ਦੇਖਿਓ ਬਣਦਾ ਕੀ ਹੈ ਆਓ ਸਭ ਕਿਵੇਂ ਰੇਡ ਪੈ ਰਹੀ ਹੈ ਮੇਰੇ ਮਿੱਤਰੋ ਨਾ ਯੂਰ ਕਿਵੇਂ ਗੁਲਜਾਰੀ ਇੱਕ ਤਗੜਾ ਨੰਬਰ ਜੋੜਦਾ ਆਪਣੀ ਟੀਮ ਲਈ ਅਗਲੀਆਂ ਟੀਮਾਂ ਪਹੁੰਚ ਜਾਣ ਬਹੁਤ ਸੋਹਣਾ ਮੁਕਾਬਲਾ ਅਗਲਾ ਵੀ ਖੇਡਿਆ ਜਾਣਾ ਹੈ ਉਧਰ ਕਹਿੰਦੇ ਮਦਨ ਗੋਪਾਲ ਦੀ ਬੋਪਾਰਾਮਾ ਨਾਲ ਲੱਕੀ ਦਾ ਸਿੱਧਵਾ ਪਿੰਡ ਹੈ ਇਹਦੀ ਜ਼ਿੰਮੇਵਾਰੀ ਕਹਿੰਦੇ ਟਾਈਮ ਦੇ ਉੱਪਰ ਹੈ ਤੇ ਇੰਦਰਪਾਲ ਤੋਂ ਕਹਿੰਦੇ ਨੇ ਇੰਦਰਪਾਲ ਬਾਜਵਾ ਵਾਲਾ ਉਹ ਕਹਿੰਦੇ ਤੀਰਥ ਡਵਾਲ ਦਾ ਸਲਾਹਕਾਰ ਹੈ ਕਿਉਂਕਿ ਇੰਦਰਪਾਲ ਤੋਂ ਪੁੱਛੇ ਬਿਨਾ ਚਿੜੀ ਚੂਣੀ ਤੇ ਗੰਗੀ ਘੁੱਗੀ ਕੋਣੀ ਫੇਰ ਕਰੇ ਪਰਮਾਤਮਾ ਪਿਆਰ ਬਣਿਆ ਰਵੇ ਆਓ ਸਾਹਮਣੇ ਕਬੱਡੀ ਪੈ ਰਹੀ ਹੈ ਇਹ ਸ਼ਹੀਦੀ ਮੇਲਾ ਬੱਚਿਆਂ ਨੂੰ ਜ਼ਰੂਰ ਦੱਸੋ ਇਹ ਧਰਤੀ ਬਾਰੇ ਕਿਤੇ ਗੱਲ ਕਰੇ ਉਹਨਾਂ ਸ਼ਹੀਦਾਂ ਦੀ ਵੀ ਕੌਣ ਸੀ ਉਹ ਕਿਉਂ ਕਿਹਦੇ ਲਈ ਇਹ ਦੁਨੀਆ ਤੋਂ ਤੁਰੇ ਗਏ ਆ 1 ਜੂਨ ਨੂੰ ਕੀ ਹੋਇਆ 2 ਜੂਨ ਨੂੰ ਕੀ ਹੋਇਆ ਤੇ ਉਹ 4 ਜੂਨ ਨੂੰ 4
12:40 ਦੇ ਕਿੱਧਰੋਂ ਗੋਲ ਆਇਆ, ਕਿੱਥੇ ਕੀ ਕੁਝ ਹੋਇਆ, ਕਾਹਤੋਂ ਧਰਤੀ ਕੰਬੀ ਹੈ, ਕਾਹਤੋਂ ਕਹਿੰਦੇ ਉੱਪਰ ਕਰਮਾਂ ਦੇ ਵਿੱਚ ਖੂਨ ਹੀ ਖੂਨ ਹੋਇਆ। ਉਹ ਕਿਹਦੀ ਚਾਲ ਸੀ, ਉਹਦਾ ਬਦਲਾ ਕਿਹਨੇ ਕਿੱਥੇ ਜਾ ਕੇ ਲਿਆ, ਇਹ ਬੱਚਿਆਂ ਨੂੰ ਜ਼ਰੂਰ ਦੱਸੋ ਜਿਵੇਂ ਜਿਵੇਂ ਸਮਾਂ ਮਿਲਦਾ। ਔਰ ਰੇਡ ਪੈ ਗਈ ਹੈ ਕਹਿੰਦੇ ਕਰਖੋ ਲਓ ਲਗਾਤਾਰ ਕਬੱਡੀਆਂ ਪਾ ਰਿਹਾ ਹੈ। ਰਕੜਾਂ ਵਾਲਿਆ ਮੁੰਡਾ ਬਾਹਾਂ ਖਿਲਾਰ ਕੇ ਗਿਆ ਨੌਜਵਾਨਾਂ। ਪਿਛਲੀ ਵਾਰ ਰਕੜਾਂ ਵਾਲਾ ਜਿੰਦਰ ਇੱਕ ਕੰਨੀ ਤੇ ਆ, ਪਰ ਦੂਜੇ ਪਾਸੇ ਨੌਜਵਾਨ ਫੇਰ ਖਿਲਾਰ ਗਿਆ ਬਾਹਾਂ, ਫੇਰ ਖਿਲਾਰ ਗਿਆ ਬਾਹਾਂ। ਬਹੁਤ ਸੋਹਣੀਆਂ ਕਬੱਡੀਆਂ ਪਾ ਰਿਹਾ ਮੁਨਸ਼ੀ ਮੇਰੇ ਵੀਰੋ। ਸੁੱਖੇ ਨੂੰ ਮਾਣ ਹੈ, ਧੂਰਕੋਟ ਵਾਲੇ ਨੂੰ, ਮੈਟਰੋ ਵਾਲੇ ਸੁੱਖੇ ਨੂੰ ਇਸ ਨੌਜਵਾਨ ਦੀ ਖੇਡ ਤੇ। ਲੋ ਗੁਲਜ਼ਾਰੀ ਅਗਲੀ ਕਬੱਡੀ ਪਾਉਣ ਦੇ ਲਈ ਵੱਧ ਚੁੱਕਿਆ ਹੈ। ਅੱਜ ਗੁਲਜ਼ਾਰੀ ਨੇ ਜੱਫੇ ਤੇ ਮੇਰੇ ਵੀਰੋ ਨਹੀਂ ਲਾਏ, ਪਰ ਅੱਜ ਕਬੱਡੀਆਂ ਪਾ ਰਿਹਾ, ਸੈੱਟ ਦੇ ਵਿੱਚ ਨਹੀਂ ਖੜਿਆ। ਗੁਲਜ਼ਾਰੀ ਦੀ ਰੇਡ ਤੇ ਚਾਰਾਂ ਜਾਫੀਆਂ ਦੇ ਵਿੱਚ ਜੋਬਨ ਤੂਤ ਪਿੰਡ ਦਾ, ਗੁਰਜੀਤ ਦੇ ਪਿੰਡ ਦਾ ਕੋਸ਼ਿਸ਼ ਕਰ ਰਿਹਾ, ਪਹਿਲਾਂ ਡਿੱਗਿਆ ਫੇਰ ਉੱਠਿਆ। ਇਹੀ ਤੇ ਜ਼ਿੰਦਗੀ ਹੈ, ਡਿੱਗਦਾ ਫੇਰ ਉੱਠਦਾ ਬੰਦਾ, ਫੇਰ ਡਿੱਗਦਾ ਫੇਰ ਉੱਠਦਾ। ਇਹੀ ਮੇਰੇ ਵੀਰੋ ਲਾਈਫ ਸਾਈਕਲ ਹੈ। ਲਓ ਕਬੱਡੀ ਮੈਦਾਨ ਦੇ ਵਿੱਚ ਇੱਥੋਂ ਦੇ ਜੰਮੇ ਜਾਈਦੀ ਹੈ। ਇਹ ਪ੍ਰਦੀਪ ਮੇਰੇ ਵੀਰੋ ਭੱਟੀ ਦਾ ਮੁੰਡਾ ਹੈ, ਸਿਡਨੀ ਵਾਲੇ ਦਾ, ਜਿਹਨੇ ਹੁਣ ਟੱਚ ਮਾਰ ਕੇ 1 ਲੱਖਾਂ ਜੰਕ ਜੋੜ ਦਿੱਤਾ ਹੈ। ਜਹਾਂਗੀਰ ਪਿੰਡ ਹੈ। ਲਓ ਉਹ ਬੱਚੇ ਬੈਠੇ ਆ ਛੋਟੇ ਛੋਟੇ ਅਮਰੀਕ, ਉਹਨਾਂ ਦਾ ਵੀ ਮੈਚ ਹੋਣਾ ਹੈ। ਕਿੰਨੇ ਸੋਹਣੇ ਲੱਗਣਗੇ ਛੋਟੇ ਛੋਟੇ ਖੇਡਦੇ ਜਵਾਕ। ਲਓ ਮੁਸਕਾਨ ਦੀ ਕਬੱਡੀ ਹੈ, ਜਿੰਨਾ ਸੋਹਣਾ ਨਾਮ ਹੈ ਉਹਨਾਂ ਸੋਹਣਾ ਆਪ ਹੈ। ਮੁਸਕਾਨ ਮੇਰੇ ਵੀਰੋ ਮੁਸਕਾ ਕੇ ਕਬੱਡੀ ਪਾਉਂਦਾ ਹੈ ਤੇ ਲੋਕਾਂ ਦੇ ਦਿਲਾਂ ਨੂੰ ਨਜ਼ਾਰਾ ਜਿਹਾ ਲਿਆਉਂਦਾ ਹੈ। ਨਿਊਜ਼ੀਲੈਂਡ ਦਾ ਬੌਰਨ ਮੁੰਡਾ ਹੈ ਤੇ ਦੂਜੇ ਪਾਸੇ ਮੁੰਡਾ ਮੇਰਾ ਖਿਆਲ ਆ ਵੀ ਬ੍ਰਿਮਿਕ ਮਾਝੇ ਵਾਲਿਆਂ ਦੀ ਟੀਮ ਦਾ ਕੋਸ਼ਿਸ਼ ਕਰ ਰਿਹਾ ਹੈ, ਪਰ ਪੁਆਇੰਟ ਜਿਹੜਾ ਧਾਵੀ ਦਾ ਅਮਨ ਨੇ ਟਰਾਈ ਕੀਤੀ ਹੈ, ਪਰ 1 ਲੱਖਾਂ ਜਾਂ ਅੰਕ ਮੁਸਕਾਨ ਨੇ ਜੋੜ ਦਿੱਤਾ ਹੈ। ਅਮਰੀਕ ਮੁਨਸ਼ੀ ਆ ਗਿਆ ਨੌਜਵਾਨਾਂ। ਆਓ ਸਾਹਮਣੇ ਕਹਿੰਦੇ ਮੁਨਸ਼ੀ ਹੈ ਨੌਜਵਾਨ, ਕਹਿੰਦੇ ਕੁਲਾਰਾਂ ਵਾਲਾ ਬਾਣ ਹੈ ਜਿਵੇਂ ਲੁਧਿਆਣੇ ਨੂੰ, ਪਰ ਕਹਿੰਦੇ ਖੁਸ਼ੀ ਹੈ ਕਿ ਲੁਧਿਆਣਾ ਬਹੁਤ ਵੱਡਾ ਜ਼ਿਲ੍ਹਾ ਹੈ। ਪਰ ਇੱਕ ਗੱਲ ਦਾ ਦੁੱਖ ਵੀ ਹੈ ਵੀ ਲੁਧਿਆਣੇ ਦੇ ਆਪਣੇ ਨੇੜੇ ਦੇ ਕਈ ਪਿੰਡ ਖਤਮ ਕਰਤੇ ਹੈ, ਜਿਵੇਂ ਚੰਡੀਗੜ੍ਹ ਕਹਿੰਦੇ ਕਈਆਂ ਪਿੰਡਾਂ ਨੂੰ ਉਜਾੜ ਕੇ ਵਸਿਆ ਹੈ। ਇਹ ਖੁਸ਼ੀ ਹੁੰਦੀ ਹੈ, ਕਿਤੇ ਨਾ ਕਿਤੇ ਦੁੱਖ ਵੀ ਜ਼ਰੂਰ ਹੁੰਦਾ ਹੈ, ਕਿਤੇ ਨਾ ਕਿਤੇ ਦੁੱਖ ਵੀ ਜ਼ਰੂਰ ਹੁੰਦਾ ਹੈ। ਲਓ ਸਾਹਮਣੇ ਕਹਿੰਦੇ ਗੁਲਜ਼ਾਰੀ ਮੁੰਡਾ 2-2 ਕੰਮ ਕਰਦਾ ਹੈ। ਉਧਰ ਕਹਿੰਦੇ ਆਲਮ ਵੀ ਵੇਰ ਕੀ ਕਬੱਡੀਆਂ ਪਾ ਰਿਹਾ ਹੈ। ਮੁੰਡੇ ਕਹਿੰਦੇ ਅਮਨ ਵਰਗੇ ਜੱਫੇ ਲਾ ਰਹੇ ਨੇ। ਬਲਵਿੰਦਰ ਭਿੰਡਰ ਕਹਿੰਦੇ ਮਾਣ ਆ ਸਾਡੀ ਜ਼ਿੰਦਗੀ ਦਾ, ਉਹ ਵੀ ਕਬੱਡੀ ਕਰਕੇ ਕਹਿੰਦੇ ਇੱਕ ਭਰਾ ਹੀ ਮਿਲਿਆ, ਇੱਕ ਹੀਰਾ ਹੀ ਮਿਲਿਆ, ਡਾਊਨ ਟੂ ਅਰਥ ਹੈ। ਪਰ ਇੰਦਰਪਾਲ ਦੇਖ ਪੜਾਕੇ ਪੈਂਦੇ, ਕਬੱਡੀ ਧੱਕੇ ਤਾਂ ਵੱਜਣਗੇ, ਓਏ ਧੱਕੇ ਤਾਂ ਵੱਜਣਗੇ। ਨੰਬਰ ਕਿੰਨੇ ਰੇਂਡਰ ਦੇ ਹਿੱਸੇ ਜੁੜਦਾ ਹੋਇਆ। ਅਗਲੀ ਕਬੱਡੀ ਫਿਰ ਦੇਖਾਂਗੇ। ਦੇਖ ਜੱਗੀ ਲਓ ਸਿੰਮੂ ਨੇ ਕਬੱਡੀ ਪਾ ਦਿੱਤੀ ਹੈ ਫੇਰ ਮੈਦਾਨ ਦੇ ਵਿੱਚ। ਮੇਰੀ ਬੇਨਤੀ ਹੈ ਅਗਲੀਆਂ ਟੀਮਾਂ ਨੂੰ, ਹਾਲੇ ਤੱਕ ਟੀਮਾਂ ਜਿਹੜੀਆਂ ਗਰਾਊਂਡ ਦੇ ਮੈਨੂੰ ਕਿਸੇ ਆਸ-ਪਾਸ ਨਹੀਂ ਦਿਸ ਰਹੀਆਂ। ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਬੁਲਬੁਲਗਾ ਤੇ ਦੂਜੇ ਪਾਸੇ ਟੀਮ ਜਿਹੜੀ ਹੋਵੇਗੀ ਉਹ ਜਰਨੈਲ ਹਰੀ ਸਿੰਘ ਨਲਵਾ ਕਬੱਡੀ ਕਲੱਬ ਦੀ ਹੋਵੇਗੀ। ਦੋਨੋਂ ਟੀਮਾਂ ਨੂੰ ਮੇਰੀ ਬੇਨਤੀ ਹੈ, ਮੁਸਕਾਨ ਗੱਲ ਦੇ ਵਿੱਚ ਗਾਨੀ ਹੈ ਮੇਰੇ ਵੀਰੋ, ਅਥਰੀ ਜੀ ਜਵਾਨੀ ਹੈ, ਚਿੱਟੀਆਂ ਕਪਾਹ ਦੀਆਂ ਫੁੱਟੀਆਂ ਵਰਗੀ ਧੁੱਪ ਹੈ। ਆਲਮ ਹੈ ਅਮਰੀਕ, ਇਹ ਆਲਮ ਹੈ ਮੇਰੇ ਵੀਰੋ, ਇੱਕੋ ਜਿਹਾ ਮੜੰਗਾ ਦੋਨਾਂ ਵੀਰਾਂ ਦਾ। ਮੁਸਕਾਨ ਦੂਜੇ ਪਾਸੇ ਖੜਾ ਹੈ। ਆਲਮ ਨੇ ਕਬੱਡੀ ਪਾ ਦਿੱਤੀ ਹੈ। ਆਲਮ ਅਮਰੀਕ ਸਿੰਘ ਪਟਵਾਰੀ ਨਿਊਜ਼ੀਲੈਂਡ ਵਾਲੇ ਦਾ ਮੁੰਡਾ ਹੈ। ਦੂਜੇ ਪਾਸੇ ਕਰਨ ਮੇਰੇ ਵੀਰੋ ਸੋਲ ਪਿੰਡ ਦਾ ਕੋਸ਼ਿਸ਼ ਕਰ ਰਿਹਾ ਹੈ, ਪਰ ਪੁਆਇੰਟ ਜਿਹੜਾ ਨੌਜਵਾਨ ਆਲਮ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਪੁਆਇੰਟ ਜਿਹੜਾ ਧਾਵੀ ਦਾ ਚੱਲਦਾ ਹੋਇਆ ਮੈਚ ਸਮਾਪਤ ਹੈ, ਲੈ ਵੀ ਹੈਪੀ ਸੰਦਰ ਇਧਰੋਂ ਆਉਂਦਾ ਹੋਇਆ ਪੁਆਇੰਟ ਜ਼ਰੂਰ ਪੁੱਛਾਂ ਹੀ ਨੌਜਵਾਨਾਂ, ਇੰਨਾ ਕੁ ਕੰਮ ਸਾਡਾ ਜ਼ਰੂਰ ਕਰ ਦਵੀਂ। ਗੱਗੀ ਦੇਖ ਲਾ ਓ ਦੁਪੁਰਦੀ ਵਾਲਾ ਦੀਪ ਵੀ ਭੁੱਜ ਗਿਆ ਮੇਰੇ ਮਿੱਤਰੋ। ਗਬੁਰਦੀ ਵਾਲਾ ਕਹਿੰਦੇ ਦੀਪ ਵੀ ਗਰਾਊਂਡ ਦੇ ਵਿੱਚ ਆ ਗਿਆ ਹੈ। ਗੱਗੀ ਦੇਖ ਬਣਦਾ ਕਿ ਅੱਜ ਮਿਹਰ ਕਰੇ ਪ੍ਰਮਾਤਮਾ, ਸਵਾਦ ਆਉ ਦੁਨੀਆ ਨੂੰ। ਹੁਣ ਮੈਂ ਬੇਨਤੀ ਕਰਦਾ ਸਾਡੇ ਬਸੰਤ ਸਿੰਘ ਜੀ ਬਾਜਾਖਾਨਾ ਸਾਹਿਬ ਨਾਲ ਸਵਰਨ ਸੰਧੂ ਜੀ ਆਉਣਗੇ। ਇਹ ਵੀ ਰਿੰਦੂ ਮੁਬਾਰਕਾਂ ਨੇ, ਇਹਦੇ ਨਾਲ ਖੜੇ ਅਸੀਂ ਖੁੱਲ ਕੇ ਖੜੇ ਆ। ਕੀ ਹੋਣਗੇ ਨਤੀਜੇ ਸਾਰਾ ਭੁੱਲ ਕੇ ਖੜੇ ਆ। ਮੁਬਾਰਕਬਾਦ ਹੈ। ਮੈਂ ਬੇਨਤੀ ਕਰਦਾ ਸਵਰਨ ਵੀਰਾ ਲਓ ਜੀ। ਓਹੋ ਆ ਵੀ ਲਾਉਣੇ ਆ ਤੁਸੀਂ, ਆ ਵੀ ਲਾਉਣੇ ਆ। ਬੜਾ ਸਰ ਜੋ ਬੜਾ ਹਲੋ ਪੁਆਇੰਟ ਆ ਦੋਨੇ ਭਾਜੀ ਉਹ ਇੱਧਰ ਉਹਨੇ ਲਾ ਦੇ ਦੂਜੇ ਤੋਂ ਲਾ ਦਿਓ। ਹੱਸਿਆ ਹੋ ਜਾਂਦਾ। ਧੰਨ ਗੁਰੂ ਰਾਮਦਾਸ ਪਾਤਸ਼ਾਹ, ਧੰਨ ਬਾਬਾ ਜੀਤ ਸਿੰਘ ਜੀ, ਧੰਨ ਬਾਬਾ ਜੁਝਾਰ ਸਿੰਘ, ਧੰਨ ਬਾਬਾ ਜੋਰਾਵਰ ਸਿੰਘ, ਧੰਨ ਬਾਬਾ ਸਿੰਘ ਉਹਨਾਂ ਦੇ ਅੱਗੇ 27
कैमरा सामने सी कैमरा सामने सी हेलो वरुण ਜਦੋਂ ਮੈਂ ਬੋਲੂਗਾ ਮੇਰੇ ਕਰਕੇ ਕੈਮਰਾ बे ऑफ प्लेंटी 43 and a half ਜਿਹੜੀ ਅਸੀਂ ਬ੍ਰੈਂਡ 27 नहीं 43 and a half and 27 ਸੀਗੇ ਬ੍ਰੈਮਿਕ ਦੇ ਤੇ ਬੇ ਆਫ ਪਲੰਟੀ 43 and a half ਹੈਲੋ ਹੈਲੋ ਬਹੁਤ ਬਹੁਤ ਧੰਨਵਾਦ ਕਿ ਸਾਡੀ ਪ੍ਰਭਾਤ ਗੁਰਬਾਣੀ ਦੇ ਨਾਲ ਚੜ੍ਹਦੀ ਸਾਡੀ ਸ਼ਾਮ ਗੁਰਬਾਣੀ ਦੇ ਨਾਲ ਪੈਂਦੀ ਸਾਹਿਬਜ਼ਾਦੇ ਰਹਿੰਦੇ ਪਲ ਪਲ ਯਾਦ ਸਾਨੂੰ ਦੇਣ ਗੁਰੂਆਂ ਦੀ ਸਦਾ ਹੀ ਯਾਦ ਰਹਿੰਦੀ ਕਿੰਜ ਬੰਦ ਬੰਦ ਕਟਵਾਏ ਕਿੰਜ ਖੋਪਰ ਲੋਹਾਏ ਰੂਹ ਉਹਨਾਂ ਸ਼ਹੀਦਾਂ ਨੂੰ ਸਦਾ ਸਲਾਮ ਕਹਿੰਦੀ ਇਤਿਹਾਸ ਫੋਲ ਕੇ ਬਣेंगे ਪਤਾ ਲੱਗਦਾ ਕਿੰਜ ਸਿੱਖੀ ਖੰਡੇ ਦੀ ਧਾਰ ਚੋਂ ਜਨਮ ਲੈਂਦੀ ਕਿੰਜ ਸਿੱਖੀ ਖੰਡੇ ਦੀ ਧਾਰ ਚੋਂ ਜਨਮ ਲੈਂਦੀ ਸੋ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਨੇ ਖਾਲਸਾ ਪੰਥ ਸਾਜਿਆ ਤੇ ਖੰਡੇ ਦੀ ਧਾਰ ਦੇ ਵਿੱਚੋਂ ਖਾਲਸੇ ਦਾ ਜਨਮ ਹੋਇਆ ਤੇ ਗੁਰੂ ਨੇ ਆਪਣੇ ਪੰਥ ਖਾਲਸੇ ਨੂੰ ਗੁਰ ਫਤਿਹ ਬਖਸ਼ੀ ਹੈ ਸਾਰੀ ਸੰਗਤ ਨੇ ਗੱਜ ਕੇ ਬੋਲਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਫਤਿਹ ਦੀ ਮੈਨੂੰ ਲੱਗਦਾ ਆਵਾਜ਼ ਸੰਗਤ ਚੋਂ ਨਹੀਂ ਆਈ ਹੈ ਦੁਬਾਰਾ ਗੱਜ ਕੇ ਬੋਲਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 1984 ਦੇ ਸਮੂਹ ਸ਼ਹੀਦਾਂ ਦੀ ਯਾਦ ਦੇ ਵਿੱਚ ਜੋੜ ਮੇਲਾ ਜਿਹੜਾ ਆਪਾਂ ਆਏ ਸਾਲ ਕਬੱਡੀ ਦੇ ਮੈਚ ਹੁੰਦੇ ਆ ਫੁੱਟਬਾਲ ਦੇ ਮੈਚ ਹੁੰਦੇ ਆ ਵਾਲੀਬਾਲ ਦੇ ਮੈਚ ਹੁੰਦੇ ਆ ਸਮੁੱਚੀ ਗ੍ਰਿਫਤ ਦੀ ਸੰਗਤ ਦਾ ਮੈਂ ਰੋਮ ਰੋਮ ਕਰਕੇ ਧੰਨਵਾਦ ਕਰਦਾ ਕਿਉਂਕਿ ਕੌਮਾਂ ਉਹੀ ਜਿਉਂਦੀਆਂ ਰਹਿੰਦੀਆਂ ਜਿਹੜੀਆਂ ਕੌਮਾਂ ਦੇ ਸ਼ਹੀਦ ਮਹਾਨ ਹੋਣ ਜਿਹੜੀਆਂ ਕੌਮਾਂ ਸ਼ਹੀਦਾਂ ਨੇ ਖੂਨ ਆਪਣੀ ਕੌਮ ਲਈ ਡੋਲਿਆ ਹੋਵੇ ਕਦੇ ਬਣਦੀਆਂ ਕੌਮਾਂ ਨਹੀਂ ਇਸ ਗੱਲੇ ਕਿ ਅਸੀਂ ਰਾਜਿਆਂ ਦੇ ਆਉਣ ਵਾਲੀਆਂ ਨਸਲਾਂ ਨੇ ਕੌਮ ਨੇ ਕਿੰਨੇ ਮਨਸੂਰ ਜੰਮੇ ਕਿਹੜੀ ਕੌਮ ਨੇ ਕਿੰਨੇ ਮਨਸੂਰ ਜੰਮੇ 1984 ਦੇ ਸ਼ਹੀਦਾਂ ਸਿੰਘਾਂ ਦਾ ਜੇ ਮੈਂ ਜ਼ਿਕਰ ਕਰਾਂ ਤੇ 3 ਸਾਲਾਂ ਦੇ ਬੱਚੇ ਸ਼ਹੀਦ ਆ ਮਾਵਾਂ ਦੇ ਦੁੱਧ ਚੁੰਗਦੇ ਬੱਚੇ ਫੌਜ ਨੇ ਉੱਪਰ ਨੂੰ ਸੱਟ ਕੇ ਥੱਲੇ ਬਰਸਟ ਮਾਰ ਦਿੱਤੇ ਆ ਕਿੰਨੇ ਸ਼ਹੀਦ ਹੋਏ ਆ ਮੇਰੇ ਵੀਰੋ ਅੱਜ ਕੌਮ ਫੇਰ ਚੜ੍ਹਦੀ ਕਲਾ ਚ ਤੇ ਇਹ ਵੀ ਵੱਡੀ ਗੱਲ ਆ ਕਿ ਉਹ ਘੱਲੂ ਘਾਰਾ ਤੀਜਾ ਜਿਹੜਾ ਹੋਇਆ ਉਹਨੂੰ 40 ਸਾਲ ਹੋ ਗਿਆ ਗੁਰਨਾਮ ਭਾਜੀ 40 ਸਾਲ ਇਹ 40 ਸਾਲ ਸਾਡੀ ਕੌਮ ਦੇ ਨਾਲ ਜੋ ਉਹ ਤੀਰਥ ਭਾਜੀ ਘੱਲੂ ਘਾਰੇ ਹੋਏ ਆ ਨਸਲ ਕੁਸ਼ੀ ਸਾਡੀ ਸਿੱਖਾਂ ਦੀ ਕੀਤੀ ਗਈ ਹੈ ਸੋ ਕੌਮ ਇਹ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਦੀ ਹੈ ਇਹ ਹਥਿਆਰਾਂ ਚ ਕੌਮ ਦਾ ਜਨਮ ਹੋਇਆ ਹੈ ਇਹ ਕੌਮ ਨੇ ਮੁੱਕਣਾ ਨਹੀਂ ਹੈ ਸੋ ਮੈਂ ਬੇਨਤੀ ਕਰਦਾ ਦੋਨੋਂ ਟੀਮਾਂ ਨੂੰ ਵੀ ਜਲਦੀ ਦੇ ਨਾਲ ਦੋਨੋਂ ਟੀਮਾਂ ਮੈਦਾਨ ਇਹ ਦੀਵਾ ਬਣਾ ਕੇ ਆਪਣੀ ਖੋਪੜੀ ਦਾ ਦੀਵਾ ਬਣਾ ਕੇ ਆਪਣੀ ਖੋਪੜੀ ਦਾ ਵਿੱਚ ਚਰਬੀ ਜਿਸਮ ਦੀ ਵੱਟ ਕੇ ਆਪਣੀਆਂ ਅੰਦਰਾਂ ਦੀ ਫਿਰ ਅੱਗ ਭਿੰਡਰਾਂ ਵਾਲੇ ਨੇ ਲਾਈਏ ਦੀਪ ਬਣ ਕੇ ਪਰਵਾਨਾ ਪਹਿਲਾਂ ਇਸ ਲਾਟ ਤੇ ਮਚਿਆ ਏ ਹੁਣ ਇਸ ਅੱਗ ਨੂੰ ਡਿਬੜੂਗੜ ਬੈਠੇ ਇੱਕ ਹੋਰ ਪਰਵਾਨੇ ਨੇ ਤੱਕਿਆ ਏ ਇਹਨੂੰ ਸੜਨੋਂ ਰੋਕ ਲੋ ਲੋਕੋ ਆਗੂ ਔਖੇ ਲੱਭਦੇ ਜੇ ਰੱਖ ਕੇ ਸਿਰ ਤਲੀ ਉੱਤੇ ਜ਼ਾਲਮ ਦੀ ਹਿੱਕ 'ਚ ਵੱਜਦੇ ਜੇ ਪਾਉਂਦੇ ਜਿਉਂਦਿਆਂ ਦਾ ਮੁੱਲ ਨਾ ਤੁਸੀਂ ਤੇ ਇਕੱਠ ਮਰਿਆਂ ਤੋਂ ਬਾਅਦ ਹੁੰਦਾ ਆਪਣੀ ਕੌਮ ਲਈ ਲੜਨਾ ਲੋਕੋ ਅੱਤਵਾਦ ਨਹੀਂ ਹੁੰਦਾ ਆਪਣੀ ਕੌਮ ਲਈ ਲੜਨਾ ਲੋਕੋ ਅੱਤਵਾਦ ਨਹੀਂ ਹੁੰਦਾ ਜਿਹੜੇ ਆਪਣੀ ਕੌਮ ਲਈ ਲੜੇ ਆ ਆਪਾਂ 1984 ਦੇ ਸਮੂਹ ਸ਼ਹੀਦਾਂ ਦੀ ਯਾਦ ਦੇ ਵਿੱਚ ਇੱਕ ਜਕਾਰਾ ਛੱਡ ਰਹੇ ਆ ਤੇ ਗਰਾਊਂਡ ਗਜਾ ਦਿਓ ਮੇਰੇ ਭਰਾ ਬੋਲੇ ਸੋ ਨਿਹਾਲ
ਗੁਰਸਰ ਸਿੰਘ ਹੋਰਾਂ ਦੱਸਿਆ ਕਿ ਜਿਹੜਾ ਸ਼ਹੀਦੀਆਂ ਦਾ ਸਿਲਸਿਲਾ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸਭ ਤੋਂ ਲੰਮਾ ਸਮਾਂ ਇਹਨਾਂ ਨੇ ਗੁਰੂ ਸਾਹਿਬਾਨਾਂ ਦੇ ਵਿੱਚੋਂ ਗੁਰੂ ਨਾਨਕ ਦੇਵ ਪਾਤਸ਼ਾਹ ਤੋਂ ਬਾਅਦ ਅੱਛਾ ਜੀ ਆਏ ਨੇ। ਠੀਕ ਹੈ ਜੀ ਅਮਰਤਪਾਲ ਦੀ ਮਿਹਰ ਹੋ ਗਈ ਤੁਹਾਡੀ, ਦੇਖ ਲਓ ਮਹਾਰਾਜ ਜੀ ਬਾਬਾ ਸਾਹਿਬ ਜੀ ਦੀ ਹੋ ਗਈ ਬਸ ਜ਼ੋਰ ਲਾਇਆ ਬਹੁਤ ਬਣਿਆ ਬਹੁਤ ਸੋਹਣਾ, ਦੋਹਾਂ ਦਾ ਵਧੀਆ ਹੋ ਗਿਆ ਸੀ। ਬਹੁਤ ਬਹੁਤ ਚੜ੍ਹਦੀ ਕਲਾ ਗੁਰੂ ਹਾਂਜੀ ਸਰਬਜੀਤ ਦਾ ਪੂਰੀ ਚੜ੍ਹਦੀ ਕਲਾ ਹੋਈ ਪੂਰੀ ਚਾਹੀਦਾ ਤਾਂ ਹੀ ਮੈਂ ਸ਼ੇਰ ਬੋਲਿਆ ਨਾ ਹੁਣ ਡਿਬੜੂਗੜ੍ਹ ਸਾਰੇ ਵਿੱਚ ਪਰੋਤਾ ਇਹ ਹੁਣ ਮੈਂ ਬਣਾ ਕੇ ਬੋਲ ਦਿੰਦਾ ਦੋਹਾਂ ਸੂਰਮਿਆਂ ਦਾ ਬਹੁਤ ਸੋਹਣਾ ਬਿਲਕੁਲ ਬਿਲਕੁਲ ਚੜ੍ਹਦੀ ਆ ਬਲਬੁਲੇ ਟੀਮ ਆਪਣੀ ਆ ਹਲੋ ਵਰੁਣ, ਜਿਹੜਾ ਪਹਿਲਾਂ ਲੱਗਾ ਰਹਿਣ ਦੇਗਾ ਕਿ ਉੱਥੇ ਲੋਕੀ ਜ਼ਿਆਦਾ ਜੁੜੇ ਹੋਏ ਆ ਦੂਜੇ ਨਾਲੋਂ। ਓਕੇ ਉੱਥੇ 115 ਦੇ ਆ, ਉਹ ਲੱਗਾ ਰਹਿਣ ਦੇ ਹੋਏ। ਓਕੇ ਦੂਸਰੇ ਪਾਸੇ ਸਾਡਾ ਸੰਸਕਾਰ ਹੁਣ ਡੇਰੀ ਆ ਗਿਆ ਜੀ ਹੋਰ ਦੀ ਕਦਾ ਠੀਕ ਠਾਕ ਹੋਰ ਚੜ੍ਹਦੀ ਕਲਾ ਇਹਨਾਂ ਨੂੰ ਰੰਗ ਰੇਤੇ ਗੁਰੂ ਕੇ ਬੇਟੇ ਕਿਹਾ ਜਾਂਦਾ ਹੈ। ਭਾਈ ਜੈਤਾ ਜੀ
ਨਾਂ ਤੇ ਕਲੱਬ ਬਣੀ ਆ। ਤੇ ਜਰਨੈਲ ਹਰੀ ਸਿੰਘ ਨਲੂਆ ਇਤਿਹਾਸ ਪੜਿਓ ਮੇਰੇ ਵੀਰੋ, ਕਿੱਡਾ ਵੱਡਾ ਇੱਕ ਨਹੀਂ ਦੋ ਦੋ ਸ਼ੇਰਾਂ ਦੇ ਜਵਾੜੇ ਹੱਥਾਂ ਨਾਲ ਪਾੜਿਆ ਹਰੀ ਸਿੰਘ ਨਲੂਏ ਨੇ ਮੇਰੇ ਪੰਜਾਬੀ ਵੀਰੋ। ਕਿੱਡਾ ਕੌਮ ਦਾ ਜਰਨੈਲ ਰਿਹਾ। ਜਦੋਂ ਐਂਡ ਵਾਲਾ ਸਮਾਂ ਆਇਆ ਨਾ, ਜਮਰੌਦ ਕਿਲੇ ਨੂੰ ਘੇਰਾ ਪਿਆ, ਹਰੀ ਸਿੰਘ ਨਲੂਆ ਬੜਾ ਸਖਤ ਬਿਮਾਰ ਸੀਗਾ ਤੇ ਦੋ ਬੰਦੇ ਠਾ ਕੇ ਉਹਨਾਂ ਨੂੰ ਜਿੱਦਾਂ ਵਾਸ਼ਰੂਮ ਵਗੈਰਾ ਕਰਾਉਂਦੇ ਸੀਗੇ। ਤੇ ਬੀਬੀ ਹਰਸ਼ਰਨ ਕੌਰ ਨੇ ਜਦੋਂ ਸੁਨੇਹਾ ਦਿੱਤਾ ਨਾ ਵੀ ਜਮਰੌਦ ਕਿਲੇ ਨੂੰ ਘੇਰਾ ਪੈ ਗਿਆ, 36,000 ਫੌਜ ਸ਼ੰਮੀ ਖਾਂ ਪਠਾਨ ਲੈ ਕੇ ਚੜ ਗਿਆ। ਤੇ ਉਹ ਜਦੋਂ ਬੈੱਡ ਤੋਂ ਉੱਠਿਆ ਨਾ, ਇੰਨੇ ਜੋਸ਼ ਨਾਲ ਉੱਠਿਆ, ਬੈੱਡ ਦੇ ਚਾਰੇ ਪਾਵੇ ਟੁੱਟ ਗਏ ਸੀ। ਤੇ ਵੈਦ ਕਹਿੰਦਾ ਜਰਨੈਲ ਨੂੰ ਕਿ ਤੁਹਾਡੀ ਜਾਨ ਨੂੰ ਖਤਰਾ, ਵੀ ਤੁਸੀਂ ਜੰਗ 'ਚ ਨਹੀਂ ਜਾ ਸਕਦੇ। ਤੇ ਹਰੀ ਸਿੰਘ ਨਲੂਏ ਨੇ ਕਿਹਾ ਮੈਂ ਬੈੱਡ ਤੇ ਪੈ ਕੇ ਮਰਨ ਨਾਲੋਂ ਜੰਗ ਦੇ ਮੈਦਾਨ 'ਚ ਮਰਨਾ ਪਸੰਦ ਕਰਦਾ। ਮੇਰੇ ਵੀਰੋ, ਜਰਨੈਲਾਂ ਦੇ ਵਾਰਸਾਂ ਸੀ ਤੇ ਮੈਂ ਇਹਨਾਂ ਜਰਨੈਲਾਂ ਦੇ ਨਾਂ ਤੇ ਜਕਾਰਾ ਛੱਡਦਾ। ਸਾਥ ਤੁਸੀਂ ਦਿਓ, ਗੁਰੂ ਘਰ ਦਾ ਟੂਰਨਾਮੈਂਟ ਆ। ਬੋਲੇ ਸੋ ਨਿਹਾਲ। ਇੱਕ ਮੈਂ ਗੱਲ ਦੀ ਤੁਹਾਨੂੰ ਵਧਾਈ ਦਿੰਨਾ ਕਿ ਕੌਮ ਜਿਉਂਦੀ ਬੈਠੀ ਆ। ਮਾਝੇ ਵਾਲਿਆਂ ਨੇ ਦੱਸਤਾ ਅੰਮ੍ਰਿਤਪਾਲ ਭਾਊ ਨੂੰ ਜਿਤਾ ਕੇ ਵੀ ਕੌਮ ਅੱਜ ਵੀ ਜਿਉਂਦੀ ਆ। ਤੇ ਉਧਰ ਫਰੀਦਕੋਟ ਵਾਲਿਆਂ ਨੇ ਸ਼ਹੀਦ ਭਾਈ ਬੇਅੰਤ ਸਿੰਘ ਦੇ ਹੋਏ ਮੇਰੇ ਵੀਰੋ ਹਮਲੇ ਦੀ ਇੰਦਰਾ ਤੋਂ ਉਹਦੇ ਪੁੱਤ ਨੂੰ ਜਿਤਾਇਆ ਮੇਰੇ ਵੀਰੋ ਫਰੀਦਕੋਟ ਹਲਕੇ ਨੇ। ਸੋ ਚੜ੍ਹਦੀ ਕਲਾ ਦੇ ਵੀ ਆਪਾਂ ਜਕਾਰਾ ਛੱਡਣਾ। ਤੇ ਦੂਜੀ ਗੱਲ ਇਹ ਆ, ਚੰਡੀਗੜ੍ਹ ਦੇ ਵਿੱਚ ਜਿਹੜੀ ਕੰਗਨਾ ਰਣੌਤ ਮਾਮਾ ਬੈਠੀਆਂ, ਇਹਨਾਂ ਵਿੱਚੋਂ ਕਈ ਭਰੀ ਹੋਣੀ ਆ। ਇਹ 100 ਤੇ ਸਾਡੀ ਭੈਣ ਫਿਰ ਕੁਲਵਿੰਦਰ ਕੌਰ ਨੇ ਉਹਦੇ ਮੂੰਹ ਤੇ ਪੰਜਾਬ ਦਾ ਨਕਸ਼ਾ ਛਾਪਿਆ। ਤੇ ਉਸ ਭੈਣ ਦੀ ਚੜ੍ਹਦੀ ਹੁਣ ਸਾਥ ਦਿਓ। ਬੋਲੇ ਇਹ ਜਕਾਰੇ ਚੜ੍ਹਦੀ ਕਲਾ ਦੇ ਤੇ ਕੌਮ ਇਸ ਟਾਈਮ ਤੇ ਪੂਰੀ ਚੜ੍ਹਦੀ ਕਲਾ ਚ ਆ। ਇਹ ਦੀਪ ਸਿੱਧੂ ਮੇਰੇ ਵੀਰੋ ਕੌਮ ਜਗਾ। ਕਈ ਮੈਨੂੰ ਪੁੱਛਦੇ ਹੁੰਦੇ ਸੀ ਦੀਪ ਸਿੱਧੂ ਦੀ, ਕਿਉਂਕਿ ਮੈਂ ਦੀਪ ਸਿੱਧੂ ਦੇ ਨਾਲ ਪਰਸਨਲੀ ਸਟੇਜਾਂ ਵੀ ਬੋਲੀਆਂ ਤੇ ਗਰਾਊਂਡ 'ਚ ਖੜਾ ਕੇ ਬੋਲਿਆ। ਦੀਪ ਸਿੱਧੂ ਦੀ ਦੇਣ ਹੁਣ ਪਤਾ ਲੱਗ ਗਿਆ, ਉਹ ਅੰਮ੍ਰਿਤਪਾਲ ਆ ਤੇ 5 ਲੱਖ ਵੋਟ ਪਈ ਆ। ਤੇ ਉਹ ਦੇਖੋ ਦੀਪ ਕਿੱਦਾਂ ਦੀਪ ਜਗਾ ਗਿਆ, ਕਿੰਨੇ ਨੌਜਵਾਨ ਜਗਾ ਗਿਆ। ਇੱਕ ਵਾਰੀ ਦੀਪ ਦੇ ਲਈ ਜ਼ੋਰਦਾਰ ਤਾੜੀ ਮਾਰ ਦਿਓ। ਦੀਪ ਸਿੱਧੂ ਦੇ ਨਹੀਂ ਕਰਦੇ ਆ। ਆਪ ਭਾਵੇਂ ਇਸ ਦੁਨੀਆ ਤੋਂ ਚਲੇ ਗਏ ਪਰ ਰਹਿੰਦੀ ਦੇਸ਼ਾਂ ਵਿਦੇਸ਼ਾਂ ਵਿੱਚ ਵੱਸਦੀ ਪੰਜਾਬੀ ਕਮਿਊਨਿਟੀ ਨੇ ਦਿੱਤਾ ਹੈ। ਸਾਡੇ ਰੰਗਲੇ ਪੰਜਾਬ ਨੂੰ ਭਾਈ ਅਮਰਤਪਾਲ ਸਿੰਘ ਨੂੰ ਮਾਝੇ ਦੀ ਧਰਤੀ ਤੋਂ ਵੱਡਾ ਮਾਣ ਦੇ ਕੇ ਤੁਸੀਂ ਪੰਜਾਬ ਦਾ ਨਾਮ ਰੋਸ਼ਨ ਕਰ ਦਿੱਤਾ। ਜਦੋਂ ਆਏ ਕੋਈ ਨਹੀਂ, ਜਦੋਂ ਮੁੜ ਕੇ ਆਉਣ ਉਹ ਨਾਲ ਲਾ ਖਿੱਚਾਂਗੇ, ਉਹ ਬਹੁਤ ਵਧੀਆ ਹੋ ਜੀ। ਮੋਬਾਈਲ ਲੈ ਕੇ ਆਏਗੇ ਇਹ ਚੀਜ਼ਾਂ। ਇਹਦਾ ਨਾਂ ਕੀ ਮੁੰਡੇ ਦਾ? ਹਰੀ ਸਿੰਘ ਨਲੂਆ ਦੀ ਗੱਲ ਕੀਤੀ ਹੈ, ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਗੱਲ ਕੀਤੀ ਹੈ, ਦੀਪ ਸਿੱਧੂ ਦੀ ਗੱਲ ਕੀਤੀ ਹੈ। ਔਰ ਜਿਹੜੇ ਜਿਹੜੇ ਵੀ ਸਮੇਂ ਸਮੇਂ ਦੇ ਨਾਲ ਕਦੇ ਪੰਜਾਬ ਨਾਲ ਮੱਥਾ ਲਿਆ, ਉਹ ਜਵਾਬ ਦਿੱਤਾ ਕਿ ਪੰਜਾਬ ਉਜਾੜਨ ਵਾਲੇ ਪੰਜਾਬ ਗੁਰਾਂ ਦੀ ਕਿਰਪਾ ਦੇ ਨਾਲ ਵਸਦਾ ਹੈ। ਪੰਡਰ ਵਾਲੇ ਵੰਡ ਕੇ 5 ਦਰਿਆਵਾਂ ਨੂੰ ਸੰਤਾਂ ਬਾਰੇ ਬੋਲੀ ਜਾਈ। ਜ਼ਰੂਰ ਜੀ ਜ਼ਰੂਰ। ਪੰਜਾਬ ਉਜਾੜਨ ਵਾਲੇ ਖੁਦ ਹੀ ਉਜੜ ਗਏ। ਸਟੇਟਸ ਪਾਇਆ ਜੀ ਕੰਗਣਾ ਦੀ ਫੋਟੋ ਵਾ, ਗੋਰੀ ਗੱਲ ਉੱਤੇ ਨੀਲ ਪਿਆ। ਉਹ ਲਾਈਕ ਕੀਤੇ ਸਾਰੇ ਕਰਿਓ ਜ਼ਰੂਰ ਜ਼ਰੂਰ। ਹੈਲੋ ਭਾਜੀ ਉਹਨੇ ਕਹਿੰਦੇ ਜੀ ਕੰਗਣਾ ਦੀ ਤਸਵੀਰ ਅਸੀਂ ਫੇਸਬੁੱਕ ਤੇ ਪਾਈ ਹੈ, ਕਹਿੰਦੇ ਗੋਰੀ ਗੱਲ ਉੱਤੇ ਨੀਲ ਪਿਆ। ਮੈਂ ਸਵੇਰ ਇੱਕ ਸ਼ੇਅਰ ਲਿਖਿਆ ਸੀ, ਅੱਛੀ ਗਲਤੀ ਹੋਵੇ ਤਾਂ ਮਾਫ ਕਰਨਾ। ਲੈ ਵੀ ਕੈਮਰੇ ਲਾ ਕਰ ਲੈ ਇਹਨੂੰ ਰਿਕਾਰਡ, ਫਿਰ ਫੇਸਬੁੱਕ ਤੇ ਪਾ ਦੀ।
ਦਾ 40 ਸਿੰਘਾਂ ਦਾ ਇਤਿਹਾਸ ਲਿਖਿਆ, 10 ਲੱਖ ਦਾ ਨਹੀਂ। ਨਾਲ ਬੈਠਾ ਗੱਲਾਂ ਹੋਈਆਂ, ਠੋਕਰ ਮਾਰ ਕੇ ਬਿਲਕੁਲ ਥੱਲੇ ਇਤਿਹਾਸ ਦੇ ਵਿੱਚ ਨਾਂ ਹੈ ਦੀਪ ਸਿੱਧੂ ਦਾ। ਕਿੰਨੀ ਕਿਰਪਾ ਕਰਨੀ ਹੈ। ਆਓ ਕਬੱਡੀ ਦੇ ਨਾਲ ਜੁੜੀਏ। ਕਿੱਦਾਂ ਭਲਵਾਨ, ਕੀ ਹਾਲ ਆ? ਸੱਟਾ ਕਰ ਭਲਵਾਨ, ਸੱਟਾ ਵਧੀਆ ਵਧੀਆ, ਤੁਸੀਂ ਦੱਸੋ? ਬਹੁਤ ਕਿਰਪਾ, ਤੁਸੀਂ ਚੜ੍ਹਦੀ ਕਲਾ। ਅਮਨ ਕੀ ਹਾਲ ਸੋਨੀ ਭਾਜੀ? ਹੋਰ ਸੱਟਾ, ਹੋਰ ਚੜ੍ਹਦੀ ਕਲਾ। ਹੋਰ ਅਮਨ ਚੜ੍ਹਦੀ ਕਲਾ। ਇਧਰ ਆਪਣੇ ਧੰਨ ਭਾਗ ਇਧਰਲੇ ਪਾਸੇ ਦਾ ਜਾਫੀ ਕਿਹੜਾ? ਆਤਮਾ ਦਾ, ਹਾਂ। ਆਓ ਸਾਹਮਣੇ ਪਿੰਨੀਆਂ ਪਤਾਰੇ ਵਾਲਾ ਗੁਰਦਿੱਤ ਟਾਰਜਨ ਵੀ ਆਇਆ ਹੈ। ਆਓ ਕਹਿੰਦੇ ਨੌਜਵਾਨ ਸਾਹਮਣੇ, ਆਓ ਵਾਹ ਕਾਜੂ ਰਣੀਕੇ ਵਾਲੇ ਹੈ। ਆਓ ਨਹੀਂ ਉਹ ਰੀਸਾ ਹੈ, ਪਰ ਕਹਿੰਦੇ ਪਿੰਨੀ ਪਤਾਰੇ ਵਾਲਾ ਇੱਕ ਤਗੜਾ ਨੰਬਰ ਜੋੜਦਾ ਹੋਇਆ ਹੈ। ਆ ਮੱਖਣ ਸੰਧੂ ਹੈ, ਮਾਝੇ ਦਾ ਮਜਾਲ ਮੇਰੇ ਪੰਜਾਬੀ ਵੀਰੋ, ਰੇਡ ਪਾਉਣ ਲਈ ਵਧਿਆ ਹੋਇਆ ਹੈ। ਇੱਕ ਪਾਸੇ ਅਮਨ ਖੀਰਾ ਮਾਲੀ ਹੈ। ਆ ਕਹਿੰਦੇ ਛੀਆਂ ਦੌੜ ਵਾਲਾ ਨੌਜਵਾਨ ਸਾਹਮਣੇ ਸੋਨੀ ਟਰਾਈ ਕਰ ਰਿਹਾ ਹੈ, ਪਰ ਮੱਖਣ ਸੰਧੂ ਮੱਖੀ ਕਲਾ ਵਾਲਾ ਇੱਕ ਤਗੜਾ ਨੰਬਰ ਜੋੜਦਾ ਹੋਇਆ ਹੈ। ਸਵਰਨਵੀਰ ਪੈ ਗਈ ਕਬੱਡੀ ਮੈਦਾਨ 'ਚ, ਸਮਝ ਨਹੀਂ ਆਉਂਦੀ। ਇੱਕ ਆਇਓ ਇਧਰ ਨੂੰ ਕਰ ਦੇਣਾ। ਦਿੱਲੀ ਦੇ ਫਾਦਰ ਸਾਹਮਣੇ ਵੀ 25 ਸਾਲ ਕਬੱਡੀ ਖੇਡੀ ਹੈ, ਪਰ ਦੂਸਰੇ ਬੰਨੇ ਦੇਖਦੇ ਆ ਆ ਲੋਕੋ ਕਹਿੰਦੀ ਬੜੀ ਨਹੀਂ ਗੱਲ, ਐਨੂੰ ਘੁਮਾ ਦਿੰਦੇ ਆ। ਕਿੱਦਾਂ ਮਾਈ ਯਾਰ ਜਾ ਕੇ ਉਹ ਕਹਿੰਦਾ ਸਮਝ ਨਹੀਂ ਲੱਗਦੀ। ਉਹ ਬੰਦ ਕਰਾ ਕੇ ਆ ਕਰਾ ਕੇ ਸਟੈਂਡ ਲੈਣ ਆਉਂਦਾ ਵਾ, ਸਟੈਂਡ ਲਾ ਦੂੰਗਾ। ਚਲੋ ਕੋਈ ਲਓ ਸਾਹਮਣੇ ਪੱਧਰੀ ਵਾਲਾ ਕੀਪਾ ਕਬੱਡੀ ਪਾ ਰਿਹਾ। ਆ ਰਹੇ ਵੀਰ ਜੀ, ਆ ਰਹੇ ਆ। ਲਓ ਸਾਹਮਣੇ 4 ਜਾਫੀਆਂ ਵਿੱਚੋਂ ਚੱਕੀ ਰਮਦਾਸ ਵਾਲਾ ਇੱਕ ਕੰਨੀ ਤੇ ਹੈ, 2 ਸਿੰਘ ਖੜੇ ਆ ਤੇ ਖੰਡੇ ਨਾਲ ਜਦੋਂ ਦੇ ਸਜਾਏ ਖਾਲਸੇ ਰੱਖਦੇ ਸਿੱਖੀ ਦੀ ਸ਼ਾਨ, ਰੱਖਦੇ ਸਿੱਖੀ ਦੀ ਸ਼ਾਨ ਆਏ ਖਾਲਸੇ। ਨੰਬਰ ਕਿਹੜੇ ਪਾਸੇ ਹੈ ਇੰਦਰਪਾਲ ਵੀਰ ਜੀ? ਨੰਬਰ ਦੱਸੋ ਜਾਫੀਆਂ ਦਾ ਹੈ, ਨੰਬਰ ਸਟਾਪਰਾਂ ਦੇ ਹਿੱਸੇ ਹੈ। ਆ ਹੈ ਦੀਪ ਦਬੋਰਜੀ ਵਾਲਾ। ਮੈਂ ਪੁੱਛਿਆ ਵੀ ਕਿੰਨੇ ਟਰੈਕਟਰ ਜਿੱਤੇ ਆ, ਕਹਿੰਦਾ ਭਾਰਤ ਜਿੱਤ ਚੁੱਕਿਆ ਹੈ। ਦੀਪ ਦੇ ਐਕਸ਼ਨ ਦੇਖਣ ਵਾਲੇ ਆ। ਦੀਪ ਨੇ ਛਾਤੀ ਤੇ ਹੁਕਮ ਦਾ ਭੱਬੂ ਬਣਾਇਆ ਹੈ, ਪਰ ਪਿੰਨੀਆਂ ਪਤਾਰੇ ਵਾਲਾ ਗੁਰਦਿੱਤ ਨੂੰ ਟੱਚ ਕੀਤਾ ਹੈ ਕਿ ਸਿੰਘ ਮਾਰਦੇ ਠੋਕਰ। ਤਖਤਾਂ ਤਾਜਾਂ ਨੂੰ ਨਾ ਫੜ ਕੰਬਲੀਏ, ਨਾ ਫੜ ਉੜਦੇ ਆ। ਹਾਂਜੀ ਆਵਾਜ਼ ਨਹੀਂ ਆਉਂਦੀ। ਲਓ ਨਿਰਮਲ ਲੋਪੋ ਕੇ ਪਿੰਡਾ ਮਾਝੇ ਦਾ ਮਝਾਇਲ ਆ। ਮਾਝੇ ਵਾਲੇ ਮੇਰੇ ਵੀਰੋ ਗੁਰੂ ਰਾਮਦਾਸ ਪਾਸ਼ਾ ਦੇ ਚਰਨ ਮੁਬਾਰਕ ਨਗਰੀ ਹੈ। ਇਹ ਅੰਮ੍ਰਿਤਸਰ ਜਾਣਾ ਗੁਰਦੁਆਰੇ ਜੀ, ਹਰ ਮੰਦਰ ਦੇ ਦਰਸ਼ਨ
ਲਈ ਇੱਕ ਤਗੜਾ ਨੰਬਰ ਅਗਲੀ ਕਬੱਡੀ ਪਤਾਰੇ ਵਾਲਾ ਹੈ ਮੇਰੇ ਵੀਰੋ ਬੱਚਿਆਂ ਦੇ ਨਾਮ ਤੇ ਉਹ ਪਿੰਡ ਵੱਜੇ ਆ ਆ ਦੀਪ ਦਬੁਰਜੀ ਵਾਲਾ ਮੇਰੇ ਵੀਰੋ ਮੁੰਡਾ ਅੰਮ੍ਰਿਤਸਰੀਆ ਅਮਨ ਖੀਰਾਮਲ ਦੀ ਛਾਤੀ ਟੱਚ ਕੀਤਾ ਹੈ ਤੇ ਨੰਬਰ ਦੀਪ ਦਬੁਰਜੀ ਅਸੀਂ ਧੰਨਵਾਦ ਕਰਦੇ ਹਾਂ ਪੱਪੂ ਪ੍ਰਧਾਨ ਜੀ ਮੇਰੇ ਵੀਰੋ ਵਿਸ਼ੇਸ਼ ਤੌਰ ਤੇ ਸਿੰਘ ਸਾਹਿਬ ਚੜ੍ਹਦੀ ਕਲਾ ਵਾਲਿਆ ਕਹਿੰਦੇ ਸੰਤਾਂ ਚੜ੍ਹਦੀ ਕਲਾ ਚ ਕਰਨੀ ਹੈ ਪਰ ਗੁਰਮਾ ਵਾਲਾ ਬੈਕ ਦੇ ਟੈਟੂ ਬਣਾਇਆ ਨਾ ਇਹੀ ਸੁਲਤਾਨ ਦੇ ਹੈ ਇਹੀ ਮੇਰੇ ਪੰਜਾਬੀ ਵੀਰੋ ਬੜੇ ਪਲੇਅਰਾਂ ਦੇ ਜਿਹੜਾ ਪਾਲੇ ਜਲਾਲਪੁਰੀਏ ਦੇ ਵੀ ਇਹੀ ਟੈਟੂ ਬਣਿਆ ਹੈ ਆਤਮਾ ਡਾਲੇ ਪਿੰਡ ਵਾਲਾ ਮੇਰੇ ਪੰਜਾਬੀ ਵੀਰੋ ਕੋਸ਼ਿਸ਼ ਕਰ ਪਰ ਨੰਬਰ ਕਹਿੰਦੇ ਨਿਰਮਲ ਦਾ ਇੱਕ ਪਾਸ ਉਹਨਾਂ ਦੀ ਅਰਸ਼ ਦੀ ਰਿੱਕੀ ਰਟਾਲ ਹੋਣਾ ਦੀ ਟੀਮ ਹਰੀ ਸਿੰਘ ਨਲੂਆ ਖੇਡ ਰਹੀ ਹੈ ਤੇ ਦੂਸਰੇ ਪਾਸੇ ਮੇਰੇ ਵੀਰੋ ਗੁਰਦਿਆਲ ਰਾਏ ਬਬਲੀ ਰਾਏ ਚੱਕੀ ਰਮਦਾਸ ਵਾਲਾ ਤੇ ਇੱਕ ਦਾ ਜ਼ਿਲ੍ਹਾ ਤਾਰਨ ਹੈ ਦੂਜੇ ਦਾ ਬਰਨਾਲਾ ਹੈ ਆ ਮੋਟਰ ਮਿੱਤਰਾਂ ਦੀ ਚੱਲ ਬਰਨਾਲੇ ਚੱਲੀਏ ਇਹ ਬਰਨਾਲੇ ਜ਼ਿਲ੍ਹੇ ਵਾਲਾ ਮੇਰੇ ਵੀਰੋ ਬਿੱਲਾ ਗੁਰਮਾ ਵਾਲਾ ਇੱਕ ਤਗੜਾ ਨੰਬਰ ਜੋੜ ਗਿਆ ਤੀਰਥ ਅਟਵਾ ਲੈ ਲਓ ਤੇ ਦੀਪ ਅਟਵਾ ਲੈ ਲਓ ਬਿੱਲਾ ਗੁਰਮੇ ਵਾਲਾ ਜੀ ਹਾਂ ਹਾਂ ਉਹਨੂੰ $50 ਹੈ ਜੀ ਉਹਨੂੰ ਫੜਾ ਦਿਆਂ ਦੀਪਾ ਅਟਵਾਲ ਜੀਤ ਤੀਰਥ ਅਟਵਾਲ ਤੇ ਦੀਪਾ ਅਟਵਾਲ ਮੱਠਾ ਅੱਛਾ ਅਟਵਾਲ ਬਿੱਲੇ ਗੁਰਮੇ ਵਾਲੇ ਨੂੰ ਲਾਓ ਮੱਖਣ ਸੰਧੂ ਮੱਖੀ ਕਲਾ ਮਾਲਾ ਤੀਰਥ ਅਟਵਾਲ ਨਿਊਜ਼ੀਲੈਂਡ ਤੋਂ ਆਇਆ ਮੇਰੇ ਪੰਜਾਬੀ ਪਰ ਬੜਾ ਖੂਬਸੂਰਤ ਦੇਸ਼ ਹੈ ਨਿਊਜ਼ੀਲੈਂਡ ਤੀਰਥ ਅਟਵਾਲ ਤੇ ਦੀਪਾ ਅਟਵਾਲ $50 ਬਿੱਲੇ ਗੁਰਮਾਂ ਲਈ ਪੁੱਜਦਾ ਕਰਦੇ ਆ ਪਰ ਭੁੰਡੀ ਨਵੇਂ ਸ਼ਹਿਰ ਵਾਲਾ ਇੱਕ ਪਾਸੇ ਮੱਖਣ ਸੰਧੂ ਹੈ ਇਹ ਭੁੰਡੀ ਹੈ ਮੱਲਪੁਰ ਅੜਕਾ ਵਾਲਾ ਜਿਹਨੇ ਜਫਾ ਲਾ ਕੇ ਧੰਨ ਕਰਵਾਈ ਹੈ ਭਾਊ ਦਾ ਪੁੱਤਰ ਡੈਡੀ ਨੇ ਕਹਿੰਦੇ ਬੜੀ ਤਗੜੀ ਕਬੱਡੀ ਖੇਡੀ ਹੈ ਗੁਰਦਿੱਤ ਟਾਰਜਨ ਆ ਮੇਰੇ ਪੰਜਾਬੀ ਵੀਰੋ ਸਾਹਮਣੇ ਚੱਲ ਪਏ ਰਾਮਪੁਰੇ ਦੇ ਹੜਮੇ ਨੂੰ ਨਹੀਂ ਰਿਸਾ ਨੰਬਰ ਬਿੱਲੇ ਦਾ ਲਾ ਬਿੱਲਿਆ ਆ $50 ਮੇਰੇ ਕੋਲੋਂ ਫੜ ਲੈਣੇ ਆ ਤੀਰਥ ਅਟਵਾਲ ਤੇ ਦੀਪ ਇਹ ਮਾਇਆ ਦੇ ਜਫੇ ਜਿਹੜੇ ਪੁੱਜਦੇ ਹੋਇਆ ਬਿੱਲੇ ਗੁਰਮਾਂ ਲਈ ਲਓ ਸਵਰਨ ਕਰੀ ਗੱਲ ਬਿੱਲੇ ਆ ਪੈਸੇ ਲੈ ਲੈਣ ਬਿੱਲ ਆ ਬਿੱਲ ਦੇ ਦੇ ਸਾਹਮਣੇ ਦੇਖੋ ਆ ਮੁੰਡੇ ਦਾ ਦੀਪ ਆਕਸ਼ਨ ਬਾਏ ਦੀਪ ਨੇ ਤੰਗ ਕੱਛਾ ਤਾਂ ਮੋਟਿਆ ਪੱਟਾਂ ਦੇ ਦਰਸ਼ਨ ਕਰਵਾਏ ਐ ਕਿ ਮੁੰਡਾ ਕੌਡੀ ਵਾਲੀ ਬਾਡੀ ਬਣਾਉਣ ਨੂੰ ਫਿਰੇ ਵਿੱਚ ਗ੍ਰਿਫਤ ਦੇ ਰੇਡਾ ਪਾਉਣ ਨੂੰ ਫਿਰੇ ਵਿੱਚ ਪਾਉਣ ਨੂੰ ਫਿਰੇ ਆ ਵੀਰਾ ਸਰਾਲੀ ਵਾਲਾ ਮੇਰੇ ਵੀਰੋ ਮਾਝੇ ਵਾਲਾ ਕੋਸ਼ਿਸ਼ ਕਰ ਰਿਹਾ ਪਰ ਨੰਬਰ ਦੀਪ ਦੇ ਹਿੱਸੇ ਹੈ ਹਰਪ੍ਰੀਤ ਸਿੰਘ ਮੈਂ ਕਿਹਾ ਸੀ ਸਾਊਂਡ ਵਧੀਆ ਕਰ ਲੈਣਾ ਵੀ ਇਕੱਠ ਅੱਜ ਵੇਖੋ ਕਿੰਨਾ ਠੱਠ ਵੱਜਿਆ ਦੋ
ਪਾਸੇ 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 ਚੱਕੀ ਰਮਦਾਸ ਵਾਲਾ ਸਤਨਾਮ। आओ सामने निर्मल लोपो के वाला, अमन खीरा माली है, बीरा सराली वाला है। आओ सामने की फैसला है, एक पासे बीरा सराली वाला है। आओ मेरे वीर मल्ली साहब ने फैसला किया है भी नंबर जरा इस टॉपरां दे हिस्से है बलबुल की टीम। स्कोर स्कोर अद्धे थोड़ी आवाज खोल दो किदा हेलो जी हाफ समा खेड़ा गया। इस तो बाद बच्चों दी दोनों टीमां तैयार पर तैयार रहणगियां। जे बच्चों दे मैच होने हैं सो जोरदार ताली 14.5 ते तीर्थ भाई 15 का आंकड़ा है। 14.5 ते 15 का आंकड़ा है। पहले हाफ की खेड खेडी गई है, दूसरा हाफ जरा शुरू होने जा रहे हैं। गुरु दे निशान झूल रहे हैं और लंगर मेरे वीरों वक् वक् गुरु घर की संगत आके कोई जूस का लंगर ला रही है, कोई चाह पकौड़िया का, कोई प्रशादे का, कोई कड़ी चावल का, ते स्टालां भी बहुत सारिया लगियां है जिन्हां योद्धियां दी तस्वीरां बुक्कां भी मिल रही हैं। ये बुक्कां भी आपां लैणियां है, इतिहास भी पढ़ना ते सुनना है। ਜਿਹੜਾ ਪੁਆਇੰਟ ਹੋਲਡ ਸੀ ਉਹ ਰੇਡਰ ਦਾ ਟੱਚ ਪਹਿਲਾਂ ਮਾਰਿਆ, ਜਿਹੜਾ ਪੁਆਇੰਟ ਹੋਲਡ ਸੀ ਉਹ ਰੇਡਰ ਦਾ ਉਹ ਟੱਚ ਪਹਿਲਾਂ ਹੋ ਗਿਆ ਸੀ। ਹੋਲਡ ਵਾਲਾ ਨੰਬਰ ਰੇਡਰ ਨੂੰ ਦਿੱਤਾ ਗਿਆ ਹੈ। ਇਹ ਸਾਡੇ ਵੀਰ ਸਕੋਰ ਨੋਟ ਕਰ ਲੈਣ। ਔਰ ਮੇਰੇ ਵੀਰੋ ਇਤਿਹਾਸ ਇਹ ਜਿਹੜੇ ਜੋੜ ਮੇਲੇ ਹੁੰਦੇ ਆ ਨਾ, ਇਹ ਸਾਨੂੰ ਬਹੁਤ ਕੁਝ ਸਿਖਾਉਂਦੇ ਆ। ਆਪਣੇ ਨਿੱਕੇ ਨਿਆਣੇ ਕਾਗਜ਼ ਆ, ਕੋਰਾ ਕਾਗਜ਼ ਤੇ ਕੋਰੇ ਕਾਗਜ਼ ਤੇ ਲਿਖਦੇ ਹੋ ਤੇ ਆ ਤਸਵੀਰ ਜੋ ਬਹਿ ਗਈ ਨਾ, ਇਹ ਆਪਣੀ ਕੌਮ ਨਾਲ ਜੁੜਨਗੇ, ਆਪਣੇ ਵੱਡਿਆਂ ਦੀ ਰਿਸਪੈਕਟ ਕਰਨਗੇ ਵੀ ਬਾਪੂ ਨੂੰ ਅਸੀਂ ਕਿਵੇਂ ਬੁਲਾਉਣਾ, ਚਾਚੇ ਨੂੰ ਕਿਵੇਂ ਬੁਲਾਉਣਾ, ਮਾਤਾ ਨੂੰ ਕਿਵੇਂ ਬੁਲਾਉਣਾ ਤੇ ਭੈਣ ਨੂੰ ਕਿਵੇਂ ਬੁਲਾਉਣਾ। ਇਹ ਜੋੜ ਮੇਲੇ ਸਾਨੂੰ ਸਿਖਾਉਂਦੇ ਆ। ਇਹ ਗੁਰੂ ਸਾਹਿਬ ਆਪ ਜੋੜ ਮੇਲੇ ਕਰਾਉਂਦੇ ਰਹੇ ਆ। ਆਨੰਦਪੁਰ ਸਾਹਿਬ ਦੀ ਧਰਤੀ ਤੇ ਮਹੱਲੇ ਸੀ ਤੇ ਅੱਜ ਗ੍ਰਿਫਤ ਦੇ ਵਿੱਚ ਉਹ ਸੀਨ ਬਣਿਆ ਪਿਆ। ਮੇਰੇ ਪੰਜਾਬੀ ਵੀਰੋ ਨਿਸ਼ਾਨ ਝੂਰ। ਆਓ ਆਪਾਂ ਕਬੱਡੀ ਦੇ ਨਾਲ ਫਿਰ ਤੋਂ ਜੁੜੀਏ। ਵੱਡਾ ਇਕੱਠ ਮੇਰੇ ਵੀਰੋ
ਦੱਸ ਨਹੀਂ ਕੋਈ ਜੈਰੋ ਆ ਰਿਹਾ ਕੱਲ ਨੂੰ ਪਹੁੰਚ ਗਿਆ ਬਸ ਹਾਂ ਉਹ ਲੈਂਡ ਕਰਕੇ ਦਮੜੀ ਗਲੀ ਬਣਾ ਕੇ ਕਹਿ ਦੇ ਬਲਬੁਲ ਕੇ ਬਲਬੁਲ ਕੇ ਲੈਂਡ ਕਰਕੇ ਸਾਡੇ ਨਾਲ ਖੇਡੂਗਾ ਕੱਲ ਨੂੰ ਜੱਤੀ ਜੀ ਜੀ ਉਧਰ ਜੋਤੀ ਰਾਏ ਜਾਣਕਾਰੀ ਵਿੱਚ ਵਾਧਾ ਦੇ ਰਿਹਾ ਹੈ ਕਿ ਅਮਰੀਕਾ ਤੋਂ ਜੈਰੋ ਚਵੇਜ ਵੀ ਆ ਰਿਹਾ ਮੇਰੇ ਪੰਜਾਬੀ ਵੀਰੋ ਬਲਬੂਲਗੇ ਦੀ ਟੀਮ ਲਈ ਖੇਡਣ ਵਾਸਤੇ ਸਾਈਡਾਂ ਚੇਂਜ ਹੋ ਗਈਆਂ ਜਰਨੈਲ ਹਰੀ ਸਿੰਘ ਨਲੂਆ ਕਬੱਡੀ ਕਲੱਬ ਇਹ ਮੇਰੇ ਪੰਜਾਬੀ ਵੀਰੋ ਜਿਹੜੇ ਪਾਸੇ ਇਹ ਗੁਰੂ ਦੇ ਨਿਸ਼ਾਨ ਸਾਹਿਬ ਮੇਰੇ ਵੀਰੋ ਖੰਡਾ ਬਣਾਇਆ ਹੈ ਇਸ ਪਾਸੇ ਟੀਮ ਆ ਗਈ ਹੈ ਤੇ ਦੂਸਰੇ ਪਾਸੇ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਬਲਬੂਲਗੇ ਦੀ ਟੀਮ ਹੈ ਦੀਪ ਦਬੁਰਜੀ ਵਾਲਾ ਕਬੱਡੀ ਹੈ ਅਮਨ ਖੀਰਾ ਵਾਲੀ ਹੈ ਟੱਕਰ ਸਿਰੇ ਦੀ ਹੈ ਦੋ ਬੱਬਰ ਸ਼ੇਰ ਭੜ ਗਏ ਹੈ ਆ ਮੇਰੇ ਪੰਜਾਬੀ ਵੀਰੋ ਲੱਗਿਆ ਜ਼ੋਰ ਹੈ ਦੀਪ ਆਓ ਮੇਰੇ ਪੰਜਾਬੀ ਵੀਰੋ ਮੁੰਡੇ ਦਾ ਹਾਸਾ ਹੀ ਲੱਖਾਂ ਦਾ ਦੀਪ ਸਿੰਘ ਆਓ ਤੇਰਾ ਹਾਸਾ ਹੀ ਲੱਖਾਂ ਦਾ ਆ ਵੀ ਬਿੱਲਿਆ ਪਾ ਵੀ ਰੜ ਸਵਰ ਨੇ ਕਰ ਦੇ ਗੱਲ ਗੁਰਦਿੱਤ ਲੈ ਵੀ ਸਵਾਰਨਿਆ ਸਿੰਘਾਂ ਨੇ ਤੇ ਰੇਲਾਂ ਰੋਕਤੀਆਂ ਸਿੰਘਾਂ ਨੇ ਕਾਰਗਲ ਦੀ ਪਹਾੜੀ ਤੇ ਝੰਡੇ ਚਲਾਤੇ ਐ ਮੇਰੇ ਵੀਰੋ ਸਿੰਘਾਂ ਨੇ ਰੇਲਾਂ ਡਕੀਆਂ ਪਰ ਮੈਦਾਨ ਦੇ ਵਿੱਚ ਜੱਫੇ ਲੱਗ ਜਾਂਦੇ ਐ ਆਹ ਸਾਹਮਣੇ ਇੱਕ ਪਾਸੇ ਮੱਖੀ ਐ ਦੂਜੇ ਪਰ ਦੂਜੇ ਪਾਸੇ ਮੱਖਣ ਸੰਧੂ ਇੱਕ ਤਗੜਾ ਨੰਬਰ ਜੋੜਦਾ ਆਇਆ ਪਿੰਨੀ ਪਤਾਰੇ ਵਾਲਾ ਰਿੰਟੂ ਦਾ ਪਿੰਡੂ ਕਬੱਡੀ ਪਾਉਣ ਲਈ ਵਧਿਆ ਮੈਂ ਵੇਖ ਰਿਹਾ ਇੱਕ ਪਾਸੇ ਚੱਕੀ ਆ ਰਮਦਾਸ ਵਾਲਾ ਨਾਲ ਕਾਜੂ ਆ ਰਣੀਕੇ ਵਾਲਾ ਨਾਲ ਸਤਨਾਮ ਹੈ ਆਹ ਸਾਹਮਣੇ ਚੱਕੀ ਰਮਦਾਸ ਵਾਲਾ ਸਿੰਘ ਸਰਦਾਰ ਹੋ ਗਿਆ ਮੇਰੇ ਪੰਜਾਬੀ ਵੀਰੋ ਮੂਰੇ ਕਿ ਲੋਹਗੜ੍ਹ ਦੇ ਵਿੱਚ ਘੇਰਾ ਪੈ ਗਿਆ ਕਲਗੀ ਧਰਦੇ ਸ਼ੇਰਾਂ ਨੂੰ ਘੇਰੇ ਵਾਲੀ ਗੱਲ और सामने अंदर सरिया में दलवीर सिंह का पुत्र कबड्डी पाने खेल मैदान में बजा हुआ है कि जिथे संभो खान नसीब तो बने हाँ दीप कबड्डी पा रहा है मेरे वीरों तलन साहब पिंड है आओ सामने एक पासे दीप ने तगड़ा नंबर जोड़ दिता है आ बिल्ला गुरमा वाला है ਇਹਦੇ ਪਾਪਾ ਜੀ ਨੇ ਬੜੀ ਤਗੜੀ ਕਬੱਡੀ ਖੇਡੀ ਆ ਭਾਊ ਨੇ ਨਾ ਬੋਰਡ ਦੀ ਥਾਂ ਤੇ ਬੋਰਡ ਲੱਗਿਆ ਮੈਂ ਵੇਖ ਰਿਹਾ ਵੀ ਤਿੰਨ ਸਿੰਘ ਖੜੇ ਆ ਆ ਕਾਜੂ ਰਣੀਕੇ ਵਾਲਾ ਸਾਡਾ ਜ਼ਿਲ੍ਹਾ ਸੰਗਰੂਰ ਆ ਸੰਗਰੂਰ ਜ਼ਿਲ੍ਹੇ ਵਾਲਾ ਮੇਰੇ ਪੰਜਾਬੀ ਵੀਰੋ ਚੱਕੇ ਜਾਮ ਕਰ ਰਿਹਾ ਨੰਬਰ ਜਿਹੜਾ ਇਸ ਸਮੇਂ ਜਰਨੈਲ ਹਰੀ ਸਿੰਘ ਨਲੂਆ ਕਬੱਡੀ ਕਲੱਬ ਦੇ ਹਿੱਸੇ ਆ ਮੱਖਣ ਸੰਧੂ ਮੱਖੀ ਕਲਾ ਭਾਗੋ ਦੇ ਇਲਾਕੇ ਦਾ ਇਹ ਝਬਾਲ ਦੇ ਇਲਾਕੇ ਜ਼ਿਲ੍ਹਾ ਇਸ ਖਿਡਾਰੀ ਦਾ ਇਹ ਮੱਖਣ ਸੰਧੂ ਮੱਖੀ ਕਲਾਮ ਵਾਲਾ ਇੱਕ ਤਗੜਾ ਨੰਬਰ ਜੋੜਦਾ ਹੋਇਆ ਹੈ ਆਹ ਸਾਹਮਣੇ ਸਵਰਨਵੀਰ ਕਬੱਡੀ ਪੈ ਗਈ ਹੈ ਨੌਜਵਾਨ ਪਿੰਨੀ ਪਤਾਰੇ ਵਾਲ ਦੀ ਚੱਕ ਮਾਈਕ ਕਰ ਸਿਫਤ ਜੇ ਗੁਰਦਿੱਤ ਚੁੰਬੜ ਗਿਆ ਗੱਲ ਕਿਦਾਂ ਦੀ ਪਰ ਚੱਕੀ लोगों ने चित्त खुश करना है ये बताने वाला पिंडी शानदार सुख मिल रही है और हर चाहते निशान आ रही है बटरा हो गया खेला
ਸਾਹਮਣੇ ਪਿੰਨੀ ਪਤਾਰੇ ਵਾਲਾ ਹੈ। ਨੰਬਰ ਕਿਹੜੇ ਪਾਸੇ ਆ ਜੀ? ਡਬਲ ਟੱਚ ਹੈ ਨੰਬਰ ਧਾਵੀ ਦਾ। ਕਿ ਉਸ ਸੱਚੇ ਸੰਤ ਸਿਪਾਹੀ ਨੇ ਈਨ ਮੰਨੀ ਨਾ ਹਿੰਦ ਦੀ ਰਾਣੀ ਦੀ। ਉਹਦੇ ਬੋਲਾਂ ਵਿੱਚ ਜੋ ਸ਼ਕਤੀ ਸੀ ਉਹ ਸ਼ਕਤੀ ਸੀ ਗੁਰਬਾਣੀ ਦੀ। ਉਹਦੇ ਨਾਲ ਸੁਰਿੰਦਰ ਸੋਢੀ ਵਰਗੇ ਮਰਦ ਸੂਰਮੇ ਰਹਿੰਦੇ। ਉਹ ਸੀ ਸੰਤ ਜਰਨੈਲ ਸਿੰਘ ਜਿਹਨੂੰ ਭਿੰਡਰਾਂ ਵਾਲਾ ਕਹਿੰਦੇ, ਜਿਹਨੂੰ ਭਿੰਡਰਾਂ ਵਾਲਾ ਕਹਿੰਦੇ। ਆਓ ਮੱਖੀ ਇੱਕ ਤਗੜਾ ਨੰਬਰ ਜੋੜਨ ਵਿੱਚ ਕਾਮਯਾਬ ਹੈ। ਆਓ ਬਿੱਲਿਆ ਪਾ ਕਬੱਡੀ ਨੌਜਵਾਨ ਹੈ ਸਰਦਾਰ ਰਣਜੀਤ ਸਿੰਘ ਜੀ ਕਲੇਰ ਨਾਲ ਸਾਡੇ ਗੁਰਨਾਮ ਭਾਜੀ ਹੋਣੀ ਮਾਵੀ ਤੇ ਜਿੰਨੇ ਵੀ ਸਾਡੇ ਬਾਈ ਹਰਪ੍ਰੀਤ ਸਿੰਘ ਜੀ ਮੇਰੇ ਪੰਜਾਬੀ ਵੀਰੋ। ਜਿੰਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਜਿੰਨੀ ਸੰਗਤ ਗ੍ਰਿਫਤ ਦੀ ਆ, ਸਾਰੀ ਸੰਗਤ ਵੱਲੋਂ ਆਈਆਂ ਸੰਗਤਾਂ ਦਾ ਧੰਨਵਾਦ। ਕੱਲਾ ਕੱਲਾ ਕਦਮ ਚੱਲਿਆ ਸਿਰ ਮੱਥੇ ਹੈ। ਆਹ ਮੈਦਾਨ ਦੇ ਵਿੱਚ ਬਿੱਲਾ ਇੱਕ ਤਗੜਾ ਨੰਬਰ ਜੋੜਦਾ ਹੋਇਆ। ਅਗਲੇ ਅੰਡਰ 20 ਇਹ ਦੋਨੋਂ ਟੀਮਾਂ ਗਰਾਊਂਡ 'ਚ ਆ ਜਾਓ। ਬੱਚਿਆਂ ਦੀਆਂ ਕਿ ਅੰਡਰ 20 ਅੰਡਰ 20 ਇਹ ਦੱਸੇ ਵੀ ਕਿਹੜੇ ਪਾਸੇ ਹੈ? ਬਿੱਲਾ ਗੁਰਮਾ ਵਾਲਾ ਪਰ ਆ ਨੰਬਰ ਕਿਹੜੇ ਪਾਸੇ? ਮੱਲੀ ਸਾਹਿਬ ਆਓ ਸਾਹਮਣੇ। ਗੁਰਦਿੱਤ ਨੇ ਕੋਸ਼ਿਸ਼ ਕੀਤੀ ਹੈ ਕਿ ਨੰਬਰ ਗੁਰਦਿੱਤ ਦਾ ਹੈ। ਨੰਬਰ ਜਾਫੀਆਂ ਦਾ ਇਧਰੋਂ ਵੀ ਰੀਪਲੇ ਦੀ ਮੰਗ ਹੋ ਗਈ ਹੈ। ਕਿੰਨੇ ਰੀਪਲੇ ਮਧੂ ਬਾਈ? ਇੱਕ ਇੱਕ ਦਿੱਤਾ ਜਾਣਾ ਕਿ ਦੋ ਦੋ ਦਿੱਤੇ ਆ? ਜੇ ਸਫਲ ਹੋ ਗਿਆ ਦੁਬਾਰਾ ਲੈ ਸਕਦੇ ਹੋ ਤੇ ਨਹੀਂ ਇਹ ਤੁਹਾਡਾ ਰਿਵਿਊ ਆ ਜਿਹੜਾ ਉਹ ਖਤਮ ਹੋਵੇਗਾ। ਦੋ ਹੀ ਹੈ ਜੀ, ਇੱਕ ਉਧਰੋਂ ਇੱਕ ਉਧਰੋਂ। ਅੱਛਾ ਦੋ ਰਿਵਿਊ ਆ ਤੁਸੀਂ ਜੇ ਨੰਬਰ ਕੀ ਆਲੋ ਜੀ? ਰੇਡਰ ਦਾ ਕਈ ਮਾੜਾ ਰੇਡਰ ਦਾ ਨੰਬਰ ਸੀ ਆ ਜਿਹੜਾ ਆ ਦੱਸ ਦਿਓ। ਦੀਪ ਵਾਲਾ ਹੀ ਆ ਦੀਪ ਪੁੱਛ ਜਾ। ਬਾਜੀ ਤੂੰ ਕਹ ਦੀਪ ਵਾਲਾ ਕੱਲਾ ਆ, ਦੀਪ ਵਾਲਾ। ਟੀਮਾਂ ਲਈ ਜ਼ਰੂਰੀ ਹੈ ਆ ਮੱਖਣ ਸੰਧੂ ਮੱਖੀ ਕਲਾ ਵਾਲਾ ਮਾਝੇ ਦਾ ਮਜਾਲ ਕਿ ਖਾਲੀ ਘੂਰ ਨਾ ਕਿਸੇ ਦੀ ਝੱਲਦੇ। ਬੜੇ ਕੱਬੇ ਮੁੰਡੇ ਕਹਿੰਦੇ ਮਾਝੇ ਵਾਲ ਦੇ, ਕੱਬੇ ਮੁੰਡੇ ਕਹਿੰਦੇ ਮਾਝੇ ਵਾਲ ਦੇ। ਲਾਓ ਚੱਕੀ ਤੇ ਟਾਰਜਨ ਕੰਨੀ ਦੇ ਨਾਲ ਕਾਜੂ ਤੇ ਸਤਨਾਮ ਖੇੜੀ ਚਾਲਾਂ ਵਾਲਾ ਵੀ ਤਿਆਰ ਹੈ। ਇਹਨੂੰ ਚੱਕੀ ਕਹਿੰਦੇ ਆ ਰਮਦਾਸ ਵਾਲਾ। ਆਓ ਚੱਕੀ ਮੇਰੇ ਪੰਜਾਬੀ ਵੀਰੋ ਸਿੰਘ ਦੀ ਕਿੰਗ ਏ ਬਹੁੰਦੀ ਬੱਲੇ ਬੱਲੇ। ਆਓ ਸਾਹਮਣੇ ਨੰਬਰ ਹੈਲੋ ਨੰਬਰ ਧਾਵੀ ਦਾ ਹੈਲੋ ਹੈਲੋ ਨੰਬਰ ਰੇਡਰ ਦੇ ਹਿੱਸੇ ਹੈ। ਅਗਲੀ ਕਬੱਡੀ ਦੀਪ ਦਾ ਮੁਕਾਬਲਾ ਤਾਊ ਦੇ ਨਾਲ ਹੈ। ਓਏ ਬਰਾਬਰ ਦੇ ਜੁੱਸੇ ਹੈ ਵੱਜਦੇ ਧੱਫੇ। ਮੁਕਾਬਲਾ ਜ਼ੋਰਾਂ ਤੇ
ਖੇਡਦੇ ਕਬੱਡੀ ਮੁੰਡੇ ਪੱਟਾਂ ਦੇ ਆ ਜ਼ੋਰਾਂ ਤੇ, ਖੇਡਦੇ ਕਬੱਡੀ ਮੁੰਡੇ ਪੱਟਾਂ ਦੇ ਆ ਜ਼ੋਰਾਂ ਤੇ। ਇੱਥੇ ਹੀ ਆ ਜਦ ਉਧਰ ਆਵਾਜ਼ ਜੋ ਜਾਵੜੇ ਨੇ ਟੁੱਟ ਜਾਂਦੀ, ਨੈਟ ਰੇਂਜ ਟੁੱਟ ਜਾਂਦੀ ਹੈ, ਬਲੂਤ ਉੱਥੇ ਆ। ਲੋਕੀ ਗਾਲਾਂ ਕੱਢਦੇ ਆ। ਜੱਸਾ ਸਿਕੰਦਰਪੁਰੀਆ ਮਹਾਨ ਕਬੱਡੀ ਟੀਮ ਤੱਕਦਾ ਮੱਖਣ ਸੰਧੂ ਸਰਦਾਰ ਗੁਰਦਿਆਲ ਸਿੰਘ ਸੰਧੂ ਨੰਬਰਦਾਰ ਦਾ ਪੋਤਾ ਸਾਡੇ ਵੀ ਧਰਤੀ ਦਾ ਬਜਾ ਉਸਨੇ ਕਬੱਡੀ ਤੋੜ ਨਹੀਂ ਬਣਿਆ ਤੇ ਭਰਾੜਾ ਖੜ ਗਿਆ ਇਹ ਸਾਹਮਣੇ ਕ੍ਰੀਡ ਆ ਜੀ ਆਹ ਦੇਖ ਬੱਚਾ ਕੇ ਪੈਂਦੇ ਕਬੱਡੀ ਖੇਡ ਪੰਜਾਬੀਆਂ ਦੀ ਕਬੱਡੀ, ਖੇਡ ਪੰਜਾਬੀਆਂ ਇੱਕ ਰੇਡ ਬਾਕੀ ਹੈ ਮੇਰੇ ਪੰਜਾਬੀ ਵੀਰੋ ਇਸ ਮੈਚ ਦੀ। ਅੰਡਰ 20 ਦੀਆਂ ਟੀਮਾਂ ਤਿਆਰ ਹੋ ਕੇ ਗਰਾਊਂਡ ਦੇ ਲਾਗੇ ਆ ਜਾਣ। ਲਓ ਸਾਹਮਣੇ ਨੌਜਵਾਨ ਬਿੱਲਾ ਗੁਰਮਾਮਲਾ ਤੇ ਗੁਰਦਿੱਤ ਸਿੰਘ ਟਾਰਜਨ ਕੋਸ਼ਿਸ਼ ਕਰ ਰਿਹਾ। ਨੰਬਰ ਬਿੱਲੇ ਗੁਰਮਾਮਲੇ ਨੇ ਜੋੜ ਦਿੱਤਾ ਹੈ। ਬੁਰਜੀ ਵਾਲਾ ਕਬੱਡੀ ਐਕਸ਼ਨ ਬॉय ਮੈਦਾਨ ਦੇ ਵਿੱਚ ਵਧਿਆ। ਆਹ ਭੁੰਡੀ ਮਲਪੁਰ ਅੜਕਾ ਵਾਲਾ ਤਿਆਰ ਪਰ ਤਿਆਰ ਹੈ। ਦੂਸਰੀ ਕੰਨੀ ਦੇ ਉੱਪਰ ਨੌਜਵਾਨ ਸੋਨੀ ਸ਼ੀਆ ਦਲ ਵਾਲਾ ਹੈ, ਨਾਲ ਆਤਮਾ ਡਾਲੇ ਵਾਲਾ ਹੈ ਤੇ ਵੀਰਾ ਸਰਾਲੀ ਵਾਲਾ ਹੈ। ਇਹ ਨੰਬਰ ਕਿਹੜੇ ਪਾਸੇ ਹੈ? ਨੰਬਰ ਰੇਡਰ ਦਾ, ਨੰਬਰ ਦੀਪ ਦਾ। ਮੈਚ ਸਮਾਪਤ। ਦੱਸਿਓ ਜੀ ਕਿਹੜੀ ਟੀਮ ਦੇ ਕਿੰਨੇ ਨੰਬਰ ਨੇ, ਕਿਹੜੀ ਟੀਮ ਜਿੱਤ ਦਾ ਸਿਰ ਆਪਣੇ ਸਿਰੇ ਬਣ ਗਈ ਹੈ। ਅੰਡਰ 20 ਦੀਆਂ ਟੀਮਾਂ ਆ ਜਾਣ, ਬੱਚਿਆਂ ਦੀਆਂ ਟੀਮਾਂ। ਸਕੋਰ ਦੱਸਿਓ ਜੀ, ਸਕੋਰ ਵੀ ਕਿਹੜੀ ਟੀਮ ਦੇ ਕਿੰਨੇ ਹੈ। ਮੈਂ ਜਿੱਥੇ ਇੱਕ ਵਾਰ ਹੋਰ ਸਾਰੀ ਸੰਗਤ ਦਾ ਧੰਨਵਾਦ ਕਰਦਾ। ਨਾਲ ਆਵਾਜ਼ ਜਿਹੜੀ ਮੈਚਾਂ ਦੀ ਸਹੀ ਆ ਰਹੀ ਹੈ ਤੁਹਾਡੇ ਤੱਕ ਦੀ ਪਲੀਜ਼ ਹੱਥ ਖੜਾ ਕਰਕੇ ਦੱਸ ਦਿਓ ਆਵਾਜ਼ ਸਹੀ ਹੈ। ਆਵਾਜ਼ ਸਹੀ ਨਹੀਂ ਆ ਰਹੀ ਜੀ ਮੇਰੇ ਖਿਆਲ 'ਚ, ਕੁਝ ਕਹਿੰਦੇ ਸਹੀ ਹੈ ਤੇ ਕੁਝ ਕਹਿੰਦੇ ਸਹੀ ਨਹੀਂ ਹੈ। ਪਲੀਜ਼ ਆਪਾਂ ਚੈੱਕ ਜ਼ਰੂਰ ਕਰਾਂ ਤੇ ਉਹਨਾਂ ਨੂੰ ਲਾਉਣਾ ਗੱਗੀ ਨੂੰ ਹੁਣ। ਹਾਂ ਉਹਨਾਂ ਵੱਲੋਂ ਅਨਾਉਂਸ ਕਰਵਾਇਆ ਗਿਆ ਅੰਡਰ 20 ਦੇ ਜਿਹੜਾ ਬੱਚਿਆਂ ਦਾ ਮੈਚ ਖੇਡਿਆ ਜਾਣਾ। ਉਸ ਤੋਂ ਬਾਅਦ ਜੀ ਇੰਟਰਕਲ ਖੇਡ ਦੇ ਮੁਕਾਬਲੇ ਹੈ। ਸੰਤਾਂ ਦੀ ਯਾਦ ਦੇ ਵਿੱਚ ਘੱਟੋ ਘੱਟ 4-5 ਟੂਰਨਾਮੈਂਟ ਕਰਵਾਉਂਦੇ ਆ। ਸੋ ਅਗਲੀ ਮਾਈਕ ਤੋਂ ਗੱਲ ਸਾਡੇ ਰਣਜੀਤ ਖੈੜਾ ਜੀ ਤੇ ਨਾਲ ਅਮਰੀਕ ਵੀਰ ਦਾ ਧੰਨਵਾਦ, ਗੱਗੀ ਮਾਨ ਦਾ ਧੰਨਵਾਦ। ਪਰ ਬੱਚਿਆਂ ਦੀ ਕਮੈਂਟਰੀ ਅਸੀਂ ਜਿਹੜੀ ਸੁਣਨੀ ਹੈ ਉਹ ਗੱਗੀ ਮਾਨ ਤੇ ਰਣਜੀਤ ਖੈੜਾ ਜੀ ਤੁਹਾਡੇ ਕੋਲੋਂ ਸੁਣਨੀ ਹੈ। ਮਿੱਠੇ ਮਿੱਠੇ ਬੋਲ ਤੇ ਫਿਰ ਹਾਸੇ ਠੱਠੇ ਦੀਆਂ ਗੱਲਾਂ ਨਾਲ ਨਾਲ ਆਉਣੀਆਂ। ਮੈਂ ਮੁੰਡਾ ਵੇਖਿਆ ਤੇ ਡਿੱਗਿਆ, ਮੈਂ ਕਿਹਾ ਤਾਂ ਗੁਰਦੁੰਬੇ ਵਰਗਾ ਹੀ ਲੱਗਦਾ ਹੈ, ਕੋਈ ਬਲਵਿੰਦਰ ਫਿੱਡੂ ਵਰਗਾ ਲੱਗਦਾ, ਕੋਈ ਭੀਮੇ ਸੇੜੀ ਵਰਗਾ ਲੱਗਦਾ ਹੈ। ਕਿਉਂਕਿ ਪੁਰਾਣੇ ਜਿਹੜੇ ਪਲੇਅਰ ਸੀ ਨਾ ਉਹਨਾਂ ਦੇ ਢਿੱਡ ਥੋੜੇ ਜਿਹੇ ਵੱਡੇ ਸੀਗੇ। ਜਿਮ ਦਾ ਸਮਾਂ ਆ ਗਿਆ ਹੈ, ਜਿਮ 'ਚ ਹੁਣ ਪਲੇਅਰ ਜਿਹੜੇ ਆ ਆਪਣੀ ਬੋਡੀ ਨੂੰ ਬੜਾ ਫਿੱਟ ਰੱਖਦੇ ਆ। ਇਹ ਵੀ ਹਰਜੀਤ ਬਰਾੜ ਤੋਂ ਬਾਅਦ 'ਚ ਹੀ ਆਇਆ, ਕਿਉਂਕਿ ਹਰਜੀਤ ਬਾਈ ਬੜੀ ਆਪਣੀ ਉਹਨੇ ਬੋਡੀ ਫਿੱਟ ਰੱਖੀ ਤੇ ਬੜੀ ਤਕੜੀ ਕਬੱਡੀ ਖੇਡੀ। ਹੁਣ ਜਿਹੜੀ ਇਹਨਾਂ ਜ਼ਿਕਰ ਆ ਨਿੱਕੇ ਨਿੱਕੇ ਬੱਚਿਆਂ ਨਾਲ ਤੁਸੀਂ ਆਪਣੇ ਮਖਾਰ ਬਿੰਦੂ ਕਰਨਾ। ਬਹੁਤ ਬਹੁਤ ਧੰਨਵਾਦ ਸਾਰੇ ਬੁਲਾਰਿਆਂ ਦਾ। ਬਹੁਤ ਸਤਿਕਾਰਯੋਗ ਸਾਡੇ ਤਾੜੇ ਸੀਨੀਅਰ ਬੁਲਾਰੇ ਸਰਦਾਰ ਰਣਜੀਤ ਸਿੰਘ ਜੀ ਖੈੜਾ ਸਾਹਿਬ। ਅਸੀਂ ਆਓ ਜੀ, ਹੋਰ ਬਾਜੀ ਚੜ੍ਹਦੀ ਕਲਾ, ਚੜ੍ਹਦੀ ਕਲਾ। ਹਾਂਜੀ ਤੁਸੀਂ ਬਹੁਤ ਕਿਰਪਾ, ਤੁਸੀਂ ਦੱਸੋ। ਹਾਂਜੀ ਸੇਤਾ ਠੀਕ ਠਾਕ ਜੀ? ਬਹੁਤ ਵਧੀਆ ਜੀ ਜੀ ਓਂਕਾਰ ਭਾਈ ਨੂੰ ਮਿਲ ਕੇ ਉਹ ਵਾਲੀਬਾਲ 'ਚ ਆ, ਉਹਨਾਂ ਦੇ 3 ਕੇ 4 ਮੈਚ ਆ ਜੀ ਅੱਜ। ਹਾਂ ਹੋਰ ਸੇਤਾ ਦੱਸੋ, ਫੈਟ ਫਾਟ ਜੀ? ਬਹੁਤ ਕਿਰਪਾ ਜੀ, ਭਤੀਜੇ ਨੇ ਸੇਵਾ ਬਹੁਤ ਕਰੀ। ਸੱਚੀ ਹੋ ਜੀ ਤਾਂ ਤੁਹਾਨੂੰ ਵੀ ਸਵਾ ਵਧਾਈਆਂ ਭਾਜੀ, ਆਪਣੇ ਸਿੰਘ ਜਿੱਤ ਗਏ ਜੀ ਜੀ। ਹੋਰ ਚੜ੍ਹਦੀ ਕਲਾ, ਬਹਿਨੇ ਆਪਾਂ ਪਾਣੀ ਲੈ ਲਈ। ਆਜੋ ਭਾਜੀ ਆਜੋ। ਹੋਰ ਮੱਖੀ ਭਾਈ ਇਹਦਾ ਕਿੱਦਾਂ ਭਲਵਾਨ ਜੀ? ਹੋਰ ਚੜ੍ਹਦੀ ਕਲਾ? ਸੇਤਾ ਬੈਠੋ। ਚੱਲ ਕਰਤਾ ਇੱਕ ਪੂਰਾ ਸਿਰਾ ਹੀ ਹੋ ਗਿਆ, ਉਧਰ ਕੰਗਰ ਵਾਲਾ ਸਿਰਾ ਹੋ ਗਿਆ। ਹੁਣ ਤਾਂ ਕੇਲੀ ਲੱਗੀ ਹੋਵੇ। ਸੱਸਿਆ ਭਾਜੀ ਤੇਰਾ ਚੜ੍ਹਦੀ ਕਲਾ ਭਾਜੀ? ਠੀਕ ਠਾਕ। ਹੋਰ ਮਨਜੀਤ ਭਾਜੀ? ਚੜ੍ਹਦੀ ਕਲਾ ਭਾਜੀ। ਮੈਂ ਕਹਿੰਦਾ ਕੁੜੀ ਨੇ ਉਮਰ 'ਚ ਆਪਣੀ ਉਮਰ 'ਚ ਸਾਰੀ ਉਮਰ 'ਚ ਉਹਨਾਂ ਨੇ ਖੱਟਣਾ ਹੀ ਨਾ ਜਿੰਨਾ ਵੇੜੇ ਨੇ ਕਰਾ ਲਾ। ਇੱਕ ਦੇਖਿਆ ਨਹੀਂ ਇੰਗਲੈਂਡ ਤੋਂ ਕਹਿੰਦਾ ਮੈਨੂੰ ਦਾ ਅਕਾਊਂਟ 'ਤੇ ਜਿਵੇਂ 50 ਲੱਖ ਪਾਣਾ ਉਹਦੇ ਅਕਾਊਂਟ 'ਚ। ਅੱਛਾ ਕਰੋੜਾਂ ਰੁਪਏ ਦਾ ਇਕੱਠਾ ਹੋ ਗਿਆ ਭਾਜੀ।
ਬੱਲੇ ਬੱਲੇ ਹੋ ਗਈ ਲੈ ਹੋਰ ਇੰਨਾ ਤਾਂ ਕਮਾਇਆ ਨਹੀਂ ਆਇਆ ਇੰਨਾ ਕੁ ਤਾਂ ਇਹ ਸੱਸ ਸਰਕਾਰੀ ਜਿਹੜੇ ਬਾਬਾ ਦੀਪ ਸਿੰਘ ਕਬੱਡੀ ਕਲੱਬ ਬਲਵੋਗਾ ਦੇ ਰਹੇ ਆ ਸਾਡੇ ਜਰਨੈਲ ਹਰੀ ਸਿੰਘ ਨਾਭਾ ਕਬੱਡੀ ਕਲੱਬ ਜਿਹੜਾ ਮੈਚ ਹੋ ਕੇ ਹਟਿਆ ਬੈਠੋ ਹੁਣ ਮੰਗਾ ਚਲੋ ਖਾਣਾ ਯਾਰ ਚਲੀਏ ਨਹੀਂ ਨਹੀਂ ਹੁਣ ਚਲੀਏ ਆਪਾਂ ਕਿ ਕਿੱਦਾਂ ਆ ਚਲੀਏ ਕੁਛ ਖਾ ਕੇ ਬਣਿਆ ਖਾਦਾ ਨਹੀਂ ਭੁੱਖ ਬੜੀ ਲੱਗੀ ਆ ਆਇਆ ਚੌਲ ਚੂਲ ਖਾ ਕੇ ਗਏ ਰਿਵਰਲੈਂਡ ਪੰਜਾਬੀ ਸਪੋਰਟ ਆਓ ਕਲੱਬ ਦੇ ਨੌਜਵਾਨ ਚੜਦੀ ਹੋ ਜਾਵਾਂ ਜੀ ਆਇਆਂ ਨੂੰ ਹੈ ਹਰਮੀਤ ਆਏ ਨਹੀਂ ਔਰਖ ਜੀ ਚਲੋ ਨੀਤਾ ਸੰਧੂ ਜੀ ਇੰਦਰ ਢਿੱਲੋਂ ਪਿੰਡੇ ਹੋਰੀ ਛੋਟੇ ਹੋਰੀ ਸਾਰੇ ਆਏ ਨੇ ਜੀ ਆਇਆਂ ਨੂੰ ਹੈ ਔਰ 10 ਸਾਲ ਤੋਂ ਘੱਟ ਮੁੰਡੇ ਨੇ ਸਤਿ ਸ਼੍ਰੀ ਅਕਾਲ ਜੀ ਹਾਂਜੀ ਹਾਂਜੀ ਇਹ ਕਿਵੇਂ ਹੋ ਸਕਦਾ ਨਹੀਂ ਕਰਦੇ ਨਹੀਂ ਦੇ ਸਕਦੇ ਨਹੀਂ ਬਾਬਾ ਸਾਡਾ ਬਾਬਾ ਹੱਸ ਬਿਲਕੁਲ ਜੀ ਆਪਣੇ ਬਾਬਾ ਤੁਹਾਡਾ ਰੋਟੀਆਂ ਲਿਆ ਤੁਸੀਂ ਆ ਗਏ ਬਿਲਕੁਲ ਜੀ ਭਾਈ ਗੁਰੂ ਸਾਹਿਬ ਦੀ ਚੜ੍ਹਦੀ ਕਲਾ ਜੀ ਤੁਸੀਂ ਦੱਸੋ ਜੀ ਉਹ ਗੁਰੂ ਮਹਾਰਾਜ ਨੇ ਲੈ ਧੰਨ ਧੰਨ ਅੰਕਲ ਜੀ ਨਹੀਂ ਹੈਗੇ ਪਰਸ਼ੋਤਮ ਅੰਕਲ ਜੀ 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 ਧਿਆਨ ਨਹੀਂ ਪਿਆ ਜੀ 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 ਗੁਰੂ ਘਰ ਦੀ ਪ੍ਰਬੰਧਕ ਕਮੇਟੀ ਦੇ ਜਿਹੜੇ ਹੈਗੇ ਜਿਨ੍ਹਾਂ ਦਾ ਆਪਣਾ ਹੈ ਉਹ ਮੈਨੂੰ ਲਿਖ ਕੇ ਦੇ ਦਿਓ ਤੁਹਾਡੇ ਕੋਲ ਥੋੜਾ ਪੇਪਰ ਤੇ ਲਿਖ ਕੇ ਮੈਨੂੰ ਦੇ ਦਿਓ ਮੈਂ ਸਾਰਾ ਛੱਕ ਕੇ ਆ ਗਿਆ ਚਲੀਏ ਭੁੱਖ ਲੱਗੀ ਹੈ ਕੀ ਛਕਣਾ ਕੀ ਆ ਚੌਲ ਛਕਣੇ ਹੈਗੇ ਦਾਲ ਚੌਲ ਉਹ ਮਹਾਜਾ ਜਵਾਕਾਂ ਨਾਲ ਮੈਂ ਚੱਲਦਾ ਆਪੀ ਬੋਲ ਆ ਗਿਆ ਉਹ ਮੇਰੀ ਸੁਣ ਉਹ ਬੜਾ ਬਿਆਨ ਤੇ ਜੇ ਕਿਵੇਂ ਬਿਆਨ ਤਾਂ ਜਿਹੜਾ ਪਹਿਲਾਂ ਮੈਂ ਸਿਰੇ ਦਾ ਮਾੜਾ ਸੀ ਕੀ ਹਾਲ ਵਧੀਆ ਬਹੁਤ ਧੰਨ ਜੀ ਮਹਾਰਾਜ ਦੀ ਉਹਦੀ ਚਾਹੀਦੀ ਆ ਤੁਸੀਂ ਕਿੱਧਰ ਜੇ ਮੈਂ ਸਾਨੂੰ ਦੱਸੋ ਵੀ ਪ੍ਰਸ਼ਾਦਾ ਕਿਹੜੇ ਮੈਂ ਪ੍ਰਸ਼ਾਦਾ ਛਕਣਾ ਭੁੱਖ ਲੱਗੀ ਟੈਂਟ ਹੋਇਆ ਆਪਣੇ ਹੀ ਆ ਉਧਰ ਆਪਣੇ ਜਿੱਧਰ ਮਰਜ਼ੀ ਲੈ ਲਓ ਤੇ ਇਹਨੇ ਬ੍ਰਦਰ ਬਣਾਉਣਾ ਜੀ ਬਹੁਤ ਵਧੀਆ
ਭਾਜੀ ਸਕਰੀਨ ਦੀ ਕਿ ਕੈਮਰੇ ਦੀ? ਕੈਮਰਾ ਤਾਂ ਹੈ, ਸਕਰੀਨ ਤਾਂ ਹੈ ਨਹੀਂ ਉੱਥੇ। ਅੱਛਾ ਹਾਂ, ਤੇ ਫਿਰ ਉਹਦੀ ਕਹਿ ਰਹੇ ਤੁਸੀਂ ਟਰਾਂਸਮਿਟਰ ਉਹ ਮਿਲਾ ਦੋ ਆ ਲਓ ਭਾਈ। ਤੇ ਟਰਾਂਸਮਿਟਰ ਦੀ ਕੈਮਰੇ ਦੀ ਪਾਵਰ ਲੱਗ ਰਹੀ ਹੈ, ਕੈਮਰੇ ਪਾਵਰ ਲੱਗ ਗਈ। ਕੈਮਰੇ ਦੀ ਲੱਗ ਗਈ ਭਾਈ। ਇੱਕ ਸਵਿਚ ਨਹੀਂ ਹੈਗਾ ਇਹ ਆਪਾਂ ਨੂੰ ਇੱਕੋ ਹੀ ਦੂਜਾ USB ਲੱਗਣਾ। ਇਹ ਦੋ ਲੱਗਣੇ ਆਪਾਂ ਇਹ ਜਿਹਾ ਆਪਣੇ ਕੋਲ ਹੈਗੇ ਦੋ ਲੱਗੇ ਕੋਈ ਸੀ ਆਪਣੇ ਕੋਲ ਕੋਈ ਸੀ ਆ ਜਿੰਨਾ ਮਰਜ਼ੀ ਸਮਾਨ ਲੈ ਲਓ ਮੈਂ ਉਹ ਇੱਕ ਤਾਰ ਨਹੀਂ ਆਪਣੇ ਕੋਲ ਕਾਲੀ ਉਹ USB ਵਾਲੀ ਤਾਰ ਪਤਾ ਨਹੀਂ ਕਿੱਥੇ ਚੱਲ ਗਈ। ਨਾ ਨਾ ਆਪਣੇ ਕੋਲ ਤਾਰ ਹੈ ਜਿਹੜੀ ਮਤਲਬ ਬੰਦ ਲਾ ਕੇ ਉਹਦੇ ਉੱਪਰ ਤੇ ਮੇਰੇ ਨਾਲ ਆ ਰਹੀ ਹੈ ਉਹ ਲਾ ਕੇ ਇੱਕ ਤਾਰ USB ਵਾਲੀ ਸੀ, ਉਹ ਮੈਂ ਤੈਨੂੰ ਕਿਹਾ ਵੀ ਆਹ ਤਾਰ ਇਹ ਸਿੱਧੀ ਲੱਗ ਜਾਂਦੀ ਆ, ਉਹ USB ਦੇ ਮੋਟਰ ਨੂੰ ਲੱਗ ਗਈ, ਉਹ ਹੈ ਮੇਰੇ ਚੱਲ ਗਈ ਤਾਰ ਲੱਭੀ ਨਹੀਂ। ਉਹ ਕੈਮਰਾ ਬੰਦ ਆ ਹੁਣ। ਚਲੋ ਕੈਮਰੇ ਨੂੰ ਲਾਈਏ ਜੀ ਫਿਰ। ਆ ਲੈ ਜਾਓ ਤੁਸੀਂ ਮਾਈਕ ਭਾਈ, ਮੈਂ ਲਾ ਦੇਣਾ ਚੀਜ਼ਾਂ ਰੱਖਦੇ ਪਤਾ ਨਹੀਂ ਇੱਕ ਤਾਰ ਕਿਸੇ ਵਿੱਚ ਉਹਦਾ ਦੂਜਾ ਸੀਗਾ, ਇੱਕ ਪਾਸੇ USB ਸੀ, ਇੱਕ ਪਾਸੇ ਉਹ ਫਾਇਦਾ ਬੜਾ ਸੀ, ਉਹ ਹਟਾ ਲਿਆ। ਇੱਕ ਇੱਥੇ ਲੱਗੀ ਸੀ, ਇੱਕ ਇਹ ਚਾਰਜ ਹੋਈ ਕੈਮਰੇ ਤੋਂ ਲਾਉਣ ਦੀ ਲੋੜ ਵੀ ਹੈ। ਮੁਕਾਬਲਾ
बहुत सारी खेल का प्रदर्शन दोनों टीमें कर रही हैं। दोनों टीमें खेल का स्वाद रही है। बाकी की कबड्डी है, एक झंडा बाकी है, गोल फटे के नाम बाकी की टक्कर है। लत गोल फटे बड़ा लंबा होगा, फिर गल सारी दे दी है, गल सारी दे दी बाकी है। देशान अगली कबड्डी बाउंड्री है और दोनों रेफरी मानता है चीन ਦਾ ਬੈਸਟ ਟ੍ਰੇਨਿੰਗ ਕੰਪਨੀ ਹੋਈ $500 ਜਿਹੜਾ ਦੋਨੋਂ ਟੀਮਾਂ ਨੇ ਲਿਆ ਹੈ। ਮੇਰੀ ਬੇਨਤੀ ਹੈ ਕਿ ਕੋਈ ਹੋਰ ਵੀ ਇਹਨਾਂ ਟੀਮਾਂ ਦਾ ਹੌਸਲਾ ਅਫਜ਼ਾਈ ਕਰ ਸਕਦਾ ਹੈ। ਬਸ ਕਰਕੇ ਕਰੇ ਕੋਈ ਚੀਜ਼ ਨਹੀਂ ਹੌਸਲਾ ਮਿਲੂਗਾ। ਇਹਨੂੰ ਲੱਗੂਗਾ ਕਿ ਵਾਕਈ ਯਾਰ ਨੂੰ ਖੇਡ ਵਾਸਤੇ ਆਇਆ ਕੋਈ ਪੈਸਾ ਤੇ ਹੋਈ ਚੀਜ਼ ਹੈ ਜਿਹੜਾ ਉਹ ਖੇਡਣ ਦੇ ਸ਼ੁਰੂ ਦੇ ਵਿੱਚ ਇਹਨੂੰ ਮਿਲ ਜਾਵੇ ਤੇ ਉਹਦਾ ਐਡਮਿਟ ਨਹੀਂ ਪੈਣਾ ਹੈ। ਬਾਕੀ ਇਹ ਖੇਡ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਜੇ ਪੰਜਾਬ ਨਾ ਹੋਇਆ ਤਾਂ 5 ਭਾਈ ਆਪ ਹੀ ਤਾਂ ਤੁਸੀਂ ਲੈ ਕੇ ਗਏ ਪਤਾ ਕਿੰਨਾ ਲੱਗ ਗਿਆ ਆਓ ਉਹ ਨਹੀਂ ਇੱਥੋਂ ਕੱਢ ਕੇ ਤੁਸੀਂ ਲੈ ਕੇ ਗਏ। ਅੱਛਾ ਉਹ ਲੱਗੀ ਉੱਤੇ ਆਹ ਲੱਗਾ ਉਹ ਲੱਗੇ ਉਹ ਲੈ ਇਹਦਾ ਉੱਥੇ ਲਾਉਣਾ ਦੂਜਾ ਦੇ ਦੇ ਇਹ ਪਾਵਰ ਤੇ ਹੋ ਗਈ ਇਹਦੇ ਬੈਟਰੀ ਲਾ ਦੋ ਬਸ ਆਹ ਬੈਟਰੀ ਬੱਟੀਆਂ ਨਹੀਂ ਇਹ ਆਪਣੀ ਬੈਟਰੀ ਨਾਲ ਚਾਰਜ ਕਰਨ ਵਾਲੀ ਇਹਨਾਂ ਦਾ ਚਾਰਜਰ ਹੁਣ ਗੱਡੀ 'ਚ ਪਿਆ ਜਾਓ ਭਾਜੀ ਤੁਸੀਂ ਐ ਕਰੋ ਛੱਡੋ ਭਾਜੀ ਅਜੇ ਰਹਿਣ ਦਿਓ ਇਹਨੂੰ ਰਹਿਣ ਦਿਓ ਅਜੇ ਤਾਂ ਚੱਲੀ ਜਾਂਦਾ ਤੁਸੀਂ ਐ ਕਰੋ ਜਾ ਕੇ ਰੋਟੀ ਮੈਂ ਸੁਬਾ ਚਾਹੀਏ ਹਾਂ ਜਾਓ ਆਇਆ ਕੋ ਭਾਈ ਛੱਡ ਦਿਓ ਜਾਓ ਰੋਟੀ ਮੈਂ ਬੰਦ ਕਰ ਲਾ ਫਿਰ ਬੰਦ ਬੰਦ ਹੈ ਨਾਲ ਆਉਣ ਵਾਲੇ ਸਮੇਂ ਵਿੱਚ ਬਹੁਤ ਜ਼ਿਆਦਾ ਕਬੱਡੀ ਆਵੇਗੀ। ਮੈਂ ਸਮਾਪਤਾ ਇਹਨਾਂ ਦੋਨੋਂ ਟੀਮਾਂ ਦੇ ਨਾਲ ਸਾਰਾ ਚਾਰਜਰ ਨੂੰ ਪਤਾ ਲੱਗੂਗਾ ਤੁਸੀਂ ਆ ਯਾਰ ਮੈਂ ਹਾਂਜੀ ਤੁਸੀਂ ਆਇਓ ਨਾ ਤੁਸੀਂ ਖਾ ਕੇ ਆਓ ਗੱਡੀ ਦੇ ਵਿੱਚ ਆ ਬੈਟਰੀਆਂ ਦਾ ਚਾਰਜਰ ਪਿਆ ਜੀ ਦੇਖ ਲਓ ਭਾਜੀ ਜਿਆਦਾ ਟੇਬਲ ਤੇ ਰੱਖਿਆ ਹੋਣਾ ਇਹ ਆਪਾਂ ਲਾਉਣਾ ਕਿੱਥੇ ਉਹਦਾ ਲਾ ਲਾਂਗੇ ਆਪਾਂ ਕਿਦੋਂ ਕੱਟ ਕੇ ਕਿਤੋਂ ਕਿਤੋਂ ਆ ਜਿਹੜਾ ਇਹ ਚਾਰਜ ਹੋ ਗਿਆ ਨਾਲ ਸੰਸਦ ਦੀ ਸਹੂਲਤ ਨਾਲ ਜਿਨ੍ਹਾਂ ਨੇ ਇਹ ਟੀਮਾਂ ਤਿਆਰ ਕੀਤੀਆਂ ਉਹ ਅਮਰ ਹੋਣਾ ਇਹਨਾਂ ਸਾਰੇ ਭਰਾਵਾਂ ਦਾ ਧੰਨਵਾਦ ਹੈ। ਚੀਫ ਐਂਡ ਬੈਸਟ ਟ੍ਰੇਨਰ $500 ਆਇਆ ਉਹ ਚਾਰਜਰ ਦੇਖਿਓ ਭਾਜੀ ਜਾਂ ਉੱਥੇ ਲੈਪਟਾਪ ਹੈ ਇਹਦੇ ਵਿੱਚ ਨਾ ਹੋਣ ਜਾਂ ਫਿਰ ਉਹ ਸਾਈਡ ਤੇ ਇੱਧਰ ਉੱਧਰ ਰੱਖਿਆ ਹੋਣਗੇ ਜਾਂ ਪਿੱਛੇ ਨਾ ਰੱਖੇ ਹੋਣ ਇਹ ਉਹਨਾਂ ਨੇ ਕੋਈ ਦੋ ਤਰ੍ਹਾਂ ਚਾਰਜ ਕੀਤਾ ਇਹਨੂੰ ਮੰਨੇ ਭਾਈ ਮੈਂ ਕਹਿੰਦਾ ਇੱਕ ਵੀ ਹੁੰਦੀ ਹੈ ਤੇ ਚਾਰਜ ਚਲੋ ਆ ਇਹ ਚਾਰਜ ਕਰ ਲਈ ਆਪ ਹੀ ਆਪਣੇ ਸਿਲੈਕਟ ਲੱਗੀ ਹੋਈ ਹੈ ਇਹ ਚੈੱਕ ਇਸ ਵੀ ਲੱਗਦਾ ਇਹ ਆਪਣਾ ਵਿਚਾਰ ਹੋਊਗਾ ਉਹਨੂੰ ਵੀ ਸਿੱਧੀ ਉਧਰ ਵਧੀਆ ਕਰਨਾ ਚਾਹੀਦਾ ਸੈੱਟ ਕਰ ਦਿੰਦੇ ਨੇ ਸੈੱਟ ਕਰ ਦਿੰਦੇ ਉਧਰ ਲੈ ਜਾਂਦੇ ਇਹਨੂੰ ਨਹੀਂ ਇੱਥੋਂ ਠੀਕ ਹੈ ਭਾਜੀ ਕਈ ਵਾਰ ਉਧਰ ਵੀ ਪੱਟ ਕਰਕੇ ਖੜ ਜਾਂਦੇ ਲੋਕ ਤਾਂ ਇੱਧਰੋਂ ਆ ਜਾਂਦੇ ਉਹਨਾਂ ਨੇ ਚਾਰ ਪਾਸੇ ਲਾਏ ਇਦਾਂ ਕੁਝ ਮੈਂ ਜਾਓ ਰੋਟੀ ਖਾ ਕੇ ਪਤਾ ਲੈਂਡ ਬਹੁਤ ਵੱਡੀ ਹੋਣੀ ਹੈ ਆਜਾ ਖਰਾਬ ਜਾਓ ਰੋਟੀ ਖਾਓ ਆਰਾਮ ਨਾਲ ਪਾਣੀ ਚਾਹੀਦਾ ਪਾਣੀ ਲੈ ਜਾ ਪਾਣੀ ਮੈਂ ਹੈ ਕਰਕੇ ਹਜੇ ਪੂਰਾ ਜਾਇਓ ਫਿਰ ਭਾਈ ਤੁਸੀਂ ਰੋਟੀ ਕਰ ਰਹੇ ਨੇ ਕਬੱਡੀ ਸਟੇਡੀਅਮ ਵਾਲੇ ਉਹਨਾਂ ਦਾ ਧੰਨਵਾਦ ਹੈ ਸਾਰਿਆਂ ਦਾ। ਤੁਹਾਨੂੰ ਜੀ ਆਇਆਂ ਨੂੰ ਤੁਸੀਂ 7 ਸੀਜ਼ ਵਾਲੇ ਬ੍ਰਿਸਬੇਨ ਤੋਂ ਆਏ ਹੋ ਕਬੱਡੀ ਲਾਏ ਨੇ ਉੱਥੋਂ ਆਸਟ੍ਰੇਲੀਆ ਮੈਲਬਰਨ ਤੋਂ ਸਾਰੇ ਸੀਜ਼ਨ ਆਏ ਹੋ ਸਾਰਿਆਂ ਦਾ ਧੰਨਵਾਦ ਹੈ। ਪ੍ਰੋਗਰਾਮ ਹੈ ਅੰਕਾਂ ਦਾ ਵਿਵਰਣ ਇਸ ਪ੍ਰਕਾਰ ਹੈ ਆਪਣੇ
प्राइज जीतने ने तो दोनों टीमों को बधाई दे हकदार ने कबड्डी junction.com नॉर्मल गबरू ये जरा करना आए ने नाल दी नाल दो जणा दा वीरवार दिन वास्ते जिन्हां दे विच मादी कबड्डी जंक्शन वाली जिन्हां दी और जी आया ने तो सारियां नु मेरी गुजारिश है म्यूजिकल चेयर इस वास्ते गर्ल्स between 10 and 20 10 and 20 10 and 20 10 ਤੋਂ 20 ਸਾਲ ਦੀਆਂ ਮੁਟਿਆਰਾਂ ਤੇ ਕੁੜੀਆਂ ਨੇ ਧੀਆਂ म्यूजिक के वास्ते आप अपनी कुर्सी लेके आ जाए तो इनाम मिले ने तकरीबन 1 किलो बादाम गरीबार भरावां वालों हरेक कुड़ी वास्ते 1 किलो इनाम पहले ही अनाउंस कर दिए गए तो बेटी है म्यूजिकल डे इस वास्ते सेवादार के साथ 2-4 कुर्सियां आप ले आके रखो फिर गल शुरू होनी है 2-4 कुर्सियां आप ले आके रखो फिर गल होनी है और देखो नॉट निके निके मुंडिया दी फोटोआं में चाचिया ताया डैडियां फुफड़ा मामियां दे नाल लेके जा रही हैं मैं गुजारिश करता है हाँ जी पानी म्यूजिक रेडी हो गो 10 ਤੋਂ 20 साल दी दुनिया म्यूजिकल जे इस वास्ते इधर एंटर हो जाए सिक्योरिटी गाइड म्यूजिकल चेयर is the next item. Girls between 10 and 20 will come forward with their own chair. Please let them in. Security guys, girls musical chair is about to start. And please let them come in with their own chair. Security वाले मुंडियां नूं बेनती है 10 ਤੋਂ 20 साल ਦੀਆਂ ਕੁੜੀਆਂ ਧੀਆਂ ਵਾਲੀਆਂ ਬੀਬੀਆਂ ਨੂੰ ਉਹ ਆਪੋ ਆਪਣੀਆਂ ਕੁਰਸੀਆਂ ਲੈ ਕੇ ਆਉਣਗੀਆਂ ਉਹਨਾਂ ਨੂੰ ਆ ਲੈਣ ਦਿੱਤਾ ਜਾਵੇ ਗਰਾਊਂਡ ਦੇ ਵਿੱਚ ਸੋ ਪ੍ਰਬੰਧਕ ਵੀਰ ਹਾਂਜੀ ਢਿੱਲੋਂ ਸਾਹਿਬ ਕੋਸ਼ਿਸ਼ ਕੀਤੀ ਹੈ ਕਿ ਆਪ सेकंड पूजा गड्ढे का नंबर है 188 TSG मिशन है क्वीनलैंड नंबर है 188 T5 TS5 है हाँ जी TSQ बैग बस खड़ी है 188 TSQ क्वीनलैंड का नंबर है मिशन है हाँ बस खड़ी है टाइम होने लगा थैंक यू टाइम है वो चाके नहीं आने लगे ये पता ही नहीं कितने नंबर है चाके नाल जान सो प्लीज क्वीनलैंड का रहा है मिशन का रहा है
ਜਦੋਂ ਮਿਊਜ਼ਿਕ ਬੰਦ ਹੁੰਦਾ ਜਿਹੜੀ ਫਸਟ ਅਵੇਲੇਬਲ ਚੇਅਰ ਤੁਹਾਡੇ ਅੱਗੇ ਪਹਿਲੀ ਕੁਰਸੀ ਹੈ ਜਿਹੜੀ ਅੱਗੇ ਅੱਗੇ ਪਿੱਛੇ ਨਹੀਂ ਜਿਹੜੀ ਫਸਟ ਅਵੇਲੇਬਲ ਜਿਹੜੀ ਅੱਗੇ ਆ ਉਹਦੇ ਤੇ ਜਾ ਕੇ ਬਹਿ ਜਾਣਾ ਨਾ ਕਿਸੇ ਨੂੰ ਧੱਕਾ ਮਾਰਨਾ ਤੇ ਨਾ ਪਿੱਛੇ ਮੁੜਨਾ ਤੇ ਨਾ ਵਿੱਚ ਦੀ ਦੌੜ ਕੇ ਆਉਣਾ ਯੂ ਕੈਨ ਨਾਟ ਕ੍ਰਾਸ ਯੂ ਕੈਨ ਨਾਟ ਪੁਸ਼ ਯੂ ਕੈਨ ਨਾਟ ਸ਼ਾਊਟ you only get the chair which is right in front of you you cannot go back ਸਾਰੇ तो लिखा करिए शुरू लगा आओ फिर म्यूजिक प्लीज दो कुर्सी कटे नीचे दो कुर्सी कटे कंडोर साहब तुसी कुर्सी चकनी है तुसी चक रहे हो तो ढिल्लों साहब चक रहे हो तुसी चकनी तुसी इधर आ जाओ चलो चलो बच्चों चलो दौड़ो कुर्सियां है चलो बच्चा आ जाओ ऊपर भी आ जाओ दो कुर्सियां हो रही हैं किन्ने बच्चे दो ही बच्चे आ गए ਇਹਦਾ ਕੁੜੀਆਂ ਜ਼ਿਆਦਾ ਆ ਰਹੀਆਂ ਸੀ ਪਹਿਲਾਂ ਚਲੋ ਫਿਰ ਬੱਚੇ ਤੁਸੀਂ ਹੁਣ ਚਲੋ ਪਿੰਡ ਨੂੰ ਹੋਰ ਬਾਹਰ ਇੱਧਰ ਵੀ ਕਿੱਥੇ ਆਉਂਦੇ ਆ ਸਾਰੇ ਇੱਧਰ ਵੀ ਦੌੜ ਕੇ ਜਾਣਾ ਇੱਕ ਦੌੜ ਕੇ ਬਾਹਰ ਭੱਜ ਕੇ ਇਹ ਨਾ ਮੋੜ ਆਏ ਚਲੇ ਚਲੋ ਚਲੋ ਬੱਚੇ ਚਲ ਮਿਊਜ਼ਿਕ ਨਾ ਕਰੋ ਹਾਂ ਨਹੀਂ ਸੋਚेंगे
ਵੀ ਕਿਹੜੀ ਕੁੜੀ ਕਹਿੰਦੀ ਬਹਿਣਾ ਤੇ ਕਿਹੜੀ ਕਹਿੰਦੀ ਨਹੀਂ ਬਹਿਣਾ। ਇਹ ਵੈਰੀ ਦੋਨੋਂ ਵਿੱਚ ਰਹਿਣਾ, ਪਰ ਧੱਕਾ ਕਿਤੇ ਨਾ ਹੋਇਆ। It's okay. Stay. Music, please. ਅੱਗੇ ਬੇਟੇ ਅੱਗੇ ਪਿੱਛੇ ਨਹੀਂ ਜਾਣਾ, ਕੁਰਸੀ ਫੜਨੀ ਨਹੀਂ, ਗਲਤ ਸੀਗਾ, ਗਲਤ ਸੀ, ਗਲਤ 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 ਪੁੱਤ, ਗਲਤ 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 ਗਲਤ। ਚਲੋ ਜੀ ਇੱਕ ਮਿੰਟ ਬੇਟੇ ਵੇਟ ਕਰੋ ਵੇਟ ਕਰੋ ਵੇਟ ਕਰੋ। ਆਹ ਕੁਰਸੀਆਂ ਨਗਰ ਭਾਜੀ ਮਾੜਾ ਨਗਰ ਸਾਹਿਬ ਮਾੜਾ ਢਿੱਲੋਂ ਸਾਹਿਬ ਬਾਹਰ ਲੈ ਕੇ ਜਾਓ ਪਲੀਜ਼। ਸੁਲੱਖਣ ਭਾਜੀ ਆਹ ਕੁਰਸੀਆਂ ਬਾਹਰ ਲੈ ਜਾਓ ਪਲੀਜ਼ ਇੱਕ ਵਾਰੀ, ਸਾਰੀਆਂ ਮਾੜਾ ਜਿਹਾ ਬਾਹਰ ਛੱਡ ਦਿਓ। ਥੈਂਕ ਯੂ ਭਾਜੀ, ਥੈਂਕ ਯੂ। ਗਰਲਸ ਜਿਹੜੀਆਂ ਕੁਰਸੀਆਂ ਆ 2-2 ਮੀਟਰ ਅੰਦਰ ਲੈ ਆਓ, 2 meter ins. Stay in the circle. Stay in the circle. 2 meter in. That's it. Stay in the circle. ਇੱਥੇ ਲੈ ਆਓ। Stay in the circle. ਭਾਜੀ ਇੱਕੋ ਡਿਸਟੈਂਸ ਕਰ ਦਿਓ, ਤੁਸੀਂ ਇਕੁਅਲ ਕਰ ਦਿਓ ਡਿਸਟੈਂਸ ਸਾਰੇ ਜਣੇ। ਆ ਜਾਓ ਜੀ, ਡਿਸਟੈਂਸ ਕਰ ਦਿਓ। ਥੈਂਕ ਯੂ ਜੀ। ਠੀਕ ਹੈ ਜੀ, ਡਿਸਟੈਂਸ ਕਰ ਦਿਓ ਭਾਜੀ। ਤੁਹਾਨੂੰ ਸਭ ਠੀਕ ਹੈ? ਮਿਊਜ਼ਿਕ ਪਲੀਜ਼। ਦੇਖੇ ਪੁੱਤ ਹੌਲੀ ਤੁਰਨ ਦਾ, ਉਹ ਤੇਰੇ ਅੱਗੇ ਆ ਗਈ ਸੀ ਨਾ, ਤੂੰ ਵੀ ਇਦਾਂ ਕਰ ਸਕਦੀ ਆ ਪੁੱਤ, ਤੇਜ਼ ਤੁਰ ਸਕਦੇ ਆ। ਹੁਣ ਮੇਰੇ ਵੀਰ ਇੱਕ ਜਣਾ ਅੰਦਰ ਆ ਜਾਓ, ਬਾਕੀ ਵੀਰ ਬਾਹਰ ਆ ਜਾਓ। ਇੱਕ ਜਣਾ ਅੰਦਰ ਆ ਜਾਓ, ਬਾਕੀ ਨਾਗਰਾ ਤੁਸੀਂ ਢਿੱਲੋਂ ਸਾਹਿਬ ਤੁਸੀਂ ਰਹੋ ਇੱਕ ਮਿੰਟ, ਢਿੱਲੋਂ ਸਾਹਿਬ ਤੁਸੀਂ ਅੰਦਰ ਰਹੋ। ਨਾਗਰਾ ਸਾਹਿਬ ਖਿਆਲ ਰੱਖਿਓ ਬਾਹਰੋਂ, ਭਾਜੀ ਤੁਸੀਂ ਸਾਰੇ ਖਿਆਲ ਰੱਖਿਓ ਬਾਹਰੋਂ। ਮਿਊਜ਼ਿਕ ਪਲੀਜ਼। ਚਲੋ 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 ਅੱਗੇ ਬੇਟੇ ਆ ਜਾਓ ਬਾਹਰ, ਹੁਣ ਬਾਹਰ ਆ ਜਾਓ, ਬਾਹਰ ਆ ਜਾਓ ਪੁੱਤ। ਭਾਜੀ ਕੁਰਸੀ ਇੱਕੋ ਚੱਕਣੀ ਹੁਣ ਆਪਾਂ, ਇਸ ਤੋਂ ਬਾਅਦ ਇੱਕੋ ਹੀ ਚੱਕਣੀ ਆ। ਉਹ ਭਾਜੀ ਸਰਕਲ ਥੋੜਾ ਜਿਹਾ ਹੋਰ ਕਰ ਲਓ, ਇੱਕੋ ਜਿਹਾ ਕਰ ਲਓ ਪੁੱਤ, ਸਰਕਲ ਇੱਕੋ ਜਿਹਾ ਕਰ ਲਓ, ਇੱਕੋ ਜਿਹੀਆਂ ਕੁਰਸੀਆਂ ਕਰ ਲਓ ਪੁੱਤ। ਉਹ ਤੁਹਾਡੇ ਅੰਕਲ ਕਰਕੇ ਦਿੰਦੇ ਤੁਹਾਨੂੰ ਪੁੱਤ, ਉਹ ਤੁਹਾਡੇ ਅੰਕਲ ਜਿਹੜੇ ਮਿਡਲ 'ਚ ਉਹ ਕਰਕੇ ਦਿੰਦੇ ਤੁਹਾਨੂੰ। ਥੈਂਕ ਯੂ, ਥੈਂਕ ਯੂ ਭਾਜੀ। ਉਹ ਬਈ ਉਹ ਬਦਾਮਾਂ ਦੀ ਗੱਲ ਹੋਈ ਸੀ ਕੁੜੀਆਂ ਦੇ, ਉਹ ਕਿੱਥੇ ਬਦਾਮ ਗਏ? ਉਹ ਬਦਾਮਾਂ ਵਾਲੇ ਰਾਜੇ ਬਈ ਲੈ ਕੇ ਆਇਓ, ਕੁੜੀਆਂ ਬਦਾਮ ਦੇਣੇ ਆ। ਕਿੱਥੇ ਆ ਗਰੇਵਾਲ ਭਰਾ? ਹਾਂਜੀ ਮਿਊਜ਼ਿਕ ਪਲੀਜ਼। सॉरी बेटे, सॉरी सॉरी बेटे। आ जाओ आ जाओ, आ दे मेरा पुत, आ कुर्सी पुते आ दे, हाँ वाली उरिया इन बाहर लेके जाना मेरे पुत ने। थैंक यू पुत, थैंक यू मेरा बीबा पुत। वो मैं आवाज मारी सी अपने गरेवाल ब्रदर नो आए नहीं हजे, कुड़ियां नूं बदाम देने सी। म्यूजिक प्लीज। चलो बो चलो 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 एक मिनट पुत, एक मिनट। हाँ अंकल दे नाल जाना, ਉਹ ਜਿਹੜੇ ਨਹੀਂ ਇਹਨਾਂ ਬਦਾਮ ਦੇਣੇ ਤੁਹਾਨੂੰ ਪੁੱਤ, ਉਹ ਜਿਹੜੇ ਅੰਕਲ ਆ ਨਾਲ ਜਾਓ ਉਹਨਾਂ ਦੇ। ਹਾਂਜੀ ਕੁਰਸੀਆਂ ਥੋੜੀਆਂ ਜ਼ਿਆਦਾ ਲਾਗੇ ਹੋ ਗਈਆਂ। हाँ
ਇਦਾਂ ਤਿੰਨ ਰੱਖ ਲਈਏ, ਇਦਾਂ ਕਰ ਲਓ, ਇਦਾਂ ਕਰ ਲਓ, ਜਿੱਦਾਂ ਠੀਕ ਲੱਗਦਾ ਇਦਾਂ ਕਰ ਲਓ ਭਾਜੀ, ਜਿੱਦਾਂ ਭਾਜੀ ਕਹਿੰਦੇ ਇਦਾਂ ਕਰ ਲਓ। ਤਿੰਨ ਰੱਖ ਗਈਆਂ ਜੀ, ਠੀਕ ਹੈ। ਇੱਕ ਚੱਕ ਲੈਣੀ, ਹਾਂਜੀ ਇੱਕ ਲੈ ਲਓ ਜੀ, ਹਾਂਜੀ ਇੱਕ ਚੱਕ ਲਓ ਜੀ। ਤੇ ਹੁਣ ਕਰ ਲਓ ਜੀ, ਇੱਕ ਅੱਗੇ ਪਿੱਛੇ ਲਾ ਲਓ ਜਿੱਦਾਂ ਲਾਉਣੇ ਜੀ। ਹੋਰ ਤਾਂ ਥੋੜਾ ਜਿਹਾ ਖੁੱਲਾ ਕਰ ਲਓ ਸਰਕਲ, ਠੀਕ ਹੈ ਜੀ ਪੁੱਤ, ਠੀਕ ਆ। ठीक है, थैंक यू। बिट्टू दुगाल स्पोर्ट्स क्लब वर्सेस ब्रिम बैंक ਦੀਆਂ ਟੀਮਾਂ ਨੂੰ ਗਰਾਊਂਡ 'ਚ ਆਉਣ ਦਾ ਪਹਿਲਾ ਸੱਦਾ ਦਿੱਤਾ ਜਾਂਦਾ ਹੈ। ਉਹਨਾਂ ਦਾ ਮੈਚ 3:30 ਵਜੇ ਪੂਰੇ ਸ਼ੁਰੂ ਹੋਣਾ। ਸਾਨੂੰ ਹੁਕਮ ਹੋਇਆ ਸੀ ਵੀ ਮਿਊਜ਼ਿਕ ਚੇਅਰ ਰੇਸ ਜਿਹੜੀ ਆ 3 ਤੋਂ ਪਹਿਲੋਂ ਖਤਮ ਹੋਣੀ ਆ, ਵੀ 3:30 ਮੈਚ ਸ਼ੁਰੂ ਹੋਣਾ। ਦੋਨਾਂ ਟੀਮਾਂ ਨੂੰ ਤੀਰ ਸਿੰਘ ਜੀ ਡਵਾਲ ਸਾਹਿਬ 3:30 ਵਜੇ ਮੈਚ ਸ਼ੁਰੂ ਹੋਣਾ ਜੀ। ਬ੍ਰਿਮ ਬੈਂਕ ਵਰਸਸ ਜਿਹੜੇ ਬ੍ਰਿਸਬੇਨ ਦੇ ਬਿੱਟੂ ਦੁਗਾਲ ਕਲੱਬ ਦੀਆਂ ਟੀਮਾਂ ਨੂੰ ਗੁਜ਼ਾਰਿਸ਼ ਹੈ ਕਿ ਗਰਾਊਂਡ ਵਿੱਚ ਆ ਜਾਣ ਤਾਂ ਕਿ ਆਪਾਂ ਜਿਹੜਾ ਮੈਚ ਹੈ ਅਗਲਾ ਸ਼ੁਰੂ ਕਰਵਾ ਸਕੀਏ। ਇਸ ਮੈਚ ਦੀ ਕਮੈਂਟਰੀ ਅਮਰੀਕ ਸਿੰਘ ਜੀ ਖੋਸਾ ਕੋਟਲਾ ਤੇ ਗੱਗੀ ਮਾਨ ਜਿਹੜੇ ਸਾਥੀ ਨੇ, ਹੁਕਮ ਹੋਇਆ ਵੀ ਉਹ ਸਾਥੀ ਕਰਨਗੇ। ਜਿਹੜਾ ਇਸ ਅਗਲਾ ਮੈਚ ਹੈ ਉਸ ਦੀ ਕਮੈਂਟਰੀ ਜਿਹੜੇ ਆ ਉਹ ਬਸੰਤ ਸਿੰਘ ਜੀ ਬਾਜਾਖਾਨਾ ਤੇ ਉਹਨਾਂ ਦੇ ਨਾਲ ਸਾਥੀ ਜਿਹੜੇ ਸਾਡੇ ਆਏ ਹੋਏ ਨੇ ਸੰਧੂ ਭਾਜੀ ਹੋਰੀ, ਉਹ ਦੋਨੋਂ ਜਣੇ ਕਰਨਗੇ। ਆਖਰੀ ਮੈਚ ਹੈ ਜਿਹੜਾ ਹੋਵੇਗਾ ਅੱਜ ਦਾ। ਸੋ ਪਹਿਲਾ ਮੈਚ ਜਿਹੜਾ ਹੋਣ ਜਾ ਰਿਹਾ ਗੱਗੀ ਔਰ ਅਮਰੀਕ ਸਿੰਘ ਜੀ ਤਿਆਰ ਰਹਿਣ। ਤੇ ਮੈਂ ਗਰੇਵਾਲ ਭਰਾਵਾਂ ਨੂੰ ਬੇਨਤੀ ਕਰਦਾ ਵੀ ਬਦਾਮ ਜਿਹੜੇ ਤੁਹਾਡੇ ਨੇ ਬੇਟੇ ਲੈ ਕੇ ਜਾਣੇ ਆ। ਉਹਦੇ ਅੰਕਲ ਖੜੇ, ਉਹਨਾਂ ਕੋਲ ਬਦਾਮ ਲੈ ਕੇ ਜਾਣੇ ਪੁੱਤ। ਇੱਥੇ ਵੇਟ ਕਰ ਲਓ ਪੁੱਤ, ਵੇਟ ਕਰ ਲਓ। ਉਹ ਹੁਣ ਦੋਵਾਂ ਨੇ ਤਾਂ ਹਾਂਜੀ ਮੈਂ ਕਹਿ ਦਿੰਦਾ ਜੀ, ਅਸੀਂ ਸਾਰੇ ਬਾਹਰ ਆ ਜਾਂਦੇ। ਆ ਜਾਓ ਜੀ ਭਾਜੀ, ਆਪਾਂ ਬਾਹਰ ਆ ਜਾਓ। ਕੈਮਰੇ ਵਾਲਾ ਮੁੰਡਾ ਤੁਸੀਂ ਪੁੱਤ ਭਾਵੇਂ ਵਿੱਚ ਰਹਿਣਾ ਤੇ ਬਾਹਰ ਆਉਣਾ, ਬਾਹਰ ਆ ਜਾਓ। ਆਹ ਸਰਕਲ ਤੋਂ ਕੁੜੀਓ, ਜਦੋਂ ਹੈ ਨਾ ਮਿਊਜ਼ਿਕ ਚੱਲਣਾ ਤੁਸੀਂ ਆ ਸਰਕਲ, ਇੱਕ ਮਿੰਟ ਵੇਟ ਕਰੋ ਭਾਜੀ, ਸਰਕਲ ਦੇ ਉੱਤੇ ਚੱਲਣਾ, ਸਰਕਲ ਦੇ ਉੱਤੇ। ਤੇ ਜਦੋਂ ਮਿਊਜ਼ਿਕ ਬੰਦ ਹੋਣਾ ਤੁਸੀਂ ਉਹ ਮਿਡਲ 'ਚ ਚੇਅਰਾਂ ਜਿਹੜੀਆਂ ਆਪੇ ਉਹਦੇ ਤੇ ਜਾ ਕੇ ਬਹਿ ਜਾਣਾ। ਤੇ ਆ ਜਿਹੜੇ ਬੇਟੇ ਤੁਹਾਡਾ ਜਿਹੜੇ ਪ੍ਰਾਈਜ਼ ਹੈ, ਉਹ ਜਿਹੜੀ ਕੁੜੀ ਹੁਣੇ ਗਈ ਹੈ ਉਹ ਆਪਣੇ ਬਦਾਮ ਲੈ ਜਾਓ ਕੁੜੀਓ। ਆ ਜਿਹੜੀਆਂ ਕੁੜੀਆਂ ਅੰਦਰ ਨੂੰ ਤੁਰੀ ਆਉਂਦੀ ਭਾਜੀ ਉਹਨੂੰ ਵੀ ਦਿਓ, ਉਹ ਵੀ ਕੁੜੀਆਂ ਭਾਗ ਲੈ ਕੇ ਗਈਆਂ ਪਲੀਜ਼, ਥੈਂਕ ਯੂ। ਮਿਊਜ਼ਿਕ ਰੈਡੀ ਹੈ, ਇੱਕ ਮਿੰਟ ਜੀ ਵੇਟ ਕਰੋ। ਉਹ ਕੁੜੀ ਪੁੱਤ ਜਿਹੜੀ ਬਾਹਰ ਹੈ ਪੁੱਤ, ਤੁਸੀਂ ਵਿੱਚ ਨਹੀਂ ਨਾ ਆਉਣਾ। ਚਲੋ ਫਿਰ ਮੇਰਾ ਪੁੱਤ, ਭੱਜੋ ਮੇਰਾ ਪੁੱਤ, ਖਾਓ ਪਿੰਨੀਆਂ ਦੀ ਲਾਈਨ 'ਚ ਲੱਗੋ। ਚੱਲ ਮੇਰਾ ਪੁੱਤ, ਸ਼ਾਬਾਸ਼। ਮਿਊਜ਼ਿਕ ਪਲੀਜ਼। ਬੱਲੇ ਆ ਕੰਦੋਲਾ ਸਾਹਿਬ, ਮਿਊਜ਼ਿਕ ਰੈਡੀ ਹੈ। ਇੱਕ ਮਿੰਟ ਜੀ ਵੇਟ ਕਰੋ। ਉਹ ਬੱਲੇ ਵੇਟ ਕਰੋ। ਬ੍ਰਿਮ ਬੈਂਕ ਲਾਇਨਜ਼ ਮੈਲਬਨ ਦੇ ਵਰਸਸ ਬੇਨਤੀ ਕੀਤੀ ਸੀ ਹੁਣੇ ਦੋਨੇ ਟੀਮਾਂ ਗਰਾਊਂਡ ਵਿੱਚ ਆ ਜਾਣ ਤਾਂ ਕਿ ਉਹਨਾਂ ਦਾ ਜਿਹੜਾ ਮੈਚ ਹੈ ਸ਼ੁਰੂ ਕਰਵਾਇਆ ਜਾ ਸਕੇ। ਤੀਰ ਸਿੰਘ ਜੀ ਟਵਾਲ ਦੇ ਸਾਰੇ ਸਾਥੀ, ਪ੍ਰਬੰਧਕ ਕਮੇਟੀ ਸਾਰੇ ਮੈਂਬਰਾਂ ਵੱਲੋਂ ਬੇਨਤੀ ਹੈ ਕਿ ਉਹ ਦੋਨੋਂ ਟੀਮਾਂ ਜਿਹੜੀਆਂ ਗਰਾਊਂਡ ਵਿੱਚ ਜਲਦੀ ਤੋਂ ਜਲਦੀ ਆ ਜਾਣ ਤਾਂ ਕਿ ਆਪਣਾ ਜਿਹੜਾ ਅਗਲਾ ਮੈਚ ਹੈ ਉਹ ਸਮੇਂ ਸਿਰ ਸਮਾਪਤ ਕਰਵਾਇਆ ਜਾ ਸਕੇ। ਔਰ ਇਹ ਆਖਰੀ ਮੈਨੂੰ ਲੱਗਦਾ ਵੀ ਜਿਹੜਾ ਮਿਊਜ਼ੀਕਲ ਚੇਅਰ ਰੇਸ ਦੀਆਂ ਦੋ ਕੁੜੀਆਂ ਨੇ ਉਹਦੇ ਵਾਸਤੇ ਥੋੜਾ ਜਿਹਾ ਲੰਬਾ ਤੋੜਾ ਦੇ ਕੇ ਨਾਗਰਾ ਸਾਹਿਬ ਆ ਜਾਓ।
ਜੀ ਇਟਵਾਲ ਦੇ ਸਾਰੇ ਸਾਥੀ ਪ੍ਰਬੰਧਕ ਕਮੇਟੀ ਸਾਰੇ ਮੈਂਬਰਾਂ ਵੱਲੋਂ ਬੇਨਤੀ ਹੈ ਕਿ ਉਹ ਦੋਨੋਂ ਟੀਮਾਂ ਜਿਹੜੀਆਂ ਗਰਾਊਂਡ ਵਿੱਚ ਜਲਦੀ ਤੋਂ ਜਲਦੀ ਆ ਜਾਣ ਤਾਂ ਕਿ ਆਪਣਾ ਜਿਹੜਾ ਅਗਲਾ ਮੈਚ ਹੈ ਉਹ ਸਮੇਂ ਸਿਰ ਸਮਾਪਤ ਕਰਵਾਇਆ ਜਾ ਸਕੇ। ਔਰ ਇਹ ਆਖਰੀ ਮੈਨੂੰ ਲੱਗਦਾ ਵੀ ਜਿਹੜਾ ਮਿਊਜ਼ੀਕਲ ਚੇਅਰ ਰੇਸ ਦੀਆਂ 2 ਕੁੜੀਆਂ ਨੇ ਉਹਦੇ ਵਾਸਤੇ ਥੋੜਾ ਜਿਹਾ ਲੰਬਾ ਤੋੜਾ ਦੇ ਕੇ ਨਾਗਰਾ ਸਾਹਿਬ ਆ ਜਾਓ। ਆਜੋ ਵੀ ਤਿੰਨੇ ਕੁੜੀਆਂ ਉਹ ਤੀਜੇ ਨੰਬਰ ਵਾਲੀ ਆ ਜਾਓ ਤੁਸੀਂ ਵੀ ਆ ਜਾਓ ਜੀ ਪ੍ਰਬੰਧਕ ਵੀਰਾਂ ਨੂੰ ਬੇਨਤੀ ਆਇਓ ਸਭ ਆਇਓ ਤੇ ਕੰਦੋਲਾ ਸਾਹਿਬ ਸਾਰੇ ਜਿਹੜੇ ਵੀਰ ਆਇਓ ਨਹੀਂ ਉਹਨਾਂ ਦੀ ਮੈਂ ਗੱਲ ਕਰ ਰਿਹਾ ਸਾਂ ਜਿਹੜੇ ਆਪਣੇ ਬਾਜ਼ਾਰ ਰਹੇ ਨੇ ਤੂਰ ਸਾਹਿਬ ਤਾਂ ਕੰਦੋਲਾ ਸਾਹਿਬ ਤੂਰ ਸਾਹਿਬ ਨਾਗਰਾ ਸਾਹਿਬ ਢਿੱਲੋਂ ਸਾਹਿਬ ਸਾਡੇ ਮਹਾਰਾਜ ਸਾਰੇ ਸਾਹਿਬ ਹੋ ਸਾਡੇ ਦਿਲਾਂ ਤੇ ਵਸਣ ਵਾਲੇ ਲੋਕ ਹੋ ਤੁਸੀਂ ਉਹ ਲੋਕ ਹੋ ਗ੍ਰਿਫਤ ਵਿੱਚ ਪਹਿਲਾ ਸ਼ਹੀਦੀ ਟੂਰਨਾਮੈਂਟ ਜਦੋਂ ਸ਼ੁਰੂ ਹੋਇਆ ਉਸ ਤੋਂ ਬਾਅਦ ਗੈਪ ਸੀ ਥੋੜਾ ਜਿਹਾ ਗੈਪ ਆਇਆ ਵਿੱਚ 2 ਸਾਲ ਦਾ 2 ਸਾਲ ਦੇ ਗੈਪ ਤੋਂ ਬਾਅਦ ਜਿਨ੍ਹਾਂ ਲੋਕਾਂ ਨੇ ਫੇਰ ਹੰਬਲਾ ਮਾਰਿਆ ਇੱਕ ਵਾਰੀ ਇਕੱਠੇ ਹੋ ਕੇ ਹੰਬਲਾ ਮਾਰਿਆ ਔਰ ਢਿੱਲੋਂ ਸਾਹਿਬ ਮੇਰੇ ਨਾਲ ਬਾਤ ਕਰ ਰਹੇ ਕਹਿੰਦੇ ਵੀ $3600 ਇਕੱਠਾ ਹੋ ਗਿਆ $3600 ਇਕੱਠਾ ਹੋ ਗਿਆ ਸਾਨੂੰ ਪਤਾ ਨਾ ਲੱਗੇ ਵੀ ਕਰੀਏ ਕੀ ਉਹਦਾ ਮੈਂਬਰ ਨਾਮਜ਼ਦ ਕੀਤਾ ਗਿਆ ਦੂਸਰੀ ਵਾਰ ਪਰ ਇਹ ਬੜੇ ਵੱਡੇ ਮਾਣ ਦੀ ਗੱਲ ਹੈ ਸਾਡੇ ਭਾਈਚਾਰੇ ਵਾਸਤੇ ਕਿ ਸਾਡੇ ਭਾਈਚਾਰੇ ਦੇ ਇਹੋ ਜਿਹੇ ਲੋਕ ਨੇ ਇਹੋ ਜਿਹੀਆਂ ਰੂਹਾਂ ਨੇ ਇਹੋ ਜਿਹੇ ਆਗੂ ਨੇ ਜਿਹੜੇ ਹਮੇਸ਼ਾ ਹੀ ਖੇਡਾਂ ਨੂੰ ਭਾਈਚਾਰੇ ਨੂੰ ਅੱਗੇ ਰੱਖਦੇ ਨੇ। ਅਕਾਲ ਪੁਰਖ ਚੜ੍ਹਦੀ ਕਲਾ ਬਖਸ਼ੇ ਤੁਹਾਨੂੰ ਤੰਦਰੁਸਤੀ ਰੱਖੇ। ਤੁਹਾਡੇ ਕੋਲ ਮੈਂ 2 ਸ਼ਬਦ ਪੁੱਛਣਾ ਚਾਹੁੰਦਾ ਕਿਉਂਕਿ ਹਰੇਕ ਬੰਦੇ ਨੂੰ ਕੋਈ ਨਾ ਕੋਈ ਚੀਜ਼ ਅੰਦਰੋਂ ਕਹਿੰਦੀ ਹੁੰਦੀ ਹੈ ਕੁਝ ਕਰਨ ਨੂੰ ਉਹ ਕਿਹੜੀ ਚੀਜ਼ ਹੈ ਜਿਹੜੀ ਤੁਹਾਨੂੰ ਸਾਰਾ ਦਿਨ ਕਰਨੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਗ੍ਰਿਫਤ ਗੁਰਦੁਆਰਾ ਪ੍ਰਬੰਧਕ ਕਮੇਟੀ ਵਧਾਈ ਦੀ ਪਾਤਰ ਹੈ ਕਿ 26ਵਾਂ ਟੂਰਨਾਮੈਂਟ ਜਿਹੜਾ ਸ਼ਹੀਦੀ ਜੋੜ ਮੇਲਾ ਕਹਿ ਲਓ ਇਹ ਕਰਾ ਰਹੇ ਆ ਕਿ ਹਰ ਸਾਲ ਸੰਗਤਾਂ ਦਾ ਇਕੱਠ ਜਿਹੜਾ ਆ ਉਹ ਦਿਨ ਪਰ ਦਿਨ ਵੱਧਦਾ ਜਾਂਦਾ ਹੈ ਤੇ ਇਹਨਾਂ ਲੋਕਾਂ ਨੂੰ ਅਕੋਮੋਡੇਟ ਕਰਨਾ ਉਹਨਾਂ ਦਾ ਖਾਣ ਪੀਣ ਦਾ ਪ੍ਰਬੰਧ ਤੇ ਤੁਸੀਂ ਦੇਖ ਸਕਦੇ ਆ ਕਿ ਕਿੰਨੀਆਂ ਆਪਣੇ ਕੋਲ ਆਪਸ਼ਨਸ ਹੈਗੀਆਂ ਕਿਤੇ ਜੂਸ ਪੀਣਾ ਹੈ ਗੰਨੇ ਦਾ ਰਸ ਪੀਣਾ ਹੈ ਕਿੰਨੀਆਂ ਆਪਸ਼ਨਸ ਆ ਇਹ ਪ੍ਰਬੰਧ ਕਰਨਾ ਕੋਈ ਇੱਕ ਬੰਦੇ ਦਾ ਕੰਮ ਨਹੀਂ ਹੈ ਇਹ ਵਾਹਿਗੁਰੂ ਦੀ ਮਿਹਰ ਹੋਵੇ ਆਪਣੀ ਕਮਿਊਨਿਟੀ ਦੀ ਮਿਹਰ ਆ ਤਾਂ ਹੀ ਇਹ ਸਾਰਾ ਕੁਝ ਹੋ ਰਿਹਾ ਹੈ। ਦੂਜੀ ਗੱਲ ਹੈ ਕਿ ਜਿਹੜਾ ਮਨੋਰਥ ਆ ਇਹਦੇ ਪਿੱਛੇ ਆਪਣਾ ਕਿ ਜਿਹੜਾ ਜੈਨੋਸਾਈਡ ਆਪਣਾ 1984 ਵਿੱਚ ਹੋਇਆ ਸੀ ਉਹਨਾਂ ਸ਼ਹੀਦਾਂ ਨੂੰ ਇੱਕ ਸੱਚੀ ਸ਼ਰਧਾਂਜਲੀ ਆ ਆਪਣੇ ਸਾਰੇ ਉਸ ਚੀਜ਼ ਤੋਂ ਪੀੜਤ ਆ ਚਾਹੇ ਕੋਈ ਦੂਰੋਂ ਜਾਂ ਨੇੜੇ ਆ ਕਿਸੇ ਨਾ ਕਿਸੇ ਨੇ ਕੁਛ ਨਾ ਕੁਛ ਦਵਾਇਆ ਉਸ ਟਾਈਮ ਦੇ ਵਿੱਚ ਇੱਕ ਆਪਣੀ ਸ਼ਰਧਾਂਜਲੀ ਕਹਿ ਲਓ। ਇਸੇ ਕਰਕੇ ਤਕਰੀਬਨ ਪਿਛਲੇ 16 ਸਾਲ ਤੋਂ ਮੈਂ ਨਿਊਜ਼ੀਲੈਂਡ ਤੋਂ ਇਹਨਾਂ ਗੇਮਾਂ ਦੇ ਵਿੱਚ ਹਰ ਸਾਲ ਆਉਂਦਾ ਹਾਂ ਆਪਣੇ ਆਪ ਨਾਲ ਤਕਰੀਬਨ 60 ਤੋਂ 65 ਬੰਦੇ ਲੈ ਕੇ ਆਏ ਆ ਤੇ ਜਿਹੜੇ ਵੀ ਇੱਥੇ ਆਉਂਦੇ ਆ ਅਸੀਂ ਆਪਣਾ ਫਰਜ਼ ਸਮਝਦੇ ਹਾਂ ਕਿ ਜੇ ਐਡਾ ਵੱਡਾ ਉਦਮ ਕਰ ਰਹੇ ਆ ਤੇ ਆਪਣੇ ਵੱਲੋਂ ਬਣਦਾ ਟੈਲੀਫੋਨ ਜੋ ਵੀ ਯੋਗਦਾਨ ਪਾ ਸਕਦੇ ਆ ਉਹ ਪਾਈਏ। ਤੁਹਾਡੇ ਕੋਲ ਬਹੁਤ ਅੱਛੇ ਸਕਿੱਲ ਹੈਗੇ ਆ ਆਸਟ੍ਰੇਲੀਆ ਦੇ ਵਿੱਚ ਬਹੁਤ ਵਧੀਆ ਰਣਜੀਤ ਖਹਿਰਾ ਜੀ ਵਰਗੇ ਜੱਗੀ ਵਰਗੇ ਬਹੁਤ ਫਨਕਾਰ ਹੈਗੇ ਆ ਜਿਹੜੇ ਕਿ ਇਹਨਾਂ ਚੀਜ਼ਾਂ ਨੂੰ ਸਾਂਭੀ ਬੈਠੇ ਆ ਤੇ ਇੰਨੀ ਟੂਰਨਾਮੈਂਟਾਂ ਦੇ ਵਿੱਚ ਕਮੈਂਟਰੀ ਕਰਨੀ ਇੰਨੀ ਕਮਿਊਨਿਟੀ ਨੂੰ ਜਾਣਨਾ ਬਹੁਤ ਵੱਡੀ ਗੱਲ ਆ। ਇੱਕ ਵਾਰੀ ਗ੍ਰੈਸਟ ਵਾਲੀ ਸੰਗਤ ਦੇ ਨਾਂ ਤੇ ਜ਼ਰੂਰ ਤਾੜੀਆਂ ਮਾਰੋ ਪਲੀਜ਼ ਸਾਰਿਆਂ ਨੇ। ਥੈਂਕ ਯੂ ਸਾਰਿਆਂ ਦਾ ਬਹੁਤ ਬਹੁਤ ਐਨਕਰੇਜਮੈਂਟ ਮਿਲਦੀ ਆ ਜਦੋਂ ਤੁਹਾਨੂੰ ਪੋਜ਼ਿਟਿਵ ਫੀਡਬੈਕ ਮਿਲਦੀ ਆ ਨਿਊਜ਼ੀਲੈਂਡ ਵਿੱਚ ਵੀ ਇੱਥੇ ਵੀ
ਇੰਗਲੈਂਡ ਦੀ ਗੱਲ ਹੈ ਕਿ ਸਾਡਾ ਟੂਰਨਾਮੈਂਟ ਵਿੱਚ ਮੈਚ ਚੱਲਦਾ ਸੀ। ਚੱਲਦੇ ਮੈਚ ਵਿੱਚ ਕਮੇਟੀ ਪ੍ਰਾਈਮ ਮਿਨਿਸਟਰ ਨੂੰ ਲੈ ਕੇ ਉਹਨੂੰ ਵਿੱਚ ਲੈ ਕੇ ਆਉਣਾ। ਮੈਂ ਪ੍ਰਾਈਮ ਮਿਨਿਸਟਰ ਨੂੰ ਦਿੱਤਾ ਸੀ ਕਿ ਜਦੋਂ ਮੈਚ ਚੱਲਦਾ ਆ ਜੇ ਆਪਾਂ ਇੱਕ ਪਾਸੇ ਕਹਿੰਦੇ ਗਰਾਊਂਡ 'ਚ ਬੰਦੇ ਨਹੀਂ ਪਾਉਣੇ, ਦੂਜੇ ਪਾਸੇ ਉਹਨੂੰ ਵੀ ਬੁਝਾ ਕੇ ਬਰੀਕ ਕਰ ਰਹੇ ਹਾਂ ਕਿ ਆਹ ਬੰਦੇ ਲਿਆ ਰਹੇ ਹਾਂ। ਤਾਂ ਉਸ ਟਾਈਮ ਦੁੱਖ ਲੱਗਾ ਹੋਊਗਾ, ਪਰ ਬਾਅਦ ਪ੍ਰਾਈਮ ਮਿਨਿਸਟਰ ਨੇ ਮੈਨੂੰ ਕਿਹਾ ਕਿ ਮੈਂ ਹੈਪੀ ਹਾਂ ਕਿ ਤੁਸੀਂ ਮੇਰੇ ਤੋਂ ਸਟਾਰਟ ਕੀਤਾ ਸੀ, ਮੈਂ ਇੰਪਲੀਮੈਂਟ ਕਰਨਾ ਤੇ ਮੈਨੂੰ ਸੇਧ ਮਿਲੀ ਸੀ ਕਿ ਆਪਾਂ ਇਹੋ ਜਿਹੇ ਕੰਮ ਨਾ ਕਰੀਏ ਜਿਹੜਾ ਬਾਹਰ ਬੈਠੇ ਲੋਕੀ ਡਿਸਟਰਬ ਹੋਣ। ਤੇ ਧੰਨਵਾਦ ਸਾਰਿਆਂ ਦਾ। ਟਰਾਈ ਕਰੋ ਗਰਾਊਂਡ ਦੇ ਵਿੱਚ ਸਿਰਫ ਜਿਨ੍ਹਾਂ ਦੀ ਲੋੜ ਆ ਉਹ ਹੀ ਆਉਣ। ਥੈਂਕ ਯੂ, ਧੰਨਵਾਦ ਜੀ। बेटे बाजार वाले बृंदा लाइन लग गया, दोनों दुकान बाजार तक रोड आ जाए। हाँ जी, मैं दोबारा हाँ जी फिर दोबारा एक बार बेनती करता। हाँ जी, मेरा सज्जन को माइक्रोफोन से कहना चाहता था नहीं मैं आ रहा जी, आ रहा है तो आ रहा जब तक टीमां एक बार हाथ मार दी टीमां हाथ मार दोनों टीमां जल्दी के नाल मैदान से आ जाए। सो सोनती है बाबा बीसी दोनों टीमां बेनती भी जल्दी के नाल अपने चेहरे फड़ के मैदान में आ जाए। जब तक टीमां नहीं आए तो जो इतिहास दी गल्लां क्योंकि मैटर से बहुत ज्यादा लिखे कि लिखे ही ना रह जाए, मैंने ये लगता होंगे कदे कदे। सो जोड़ा आप अज दिन मना रहे हैं ये 40 साल सानू स्थापना हो गई है। सानू पता नहीं होना चाहिए कि जी पंजाब के हैंड की जंग हुई है वो कितों शुरू हुई है तो किमें हुई है, इस चीज का भी सानू पता होना चाहिए। ते आनंदपुर साहब का मता सीगा वो तुसीं पढ़ लो नेट के उत्पर होने ते पाया हुआ है। उस आनंदपुर के मते दे विच पंजाब के हक्कां दी गल सी, पंजाब के पाणियां ते पंजाब दा हक होवे। सानू मुफ्त बिजली नहीं चाहिए, सानू आटा मुफ्त नहीं चाहिए, पंजाब के पाणियां दा मुल सानू मिल जाए, पंजाब के पाणियां दा मुल सानू मिल जाए। जब तक टीमां आउणगीआं कुछ इतिहास दीआं गल्लां क्योंकि मैटर ते बहुत ज्यादा लिखिया कि लिखिया ही ना रह जाए, मैनूं ये लगता हुंदा कदे कदे। सो जिहड़ा आपां अज दिन मना रहे हैं ये 40 साल सानूं स्थापना हो गई है। सानूं ये पता भी होना चाहिए कि ये जिहड़ी पंजाब ते हिंद की जंग हुई है वो कित्थों शुरू हुई है ते किवें हुई है, इस चीज़ का भी सानूं पता होना चाहिए। ते आनंदपुर साहब का मता सीगा पनीत वो तुसीं पढ़ लिओ नेट के उपर होण ते पाया होया। उस आनंदपुर के मते दे विच पंजाब के हक्कां दी गल सी, पंजाब के पाणियां ते पंजाब दा हक होवे। सानूं मुफ्त बिजली नहीं चाहिए, सानूं आटा मुफ्त नहीं चाहिए, पंजाब के पाणियां दा मुल सानूं मिल जे, पंजाब के पाणियां दा मुल सानूं मिल जे, पंजाब के खजाने भरे रहने हैं ते बिल असीं आप ही दे सकते हैं। साडे गुरु ने सानू मंगते नहीं बनाया, देन वाले बनाया। वो आनंदपुर साहब का मता जिहड़ी आ इंदिरा ने ठकरा दिता। एक तो उस कारण सीगा ते दूसरा सीगा एक पखंडी बाबा आया, जिन्हें हुण भी बड़े पखंडी बाबे पंजाब च बहुत ज़्यादा है। ओहदा नाम सी गुरबचना। वैसे उन्होंने निरंकारिया कहते सीगे, असी उन्होंने नरकधारिया कहने आ। क्यों नरकधारिया कह रहा मैं, क्योंकि गुरु धन गुरु ग्रंथ साहब महाराज नूं सराहना ला के पैंदा सीगा ते कहंदा सी गुरु कलगियां वाले ने 5 प्यारे साजे आ ते मैं 7 सितारे साजूंगा। ते जदों 13 सिंह गए ਉਹਦਾ ਗੁਰੂ ਦਮ ਬੰਦ कराने ਲਈ ਸਰਕਾਰਾਂ ने ਅੰਮ੍ਰਿਤਸਰ ਸਾਹਿਬ ਦੇ ਵਿੱਚ ਉਹਦਾ ਸਮਾਗਮ ਰੱਖਿਆ ਤੇ 13 ਸਿੰਘ ਜੋ ਗਏ ਉਹਦੇ ਗੁੰਡਿਆਂ ਨੇ 13 ਦੇ 13 ਸਿੰਘ ਸ਼ਹੀਦ ਕਰ ਦਿੱਤੇ। ਉੱਥੋਂ ਇਹ ਜੰਗ ਸ਼ੁਰੂ ਹੋਈ ਤੇ ਉਹ ਨਿਸਾਬ 13 ਸਿੰਘਾਂ ਦਾ ਸਾਨੂੰ ਨਹੀਂ ਮਿਲਿਆ। ਸੋ ਮੈਂ ਇੱਕ ਗੀਤ ਜਿੱਦਾਂ ਗੀਤ ਕਹਿ ਸਕਦੇ ਜਾਂ ਕਲਮ ਦੇ ਰਾਹੀਂ ਉਹ ਚੀਜ਼ਾਂ ਨੂੰ ਤੁਹਾਡੇ ਨਾਲ ਸਾਂਝੀਆਂ ਕਰਨ ਲੱਗਿਆ। ਕਹਿੰਦਾ ਗੁਰਬਚਨ ਨੇ ਗੋਲੀ ਆਣ ਚਲਾਈ, गुरबचन ने गोली आन चलाई, 13 सिंगा शहीदी पाई, ना किते फरियाद हुई सुनवाई। गल 1978 विसाखी दी इत्थों शुरू सी हुई संगत जी,
ਇਹ ਜੰਗ ਜੂਨ 84 ਦੀ ਇੱਥੋਂ ਸ਼ੁਰੂ ਸੀ ਹੋਈ। ਇਹ ਜੰਗ ਜੂਨ 84 ਦੀ। ਕਹਿੰਦਾ ਮਿਲਿਆ ਇਨਸਾਫ ਨਾ ਕਿਸੇ ਵੀ ਦਰ ਤੋਂ, ਬੇਗਾਨੇ ਹੋ ਗਏ ਆਪਣੇ ਘਰ ਤੋਂ, ਗੁੱਸਾ ਹਰ ਇੱਕ ਮਨ ਵਿੱਚ ਛਾਇਆ। ਫਿਰ ਸੰਤ ਜਰਨੈਲ ਸਿੰਘ ਅੱਗੇ ਆਇਆ, ਅਰਦਾਸਾ ਕਰਕੇ ਬੀੜਾ ਉਠਾਇਆ। ਸੋਧਾ ਲਾਉਣਾ ਤੇ ਹੀ ਇੱਥੋਂ ਸ਼ੁਰੂ ਸੀ ਹੋਈ। ਸੰਗਤ ਜੀ ਇਹ ਜੰਗ ਜੂਨ 84 ਦੀ ਇੱਥੋਂ ਸ਼ੁਰੂ ਸੀ ਹੋਈ। ਇਹ ਜੰਗ ਜੂਨ 84 ਦੀ। ਜੇ ਮਿਲ ਜਾਂਦਾ ਇਨਸਾਫ ਬਾਪੂ ਜੀ, ਜੇ ਮਿਲ ਜਾਂਦਾ ਇਨਸਾਫ ਤੇ ਸੁੱਖਾ ਜਿੰਦਾ ਬਣਦੇ ਨਾ। ਜੇ ਨਾ ਹੁੰਦਾ ਸਾਕਾ ਨੀਲਾ ਤਾਰਾ, ਬੇਅੰਤ ਸਿੰਘ ਸਤਵੰਤ ਸਿੰਘ ਵਰਗੇ ਰਫਲਾ ਤਣਦੇ ਨਾ। ਚੁੱਕੇ ਸਿੰਘਾਂ ਨੇ ਚੁਣ ਚੁਣ ਕੇ ਜਿਹੜੇ ਸਿੱਖ ਧਰਮ ਤੋਂ ਆਕੀ ਸੀ, ਇੱਥੋਂ ਸ਼ੁਰੂ ਸੀ ਹੋਈ। ਇਹ ਜੰਗ ਜੂਨ 84 ਦੀ ਇੱਥੋਂ ਸ਼ੁਰੂ ਸੀ ਹੋਈ। ਇਹ ਜੰਗ ਜੂਨ 84 ਦੀ। ਕਹਿੰਦਾ ਜਗਤੂ ਵੈਦਿਆ ਇੰਦਰਾ ਗੁਰਬਚਨਾ, ਜਗਤੂ ਵੈਦਿਆ ਇੰਦਰਾ ਗੁਰਬਚਨਾ, ਸਭ ਦਾ ਲਾਤਾ ਸੋਧਾ ਸੀ। ਸਿੱਖ ਕੌਮ ਨੂੰ ਮਿਲਿਆ ਅਣਖੀ ਸੰਤ ਜਰਨੈਲ ਸਿੰਘ ਵਰਗਾ ਯੋਧਾ ਸੀ। ਜਾਨ ਸੂਰਮਿਆਂ ਤਲੀ ਤੇ ਧਰ ਲਈ, ਨਾਲ ਸਵੇਕ ਸਿੰਘ ਸਾਥੀ ਸੀ। ਇੱਥੋਂ ਸ਼ੁਰੂ ਸੀ ਹੋਈ ਸੰਗਤ ਜੀ ਇਹ ਜੰਗ ਜੂਨ 84 ਦੀ। ਇੱਥੋਂ ਸ਼ੁਰੂ ਸੀ ਹੋਈ ਇਹ ਜੰਗ ਜੂਨ 84 ਦੀ। ਸੋ ਇਹ ਜੰਗ ਜੂਨ 84। ਸਤਿ ਸ੍ਰੀ ਅਕਾਲ। ਬਾਬਾ ਜੀ ਨੇ ਜਕਾਰਾ ਛੱਡਿਆ, ਹੁਣ ਮੈਂ ਜਕਾਰਾ ਛੱਡਦਾ ਤੇ ਗਰਾਊਂਡ ਦਿਲਾ ਦਿਓ। ਬੋਲੇ ਸੋ ਨਿਹਾਲ। ਸੰਤ ਭਿੰਡਰਾਲਿਆਂ ਨੂੰ ਕਿੰਨਾ ਪਿਆਰ ਕਰਦਾ। ਭਿੰਡਰਾਲੇ ਸੰਤਾਂ ਦਾ ਸ਼ੇਰ ਨਵਾਂ ਸੁਣਾਉਣ ਲੱਗਾ। ਇੱਕ ਵਾਰੀ ਸੰਤਾਂ ਦੇ ਨਾਂ ਤੇ ਤਾੜੀ ਜ਼ੋਰਦਾਰ ਮਾਰ ਦਿਓ ਦਾਰਸ਼ੀਰ। ਕਹਿੰਦਾ ਜਦ ਕੋਈ ਮੁਸਤੰਦਾ ਕਿਸੇ ਗਰੀਬ ਦੀ, ਜਦ ਕੋਈ ਮੁਸਤੰਦਾ ਕਿਸੇ ਗਰੀਬ ਦੀ ਇੱਜ਼ਤ ਨੂੰ ਹੱਥ ਪਾਉਂਦਾ ਏ, ਫਿਰ ਇੱਜ਼ਤਾਂ ਦਾ ਰਾਖਾ ਭਿੰਡਰਾਂ ਵਾਲਾ ਸੱਚੀ ਮੁੜ ਮੁੜ ਚੇਤੇ ਆਉਂਦਾ ਏ। ਫਿਰ ਇੱਜ਼ਤਾਂ ਦਾ ਰਾਖਾ ਭਿੰਡਰਾਂ ਵਾਲਾ ਸੱਚੀ ਮੁੜ ਮੁੜ ਚੇਤੇ ਆਉਂਦਾ ਏ। ਜਦ ਗੁਰੂ ਘਰਾਂ 'ਚ ਵੜ ਵੜ ਕੇ ਕੋਈ ਲਾਵੇ ਅੱਗਾ ਬਾਣੀ ਨੂੰ, ਫਿਰ ਸੇਖੀ ਅਪਰਾਧੀ ਦਿਸਣਾ। ਜਦੋਂ ਸਰਕਾਰਾਂ ਦੀ ਹਕਾਨੀ ਨੂੰ ਜਾਬਰ ਹਾਕਮ ਜਦ ਸੰਗਤਾਂ ਤੇ ਡਾਂਗਾਂ ਦਾ ਮੂੰਹ ਨਰਸਾਉਂਦਾ ਏ, ਫਿਰ ਮਰਦ ਸੂਰਮਾ ਭਿੰਡਰਾਂ ਵਾਲਾ ਸੱਚੀ ਮੁੜ ਮੁੜ ਚੇਤੇ ਆਉਂਦਾ ਏ। ਸੱਚੀ ਮੁੜ ਮੁੜ ਚੇਤੇ ਆਉਂਦਾ ਏ। ਕਹਿੰਦਾ ਜਦ 2 ਟਕਿਆਂ ਦਾ ਬਾਂਦਰ, ਜਦ 2 ਟਕਿਆਂ ਦਾ ਬਾਂਦਰ ਕੋਈ ਕੌਮ ਨੂੰ ਆਣ ਮਗਾਰਦਾ ਏ, ਮੈਂ ਆਹ ਕਰ ਦੂੰ, ਮੈਂ ਉਹ ਕਰ ਦੂੰ, ਐਵੇਂ ਫੋਕੀਆਂ ਫੜਾ ਮਾਰਦਾ ਏ। ਰਾਹ ਜਾਂਦਿਆਂ ਦਾ ਬਿਨਾਂ ਗੱਲੋਂ ਕੋਈ ਪੱਗ ਕਿਸੇ ਦੀ ਲਾਉਂਦਾ ਏ, ਫਿਰ ਇੱਜ਼ਤਾਂ ਦਾ ਰਾਖਾ ਭਿੰਡਰਾਂ ਵਾਲਾ ਸੱਚੀ ਮੁੜ ਮੁੜ ਚੇਤੇ ਆਉਂਦਾ ਏ। ਸੱਚੀ ਮੁੜ ਮੁੜ ਚੇਤੇ ਆਉਂਦਾ ਏ। ਜਦ ਗੱਭਰੂ ਪੁੱਤ ਪੰਜਾਬੀਆਂ ਦੇ, ਜਦ ਗੱਭਰੂ ਪੁੱਤ ਪੰਜਾਬੀਆਂ ਦੇ ਮੈਂ ਨਸ਼ਿਆਂ ਵਿੱਚ ਗੁਲਤਾਨ ਵੇਖਾਂ, ਪਿੰਡ ਘੋਲੀਏ ਦਾ ਜਰਨੈਲ ਕਹੇ, ਮੈਂ ਮਰਦੇ ਪੁੱਤ ਜਵਾਨ ਵੇਖਾਂ। ਚਿੱਟੇ ਕੱਪੜਿਆਂ ਵਾਲਾ ਨੇਤਾ ਜਦ ਕੋਈ ਕਾਲਾ ਮਾਲ ਵਿਕਾਉਂਦਾ ਏ, ਫੇਰ ਬਸੰਤ ਸਿਆ ਭਿੰਡਰਾਂ ਵਾਲਾ ਸੱਚੀ ਮੁੜ ਮੁੜ ਚੇਤੇ ਆਉਂਦਾ ਏ। ਸੱਚੀ ਮੁੜ ਮੁੜ ਚੇਤੇ ਆਉਂਦਾ ਏ। ਜੇ ਸੰਤ ਚੇਤੇ ਆ ਰਹੇ ਆ ਤੇ ਕਰੀ ਤਾੜੀ ਜ਼ੋਰਦਾਰ ਮਾਰ ਦਿਓ ਦਾਰਸ਼ੀਰ। ਬਹੁਤ ਬਹੁਤ ਧੰਨਵਾਦ। ਟੀਮਾਂ ਆ ਗਈਆਂ, ਹੁਣ ਆਪਾਂ ਮੈਚ ਦੇਖੀਏ, ਫੇਰ ਮੇਰੀ ਵਾਰੀ ਆ ਜਾਣੀ ਆ, ਫੇਰ ਭਰਾਸ ਕਰਦੇ ਆਪਾਂ। ਹੈਲੋ, ਮੇਰੀ ਬੇਨਤੀ ਹੈ ਜੀ, ਦੋਨੋਂ ਟੀਮਾਂ ਦੇ 2-2 ਬੰਦੇ ਗਰਾਊਂਡ ਦੇ ਵਿੱਚ ਹੋਣ। ਬਾਕੀ ਜਿਨ੍ਹਾਂ ਦੀ ਕੋਈ ਡਿਊਟੀ ਨਹੀਂ ਹੈ ਉਹ ਕਿਰਪਾ ਕਰਕੇ ਗਰਾਊਂਡ ਦੇ ਵਿੱਚੋਂ ਬਾਹਰ ਹੋ ਜਾਣ ਤੇ ਵਧੀਆ ਗੱਲ ਹੈ, ਕਿਉਂਕਿ ਸਾਰਿਆਂ ਨੂੰ ਫਿਰ ਕਬੱਡੀ ਦਾ ਸਵਾਦ ਆ ਜਾਂਦਾ ਜਿਹੜੇ ਦੇਖਣ ਦੇ ਲਈ ਆਏ ਹੈ। ਸੋ ਕਿਰਪਾ ਕਰਕੇ ਜਿਹੜੇ ਵੀਰਾਂ ਦੀ ਕੋਈ ਗਰਾਊਂਡ ਦੇ ਵਿੱਚ ਡਿਊਟੀ ਨਹੀਂ ਹੈ ਉਹ ਗਰਾਊਂਡ ਦੇ ਵਿੱਚੋਂ ਬਾਹਰ ਚਲੇ ਜਾਣ। ਗੁੱਸਾ ਨਾ ਕਰੇ ਕੋਈ, ਬਸ ਇਹ ਸਾਡੀ ਮਜਬੂਰੀ ਹੈ, ਕਿਉਂਕਿ ਸਾਰਿਆਂ ਨੂੰ ਕਬੱਡੀ ਦਿਸਣੀ ਚਾਹੀਦੀ ਹੈ। ਇੰਨੀ ਕੁ ਸਾਡੀ ਬੇਨਤੀ ਜ਼ਰੂਰ ਪ੍ਰਵਾਨ ਕਰਿਓ। ਮੈਚ ਇੱਕ ਪਾਸੇ ਟੀਮ ਜਿਹੜੀ ਖੇਡੇਗੀ ਬਿੱਟੂ ਦਗਾਲ ਕਬੱਡੀ ਕਲੱਬ ਦੀ, ਮੇਰੇ ਵੀਰੋ ਵੱਡੀ ਟੀਮ ਹੈ, ਕਬੱਡੀ ਫੈਡਰੇਸ਼ਨ ਆਫ ਆਸਟ੍ਰੇਲੀਆ ਦੀ ਵੱਡੀ ਟੀਮ ਹੈ, ਪਿਛਲੇ 3 ਸਾਲਾਂ ਤੋਂ ਹਿੱਸਾ ਬਣੀ ਹੋਈ ਹੈ। ਖੱਬੇ ਪਾਸੇ ਚਲੀ ਗਈ ਹੈ ਜਿੱਧਰ ਗੁਰੂ ਕਾ ਲੰਗਰ ਚੱਲ ਰਿਹਾ ਹੈ।
ਇੱਥੋਂ ਦੇ ਮੇਰਾ ਖਿਆਲ ਆ ਵੀ ਸਾਰੇ ਮੁੰਡੇ ਇੱਥੋਂ ਦੇ ਜੰਮੇ ਜਾਏ ਆ ਜਿਹੜੇ ਇਸ ਟੀਮ ਦਾ ਹਿੱਸਾ ਨੇ। ਮੇਰਾ ਖਿਆਲ ਆ ਨਿਸ਼ਾਨ ਸਾਰੇ ਤਕਰੀਬਨ ਜ਼ਿਆਦਾਤਰ ਜਿਹੜੀ ਬਹੁਤਾਤ ਹੈ ਉਹ ਇੱਥੋਂ ਦੇ ਬੌਰਨ ਬੱਚਿਆਂ ਦੀ ਇਸ ਟੀਮ ਦੇ ਵਿੱਚ ਖੇਡ ਰਹੇ ਆ ਮੁੰਡੇ। ਤੇ ਵੱਡੀ ਗੱਲ ਹੈ ਵੀ ਜਿਹੜੇ ਮੁੰਡੇ ਇੱਥੋਂ ਦੇ ਜੰਮ ਪਲ ਹੋ ਕੇ ਮੇਰੇ ਵੀਰੋ ਇੰਡੀਆ ਤੋਂ ਜਿਹੜੇ ਪ੍ਰੋਫੈਸ਼ਨਲ ਪਲੇਅਰ ਆ ਉਹਨਾਂ ਦੇ ਨਾਲ ਭਿੜਨਾ ਵੱਡੀ ਗੱਲ ਹੈ। ਖੇਡਣਾ ਹੀ ਵੱਡੀ ਗੱਲ ਹੈ ਪਰ ਭਿੜ ਰਹੇ ਆ ਵੱਡੀ ਗੱਲ ਹੈ। ਗੋਲ ਜਿਹਾ ਦਾਇਰਾ ਵਿੱਚ ਹੰਦੇ ਤੋਂ ਦਿਸਦੇ ਚੜ ਜਾਂਦਾ ਚਾਹ ਜਦ ਖਿਡਾਰੀ ਵਿੱਚ ਦਿਸਦੇ ਬਾਰੇ ਜਾਵਾਂ ਜੀ ਨੇ ਕਾੜੇ ਦੀ ਕੱਢੀ ਖੇਡਣੀ ਕਬੱਡੀ ਯਾਰੋ ਖੇਡਣੀ ਕਬੱਡੀ ਕਈਆਂ ਅਜੇ ਖੇਡਣੀ ਤੇ ਕਈਆਂ ਖੇਡ ਛੱਡੀ। ਓਕੇ ਲਓ ਮੈਚ ਦੋਨੋਂ ਟੀਮਾਂ ਦੇ ਦਰਮਿਆਨ ਸਿਰੇ ਦਾ ਮੇਰੇ ਵੀਰੋ। ਜਿਹੜੇ ਪਿੰਡ ਦੇ ਫਿਰੋਜ਼ ਖਾਨ ਨੇ ਗਾਇਆ ਕਿ ਨਵੇਂ ਆਏ ਆ ਪੰਜਾਬ ਤੋਂ ਹੁਣੇ ਆਏ ਆ ਪੰਜਾਬ ਤੋਂ ਹੌਲੀ ਕਰਾਂਗੇ ਤਰੱਕੀਆਂ। ਉਹਦੇ ਪਿੰਡ ਦਾ ਧਲੇਰ ਦੀ ਧਰਤੀ ਦਾ ਗੁਰੀ ਪਹਿਲੀ ਡੇਢ ਵਾਲੀ ਕਬੱਡੀ ਪਾਉਣ ਦੇ ਲਈ ਤਿਆਰ ਹੈ। 4 ਜਾਫੀ ਤਿਆਰ ਨੇ ਪਰਲੀ ਕੰਨੀ ਤੇ ਉਪਲਾਂ ਦਾ ਮੁੰਡਾ ਜੱਸੀ ਹੈ ਨਾਲ ਨਿਸ਼ਾਨ ਸਿੰਘ ਤੇ ਨਾਲ ਜੱਸਾ ਢਿੱਲੋਂ ਹੈ ਤੇ ਅਰਲੀ ਕੰਨੀ ਤੇ ਕੰਗ ਹੈ ਮੇਰੇ ਵੀਰੋ। ਹੁਣ 4 ਜਾਫੀਆਂ ਦੇ ਵਿੱਚੋਂ ਕੌਣ ਪਹਿਲੀ ਕਬੱਡੀ ਤੇ ਗੱਲ ਕਰੇਗਾ ਵੱਖਰੀ ਇਹ ਗੱਲ ਸਮੇਂ ਦੀ ਹੈ। ਇੱਕ ਪਾਸੇ ਟੀਮ ਡ੍ਰੀਮਲੈਂਡ ਵਾਲੇ ਰਣਦੀਪ ਤੇ ਰਾਮਦੀਪ ਸਿੱਧੂ ਹੁਣਾਂ ਦੀ ਅਤੇ ਗੁਰੀ ਧਲੇਰ ਵਾਲੇ ਨੇ ਪਹਿਲੀ ਕਬੱਡੀ ਪਾ ਦਿੱਤੀ ਹੈ ਤੇ 4 ਜਾਫੀ ਤਿਆਰ ਨੇ। ਹੁਣ ਚਾਰਾਂ ਦੇ ਵਿੱਚੋਂ ਕੌਣ ਗੁੱਟ ਫੜਦਾ ਕੌਣ ਲੱਤੀ ਲੱਗਦਾ ਇਹ ਗੱਲ ਸਮੇਂ ਦੀ ਹੈ ਪਰ ਪਹਿਲੀ ਪਾ ਕੇ ਡੇਢ ਵਾਲੀ ਕਬੱਡੀ ਨੌਜਵਾਨ ਇੱਕ ਲੱਖਾਂ
ਇੱਕ ਖੁਰਦ ਹੈ। ਆਓ ਪਿੰਦਰੀ ਦੇ ਪਿੰਡ ਦਾ, ਕੀਤੇ ਦੇ ਪਿੰਡ ਦਾ ਮੇਰੇ ਵੀਰੋ ਕਿੰਦਾ ਕਬੱਡੀ ਪਾ ਰਿਹਾ ਹੈ। ਆਓ ਸਾਹਮਣੇ ਕਹਿੰਦੇ ਕਿੰਦੋਂ ਦੀ ਕਬੱਡੀ ਪੈ ਰਹੀ ਹੈ। ਬੱਧਨੀ ਕਲਾ, ਬੱਧਨੀ ਖੁਰਦ, ਵੀਰ ਬੱਧਨੀ, ਬੱਧਨੀ ਜੈਮਲ ਸਿੰਘ, ਬੱਧਨੀ ਗੁਲਾਬ ਸਿੰਘ, ਬੱਧਨੀ ਹੋਈ ਪਈ ਹੈ ਪੰਜਾਬ ਦੇ ਵਿੱਚ। ਬੜਾ ਸੋਹਣੇ ਨੌਜਵਾਨ ਫਿਰ ਉਸ ਵੇਲੇ ਕਹਿੰਦੇ ਕਬੱਡੀ ਪਾ ਰਿਹਾ ਹੈ। ਦੀਪਗੜ੍ਹ ਦਾ ਕਹਿੰਦੇ ਲੰਮੂ ਨੌਜਵਾਨ ਇੱਕ ਟੋਲੀ ਦੇ ਨਾਲ ਕਹਿੰਦੇ ਗਮਰੂ ਲੰਬੜ ਮੰਡੀਆਂ ਦੀ ਧਰਤੀ ਨਾਲ ਆ ਕਹਿੰਦੇ ਜ਼ਿਲ੍ਹੇ ਬਰਨਾਲੇ ਦਾ ਨੌਜਵਾਨ ਉਸ ਵੇਲੇ ਆਓ ਟਾਈ ਕਰਦਾ ਮੇਰੇ ਮਿੱਤਰੋ। ਜ਼ਿੰਦਗੀ ਦਾ ਕਿਉਂਕਿ ਪਲੇਅਰਾਂ ਦੀ ਕਹਿੰਦੇ ਜ਼ਿੰਦਗੀ ਬਣਾਈ ਹੈ ਇਹ ਕਿਸੇ ਨੂੰ ਮਾਣ ਦਿੱਤਾ ਦਿਲੋਂ ਬਣਾਵਾ ਨੇ ਬਰਾਬਰ ਕਹਿੰਦੇ ਉਸ ਵੇਲੇ ਫਿਰ ਕਬੱਡੀ ਪੈ ਰਹੀ ਹੈ। ਪ੍ਰਬੰਧਕਾਂ ਦਾ ਬਹੁਤ ਧੰਨਵਾਦ ਇੱਥੋਂ ਦੀ ਮੈਨੇਜਮੈਂਟ ਦਾ, ਨਾਲ ਕਹਿੰਦੇ ਗੁਰੂ ਘਰ ਦੇ ਸੇਵਾਦਾਰਾਂ ਦਾ, ਕਮੇਟੀ ਦਾ, ਗ੍ਰਿਫਤਾਰਾਂ ਨੇ ਕਹਿੰਦੇ ਬਹੁਤ ਵੱਡੀ ਮਿਹਨਤ ਕੀਤੀ ਹੈ। ਉਧਰ ਕਹਿੰਦੇ ਲੰਗਰ ਪ੍ਰਸ਼ਾਦਾ ਚੱਲ ਰਿਹਾ, ਕਹਿੰਦੇ ਚਾਹ ਦੇ ਲੰਗਰ ਲੱਗ ਰਹੇ ਆ ਤੇ ਟੱਕੂ ਬਰੇ ਆ ਰਿਹਾ ਜਦੋਂ ਪਕੌੜਿਆਂ ਦੀ ਮਹਿਕ ਆਉਂਦੀ ਆ ਨਾ ਤੇ ਸਵਾਦ ਹੀ ਵੱਖਰਾ ਹੈ। ਉਹ ਮੇਰਾ ਪਰਮਾਤਮਾ ਦੀ ਲਓ ਕਬੱਡੀ ਮੇਰੇ ਵੀਰੋ ਰਾਏਕੋਟ ਦਾ ਇਲਾਕਾ ਪੰਜਾਬੀ ਵੀਰੋ ਆ ਮੁੰਡੇ ਦਾ ਬੁਰਜ ਲਿੱਟਾਂ ਪਿੰਡ ਹੈ। ਬੁਰਜ ਨਕਲੀਆਂ ਵੀ ਉਸੇ ਇਲਾਕੇ ਦੇ ਵਿੱਚ ਪੈਂਦਾ, ਬੁਰਜ ਫਰੋੜ ਬਠਿੰਡੇ ਜ਼ਿਲ੍ਹੇ 'ਚ ਪੈਂਦਾ, ਪਰ ਇਹਦਾ ਨੂਰਪੁਰੇ ਦੇ ਕੋਲ ਪਿੰਡ ਲਿੱਟਾਂ ਵਾਲਾ ਰਵੀ ਪਾ ਕੇ ਕਬੱਡੀ ਵਾਪਸ ਗਿਆ। ਫੈਡਰੇਸ਼ਨ ਦਾ ਮੇਰੇ ਵੀਰੋ ਸੀਜ਼ਨ ਬਹੁਤ ਸੋਹਣਾ ਖੇਡਿਆ, ਫੈਡਰੇਸ਼ਨ ਦਾ ਸੀਜ਼ਨ ਬਹੁਤ ਸੋਹਣਾ ਖੇਡਿਆ। ਲਓ ਅਗਲੀ ਕਬੱਡੀ ਮੈਦਾਨ ਦੇ ਵਿੱਚ ਪਤਲਾ ਪਤੰਗ ਜਿਹਾ ਦੂਜੇ ਪਾਸੇ ਜ਼ਿਲ੍ਹੇ ਬਰਨਾਲੇ ਦੇ ਪਿੰਡ ਦਾ ਮੇਰੇ ਵੀਰੋ ਦੀਪਗੜੀਆ ਨੰਨੂ ਹੈ। ਮੁਕਾਬਲਾ ਸਖਤ ਹੈ। ਪੁਆਇੰਟ ਦਾ ਵਾਧਾ ਨੌਜਵਾਨ ਨੇ ਆਪਣੀ ਟੀਮ ਦੇ ਹਿੱਸੇ ਕਰ ਦਿੱਤਾ ਹੈ। ਹਰਮਨ ਹੁੰਦਲ ਹੋਣਾ ਦਾ, ਮੁਬਾਰਕਪੁਰੀਏ ਪਿੰਡੂ ਦਾ, ਰਣਵੀਰ ਸਿਡਨੀ ਦਾ ਤੇ ਗੈਰੀ ਬ੍ਰਿਸਬੇਨ ਦਾ, ਅਜੇ ਤੇ ਅਮਿਤ ਚੌਧਰੀ ਹੁਣ ਰੋਬੀ ਚੌਧਰੀ ਦਾ, ਕੁਲਤਰਨ ਦਿਆਲਾ ਤੇ ਹਰਸ਼ ਦਿਆਲਾ ਦਾ ਵੱਡਾ ਯੋਗਦਾਨ। ਬਿੱਟੂ ਦਗਾਲ ਉਸ ਮਹਾਨ ਖਿਡਾਰੀ ਦੀ ਯਾਦ ਦੇ ਵਿੱਚ ਵੱਡੀ ਇਹ ਟੀਮ ਹੈ। ਜੱਸਾ ਟੁੱਟ ਕੇ ਲੱਗਿਆ, ਆਓ ਜੋਗੇ ਦੇ ਨਾਲ ਮੁਕਾਬਲਾ, ਪਰ ਮੇਰੇ ਵੀਰੋ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਤੂਤ ਪਿੰਡ ਆ ਮੁੰਡੇ ਦਾ ਜੋਬਨ ਨੇ ਟਰਾਈ ਕੀਤੀ ਹੈ। ਜੋਬਨ ਤੂਤ ਪਿੰਡ ਦਾ ਕੋਸ਼ਿਸ਼ ਕਰ ਰਿਹਾ ਹੈ ਪਰ ਪੁਆਇੰਟ ਜਿਹੜਾ ਧਾਵੀ ਦਾ ਹੈ। ਪੁਲਾਰ ਪਿੰਡ ਦਾ ਮੁਨਸ਼ੀ ਆ ਗਿਆ ਅਮਰੀਕ ਗੱਲ ਦੇ ਵਿੱਚ ਮੁੰਡੇ ਦੇ ਗਾਨੀ ਨੱਚਦੀ ਆ, ਗਾਨੀ ਨੱਚਦੀ ਆ। ਉਹ ਸਾਹਮਣੇ ਕਹਿੰਦੇ ਗਾਨੀ ਟੱਕਦੀ ਆ, ਉਹ ਗਾਨੀ ਟੱਕਦੀ ਆ ਤੇ ਕਹਿੰਦੇ ਨੌਜਵਾਨ ਮੁਨਸ਼ੀ ਆ ਪੁਲਾਰ ਪਿੰਡ ਵਾਲਾ ਜਿਹਨੇ ਲੁਧਿਆਣੇ ਵਾਲਾ ਕਹਿੰਦੇ ਕਬੱਡੀ ਪਾ ਰਿਹਾ। ਮੈਨੂੰ ਲੱਗਦਾ ਗੱਲ ਹੋਰ ਮਦਨ ਗੋਪਾਲ ਬੋਪਾ ਰਾਵਾ ਵਾਲਾ ਦੋ ਅੱਖਾਂ ਦੇ ਦੋਨੇ ਜੋੜੇ ਭਰਾਵਾਂ ਵਰਗੀਆਂ ਤੇਜ ਨੇ। ਸੀਸੀਟੀਵੀ ਚੱਕੋਦਾਰੀ ਚੱਲ ਰਹੀ ਆ। ਉਧਰ ਕਹਿੰਦੇ ਇੰਦਰਪਾਲ ਬਾਜਵਾ ਆਇਆ ਹੋਇਆ ਮੰਗਲੰਦੀਆਂ ਦੇ ਸੰਦੀਪ ਦੇ ਕਹਿੰਦੇ ਪੁਰਾਣੇ ਸਾਥੀਆਂ ਦੇ ਵਿੱਚ ਇੱਕ ਹੈ। ਉਹਦੇ ਸਵਰ ਸਿੰਘ ਸਕੂਲ ਨੇ ਆਖਿਆ ਸੀਗਾ ਕਿ ਮੇਰੇ ਤਿੰਨ ਹੀ ਮੇਰੇ ਚਾਰ ਪੁੱਤ ਹੈ, ਇੰਦਰਪਾਲ ਮੇਰਾ ਚੌਥਾ ਪੁੱਤ ਹੈ, ਇਹਦੇ ਇੰਦਰਪਾਲ ਮਾਨ ਹੋਣਾ ਚਾਹੀਦਾ। ਨਾਲ ਕਹਿੰਦੇ ਲੱਕੀ ਹੈ ਸੁਣਵਾ ਵਾਲਾ, ਉਹ ਧੰਨਵਾਦ ਸਾਰੇ ਭਰਾਵਾਂ ਦਾ। ਇੰਦਰ ਕਹਿੰਦੇ ਭੱਟੀ ਨੌਜਵਾਨ ਦਾ ਆਓ ਕਿੱਧਰ ਹੈ ਕਬੱਡੀ ਪੈਂਦੀ ਆ। ਬਾਪੂ ਬੈਠਾ ਹੌਸਲਾ, ਬਾਪ ਦਾ ਹੌਸਲਾ ਬਹੁਤ ਵੱਡਾ ਹੁੰਦਾ ਹੈ ਪਰ ਮੈਨੂੰ ਲੱਗਦਾ ਗੱਲ ਹੋਰ ਤੋਂ ਹੋਰ। ਇੱਧਰ ਕਹਿੰਦੇ ਰਾਹ ਬੰਦ ਕਰਕੇ ਨੌਜਵਾਨ ਨੇ ਇੱਕ ਤਗੜਾ ਜੱਫਾ ਲਾ ਕੇ ਗੱਭਰੂ ਦੇ ਬੱਲੇ ਵੱਲੇ ਕਰਵਾਈ ਹੈ। ਮੈਨੂੰ ਲੱਗਦਾ ਪਾਣੀ ਸਿਰ ਤੋਂ ਲੰਘਦਾ ਲੱਗਦਾ ਭਾਈ। ਅਗਲੀ ਕਬੱਡੀ ਪਾ ਦਿੱਤੀ ਹੈ। ਮੇਰੀ ਬੇਨਤੀ ਆ ਅਗਲੀਆਂ ਟੀਮਾਂ ਬਾਬਾ ਬੰਦਾ ਸਿੰਘ ਬਹਾਦਰ ਕਬੱਡੀ ਕਲੱਬ ਤੇ ਮੈਚ ਮੇਰੇ ਵੀਰੋ ਖੇਡਿਆ ਜਾਣਾ। ਤੀਰਥ ਜੀ ਜਰਨੈਲ ਹਰੀ ਸਿੰਘ ਨਲਵਾ ਕਬੱਡੀ ਕਲੱਬ ਜਾਂ ਬਾਬਾ ਦੀਪ ਸਿੰਘ ਸ਼ਹੀਦ ਬਾਬਾ ਬੰਦਾ ਸਿੰਘ ਜੀ ਬਹਾਦਰ, ਬਾਬਾ ਬੰਦਾ ਸਿੰਘ ਜੀ ਬਹਾਦਰ ਤੇ ਜਰਨੈਲ ਹਰੀ ਸਿੰਘ ਨਲਵਾ ਕਬੱਡੀ ਕਲੱਬ। ਬਾਬਾ ਬੰਦਾ ਸਿੰਘ ਤੇ ਬਾਬਾ ਬੰਦਾ ਸਿੰਘ ਜੀ ਬਹਾਦਰ ਕਬੱਡੀ ਕਲੱਬ ਦੋਨੋਂ ਟੀਮਾਂ ਦਾ ਮੈਚ ਹੈ। ਦੋਨੋਂ ਮੁੰਡਿਆਂ ਦੇ ਜੂੜਿਆਂ ਤੇ ਚਿੱਟੇ ਰਮਾਲ ਨੇ ਕਰਦੇ ਕਮਾਲ ਨੇ। ਆਓ ਰਾਜਾ ਤੇ ਲੰਬਰ ਤੇ ਰਾਜਾ ਡੀ ਦੇ ਦਰਮਿਆਨ ਮੁਕਾਬਲਾ ਹੈ। ਡੀ ਦੇ ਦਰਮਿਆਨ ਮੁਕਾਬਲਾ ਹੈ ਮੇਰੇ ਵੀਰੋ ਪਰ ਪੁਆਇੰਟ ਦਾ ਵਾਧਾ ਨੌਜਵਾਨ ਧਾਵੀ ਨੇ ਆਪਣੀ ਟੀਮ ਦੇ ਹਿੱਸੇ ਕਰ ਦਿੱਤਾ। ਦੀਪਗੜ੍ਹ ਪਿੰਡ ਆ ਗਿਆ ਅਮਰੀਕ ਪਿੰਡ ਦਾ ਲਾਲਾ ਤਗੜੀ ਕਬੱਡੀ ਖੇਡਦਾ ਰਿਹਾ ਹੈ। ਦੀਪਗੜ੍ਹੀਆ ਮੁੰਡਾ ਬਰਨਾਲੇ ਜ਼ਿਲ੍ਹੇ ਵਾਲਾ ਕਬੱਡੀ ਪਾ ਰਿਹਾ ਹੈ। ਲਓ ਬਰਨਾਲੇ ਜ਼ਿਲ੍ਹੇ ਦੇ ਦੀਪਗੜ੍ਹ ਪਿੰਡ ਦਾ ਮੱਜੂਕਿਆਂ ਦੇ ਇਲਾਕੇ ਦਾ ਖਿਡਾਰੀ ਕਬੱਡੀ ਪਾ ਕੇ ਵਾਪਸ ਆਇਆ ਹੈ। ਦੀਪਗੜ੍ਹ ਨੰਨੋ ਕੇ ਮੋਟਰ ਮਿੱਤਰਾਂ ਦੀ ਚੱਲ ਬਰਨਾਲੇ ਨੂੰ ਚੱਲੀਏ। ਮੋਟਰ ਮਿੱਤਰਾਂ ਦੀ ਕੁਲਾਲਾ ਵਾਲਾ ਮੁਨਸ਼ੀ ਪਹਿਲਾਂ ਵੀ ਮੈਚ ਦੇ ਵਿੱਚ ਲਗਾਤਾਰ ਕਬੱਡੀਆਂ ਪਾ ਗਿਆ ਹੈ, ਹੁਣ ਵੀ ਲਗਾਤਾਰ ਕਬੱਡੀਆਂ ਪਾ ਰਿਹਾ ਹੈ। ਪੰਜਾਬ ਦੀ ਮੇਰੇ ਵੀਰੋ ਜਵਾਨੀ ਖੇਡ ਰਹੀ ਹੈ।
ਸ਼ੂਸ਼ਕ ਦਾ ਫੂਲਾ ਅੱਗੇ ਆ ਕੇ ਮੁਕਾਬਲਾ ਕਰ ਰਿਹਾ ਹੈ। ਮੁਨਸ਼ੀ ਤੇ ਫੂਲੇ ਦੇ ਦਰਮਿਆਨ ਹੱਥ ਜੋੜੀ ਹੋਈ ਹੈ, ਪਰ ਪੁਆਇੰਟ ਦਾ ਵਾਧਾ ਮੁਨਸ਼ੀ ਨੇ ਆਪਣੀ ਟੀਮ ਦੇ ਹਿੱਸੇ ਕਰ ਦਿੱਤਾ ਹੈ। ਇੱਕ ਪਾਸੇ ਟੀਮ ਬਿੱਟੂ ਦਗਾਲ ਕਬੱਡੀ ਕਲੱਬ ਹੈ, ਦੂਜੇ ਪਾਸੇ ਟੀਮ ਸਿਡਨੀ ਦੀ ਯੂਥ ਕਬੱਡੀ ਕਲੱਬ ਬੁਰਜ ਲਿੱਤਾਂ ਵਾਲੇ ਰਵੀ ਦੀ ਕਬੱਡੀ ਹੈ। और रवि कहते बुर्ज लिट्टा वाला कबड्डी पा रहे हैं। सरदार अमरजीत सिंह जी बरूदी साहब कहने ही है भी आह नौजवान ने साडे पिंडां दा मान वधाया है, जिहड़े कहने साडे पिंड चमकन लाए है। बुर्ज लिट्टा वाला रवि नौजवान फिर कहते कबड्डी पा रहे सुखिया धक्के भाई ये नौजवान धक्के बज रहे नौजवान बहुत बड़ी मेहनत की है प्रबंधकों ने, क्योंकि जो भी सोहना लगा परमात्मा की धरती के उपर जो शहीदी मनाए जाते हैं वो शहीदी मेले पहला हाफ हो गया जी, पहला हाफ दस पॉइंट है जेडे सिडनी की यूथ कबड्डी क्लब सिडनी दे है, ते 20.5 पॉइंट है जेडे बिट्टू दगाल कबड्डी क्लब दे है। 20.5 ते 10 उधर न्यूजीलैंड की टीम के लिए बड़ी सपोर्ट दे के लिए भी हरप्रीत सिंह जिन्होंने का रायसर पिंड है उत्थे जग्गी रामू वाला जिन्होंने भी मुबारक भेजी भी अपनी टीम जी चोटी की टीम बन के गई है। दिलों धन्यवाद है। इधर अजय होनी वीर ने मैनू लगता बिंदु भी पुज सके आया बिंदु आया है, बिंदु का भी धन्यवाद है। उधर साढ़े रमेश रोडा जी वड्डिया शख्सियत है सरदारियां कह लो जो कोई सिंह दिसता है तो चाह चढ़ जाता है। जिन्हें पहला म्यूजिकल चेयर हुई भैनों ने पंजाबी पहरावे खुशी होती है क्योंकि पंजाबी पहरावा तो जो कोई सिंह दस्तार का कोई सामने खड़ता कोई फिर गल जी होर तो होर ही पै गई है जग्गी वाले मेरे वीरो सिन्नू भट्टी ने कबड्डी पा दी है। प्रदीप भट्टी का मुंडा है, दूजे पासे फूला शूशक वाला है, एक पासे मुंडा पंजाब का जम्मिया जाया है, दूजे पासे मुंडा सिडनी का बॉर्न है। पाके कबड्डी वापस आया है, पाके कबड्डी वापस आया जोगा गुंडू मुंडे का मेरे वीरो घोड़ा भी वाधू मास पिंड से नहीं दिंदा है, दौड़े भी देखने वाले है, लत्तां भी देखने वाली है, खुच्चां भी देखने वाली है, कला कला मसल मुंडे का झाकदा पिंड दे विचों जोगी ने कबड्डी बन के पा दी है। चारां दे विच मैं देखदा भी 2 नंबर तो जस्सी उप्पल ने ट्राई की है, पर पॉइंट जिहड़ा जोगा नवे शहर वाला दुआबे वाला अपनी टीम के हिस्से जोड़ चुके हैं। पॉइंट जिहड़ा धावी का है अभी अमरीका वाली सिडनी की यूथ की टीम के वाली सारे कहते भट्टी कबड्डी पा रहा जब भट्टी ने कबड्डी पाई तो बापू ने जेल के मोबाइल फोन कर कैमरा फ्रंट चालू कर रहा है भी अज पुत खेड रहा है बार विधायकों के नाम उच्चा हो जाता है, मापिया का खानदान का नाम उच्चा हो जाता है। इधर कहते रोज किसी ने पूछा भी तू अपने आप को कमजोर कदों महसूस करता है तो तकड़ा कदों महसूस करता है कहना जो बापू का हथ मेरे मोढे से होंगे फिर मैनू लगता भी दुनिया वर्गा कोई नहीं है मेरे बच्चे, पर जो बापू मोढे तो हथ चक लेंदा वर्गा कमजोर भी दुनिया के नहीं है क्योंकि मावा पुत को गोदी चक लेंदियां भी जिथों तक मैं नहीं हाँ मेरा पुत बैठे तो कहने बापू पुत की मोढे चक लेंदा सोच के भी जिथों तक मैं ना उदू अगे तक मेरा पुत बैठे उदू अगे तक मेरा पुत बैठे और सामने करी है बड़ी सारा बदनी वाले किले की कबड्डी है। एक बिहारीपुरिया किंदा अपने समय का बहुत तगड़ा धावी होया है, एक किंदा तुहाडे सामने कबड्डी पे है, दूजे पासे माझे के सोल पिंड का करन कोशिश कर रहा है, पर पॉइंट जिहड़ा किंदे ने अपनी टीम के हिस्से जोड़ दिता है। पतंग मुंडा 17-18 साल के लागे करके उम्र होगी, उच्चा लम्मा कद है चोबर का, हुण चारां दे विचों शूशक का फूला पै गया टुट के, फड़ी हुई बाह मेरे पंजाबी वीरो समा बीतदा जा रहा है, गिरफती ग्राउंड है, गुट फड़िया गया, नजारा खेड कबड्डी का, ताड़ियां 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 मारो मेरे वीरो आ मुंडे दे लिए
ਜਿਗਰਾ ਹੀ ਵੱਡਾ ਯਾਰ, ਐਡੇ ਮੱਲਾਂ ਤੇ ਕਬੱਡੀਆਂ ਪਾਉਣੀਆਂ, ਇੱਥੇ ਜੰਮ ਪਲ ਕੇ ਖੇਡਣੀ ਮੇਰੇ ਵੀਰੋ ਵੱਡੀ ਗੱਲ ਹੈ। ਇਹਨਾਂ ਮੁੰਡਿਆਂ ਤੇ ਕਬੱਡੀਆਂ ਪਾਉਣੀਆਂ, ਜੋਗਾ ਸਾਹਮਣਾ ਵਾਲਾ ਆ ਗਿਆ ਅਮਰੀਕ। ਆਓ ਸਾਹਮਣੇ ਕਹਿੰਦੇ ਕਬੱਡੀ ਪੈ ਰਹੀ ਹੈ, ਉਹ ਤੇ ਕਹਿੰਦੇ ਉਦਯੋਗ ਦੀ ਖਬਰ ਕੰਨਾਂ ਦੇ ਵਿੱਚ ਪਈ ਹੈ। ਕੱਲ ਨੂੰ ਕਹਿੰਦੇ ਯਾਰੋ ਵੀ ਭੱਜੇਗਾ ਮੇਰੇ ਮਿੱਤਰੋ, ਕੱਲ ਨੂੰ ਯਾਰੋ ਵੀ ਪਰਮਾਤਮਾ, ਕੱਲ ਨੂੰ ਕਹਿੰਦੇ ਖੜਕਾ ਬੰਦ ਹੋਣਾ, ਦੇਖੀ ਚੱਲੋ ਬਣਦਾ ਕੀ ਹੈ, ਦੇਖੀ ਚੱਲੋ ਬਣਦਾ ਕੀ ਹੈ। ਅੱਜ ਤੋਂ ਪਹਿਲਾਂ ਹੋਣਾ, ਅੱਜ ਤੋਂ ਪਹਿਲਾਂ ਹੋਣਾ ਕਿ ਉੱਥੇ ਜੱਫੇ ਲੱਗ ਨੇ, ਚੋਟੀ ਬੱਕਰੀ ਬਦਾਮ ਖਾ ਕੇ ਮਨ ਵੀ ਲੜੀ, ਥੋੜਾ ਟਾਈਮ ਠਹਿਰ ਜੋ ਬਣਾ ਕੇ ਛੱਡਾਂਗੇ। ਉਹ ਜਿਹੜੇ ਸਾਨੂੰ ਆਖਦੇ ਕਿ ਗੱਲ ਵੀ ਲੜੀ, ਥੋੜਾ ਟਾਈਮ ਠਹਿਰ ਜੋ ਬਣਾ ਕੇ ਛੱਡਾਂਗੇ, ਕਿ ਜਿਹੜੇ ਸਾਨੂੰ ਆਖਦੇ ਆ ਗੱਲ ਵੀ ਲੜੀ, ਗੱਲਾਂ ਬਣ ਗਈਆਂ ਜ਼ਰੂਰ, ਉਹ ਸਾਰੇ ਫਿਰ ਕਬੱਡੀ ਪਾ ਰਹੀ ਹੈ। ਐਨ ਕਹਿੰਦੇ ਲਾਰਾ ਲਾਰਾ ਹੋ ਗਈ ਮੇਰੇ ਮਿੱਤਰੋ, ਰੱਖਾ ਢੋਲ ਤੇ ਅੱਖ ਸੱਜੇ ਖੱਬੇ ਤੇ ਥੱਲੇ, ਗਰਾਊਂਡ 'ਚ ਪੇੜ ਆ ਤੇ ਚਾਰ ਤੇ ਫਿਰ ਗੱਡੀ ਆ ਬੈਠੇ ਆ, ਮਿਹਨਤ ਕੀਤੀ ਆ ਇੱਥੇ ਆ ਕੇ, ਉਹਨਾਂ ਨੇ ਵੱਡੀਆਂ ਵੱਡੀਆਂ ਮਿਹਨਤਾਂ ਕੀਤੀਆਂ ਤੇ ਬਾਲਰਾਂ ਦੇ ਟੱਕ ਭਰ ਭਰ ਕੇ ਇੰਡੀਆ ਭੇਜਿਆ। ਤਿੰਨ ਤਿੰਨ ਮੰਜ਼ਲੀ ਕੋਠੀਆਂ, ਚੌਥੀ ਦੇ ਸਰੀਏ ਨੰਗੇ ਛੱਡੇ ਹੋਏ ਆ, ਸਰੀਏ ਨੰਗੇ ਛੱਡੇ ਹੋਏ ਆ ਵੀ ਹਲੇ ਦੱਸ ਨਹੀਂ ਲੱਗੀ ਆ ਜਾ ਹੋ ਸਰੀਏ ਨੰਗੇ ਛੱਡੇ ਹੋਏ ਵੀ ਚੌਥੀ ਵੀ ਵੱਢ ਸਕਦੇ ਆ। ਲਓ ਕਬੱਡੀ ਕਬੱਡੀ, ਗੁਰਜ ਲਿੱਟਾਂ ਵਾਲਾ ਰਵੀ ਪਾ ਕੇ ਵਾਪਸ ਗਿਆ, ਇੱਕ ਗੁਜਰਾਂ ਦਾ ਮੁੰਡਾ ਰਵੀ ਬਿਓਰੇ ਵਾਲਾ ਤੁਹਾਡੇ ਸਾਹਮਣੇ, ਗੁਰਜ ਲਿੱਟਾਂ ਵਾਲਾ ਸਿੰਮੂ ਆ ਗਿਆ ਮੇਰੇ ਵੀਰੋ, ਇੱਕ ਸਿੰਮੂ ਕੰਦ ਕੱਲੇ ਵਾਲਾ ਆਨੰਦਪੁਰ ਸਾਹਿਬ ਦੀ ਚੈਂਪੀਅਨਸ਼ਿਪ ਦਾ ਬੈਸਟ ਹੈ, ਇੱਕ ਸਿੰਮੂ ਭੱਟੀ ਤੁਹਾਡੇ ਸਾਹਮਣੇ ਕਬੱਡੀ ਪਾ ਤਿਲਕਦਾ ਹੋਇਆ ਮੁੰਡਾ। ਡੀ ਦੇ ਦਰਮਿਆਨ ਮੁਕਾਬਲਾ ਸਖਤ ਹੈ, ਪੁਆਇੰਟ ਦਾ ਵਾਧਾ ਨੌਜਵਾਨ ਨੇ ਆਪਣੀ ਟੀਮ ਦੇ ਹਿੱਸੇ ਕਰ ਦਿੱਤਾ ਹੈ, ਪੁਆਇੰਟ ਜਿਹੜਾ ਧਾਬੀ ਦਾ। ਇੱਕ ਅਮਰੀਕ ਆ ਗੱਲ ਜਿਹੜੀ ਇਹ ਹੈ ਵੀ ਗਰਾਊਂਡ ਦੇ ਵਿੱਚ ਕੋਈ ਵਾਧੂ ਤੇ ਨਜ਼ਰ ਹੀ ਨਹੀਂ ਆ ਰਿਹਾ, ਦੋ ਬੰਦੇ ਮੇਰਾ ਖਿਆਲ ਹੈ ਵੀ ਟੀਮਾਂ ਦੇ ਗਰਾਊਂਡ ਦੇ ਵਿੱਚ ਫਿਰ ਰਹੇ ਨੇ, ਨਹੀਂ ਤੇ ਆਮ ਵੱਡਾ ਇਕੱਠ ਗਰਾਊਂਡ 'ਚ ਹੋ ਜਾਂਦਾ। ਵਧਣੀ ਵਾਲਾ ਕਹਿੰਦਾ ਹੈ ਮੇਰੇ ਵੀਰੋ, ਬੜਾ ਸਪੀਡੀ ਹੈ, ਇਹੋ ਜੀ ਸਪੀਡ ਦੇ ਵਿੱਚ ਲਾਲਟੋਂ ਦਾ ਰੋਮੀ ਤਗੜੀ ਕਬੱਡੀ, ਸਪੀਡ ਦੇ ਨਾਲ ਪਿੰਦਰੀ ਵਧਣੀ ਵਾਲਾ ਤਗੜੀ ਕਬੱਡੀ ਖੇਡਿਆ, ਇਹ ਸਪੀਡ ਦੇ ਨਾਲ ਔਰ ਸੂਲਪੁਰੀਆ ਕਾਲੂ ਤਗੜੀ ਕਬੱਡੀ ਖੇਡ ਗਿਆ, ਮੰਡੀਆਂ ਦਾ ਗੁਰਪ੍ਰੀਤ ਤਗੜੀ ਕਬੱਡੀ ਖੇਡ ਗਿਆ। ਇੱਕ ਪਾਸੇ ਭੱਟੀ ਹੈ, ਦੂਜੇ ਪਾਸੇ ਜਗਰਾਉਂ ਦੇ ਇਲਾਕੇ ਦੇ ਕਮਾਲਪੁਰੇ ਪਿੰਡ ਦਾ ਬਰਿੰਦਰ ਸਿੰਘ ਹੈ, ਜਿਹਨੇ ਹੁਣ ਕੋਸ਼ਿਸ਼ ਕੀਤੀ ਹੈ, ਪੁਆਇੰਟ ਜਿਹੜਾ ਧਾਵੀ ਦਾ। ਅਗਲੀਆਂ ਟੀਮਾਂ ਬਾਬਾ ਬੰਦਾ ਸਿੰਘ ਬਹਾਦਰ ਕਬੱਡੀ, ਮੇਰੀ ਬੇਨਤੀ ਹੈ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਬਲਗੋਗਾ, ਅਮਰੀਕ ਨੰਨੂ ਦੀਪ ਗੜੀਆ ਆ ਗਿਆ। ਆਓ ਸਾਹਮਣੇ ਕਹਿੰਦੇ ਨੰਨੂ ਦੀਪ ਗੜੀਆ ਕਬੱਡੀ ਪਾ ਰਿਹਾ, ਕਹਿੰਦੇ ਬਰਨਾਲੇ ਵਾਲਾ ਭਾਈ ਆਣਾ ਹੈ, ਜਿਹਨੇ ਹੁਣ ਕਬੱਡੀ ਪਾਈ ਹੈ। ਲੱਕੀ ਕਹਿੰਦੇ ਟਰੱਕ ਟ੍ਰੇਨਰ ਸਕੂਲ ਵਾਲੇ ਵੀਰ ਕਹਿੰਦੇ ਵੀ ਭੱਟੀ ਦੇ ਲਈ ਵੱਡੇ ਮਾਣ ਤੇ ਸਤਿਕਾਰ ਦਿੱਤੇ ਜਾਣਗੇ, ਵੱਡੇ ਪਿਆਰ ਤੇ ਸਤਿਕਾਰ। ਉਧਰ ਕਹਿੰਦੇ ਸੁਲੱਖਣ ਸਿੰਘ ਜੀ ਸੋਟਾ ਸਾਹਿਬ ਨੇ ਫੈਸਲਾ ਕੀਤਾ ਵੀ ਉਹਦੇ ਉਸੇ ਜੁੜਦਾ ਹੋਇਆ ਸੁਲੱਖਣ ਸਿੰਘ ਸੋਟੇ ਦੀ ਯਾਰੀ ਕਹਿੰਦੇ ਢਿੱਲੋਵਾਲ ਪਿੰਡ ਨੇ ਪੰਜਾਬ ਮੋਟਰ ਵਾਲੇ ਸੁੱਖੋ ਦੇ ਕਹਿੰਦੇ 5-5 ਡਾਲਰ ਜਿਹੜਾ ਜੱਫਿਆਂ ਦੇ ਲਾਇਆ ਹੈ। ਆਓ ਸਾਹਮਣੇ ਲਓ ਮੇਰੀ ਬੇਨਤੀ ਅਗਲੀਆਂ ਮੈਚ ਦਾ ਕੁਝ ਕੁ ਸਮਾਂ ਬਾਕੀ ਹੈ, ਹੱਥ ਜੋੜ ਕੇ ਬੇਨਤੀ ਹੈ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਬਲਗੋਗਾ ਤੇ ਬਾਬਾ ਬੰਦਾ ਸਿੰਘ ਬਹਾਦਰ ਕਬੱਡੀ ਕਲੱਬ, ਦੋਨੋਂ ਟੀਮਾਂ ਨੂੰ ਮੇਰੀ ਬੇਨਤੀ ਹੈ ਫੜਿਆ ਹੋਇਆ ਗਿੱਟਾ, ਆਓ ਗੱਭਰੂ ਨੇ ਰੇਲ ਰੋਕਦੀ, ਗੱਭਰੂ ਨੇ ਰੇਲ ਰੋਕਦੀ, ਪੂਰੇ ਸੁੱਟ ਕੇ ਕਿੱਕਰ ਦਾ ਝਾਫਾ, ਲੰਬੜ ਮੱਲੀਆਂ ਵਾਲਾ ਦੂਜੇ ਪਾਸੇ ਨਿਸ਼ਾਨ ਹੈ, ਮੁਕਾਬਲਾ ਸਖਤ ਹੈ, ਮੋਟੇ ਪੱਟਾਂ ਨੂੰ ਵੱਜ ਗਈ ਕੈਂਚੀ, ਫੜਿਆ ਗਿਆ ਗੁੱਟ। ਹੁਣ ਮੈਨੂੰ ਲੱਗਦਾ ਵੀ ਗੱਲ ਮੁਸ਼ਕਲ ਲੱਗਦੀ ਹੈ, ਪੁਆਇੰਟ ਲੰਬੜ ਮੱਲੀਆਂ ਦੀ ਧਰਤੀ ਦਾ ਇੱਕ ਲੱਖਾਂ ਅੰਕ ਆਪਣੀ ਟੀਮ ਦੇ ਹਿੱਸੇ ਜੋੜ ਚੁੱਕਿਆ, ਕਿੰਦਾ ਵਧਣੀ ਵਾਲਾ ਆ ਗਿਆ। ਲਓ ਸਾਹਮਣੇ ਫਿਰ ਕਹਿੰਦੇ ਕਬੱਡੀ ਪੈ ਰਹੀ ਹੈ ਖੇਡ ਦੇ ਮੈਦਾਨ ਦੇ ਵਿੱਚ, ਅਗਲੀਆਂ ਟੀਮਾਂ ਜਲਦੀ ਆ ਜਾਣ ਗਰਾਊਂਡ ਦੇ ਵਿੱਚ, ਜਲਦੀ ਪਹੁੰਚੀਆਂ ਉਹ ਮੈਚ ਕਾਲਾ ਗੱਡੀ ਆ ਜਾਂਦਾ ਜਦੋਂ ਜੱਟ ਦੇ ਜ਼ਮੀਰ ਚੱਲਦੀ ਹੁੰਦੀ ਹੈ, ਉਹ ਜਿਹੜੇ ਕੱਲ ਨੂੰ ਖੇਡਣਗੇ, ਜਿਹੜੇ ਅੱਜ ਜਿੱਤਣਗੇ ਉਹ ਕੱਲ ਨੂੰ ਖੇਡਣਗੇ। ਜੇ ਉਮੀਦ ਕੀ ਹੋਗੀ ਬਿੰਦੂ ਫਿਰ ਪਤਾ ਹੀ ਹੈ ਵੀ ਇੱਥੋਂ ਆ ਕੇ ਮੈਲਬਨ ਤੱਕ ਘੈਸ ਹੀ ਹੁੰਦੀ ਜਾਣੀ ਹੈ ਵੀ ਇਹਨੇ ਹਰਾਤੇ, ਇਹਨੇ ਕੁਝ ਨਹੀਂ ਕੀਤਾ, ਇਹਨੇ ਗੱਲ ਨਹੀਂ ਬਣਾਈ। ਆਓ ਸਾਹਮਣੇ ਕਿਵੇਂ ਨੰਬਰ ਇਸ ਵੇਲੇ ਨੌਜਵਾਨ
ਵੱਧ ਚੜ ਕੇ ਕਬੱਡੀ ਪੈਂਦੀ ਹੈ ਕਿ ਮੁੜ ਤੋਂ ਮੁੜਦੀ ਹੋ ਗਿਆ ਹੈ ਜੋਰ ਚੋਬਰਾਂ ਦਾ। ਆਓ ਦਵਿੰਦਰ ਕਮਾਲਪੁਰੀਆ ਫੜਿਆ ਹੋਇਆ ਗੁੱਟ ਰੱਖਿਆ ਹੋਇਆ ਧੌਣ ਤੇ ਹੱਥ ਮੇਰੇ ਵੀਰੋ, ਬੋਰੀਆਂ ਨਚੋਰੀਆਂ ਤੇ ਰੱਸਾ ਬੜਾ ਚੜਿਆ, ਕਾੜਨੀ ਚੋਂ ਪੀਤਾ ਦੁੱਧ ਹਾਰੇ ਦਾ ਉਹ ਕੜਿਆ। ਲੋਕ ਜਾਣਦੇ ਆ ਛੱਡਿਆ ਨਹੀਂ ਕਦੇ, ਗੁੱਟ ਗਿੱਟਾ ਫੜਿਆ, ਗੁੱਟ ਗਿੱਟਾ ਜਿਹਦਾ ਫੜਿਆ, ਪਰ ਮੁੰਡੇ ਨੇ ਛੜਾ ਕੇ ਇੱਕ ਲੱਖਾਂ ਜੰਗ ਜੋੜ ਦਿੱਤਾ। ਦੀਪ ਗੜੀਆ ਨੰਨੋ ਆ ਗਿਆ ਕਬੱਡੀ ਪਾਉਣ ਦੇ ਲਈ ਬਰਨਾਲੇ ਜ਼ਿਲ੍ਹੇ ਵਾਲਾ। ਕਵੀ ਤੀਰ ਫੁੱਟਬਾਲ ਤੇਰੀ ਨੌਜਵਾਨਾਂ ਮੈਨੇਜਮੈਂਟ ਹੋਵੇ ਤੇ ਗਰਾਊਂਡ ਬਿਲਕੁਲ ਕਲੀਅਰ ਹੈ, ਤੈਨੂੰ ਸੱਜਦਾ ਨੌਜਵਾਨਾਂ। ਨਿਊਜ਼ੀਲੈਂਡ ਤੋਂ ਆ ਕੇ ਆਸਟ੍ਰੇਲੀਆ ਦੇ ਵਿੱਚ ਵੀ ਵਧੀਆ ਜਿਹੜਾ ਪੂਰੀ ਤਰ੍ਹਾਂ ਵਧੀਆ ਪ੍ਰਦਰਸ਼ਨ ਕਰ ਰਹੇ ਹੋ, ਦਿਖਾ ਰਹੇ ਹੋ ਕਬੱਡੀ ਲੋਕਾਂ ਨੂੰ। ਆਹੀ ਤੇ ਸਵਾਦ ਆ ਜਦੋਂ ਸਾਰਿਆਂ ਨੂੰ ਕਬੱਡੀ ਦਿਸ ਰਹੀ ਹੈ। ਲੋ ਭੱਟੀ ਪਰਿਵਾਰ ਦਾ ਮੁੰਡਾ ਹੈ, ਸ਼ੂਸ਼ਕ ਵਾਲਾ ਫੂਲਾ ਮੂਹਰੇ ਹੋ ਗਿਆ। ਮੁਕਾਬਲਾ ਸਖਤ ਹੈ ਦੋਨੋਂ ਮੁੰਡਿਆਂ ਦੇ ਦਰਮਿਆਨ, ਹੁਣ ਜ਼ੋਰ ਲੱਗਣਾ ਚੋਟੀ ਤੇ ਅੱਡੀ ਦਾ ਨਜ਼ਾਰਾ ਚੱਲਦਾ ਗ੍ਰਿਫਤ ਦੇ ਵਿੱਚ ਖੇਡ ਕਬੱਡੀ ਦਾ। ਪਰ ਪੁਆਇੰਟ ਜਿਹੜਾ ਭੱਟੀਆਂ ਦੇ ਮੁੰਡੇ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ। ਅਮਰੀਕ ਉਹ ਸਾਹਮਣੇ ਕਹਿੰਦੇ ਕਿੰਦੇ ਦੀ ਕਬੱਡੀ ਪੈ ਰਹੀ ਹੈ। ਉਧਰ ਖਾਲੀ ਟਰਾਂਸਪੋਰਟ ਵੱਲੋਂ $50 ਹੋਣਗੇ ਜਿਹੜੇ ਭੱਟੀ ਦੀ ਰੇਟ ਦੇ ਉੱਪਰ। ਧੰਨਵਾਦ ਹੈ ਸਿੱਧੂ ਦੇ ਰੇਟ ਦੇ ਉੱਪਰ। ਉਹ ਕਿੰਦਾ ਕਹਿੰਦੇ ਬੰਬਲੀ ਵਾਲਾ ਮੇਰਾ ਮਿੱਤਰੋ ਉਸ ਵੇਲੇ ਕਬੱਡੀ ਪਾਉਣ ਦੇ ਲਈ ਪੜਿਆ ਹੋਇਆ। ਆਓ ਕਹਿੰਦੇ ਹਲਕਾ ਕੱਟ ਹੋ ਵੜਗਾ ਬੜਾ ਗੋਪਾਲ ਫੈਸਲਾ ਕਰਦਾ ਵੀ ਨੰਬਰ ਜਿਹੜਾ ਰੇਡਰ ਤੋਂ ਉਸੇ ਜੁੜਦਾ ਪਿਆ। ਵਰਿੰਦਰ ਬਰੇਲੀ ਜੀ ਕਹਿੰਦੇ ਨਿਊਜ਼ੀਲੈਂਡ ਤੋਂ ਆਏ ਹੋਏ ਨੇ। ਉਹਦੇ ਵਿੱਚ ਪੂਰ ਸਿੰਘ ਤਵਾਲ ਉਹਦੇ ਕੀ ਗੱਲ ਆਖੀਆ ਪੰਜਾਬ ਵਾਲਿਆਂ ਨੂੰ ਵੀ ਤੁਹਾਡੇ ਕੋਲ ਕੋਈ ਨਾ ਕੋਈ ਕਲਾ ਹੋਣੀ ਚਾਹੀਦੀ ਹੈ। ਬਾਕੀ ਮੈਂ ਕਿਸੇ ਨੂੰ ਨਹੀਂ ਰਹਿਣ ਦੇਵਾਂਗਾ ਜਿਹੜਾ ਕਿ ਇਹ ਆਖੇ ਕਿ ਮੈਂ ਨਿਊਜ਼ੀਲੈਂਡ ਨਹੀਂ ਗਿਆ। ਪਿਛਲੇ ਸਾਲ ਤੋਂ ਮੈਂ 310 ਕੀਤੇ ਤੇ 307 ਵੀਜ਼ੇ ਲਵਾਏ। ਉਹ ਵੀ ਕਹਿੰਦੇ ਜੋਰ ਨਾਲ ਲਵਾਏ, ਇੱਕ ਦੇ ਜੋਰ ਨਾਲ ਲਵਾਏ ਆ। 307 ਵੀਜ਼ੇ ਲੱਗਣੇ, ਇਹਨੇ ਇੱਕ ਰਿਕਾਰਡ ਹੋ ਸਕਦਾ ਹੈ। ਇੱਧਰ ਮੈਨੂੰ ਲੱਗਦਾ ਵੀ ਕੰਮ ਫਸ ਗਿਆ ਮੇਰੇ ਵੀਰੋ, ਪਰ ਕੋਈ ਗੱਲ ਨਹੀਂ, ਇਹ ਮਿੱਤਰ ਵੀ ਬਹੁਤ ਵਧੀਆ ਹੈ। ਮਿੱਤਰ ਵਧੀਆ ਉਹਨੇ ਟਿਕਾ ਖੜੀਏ ਦੇ। ਲਓ ਨਿਸ਼ਾਨ ਸਿੰਘ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। 3 ਜਾਫੀ ਨੇ। ਬਿੱਟੂ ਦਗਾਲ ਕਬੱਡੀ ਕਲੱਬ ਅਮਰਤ ਸੰਧੂ ਹੁਣਾਂ ਦਾ ਵੱਡਾ ਯੋਗਦਾਨ ਹੈ ਮੇਰੇ ਵੀਰੋ ਇਸ ਟੀਮ ਦੇ ਲਈ। ਨਿਸ਼ਾਨ ਦੀ ਕਬੱਡੀ ਭਿੰਡਰਾਂ ਵਾਲਾ ਸੌਖਾ ਇੱਕ ਕੰਨੀ ਤੇ ਹੈ। ਕਮਾਲਪੁਰੀਆ ਦਵਿੰਦਰ ਹੈ, ਇੱਕੋ ਜੇ ਕੱਦ ਕਾਠ ਨੇ ਮੇਰੇ ਵੀਰੋ, ਬਗਲ ਭਰੀ ਗਈ ਹੈ, ਕੈਂਚੀ ਲੱਗ ਗਈ ਥੱਲੇ, ਸੁੱਟ ਕੇ ਮੁੰਡੇ ਨੇ ਜੱਫਾ ਲਾ ਕੇ 1 ਲੱਖਾਂ ਜਾਂ ਅੰਕ ਬਿੱਟੂ ਦਗਾਲ ਕਬੱਡੀ ਕਲੱਬ ਦੇ ਲਈ ਜੋੜ ਦਿੱਤਾ ਹੈ। ਇੰਦਰਪਾਲ ਬਾਜਵਾ ਵਾਲਾ ਇਸ਼ਾਰਾ ਕਰਦਾ ਵੀ ਪੁਆਇੰਟ ਜਿਹੜਾ ਜਾਫੀ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਤੀਰ ਫਟਵਾਲ ਆਇਆ ਮੇਰੇ ਕੋਲੇ, ਕਹਿੰਦਾ ਵੀ ਦਰਸ਼ਕਾਂ ਨੂੰ ਪੁੱਛ ਲਓ ਜੇ ਤਾਂ ਕੱਲ ਨੂੰ ਚਾਹੁੰਦੇ ਹੋ ਵੀ 5 ਵਜੇ ਨੂੰ ਫਾਈਨਲ ਹੋ ਜੇ ਤਾਂ ਮਾਰ ਦਿਓ, ਜੇ ਲੇਟ ਚਾਹੁੰਦੇ ਹੋ ਤੇ ਲੇਟ ਵੀ ਕਰ ਦੇਣਗੇ। ਜਿਹੜੇ ਚਾਹੁੰਦੇ ਆ ਵੀ ਕੱਲ ਨੂੰ 5 ਵਜੇ ਨੂੰ ਫਾਈਨਲ ਹੋ ਜੇ, ਇੱਕ ਵਾਰ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਮੈਂ ਵੀ ਤੀਰਥ ਹੁਣ ਤੇਰੀ ਜ਼ਿੰਮੇਵਾਰੀ ਹੈ, ਇਹ ਲਾਂਭਾ ਨਿਊਜ਼ੀਲੈਂਡ ਨੂੰ ਜਾਣਾ ਵੀ 5 ਵਜੇ ਨੂੰ ਫਾਈਨਲ ਨਹੀਂ ਹੋਇਆ, 5 ਵਜੇ ਨੂੰ ਆਪਾਂ ਫਾਈਨਲ ਜ਼ਰੂਰ ਕਰਵਾਉਣਾ, ਲਾਈਟਾਂ ਤੋਂ ਬਿਨਾਂ ਕਰਵਾਉਣਾ। ਪਰ ਦੂਜੇ ਪਾਸੇ ਨੰਨੋ ਦੀਪ ਗੜੀਆ ਮੁੰਡਾ ਹੱਥਾਂ ਚੋਂ ਨਿਕਲ ਗਿਆ, ਮੁੰਡਾ ਹੱਥਾਂ ਚੋਂ ਨਿਕਲ ਗਿਆ। ਪੁਆਇੰਟ ਧਾਵੀ ਦਾ ਤੇ ਮੈਚ ਸਮਾਪਤ ਹੈ। ਮੈਚ ਚੱਲਦਾ ਹੋਇਆ ਸਮਾਪਤ ਹੈ। ਚੱਲਦੇ ਹੋਏ ਮੈਚ ਦੇ ਵਿੱਚੋਂ ਬਿੱਟੂ ਦਗਾਲ ਕਬੱਡੀ ਕਲੱਬ ਦੀ ਟੀਮ ਜਿਹੜੀ ਜੇਤੂ ਰਹੀ ਹੈ। ਲੱਖਾ ਥਾਂਦੀ ਜੀ ਸਾਡਾ ਵੀਰ ਆਇਆ, ਮੈਂ ਵੀ ਥਾਂਦੀ ਧੰਨਵਾਦ ਆ ਭਰਾਵਾ। ਬਿੱਟੂ ਦਗਾਲ ਕਬੱਡੀ ਕਲੱਬ ਦੀ ਟੀਮ ਜਿਹੜੀ ਜੇਤੂ ਰਹੀ ਹੈ ਜੀ। ਸਿਡਨੀ ਯੂਥ ਵਾਲੇ ਮੁੰਡੇ ਵਧੀਆ ਖੇਡੇ ਆ। ਇੱਕ ਤਾੜੀ ਯੂਥ ਕਬੱਡੀ ਕਲੱਬ ਸਿਡਨੀ ਲਈ ਜ਼ੋਰਦਾਰ ਮਾਰਦੇ ਮੁੰਡੇ ਯਾਰ, ਇੱਥੋਂ ਦੇ ਜੰਮ ਪਲ ਕੇ ਮੇਰੇ ਵੀਰੋ। ਇੱਥੇ ਵੱਡੇ ਮੱਲਾਂ ਨਾਲ ਖੇਡਣੀ ਵੱਡੀ ਗੱਲ ਹੈ, ਪਰ ਇਹਨਾਂ ਮੁੰਡਿਆਂ ਨੂੰ ਜ਼ਰੂਰ ਹੌਸਲਾ ਦਿਓ। ਤੁਹਾਡੀ ਮਾਰੀ ਹੋਈ ਤਾੜੀ ਹੌਸਲਾ ਦਿੰਦੀ ਹੈ। ਜਦੋਂ ਕਿਸੇ ਬੰਦੇ ਨੂੰ ਹੌਸਲਾ ਮਿਲ ਜਾਂਦਾ ਹੈ ਤਾਂ ਉਹ ਵੱਡੀਆਂ ਮੰਜ਼ਿਲਾਂ ਜਿਹੜੀਆਂ ਪਾਰ ਕਰ ਜਾਂਦਾ ਹੈ। ਅਗਲੇ ਮੈਚ ਦੇ ਲਈ ਬਸੰਤ ਸਿੰਘ ਬਾਜਾਖਾਨਾ ਤੇ ਸਤਨ ਸਿੰਘ ਸੰਧੂ 5 ਮਿੰਟ ਤੋਂ ਪਹਿਲਾਂ ਦੋਨੋਂ ਟੀਮਾਂ ਗਰਾਊਂਡ 'ਚ ਆ ਜਾਣ। 5 ਮਿੰਟ ਤੋਂ ਪਹਿਲਾਂ ਟੀਮਾਂ ਜਿਹੜੀਆਂ ਗਰਾਊਂਡ ਦੇ ਵਿੱਚ ਆ ਜਾਣ। 5 ਮਿੰਟ ਦਾ ਸਮਾਂ ਜਿਹੜਾ ਵੀ ਟੀਮਾਂ ਨੂੰ ਹੈ ਉਹਦੇ ਕਹਿੰਦੇ ਵੀ ਸੁੱਖਾ ਗਰੇਵਾਲ ਜਿਹਦਾ ਕਹਿੰਦੇ ਧੂਲਕੋਟ ਪਿੰਡ ਹੈ, ਜਿਹੜੀ ਸੁੱਖੇ ਧੰਨਵਾਦ ਹੈ ਕਿਉਂਕਿ ਪਿਛਲੇ ਦਿਨ ਪਤਾ ਲੱਗਿਆ ਵੀ ਪਰਿਵਾਰ ਦੇ ਵਿੱਚ ਦੀ ਬਖਰੀ ਹੋਈ ਹੈ, ਪਰ ਕਹਿੰਦੇ ਨੇ ਵੀ ਭਾੜੇ ਉਹਦੇ ਮੰਨਣੇ ਪੈਂਦੇ ਆ। ਸੁੱਖਾ ਗਰੇਵਾਲ ਨਾਮ ਹੈ ਸਾਡੀ ਜ਼ਿੰਦਗੀ ਦਾ, ਕਿਉਂਕਿ ਮੈਟਰੋ ਦਾ ਨਾਂ ਵੱਡਾ ਹੈ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਜੋ ਕਬੱਡੀ ਨੂੰ ਪਿਆਰ ਕਰਦਾ ਹੈ, ਕਿਉਂਕਿ ਆਪਾਂ ਉਹਦਾ ਹੌਸਲਾ ਕਿਸੇ ਦਾ ਵੀ ਟੁੱਟਣ ਨਹੀਂ ਦੇਣਾ। ਕਿਵੇਂ ਨਾ ਕਿਵੇਂ ਕਰਕੇ ਜੋੜੀ ਰੱਖੀਏ ਮਾਂ ਖੇਡ ਕਬੱਡੀ ਦੇ ਨਾਲ, ਤੇ ਮਾਂ ਖੇਡ ਦਾ ਨਾਂ ਹੋਰ ਜਿਹੜਾ ਉੱਚਾ ਹੋਵੇਗਾ। ਮੈਂ ਬੇਨਤੀ ਕਰਦਾ ਬਸੰਤ ਵੀਰ ਜੀ
ਤੇ ਸਵਰਨਗਿਰੀ ਜੀ। ਬਾਬਾ ਬੰਦਾ ਸਿੰਘ ਬਹਾਦਰ ਕਬੱਡੀ ਕਲੱਬ ਤੇ ਨਾਲ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਬਲਗੋਗਾ ਦੀ ਟੀਮ ਨੂੰ ਬੇਨਤੀ ਹੈ ਵੀ ਗਰਾਊਂਡ ਦੇ ਵਿੱਚ ਆ ਜਾਣ। ਮੈਨੂੰ ਕਲੇਰ ਹੋਣਾ ਦੀ ਟੀਮ ਆ ਗਈ ਹੈ। ਬਾਬਾ ਬੰਦਾ ਸਿੰਘ ਜੀ ਬਹਾਦਰ ਕਬੱਡੀ ਕਲੱਬ ਵਿਰੋਧੀ ਟੀਮ ਨੂੰ ਮੇਰੀ ਬੇਨਤੀ ਹੈ, ਬਹੁਤ ਬਹੁਤ ਧੰਨਵਾਦ। ਲੱਖੇ ਮੱਝੂ ਗਿਆਣੇ ਦਾ ਮੇਰੇ ਵੀਰੋ ਬਹੁਤ ਵੱਡਾ ਧੰਨਵਾਦ ਹੈ, ਜਿਹੜੇ ਵੀਰਾਂ ਨੇ ਬਿੱਟੂ ਦਗਾਲ ਦੀ ਟੀਮ ਦੇ ਲਈ ਵੱਡਾ ਯੋਗਦਾਨ ਪਾਇਆ ਹੋਇਆ, ਬਹੁਤ ਬਹੁਤ ਧੰਨਵਾਦ ਹੈ। ਤਰਮਨ ਹੋਣਾ ਦਾ, ਅਫਸਰ ਹੋਣਾ ਦਾ, ਸਾਡੇ ਵੀਰਾਂ ਦਾ, ਜਿਹੜੇ ਨਾਲ ਸਪੋਰਟਰ ਨੇ ਸਾਰੇ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ। ਹੈਲੋ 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 ਦੋਨੋਂ ਟੀਮਾਂ ਦਾ ਬੇਨਤੀ ਹੈ, ਬਾਬਾ ਬੰਦਾ ਸਿੰਘ ਬਹਾਦਰ ਸਪੋਰਟਸ ਕਲੱਬ ਤੇ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਬਲਗੁਲਗਾ ਦੋਨੋਂ ਟੀਮਾਂ ਨੂੰ ਬੇਨਤੀ ਕਰਦੇ ਆ ਕੁਝ ਪਲੇਅਰ ਆ ਗਏ ਤੇ ਜਿਹੜੇ ਰਹਿੰਦੇ ਆ ਉਹ ਪਲੇਅਰ ਆ ਜਾਣ ਤੇ ਲੈ ਕੇ ਕਲਗੀ ਧਰਤੀ ਥਾਪੜਾ ਦਿੱਤਾ ਚਰਨੀ ਸੀਸ ਨਿਭਾਇਆ। ਬਾਬਾ ਬੰਦਾ ਸਿੰਘ ਬਹਾਦਰ ਬਣ ਗਿਆ ਲਿਆ ਮਾਧੋ ਨਾਟ ਬਲਾ ਉਹਦੇ ਫਾਕਰ ਡਾਲੇ ਕੰਬਦੇ ਗਿਆ ਖੂਨ ਅੱਖਾਂ ਵਿੱਚ ਬਹਾਦਰ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਮ ਤੇ ਇੱਕ ਟੀਮ ਬਣੀ ਹੈ ਤੇ ਦੂਸਰੀ ਟੀਮ ਹੈ ਜੋ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਬਲਗੁਲਗਾ ਹੈ। ਰਾਏ ਭਰਾਵਾਂ ਨੇ ਟੀਮ ਬਣਾਈ ਹੈ, ਗੁਰਦਿਆਲ ਰਾਏ, ਬਬਲੀ ਰਾਏ, ਜੋਤੀ ਰਾਏ, ਸੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ। ਨਾਲ ਹੀ ਸਮੁੱਚੀ ਗਿਰਫਤ ਦੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ ਤੇ ਗੁਰੂ ਘਰ ਦੇ ਸੇਵਾਦਾਰਾਂ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਇਸ ਗਿਰਫਤ ਦੀ ਸੰਗਤ ਨੇ ਜਿਨ੍ਹਾਂ ਨੂੰ ਸੇਵਾ ਦਿੱਤੀ ਹੈ, ਜੋ ਗੁਰੂ ਘਰ ਦੀ ਪ੍ਰਬੰਧਕੀ ਕਮੇਟੀ ਹੈ ਤੇ ਪ੍ਰਬੰਧਕੀ ਕਮੇਟੀ ਨੇ ਮੈਨੂੰ ਇਹੀ ਗੱਲ ਕਹੀ ਆ ਵੀ ਅਸੀਂ ਗੁਰੂ ਘਰ ਦੇ ਸੇਵਾਦਾਰ ਆ, ਜਿਨ੍ਹਾਂ ਵਿੱਚੋਂ ਸਾਡੇ ਸੁਖਵਿੰਦਰ ਸਿੰਘ ਜੀ ਖਾਲਸਾ, ਸਰਦਾਰ ਸਰਵਣ ਸਿੰਘ ਜੀ ਖਾਲਸਾ, ਸਰਦਾਰ ਮਨਜੀਤ ਸਿੰਘ ਜੀ ਖਾੜਾ ਸਾਹਿਬ, ਸਰਦਾਰ ਹਰਪ੍ਰੀਤ ਸਿੰਘ ਜੀ ਖਾਲਸਾ, ਉਹਨਾਂ ਦੇ ਨਾਲ ਸਰਦਾਰ ਮਨਜੀਤ ਸਿੰਘ ਜੀ ਸ਼ੇਰਗਿੱਲ, ਨਾਲ ਸਰਦਾਰ ਸੁਖਦੀਪ ਸਿੰਘ ਜੀ ਬਰਾੜ, ਸਰਦਾਰ ਗੁਰਨਾਮ ਸਿੰਘ ਜੀ ਢਿੱਲੋਂ, ਸਰਦਾਰ ਹਰਮਿੰਦਰ ਸਿੰਘ ਜੀ, ਨਾਲ ਸਰਦਾਰ ਰਣਜੀਤ ਸਿੰਘ ਜੀ ਕਲੇਰ ਸਾਹਿਬ ਸਾਡੀ ਜ਼ਿੰਦਗੀ ਦੇ ਮਿੱਤਰ ਨੇ। ਔਰ ਮੈਂ ਦੇਖ ਰਿਹਾ ਵੀ ਸਾਡੇ ਸਰਦਾਰ ਪ੍ਰਸ਼ੋਤਮ ਸਿੰਘ ਜੀ ਵੀ ਉਚੇਚੇ ਤੌਰ ਤੇ ਪੁੱਜੇ ਹੋਏ ਹੈ ਔਰ ਸਾਡੇ ਮਨਜੀਤ ਚੁੰਗਾ ਜੀ, ਜਗਤਾਰ ਚੁੰਗਾ ਜੀ ਪਿਛਲੀ ਜਿਹੜੀ ਗੁਰੂ ਘਰ ਦੇ ਸੇਵਾਦਾਰ ਸਨ ਉਹ ਵੀ ਪਹੁੰਚੇ ਹੋਏ। ਸਾਰੀ ਸੰਗਤ, ਮੈਨੂੰ ਬੜੀ ਖੁਸ਼ੀ ਹੈ ਸਰਦਾਰ ਤੀਰਥ ਸਿੰਘ ਜੀ ਸਾਡੇ ਗੁਰੂ ਘਰ ਦੇ ਪਿਛਲੇ ਤੋਂ ਪਿਛਲੇ ਸਾਲ ਜਿਹੜੀ ਸੇਵਾ ਸੀਗੀ ਸਰਦਾਰ ਤੀਰਥ ਸਿੰਘ ਜੀ ਦੇ ਮੋਢਿਆਂ ਤੇ ਬੜੀ ਵੱਡੀ ਜ਼ਿੰਮੇਵਾਰੀ ਸੀ। ਅੰਕਲ ਜੀ ਪੁੱਜੇ ਹੋਏ ਆ, ਬੜਾ ਪਿਆਰ ਦਿੰਦੀ ਹੈ ਸੰਗਤ। ਇਹ ਬੜੀ ਖੁਸ਼ੀ ਦੀ ਗੱਲ ਇਹ ਆ ਕਿ ਜਿਹੜਾ ਗਿਰਜ ਦਾ ਗੁਰੂ ਘਰ ਹੈ, ਦੇਖੋ ਇਹ ਪਹਿਲਾਂ ਹੀ ਲਿਖ ਦਿੰਦੇ ਵੀ ਜਿਨ੍ਹਾਂ ਨੇ ਕਮੇਟੀ ਚਲਾਉਣਾ ਉਹ ਆਪਣੇ ਨਾਮ ਦੇ ਦੇਣ। ਤੇ ਮੈਨੂੰ ਯਾਦ ਆ ਅੱਜ ਤੋਂ 2 ਸਾਲ ਪਹਿਲਾਂ ਜਦੋਂ ਮੈਂ ਆਇਆ ਸੀਗਾ ਤੇ ਇੱਕੋ ਕਮੇਟੀ ਦੀ ਜ਼ਿੰਮੇਵਾਰੀ ਰਹੀ, ਬਾਅਦ ਚ ਉਹ ਕਮੇਟੀ ਬਣੀ ਕਿ ਪਿਛਲੇ ਸਾਲ ਉਹਨਾਂ ਨੇ ਕਿਹਾ ਵੀ ਹੁਣ ਸੇਵਾ ਕੋਈ ਹੋਰ ਲਓ ਤੇ ਪਿਛਲੇ ਸਾਲ ਫਿਰ ਨੌਜਵਾਨ ਅੱਗੇ ਆਏ ਸਨ ਤੇ ਇਸ ਵਾਰ ਨੌਜਵਾਨਾਂ ਨੇ ਫਿਰ ਕਿਹਾ ਕਿ ਬਾਪੂ ਜਿਹੜੇ ਸਾਡੇ ਵੱਡੇ ਆ ਉਹੀ ਸੇਵਾ ਕਰਵਾਉਣ। ਇੱਕ ਵਾਰੀ ਗਿਰਫਤ ਵੀ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਦੇ ਲਈ ਸੰਗਤਾਂ ਨੇ ਜ਼ੋਰਦਾਰ ਤਾੜੀ ਮਾਰ ਦੇ ਵਾਸਤੇ ਇਹ ਇੱਕਾ ਚਾਹੀਦਾ, ਜਿੱਦੋਂ ਇੱਕਾ ਆ ਗਿਆ ਉਦੋਂ ਨਿਕਲਾਬ ਆ ਜਾਣਾ, ਸਾਡਾ ਰਾਜ ਆ ਜਾਣਾ। ਮੈਂ ਉੱਥੇ ਗੀਤ ਸੁਣ ਰਿਹਾ ਸੀ, ਲੰਗਰ ਚ ਗਿਆ ਤੇ ਬੜੀ ਸ਼ਰਧੀ ਕਰਾਂ ਤੇ ਜਦੋਂ ਬਾਲੀ ਭੱਜਿਆ ਨਾ
ਪਰ ਜਿਹੜੀਆਂ ਚੀਕਾਂ ਨੇ ਨਾ ਭਾਜੀ ਉਹ ਆਉਂਦੀਆਂ ਪਰ ਮੇਰੀ ਮੰਨੋ ਤਾਂ ਮੈਂ ਤਾਂ ਇਹੀ ਕਹੂੰਗਾ ਕਿ ਬਹੁਤ ਬੈਸਟ ਹੈ ਜਿਹੜਾ ਉਹਨਾਂ ਦੇ ਕਾਲਰ ਦੇ ਲਾਏ ਕਿੰਨੇ ਜਣੇ ਨੇ ਤਾਂ ਲਾਏ ਹੋਏ ਆ ਇੱਕ ਬੰਦਾ ਆਪਣਾ ਬੰਦੇ ਸੁਖਵਿੰਦਰ ਸਿੰਘ ਭਾਜੀ ਹੋਰਾਂ ਨੂੰ ਕੀਤੀ ਪੁੱਲੇ ਸਿੰਘ ਅਜੇ ਕੋਲ ਸੰਦਾਸੀ ਨਾਲ ਦੀ ਨਾਲ ਬਾਤ ਆਪਣੀ ਸਵਾਸਾਂ ਦੀ ਬੋਲੀ ਆਪਸੇ ਨਾਲ ਆਪਾਂ ਸਪਾਂਸਰਾਂ ਦੀ ਗੱਲ ਕਰਦੇ ਜਾਂਦੇ ਹਾਂ ਜਿਵੇਂ ਮਹਿਲਾ ਨੰਬਰ ਦੱਸ ਰਿਹਾ ਸੀ ਸਾਉਂ ਤੁਹਾਡੇ ਕੋਲੇ ਸੈੱਲ ਚੇਂਜ ਕਰਨ ਵਾਲੇ ਇਹਨਾਂ ਦੇ ਸੈੱਲ ਹੋਣਗੇ ਸਾਡੇ ਕੋਲ ਦਿਖਾਇਓ ਸੈੱਲ ਕਿਹੋ ਜਿਹੇ ਜੂਨ ਮਹੀਨੇ ਦੇ ਦਿਨ ਹੋਣਗੇ ਸਾਡੇ ਕੋਲ ਹੀ ਮਹੀਨੇ ਦੇ ਦਿਨ ਵੀ ਆ ਭਾਈ ਇੱਕ ਮਾਈਕ ਲਾ ਲਿਓ ਮਨਾਉਣੇ ਆ ਨਾ ਮੈਂ ਲਾ ਦੇਣਾ ਬਸ ਠੀਕ ਹੈ ਹਰਮੰਦਰ ਸਾਹਿਬ ਦੀ ਜਿਹੜੀ ਬੇਅਦਬੀ ਹੈ ਬਹੁਤ ਵਾਰ ਹੋਈ ਹੈ ਉਹ ਬੇਅਦਬੀ ਜਿਹਨੇ ਜਿਹਨੇ ਵੀ ਕੀਤੀ ਹੈ ਉਹਨੇ ਮਰਜ਼ਾ ਕਰਿਆ ਚੜ੍ਹਦੀ ਕਲਾ ਉਹਨੇ ਦੇਣਾ ਦੇਣ ਤਿਆਰ ਹੈ ਬਹੁਤ ਕਿਰਪਾ ਬਹੁਤ ਮਰਦ ਦੀ ਕਿਰਪਾ ਪੂਰੀ ਹੈ ਚੜ੍ਹਦੀ ਕਲਾ ਠੀਕ ਠਾਕ ਹੈ ਹੋਰ ਕਦੋਂ ਕੋ ਆਏ ਤੇ ਵਾਪਸ ਆਏ ਤੁਸੀਂ ਇੰਡੀਆ ਤੋਂ ਮੈਂ ਇੰਡੀਆ ਤੋਂ ਮੈਂ ਮਹੀਨਾ ਕਿ ਹੋਇਆ ਮੈਂ ਚਲਾ ਜਾਣਾ ਪਰਸੋਂ ਸੇ ਅੱਛਾ ਜੀ ਹਾਂ ਆਓ ਸਿਰਨੀ ਵੀ ਕੇ ਕਿਹੜਾ ਮਾਰ ਕੇ ਜਾਓ ਜ਼ਰੂਰ ਜ਼ਰੂਰ ਆਉਣਾ ਸਿਰਨੀ ਹੁਣ ਸਿਰ ਨਹੀਂ ਹੋਣਾ ਮੈਂ 2 ਮਹੀਨੇ ਨੂੰ ਆਉਣਾ ਫਿਰ ਇੱਕ ਮੈਚ ਆ ਇੱਥੇ ਉਦੋਂ ਮਿਲਾਂਗੇ ਤੁਸੀਂ ਜ਼ਰੂਰ ਉਹ ਮੇਰੇ ਮਿੱਤਰ ਆ ਮੈਂ ਮਿਲਣ ਆਉਣਾ ਤੁਸੀਂ ਐ ਨਹੀਂ ਵੇਜ ਆਪਾਂ ਨੂੰ ਕਾਉਂਟਰ ਅਸੀਂ 에어ਪੋਰਟ ਤੋਂ ਪਿਕ ਕਰਕੇ ਰੱਖਿਆ ਦੀ ਸਾਡੀ ਜ਼ਿੰਮੇਵਾਰੀ ਆ ਠੀਕ ਹੈ ਕੋਈ ਜਿੱਦਾਂ ਕਹੋ ਤੇ ਕਰੇ ਜ਼ਰੂਰ ਸਿਖਾਇਆ ਉਸ ਤੋਂ ਬਾਅਦ ਇੱਕ ਵਾਰ ਪਾਣੀ ਨਹੀਂ ਹੈਗਾ ਪਾਣੀ ਮੜ ਜਾ ਕਹਿ ਦਿਓ ਪਾਣੀ ਕਹਿੰਦਾ ਇਸੇ ਤਰ੍ਹਾਂ ਚਾਹੇ ਸੁੱਖਾ ਸਿੰਘ ਮਹਤਾਬ ਸਿੰਘ ਆਉਂਦੇ ਨੇ ਚਾਹੇ ਬਾਬਾ ਦੀਪ ਸਿੰਘ ਹੈ ਚਾਹੇ ਇਸ ਤੋਂ ਬਾਅਦ 84 ਵਾਲੀ ਬਾਤ ਹੈ ਬਾਤ ਕੱਲੀ ਬਿਲਡਿੰਗ ਦੀ ਨਹੀਂ ਹੈ ਹੋ ਗਏ ਉਹ ਬੱਲੇ ਸਤਿ ਸ਼੍ਰੀ ਅਕਾਲ ਬਾਬਾ ਜੀ ਆਸਾ ਵਾਈ ਫਤਿਹ ਚੜ੍ਹਦੀ ਕਲਾ ਬਾਬਿਓ ਹੋਰ ਸੇਤਾ ਘਰ ਪਰਿਵਾਰ ਚੜ੍ਹਦੀ ਕਲਾ ਜੀ ਜੀ ਆ ਬੰਦੇ ਬੁਲਾ ਲਈਏ ਹਾਂ ਹਾਂ ਚਲੋ ਦੇ ਦੋ ਇੱਥੇ ਪਾਣੀ ਹੈਗਾ ਪਾਣੀ ਸੁੱਚੀ ਬੋਤਲ ਦੇ ਦੋ ਇੱਕ ਬਦਲਦੇ ਨਾ ਸੁੱਚੀ ਆ ਲਾ ਲਿਆ ਇੱਕ ਤੁਹਾਡਾ ਆ ਲਾ ਇਹ ਦੇਖੋ ਮੈਂ ਲਾ ਇਹਨੂੰ ਭਾਈ ਬੰਦ ਕਰ ਪੁਜਾਰੀ ਤੋਂ ਬਗੈਰ ਨਹੀਂ ਹੋ ਸਕਦਾ ਲੋੜ ਨਹੀਂ ਕਿਸੇ ਮਹੂਰਤ ਦੀ ਲੋੜ ਨਹੀਂ ਕਿਸੇ ਨਾਮਕਰਨ ਦੀ ਲੋੜ ਨਹੀਂ ਗੁਰੂ ਦੀ ਗੱਲ ਸਭ ਤੋਂ ਵੱਡੀ ਹੈ ਕਿਸੇ ਚੀਜ਼ ਦੀ ਲੋੜ ਨਹੀਂ ਕਿਸੇ ਮੰਗਲ ਬੁੱਧਵਾਰ ਨੂੰ ਧਿਆਉਣ ਦੀ ਲੋੜ ਨਹੀਂ ਵੀਰਵਾਰ ਸ਼ੁੱਕਰਵਾਰ ਦਿਨ ਤਿਉਹਾਰ ਮੌਕਾ ਮੌਸਮ ਹੁਕਮ ਤੋਂ ਬੋਲਣਾ ਇਹ ਸਭ ਫਿਕਰ ਨਹੀਂ ਕਰਨਾ ਸਤਿ ਸ਼੍ਰੀ ਅਕਾਲ ਜੀ ਹੋਰ ਚੜ੍ਹਦੀ ਕਲਾ ਜੀ ਸੇਤਾ ਠੀਕ ਠਾਕ ਜੀ ਨਹੀਂ ਮੈਂ ਕਮੈਂਟਰੀ ਕਰਨੀ ਹੈ ਹੋਰ ਜੀ ਚੜ੍ਹਦੀ ਕਲਾ ਤੁਸੀਂ ਸਾਡਾ ਆਂਦਾ ਹੁਣ ਸਹੀ ਹੈ ਕਿਸੇ ਵੀ ਰੂਪ ਵਿੱਚ ਕਹਿ ਰਹੇ ਨੇ ਤੇ ਸਿੱਖੀ ਦਾ ਜਿਹੜਾ ਕਨਸੈਪਟ ਹੈ ਉਹ ਇੰਨਾ ਸਿੰਪਲ ਹੈ ਵੀ ਅਕਾਲ ਪੁਰਖ ਦਾ ਉਹਦੇ ਭਾਣੇ ਨਾਲ ਮੈਂ ਪਤਾ ਹੀ ਆ ਕਾਸ਼ੀ ਨਾਲ ਕੀ ਨਾਮ ਦਾ ਇੱਕ ਕਾਲੂ ਹੈ ਉਹ ਇੱਕ ਕਾਲੂ ਦਾ ਪਰੇ ਹੁੰਦਾ ਗਿਆ ਕਾਸ਼ੀ ਸ਼ਾਇਦ ਨਾ ਪਰੇ ਉਹ ਖੱਟੀ ਤਿੰਨ ਹੀ ਇਹ ਜਿਹੜਾ ਸਾਡਾ ਸਿੱਖੀ ਦਾ ਪਿੱਲਰ ਹੈ ਨਾ ਇਹਦੇ ਤੋਂ ਬਹੁਤ ਲੋਕਾਂ ਨੂੰ ਤਕਲੀਫ ਹੈ ਕਿਰਤ ਕਰਨੀ ਨਾਮ ਜਪਣਾ ਕੀ ਹਾਲ ਬਾਈ ਕੋੜਾ ਸੰਦਮਾ ਕੀ ਹਾਲ ਹੋਰ ਠੀਕ ਠਾਕ ਸਾਨੂੰ ਕੰਟੀਨਿਊ ਕਰਾਂਗੇ ਮੈਂ ਆਸ ਕਰਦਾ ਕਿ ਜੇ ਟੀਮਾਂ ਆ ਰਹੀਆਂ ਨੇ ਸੰਧੂ ਸਾਹਿਬ ਆਪਾਂ ਮੈਚ ਦੀ ਸ਼ੁਰੂਆਤ ਕਰ ਦੇਣੀ ਹੈ ਕਿਉਂਕਿ ਵਾਜਾ ਖਾਨਾ ਸਾਹਿਬ ਜੇ ਟੀਮਾਂ ਆ ਗਈਆਂ ਨੇ ਮੈਚ ਦੀ ਸ਼ੁਰੂਆਤ ਕਰਨੀ ਮੈਂ ਸਿਰਫ ਇੰਨੀ ਗੱਲ ਕਹਿਣੀ ਚਾਹੁੰਦਾ ਸਾਂ ਜੀ ਜਿਹੜਾ ਸੋਚ ਹੈ
ਸੋਚ ਚੰਗੀ ਨਹੀਂ ਲੱਗਦੀ ਤੇ ਸੋਚ ਤੇ ਹਮੇਸ਼ਾ ਹੀ ਹਮਲਾ ਹੈ, ਉਹ ਕਿਸੇ ਵੀ ਰੂਪ ਵਿੱਚ ਹੋ ਸਕਦਾ ਹੈ। ਉਹਦਾ ਜਿਹੜਾ ਜਵਾਬ ਹੈ ਉਹ ਅਸੀਂ ਕਿਹੜੇ ਰੂਪ 'ਚ ਦੇਣਾ ਹੈ, ਉਹ ਕਿਵੇਂ ਦੇਣਾ ਹੈ, ਆਹ ਜੋ ਜਵਾਬ ਦਿੱਤੇ ਜਾ ਰਹੇ ਨੇ ਆਪਣੇ ਢੰਗ ਨਾਲ ਇਹ ਵੀ ਸਹੀ ਨੇ। ਪਰ ਕੱਲ ਨੂੰ ਆਪਾਂ ਇਹ ਵਿਸ਼ੇ ਤੇ ਗੱਲ ਕਰਨੀ ਆ ਆਸਟ੍ਰੇਲੀਆ ਦੇ ਜੰਮੇ ਬਿੱਲਾ ਗੁਰਮ ਵਾਲਾ ਤਾਊ ਆ ਜਾਓ ਮਾੜਾ ਕਹਿ ਦੀ ਮਾੜਾ ਕਰ ਦੀ ਦੇ ਭਾਈਚਾਰੇ ਦੇ ਜਵਾਬ ਕਿਵੇਂ ਦੇਣਾ। ਆਓ ਬਾਜੀ ਸਾਡੇ ਛੋਟੇ ਦੇ ਬਾਜੀ ਕਰਾਂਗੇ। ਰਣਜੀਤ ਭਾਜੀ ਸੋਚ ਦੀ ਗੱਲ ਕੀਤੀ ਹੈ। ਆਹ ਪਲੇਅਰ ਬੜੇ ਖੇਡ ਕੇ ਗਏ ਆ ਤੇ ਇਹਨਾਂ 'ਚ ਇੱਕ ਪਲੇਅਰ ਉਹ ਵੀ ਆ ਜਿਹੜਾ ਖਾਲਸਾਈ ਸੋਚ ਰਾਜੇ ਢੱਟ ਨੂੰ ਬੇਨਤੀ 2 ਕਦਮ ਚੱਲ ਕੇ ਆਈ। ਆਹ ਮੁੰਡੇ ਨੇ ਛਾਤੀ ਦੇ ਉੱਤੇ ਖਾਲਸੇ ਰਾਜ ਦਾ ਚਿੱਤਰ ਬਣਵਾਇਆ। ਦਿਖਾਈ ਜਰਾ ਮੁੰਡੇ ਇੱਕ ਵਾਰੀ ਤਾੜੀ ਜ਼ੋਰਦਾਰ ਮਾਰ ਦਿਓ। ਖਾਲਸੇ ਰਾਜ ਦੀ ਉਹ ਚਿੱਤਰ ਬਣਵਾਇਆ ਹੈ। ਇਹ ਰਾਜਾ ਰੂਪੋ ਵਾਲੀ ਢੱਟ ਪਿੰਡ ਦੇ ਨਾਂ ਤੇ ਵੀ ਮਸ਼ਹੂਰ ਹੈ। ਇਹ ਪੰਜਾਬ ਪੁਲਿਸ ਦੀ ਜੌਬ ਛੱਡ ਕੇ ਆਇਆ ਹੈ। ਪੰਜਾਬ ਪੁਲਿਸ ਦੇ ਵਿੱਚ ਪੱਕਾ ਭਰਤੀ ਸੀਗਾ, ਇਹਨੇ ਉਹ ਜੌਬ ਛੱਡੀ ਆ ਤੇ ਪੱਕੇ ਤੌਰ ਤੇ ਨਿਊਜ਼ੀਲੈਂਡ 'ਚ ਰੈਨ ਵਸੇਰੇ ਕੀਤੇ ਐ ਤੇ ਅੱਜ ਗਿਰਫਤ ਦੇ ਸ਼ਹੀਦੀ ਟੂਰਨਾਮੈਂਟ ਨੂੰ ਖੇਡਣ ਲਈ ਆਇਆ ਹੈ। ਲੈ ਵੀ ਰਾਜਾ ਮੁਬਾਰਕਬਾਦ ਹੈ। ਸੋਚ ਵਿਰਲਿਆਂ ਦੀ ਹੁੰਦੀ ਹੈ ਵੀ ਸ਼ੇਰੇ ਪੰਜਾਬ ਦੀ ਤਸਵੀਰ ਹੈ, ਉੱਪਰ ਛਤਰ ਝੂਲ ਰਿਹਾ ਹੈ। ਮੁਬਾਰਕਬਾਦ ਹੈ। ਸੋ ਪਹਿਲਾ ਟੂਰ ਰਾਜਾ ਕਹਿੰਦਾ ਮੇਰਾ ਤੀਰਥ ਵੀਰ ਨੇ ਲਗਾਇਆ, ਤੀਰਥ ਟਵਾਲ ਨੇ। ਸੋ ਤੀਰਥ ਵੀਰ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਅਰਜੀਤ ਖੜਾ ਭਾਜੀ ਕਰ ਰਹੇ ਕਮੈਂਟਰੀ ਬਿੱਲਾ ਗੁਰਮਾ ਵਾਲਾ ਧੰਨਵਾਦ ਹੈ ਸਾਡੀ ਪ੍ਰਬੰਧਕੀ ਕਮੇਟੀ ਦਾ, ਸਾਰੇ ਸੱਜਣਾਂ ਦਾ, ਸਰਦਾਰ ਸੁਖਵਿੰਦਰ ਸਿੰਘ ਜੀ, ਸਰਦਾਰ ਸਰਵਰ ਸਿੰਘ ਜੀ, ਸਰਦਾਰ ਮਨਜੀਤ ਸਿੰਘ ਜੀ ਖੈੜਾ ਸਾਹਿਬ, ਸਰਦਾਰ ਹਰਪ੍ਰੀਤ ਸਿੰਘ ਜੀ, ਸਰਦਾਰ ਮਨਜੀਤ ਸਿੰਘ ਜੀ ਸ਼ੇਰਗਿੱਲ, ਸੁਖਦੀਪ ਸਿੰਘ ਜੀ ਬਰਾੜ ਸਾਹਿਬ, ਸਰਦਾਰ ਗੁਰਨਾਮ ਸਿੰਘ ਜੀ ਢਿੱਲੋਂ, ਸਰਦਾਰ ਹਰਮਿੰਦਰ ਸਿੰਘ ਜੀ, ਸਰਦਾਰ ਰਣਜੀਤ ਸਿੰਘ ਜੀ ਕਲੇਰ, ਗਰੇਵਾਲ ਭਰਾ ਸਾਡੇ ਗਰੇਵਾਲਾ ਚੱਕੀ ਵਾਲੇ, ਉਹਨਾਂ ਦਾ ਵੀ ਦਿਲੋਂ ਧੰਨਵਾਦ ਕਰਦੇ ਆ। ਲੱਕੀ ਟਰੱਕ ਟ੍ਰੇਨਿੰਗ ਸੈਂਟਰ ਸਿਡਨੀ, ਉਹਨਾਂ ਦਾ ਵੀ ਧੰਨਵਾਦ। ਹਰਮੇਸ਼ ਸਿੰਘ ਜੀ ਰੋਡਾ, ਬਲਵੇੜੇ ਵਾਲੇ ਚੈਰੀ ਮਲਡੂਰਾ ਤੇ ਨਾਲ ਜੱਸਾ ਆਸਟ੍ਰੇਲੀਆ। ਕਿਹੜਾ ਰਹਿ ਗਿਆ ਹੁਣ ਆਪਣਾ ਬਿੱਲਾ ਦੇ ਤਾਊ ਨਿਊਜ਼ੀਲੈਂਡ, ਬਿੱਲਾ ਨਿਊਜ਼ੀਲੈਂਡ ਇਹਨਾਂ ਦੇ ਪਲੈਟੀਨਮ ਸਪਾਂਸਰ ਨੇ, ਉਹਨਾਂ ਦੇ ਵਿੱਚ ਸਿਟੀ ਕਾਉਂਸਲ ਇੱਕ ਪਲੇਅਰ ਬੋਲਦਾ ਬਿੱਲਾ ਨਿਊਜ਼ੀਲੈਂਡ ਵਾਲਾ ਕਬੱਡੀ ਪਲੇਅਰ ਨੂੰ ਬੇਨਤੀ ਆ ਵੀ ਆਪਣੀ ਟੀਮ ਦੇ ਨਾਲ ਖੇਡਣ ਲਈ ਖੇਡ ਮੈਦਾਨ ਵਿੱਚ ਆ ਜਾਵੇ। ਬਿੱਲਾ ਤੇ ਤਾਊ, ਬਿੱਲਾ ਗੁਰਮ ਵਾਲਾ ਤੇ ਤਾਊ, ਬਿੱਲਾ ਗੁਰਮਾ ਵਾਲਾ ਤੇ ਤਾਊ ਦੋਨੇ ਪਲੇਅਰ ਗਰਾਊਂਡ ਵਿੱਚ ਆ ਜਾਣ। ਹਾਂਜੀ ਖੜਾ ਸਾਹਿਬ। City Council, the local organizing committee want to thank them that they have supported this tournament in a big way. And the councillor, the mayor and everyone is here, and moreover you guys are here. And then Bajwa Immigration and Consultant ਜਿਹੜੇ platinum sponsor ਨੇ, ਅਸੀਂ ਉਹਨਾਂ ਦੇ ਵੀ ਸ਼ੁਕਰਗੁਜ਼ਾਰ ਹਾਂ। ਪਟੇਲ ਲੇਬਰ ਪ੍ਰਾਈਵੇਟ ਲਿਮਟਿਡ, ਪ੍ਰਗਨੇਸ਼ ਕੁਮਾਰ ਪਟੇਲ, we are really thankful to them as well. Casella family brand, Casella wine is one of the leading wine company in Australia, and luckily they are here in Griffith. So Casella wine, they are always supporting this tournament. We are really thankful. Mario Pack House, Mario Pack House, we are really thankful. Golden Grain Mills, Gariba Brothers Golden Grain Mill platinum sponsor. Signature Homes, another construction company, your local construction company, Signature Homes, they are platinum sponsors. Balkan Corporation from Melbourne, Northern Balkan, Balkan Corporation is a platinum sponsor. ਜਿਹੜਾ ਉਹਨਾਂ ਨੇ ਤੁਹਾਡੇ ਸਾਹਮਣੇ ਲੱਗਿਆ ਹੋਇਆ ਹੈ, ਆ ਜਾਏ ਯਾਰ, ਉਹਨੂੰ ਕਹਦੇ 2 ਮਿੰਟ contracting, more contracting, they are also a platinum sponsor. And Kisan Dairy, they are the platinum sponsor. Mike over to ਹੈਲੋ, ਬੇਨਤੀ ਹੈ ਜੀ ਤਾਊ ਨਿਊਜ਼ੀਲੈਂਡ ਵਾਲਾ ਜਿੱਥੇ ਵੀ ਵਾਪਸ ਆਉਂਦਾ ਗਰਾਊਂਡ ਤੇ ਜਲਦੀ ਆ ਜਾਵੇ। ਤਾਊ ਨਿਊਜ਼ੀਲੈਂਡ ਵਾਲਾ, ਕਿਉਂਕਿ ਮੈਚ ਜਿਹੜਾ ਸ਼ੁਰੂ ਹੋਣ ਲੱਗਾ ਹੈ। ਇੱਕ ਬੰਦੇ ਬਾਬਾ ਬੰਦਾ ਸਿੰਘ ਬਹਾਦਰ ਕਬੱਡੀ ਕਲੱਬ ਦੀ ਟੀਮ ਖੇਡ ਰਹੀ ਹੈ। ਲਓ ਦੇਖਾਂਗੇ ਪਹਿਲੀ ਕਬੱਡੀ ਮੇਰੇ ਵੀਰੋ, ਬਾਬਾ ਬੰਦਾ ਸਿੰਘ ਬਹਾਦਰ ਕਲੱਬ ਦੇ ਵੱਲੋਂ ਆਹ ਮੁੰਡੇ ਦਾ ਦੜਬਾ ਪਿੰਡ ਹੈ ਮੇਰੇ ਵੀਰੋ। ਇਹ ਰਣ ਸਿੰਘ ਰਣੀਏ ਦਾ ਚੇਲਾ ਹੈ। ਇਸ ਨੇ ਸ਼ੈਲੀ ਦੜਬੇ ਵਾਲਾ ਪਹਿਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਆਓ ਸਾਹਮਣੇ ਦੇਖਾਂਗੇ। ਔਰ ਪਹਿਲਾ ਡੇਢ ਵਾਲਾ ਨੰਬਰ ਸ਼ੈਲੀ ਦੇ ਸਿਆ ਸੋਤਾ ਸਾਹਿਬ, ਪਲੇਅਰ ਤੇ ਇੱਧਰ ਖੇਡਦੇ ਆ।
ਇੱਧਰ ਤੁਸੀਂ ਕਬੱਡੀਆਂ ਪਾਈ ਜਾਂਦੇ ਹੋ, ਇੱਧਰ ਦੇਖੋ ਅਗਲੀ ਕਬੱਡੀ ਪਾਉਣ ਲਈ ਪਤਾਰੇ ਪਿੰਡ ਵਾਲਾ ਪਿੰਨੀ ਵਧਿਆ ਹੋਇਆ ਬਸੰਤ। ਆਹ ਪਿੰਨੀ ਪਤਾਰੇ ਵਾਲਾ, ਆਹ ਪਿੰਨੀ ਨੇ ਨੰਬਰ ਪਿੰਨੀ ਨੇ ਜੋੜ ਦਿੱਤਾ ਹੈ ਕਿ ਪਹਿਲੀ ਵਾਰੀ ਟੱਕਰਿਆ ਕੋਈ ਬਰੋਬਰ ਦਾ। ਹੁਣ ਜ਼ੋਰ ਪਰਖਿਆ ਜਾਣਾ, ਹਾਂਜੀ ਉਹ ਆ ਗਏ। ਹੁਣ ਜ਼ੋਰ ਪਰਖੇ ਜਾਣੇ ਆ ਬਰਾਬਰ ਤੇ ਜੁਸਿਆ ਤੀ ਦੱਸੇ। ਆਹ ਵੇਖ ਸੁੱਖਾ ਨਰਿੰਜਨਪੁਰੀ ਹੈ ਸਿੰਘ ਸਰਦਾਰ ਕਬੱਡੀ ਪਾ ਰਿਹਾ ਹੈ ਕਿ ਤੱਤੀ ਤਵੀ ਤੇ ਬੈਠੇ ਦੇਖੀ ਉਂਗਲੇ ਆਰਿਆਂ ਦੇ ਨਾਲ ਚੀਰੇ, ਕਾਸ਼ ਕਿਤੇ ਉਹ ਵਾਪਸ ਆ ਜਾਣ ਮੇਰੀ ਕੌਮ ਦੇ ਹੀਰੇ। ਲਓ ਸਾਹਮਣੇ ਕਬੱਡੀ ਪਾਉਣ ਲਈ ਆਹ ਗੁਰਮਾ ਵਾਲਾ ਬਿੱਲਾ ਖੇਡ ਮੈਦਾਨ 'ਚ ਵਧਿਆ ਹੋਇਆ ਮੇਰੇ ਪੰਜਾਬੀ ਵੀਰੋ। 4 ਜਾਫੀਆ ਦੇਖਾਂਗੇ। ਆ ਕਹਿੰਦੇ ਹੁਸ਼ਿਆਰਪੁਰੀ ਆ ਰਾਜਾ ਮੇਰੇ ਵੀਰੋ, ਇਹਦਾ ਰੂਪੋਵਾਲ ਪਿੰਡ ਹੈ। ਲਓ ਦੇਖਾਂਗੇ ਮਨਪ੍ਰੀਤ ਤੇ ਸੀਰਾ ਪਿੰਡੂ ਉਸਨੇ ਦੇਖਦਾ ਕਬੱਡੀ ਆ ਜੱਫਾ ਲਾਉਣ ਦੀ ਕੋਸ਼ਿਸ਼ ਕਰਦਾ ਹੋਇਆ ਤੇ ਨੰਬਰ ਮੇਰੇ ਵੀਰੋ ਗੁਰਮਾ ਵਾਲਾ ਬਿੱਲਾ ਆਪਣੀ ਟੀਮ ਦੇ ਹਿੱਸੇ ਵਿੱਚ ਜੋੜਦਾ ਹੋਇਆ। ਔਰ ਅਗਲੀ ਕਬੱਡੀ ਪਾਉਣ ਲਈ ਕਾਲੂ ਗਰਚਾ ਮੇਰੇ ਵੀਰੋ ਚਮਕੌਰ ਸਾਹਿਬ ਦੀ ਧਰਤੀ ਹੈ। और मनु कलेरों की टीम राज खरल और सुरेंद्र खैरा, गोपी कलेर, प्रभ रंधावा, हैरी पन्नू, मनी औलख, रवि गिल, नमतेज संधू ते संदीप बलहोत्रा की टीम का आओ करतिया वाला कालू देखो। कालू से नहीं और रीसा नंबर कालू ने जोड़े है। इधर काले पत्नी वाला कीपा कबड्डी पाउन ਲਈ ਵਾਧਾ ਹੋਇਆ ਹੈ ਕਿ ਜਿੰਨਾ देखता भी सब 4 दफियां ਵਿੱਚੋਂ एक पासे राजू शाहपुरी है, घोड़ा संधमा वाला ਜਿਹੜਾ ਪਿੰਡ ਹੈ ਹਰਮੇਸ਼ ਰੋਡਾ ਪੁੱਜਿਆ ਸੰਤਾਂ ਦੀ ਯਾਦ ਦੇ ਵਿੱਚ ਟੂਰਨਾਮੈਂਟ ਬਲਵੇੜੇ ਦੇ ਵਿੱਚ ਹੁੰਦਾ ਹੈ। ਸਰਦਾਰ ਚਰਨਾਮ ਸਿੰਘ ਜੀ ਸਾਡੀ ਖੇਡ ਕਬੱਡੀ ਦੇ ਵੱਡੇ ਬੁਲਾਰੇ ਨੇ, ਉਹ ਵੀ ਉਚੇਚੇ ਤੌਰ ਤੇ ਪੁੱਜੇ ਹੋਏ ਆ। ਜੀ ਆਇਆਂ ਨੂੰ ਹੈ ਆ ਜੱਸੀ ਸਿਰਨੀ ਦਾ ਪੁੱਤਰ ਇੰਦਰ ਸਿਰਨੀ ਵਾਲਾ ਕਬੱਡੀ ਪਾਉਣ ਲਈ ਵਾਧਾ ਹੋਇਆ। ਹੁਣ ਚੌਂ ਵਿੱਚੋਂ ਆਤਮਾ ਡਾਲੇ ਵਾਲਾ ਭੁੰਡੀ ਮਾਲਪੁਰ ਅੜਕਾ ਵਾਲਾ, ਪਰ ਸਾਹਮਣੇ ਆ ਟੱਕਰ ਸਿਰੇ ਦੀ ਹੈ। ਉਹ ਠੋਈ ਕਬੂਆ ਦੇਖ ਇੰਦਰ ਤੇਰੇ ਪਾਲੇ ਦੀ ਸਰਹੱਦ ਪਾਰ ਕਰ ਚੁੱਕਿਆ ਹੈ। आओ सामने करिए अगली कबड्डी मेरे जो 4 जाफिया तो संधमा वाला घोड़ा देखो इस समय कोशिश करता है पर बड़ा तजर्बा उमरा छोटिया गभरू दी है। पताले वाला पिन्नी सिरे का नंबर अपनी पौंदली दड़बे की धरती का शैली जिला संगरूर के साडा नहीं कसूर, साडा जिला संगरूर चेहरे ते लालियां ते अखां विच नूर। लो एक बने लुधियाना डिस्ट्रिक्ट है। आ मुंडे दे फादर साहब अपने समय के प्रसिद्ध कबड्डी खिलाड़ी ने ये है भिंदर सिंह सिंहा दौद का पुत सोनी सिंहा दौद वाला। और गोपी शोकर नूं मार है जो दे चुट्टी नूं सुखराज रमाने भी मार करदे सोनी सरे लाभ तक का जफा शानदार नंबर दा वादा करदा होया बिल्ला गुरबा वाला कबड्डी सेमी ते 4 बजे फाइनल मैच है। ਜਿਹੜਾ ਤਿੰਨ ਟੀਮਾਂ ਬੇਨਤੀ ਹੈ ਜਰਨੈਲ ਹਰੀ ਸਿੰਘ ਨਲੂਆ ਕਬੱਡੀ ਕਲੱਬ ਤੇ ਨਿਊਜ਼ੀਲੈਂਡ ਦੀ ਟੀਮ ਤੇ ਤੀਸਰੀ ਟੀਮ ਜਿਹੜੀ ਆ ਬਿੱਟੂ ਦਗਾਲ। ਤਿੰਨਾਂ ਟੀਮਾਂ ਦਾ ਇੱਕ ਆਪਣਾ ਨੁਮਾਇੰਦਾ ਸਾਡੇ ਕੋਲ 3 ਦਵਾਈ ਨਾਲ ਰਾਬਤਾ ਕਾਇਮ ਕਰ ਰਹੇ। ਕੱਲ ਨੂੰ ਸੈਮੀ ਫਾਈਨਲ ਦੀਆਂ ਟਾਈਆਂ 11 ਵਜੇ ਪਹਿਲਾ ਸੈਮੀ, 12 ਵਜੇ ਦੂਜਾ ਤੇ 4 ਵਜੇ ਫਾਈਨਲ ਖੇਡਿਆ ਜਾਊਗਾ। ਇਹ ਕੱਲ ਦੇ ਦਿਸ਼ਾ ਨਿਰਦੇਸ਼ ਨੇ। ਆਹ ਸੁੱਖਾ ਮਾਮਾ ਸਾਸਾ ਸੁੱਖਾ ਸੁਖਦੀਆਂ ਪਰ ਇੱਕ ਪਾਸੇ ਆਤਮਾ ਦਾਲੇ ਪਿੰਡ ਵਾਲਾ ਮੇਰੇ ਪੰਜਾਬੀ ਵੀਰੋ ਉਹ ਕੁੰਡੀਆਂ ਦੇ ਸਿੰਘ ਫਸਲ ਨਾਲੋਂ ਵੱਡੀ ਗੱਲ ਮੈਦਾਨ ਦੇ ਵਿੱਚ ਬਣੀ ਹੋਈ ਹੈ। ਨੰਬਰ ਜਿਹੜਾ ਆਤਮਾ ਦਾਲੇ ਪਿੰਡ ਵਾਲਾ ਆਪਣੇ ਟੀਮ ਲਈ ਜੋੜ ਵਿੱਚ ਕਾਮਯਾਬ ਹੋਇਆ। ਉਧਰ ਸਾਡੇ ਸਿੰਘ ਸਾਹਿਬ ਆਏ ਹੈ ਕਿ ਬਾਣਾ ਵੱਖਰਾ ਹੈ ਮਿੱਤਰੋ, ਨਿਹੰਗ ਦਾ ਸਿਰ ਬੰਨ ਕੇ ਤਬਾਲਾ ਤੋਂ ਲੰਘਦਾ। ਆਓ ਮੇਰੇ ਪੰਜਾਬੀਓ ਗੁਰੂ ਦੀਆਂ ਲਾੜੀਆਂ ਪੁੱਜੀਆਂ ਪ੍ਰਦਰਸ਼ਨੀ ਲੱਗੀ ਹੈ ਮੈਦਾਨ ਦੇ ਵਿੱਚ ਕਬੱਡੀ ਕਹਿੰਦੇ ਪੱਧਰੀ ਵਾਲੇ ਕੀਪਰ ਨੇ ਪਾਈ ਹੈ। ਆਹ ਨਾਲ ਦੇਖਦਾ ਵੀ ਸਿੰਧੂ ਬਲਵੇੜੇ ਵਾਲਾ ਇਹ ਟੱਕਰ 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 ਸਿਰੇ ਦੀ ਹੈ। ਨੰਬਰ ਜਿਹੜਾ ਇਹ ਪੱਧਰੀ ਵਾਲੇ ਨੇ ਜੋੜ ਦਿੱਤਾ। ਸਵਰਨਿਆ कालू आ गया। चमकौर साहब की धरती है मेरे लिए, इतिहासक धरती है। रंगले पंजाब की चमकौर साहब धरती का इतिहास बहुत बड़ा। कालू गरचा कबड्डी पौंदली खेड मैदान में बढ़िया होया है कि मेरा पंजाब कुर्बानियां नाल भरिया। इत्थे शेर होते साडे हौसले दीप मंगदा जिहदे मत्थे टिकदे ना जुल्म दे हनेर हुंदे। जेड़ा दुश्मन साडी अणख बगारे ओदे टुकड़े धरती दे ते ढेर हुंदे। गमा विच दा दुनिया ही रोंदी ओ सत्या कदे कदे खुशी विच भी अखां चों
ਦੇ ਅੱਥੂ ਕੇਰ ਹੁੰਦੇ। ਆਓ ਸਾਹਮਣੇ ਕਬੱਡੀ ਪਾਉਣ ਦੇ ਲਈ ਪਿੰਦਰੀ ਆ ਬੰਦਰੀ ਦਾ ਪਿੰਦਰੀ ਦੇ ਸਿੰਧੀ ਵਾਲਾ ਅੱਗੇ ਵੱਲ ਵਧਿਆ ਹੋਇਆ ਹੈ। ਕਬੱਡੀ ਪਾ ਰਿਹਾ ਚਾਰ ਦਾ ਸੀ ਚੌਂ ਵਿੱਚ ਵੇਖਦਾ ਵੀ ਅਮਨ ਖੀਰਾ ਮਾਰੀ ਹੈ। ਆਓ ਸਾਹਮਣੇ ਟੱਕਰ ਸਿਰੇ ਦੀ ਹੈ। ਕਿਹੜਾ ਨੰਬਰ ਹੈ ਧਾਰੀ ਦਾ? ਬਿੱਲੇ ਇੱਕ ਮਿੰਟ ਰੁਕ ਜੀ, ਮੈਂ ਇੱਕ ਜ਼ਰੂਰੀ ਅਨਾਉਂਸਮੈਂਟ ਕਰਕੇ ਇੱਕ ਮਿੰਟ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ। ਇਹ ਮੇਰੀ ਬੇਨਤੀ ਸੁਣ ਲਓ। ਮੈਂ ਰੇਡ ਤਾਂ ਹੀ ਚੁੱਕੀ ਆ, ਸਿੰਘ ਸਾਹਿਬ ਨੇ ਮੈਨੂੰ ਦੱਸਿਆ ਆਪਾਂ 1984 ਦੇ 3 ਸਾਲ ਸਾਡੇ ਸ਼ਹੀਦ ਹੋਏ ਆ। ਇੱਕ ਮਿੰਟ ਧੁੱਪ ਬੰਦ ਕਰ ਲਓ। ਦੁੱਧ ਚੁੰਮਦੇ ਬੱਚੇ ਸ਼ਹੀਦ ਹੋਏ ਆ, ਅਸੀਂ ਉਹਨਾਂ ਨੂੰ ਯਾਦ ਕਰ ਰਹੇ ਆ ਇਸ ਟੂਰਨਾਮੈਂਟ 'ਚ। ਤੇ ਕਈ ਸੱਜਣਾ ਦਾਰੂ ਗੱਡੀ ਕਮਿਸ਼ਨ ਨੂੰ ਪਤਾ ਦਾਰੂ ਪੀ ਰਹੇ ਆ। ਕੀ ਅਸੀਂ ਉਹਨਾਂ ਸ਼ਹੀਦਾਂ ਦੀਆਂ ਲਾਸ਼ਾਂ ਦੇ ਉੱਤੇ ਇਹ ਕੰਮ ਕਰ ਰਹੇ ਹਾਂ? ਮੇਰਾ ਫਰਜ਼ ਆ ਬੋਲਣ ਦਾ। ਸਮਝੋ ਇਹ ਜਦੋਂ ਟੂਰਨਾਮੈਂਟ ਹੁੰਦਾ ਨਾ ਉਦੋਂ ਕੋਈ ਨਸ਼ਾ ਨਾ ਵਰਤਿਆ ਕਰੋ। ਹੱਥ ਜੋੜ ਕੇ ਬੇਨਤੀ ਆ ਵੀ ਜਿਨ੍ਹਾਂ ਨੇ ਕੰਮ ਕਰਨਾ ਪਾਸੇ ਹੋ ਜਾਣ ਗਰਾਊਂਡ ਤੋਂ। ਤੇ ਜਿਹੜਾ ਟੂਰਨਾਮੈਂਟ ਆ ਇਹ ਸਿੰਘਾਂ ਦਾ ਟੂਰਨਾਮੈਂਟ ਆ, ਸ਼ਹੀਦਾਂ ਦਾ ਟੂਰਨਾਮੈਂਟ ਆ। ਜੇ ਗੱਲਾਂ ਵਧੀਆ ਲੱਗੀਆਂ ਤਾਂ ਵੀ ਨਾ ਕੋਈ ਕਰੀਦਾਰ ਸੀ। ਬਾਕੀ ਸੱਚੀਆਂ ਗੱਲਾਂ ਵੀਰ ਬਣ ਕੇ ਸਿੰਘਾਂ ਸ਼ਹੀਦਾਂ ਦਾ ਜੋੜ ਮੇਲਾ ਹੈ, ਸ਼ਹੀਦੀ ਜੋੜ ਮੇਲਾ ਹੈ। ਇੱਥੇ ਕੋਈ ਵੀ ਨਸ਼ਾ ਕਰਨ ਦੇ ਲਈ ਚੰਗਾ ਨਹੀਂ ਲੱਗਦਾ ਆਪਾਂ ਨੂੰ, ਕਿਉਂਕਿ ਰੰਗਲਾ ਪੰਜਾਬ ਅੱਜ ਇਕੱਠਾ ਹੋਇਆ। ਤੇ ਆਓ ਸਾਹਮਣੇ ਕਬੱਡੀ ਬਿੱਲਾ ਗੁਰਮਾ ਵਾਲਾ ਖੇਡ ਮੈਦਾਨ 'ਚ ਪਾਉਂਦਾ ਹੋਇਆ। ਦੂਜੇ ਬੰਨੇ ਰਾਜੂ ਹੈ ਨਾ ਸ਼ਾਹਪੁਰ ਪਿੰਡ ਨਕੋਦਰ ਦੇਵੀ ਦਾ ਖਿਡਾਰੀ ਦੇਖਾਂਗੇ। ਡੱਕ ਪਾਉ ਕੇ ਨਹੀਂ ਨਿੰਮੇ ਸੰਧੂ ਨੂੰ ਮਾਣ ਹੈ, ਨੰਦੂ ਲੇਜੀ ਮੌਜਮਾਨ ਨੂੰ ਮਾਣ ਹੈ। ਲਓ ਦੇਖੋ ਰਾਜੂ ਸ਼ਾਹਪੁਰੀਆ ਆ ਬਿੱਲਾ ਗੁਰਮਾ ਵਾਲਾ ਇੱਕ ਤਗੜਾ ਨੰਬਰ ਜੋੜ ਗਿਆ ਕਿ ਜਿੱਥੇ ਪੈਣ ਕਬੱਡੀਆਂ ਉਹ ਕਰਮਾਂ ਵਾਲੀਆਂ ਥਾਵਾਂ ਨੇ। ਜਿੰਨਾ ਜੰਮੇ ਖਿਡਾਰੀ ਇਹ ਧੰਨ ਹੁੰਦੀਆਂ ਮਾਵਾਂ ਨੇ। ਧੰਨ ਮਾਵਾਂ ਦੇ ਬਲੀ ਪੁੱਤ ਖੇਡ ਰਿਹਾ। ਆ ਦੜਵੇ ਵਾਲਾ ਮੇਰੀ ਸ਼ੈਲੀ ਹੈ, ਪਰ ਅਮਨ ਖੀਰਾ ਵਾਲੀ ਹੈ। ਆ ਮੁੰਡਾ ਕਹਿੰਦੇ ਬਾਬੇ ਨਾਨਕ ਦੀ ਧਰਤੀ ਦਾ ਕਪੂਰ ਖਲੀਆ ਢਾ ਕੇ ਬਹਿਣਾ ਹਿੱਕ ਤੇ ਹੇ ਚੱਪਾ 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 ਚਾਖਾ ਕਰਨ ਵਾਲੀ ਗੱਲ ਹੈ। ਮੱਲੀ ਗੋਦ ਨੇ ਕੀ ਫੈਸਲਾ ਕਰਨਾ ਹੈ? ਸੁਲੱਖਣ ਸਿੰਘ ਸੋਤਾ ਸਾਹਿਬ ਫੈਸਲਾ ਕਰ ਰਿਹਾ ਹੈ ਵੀ ਨੰਬਰ ਜਾਫੀਆਂ ਦੇ ਖਾਤੇ ਹੈ। ਆਪ ਬੱਕਰੀ ਵਾਲਾ ਕੀਪਾ ਪੰਜਾਬੀ ਦੇ ਬਿਲਕੁਲ ਧੰਨ ਧੰਨ ਬਾਬਾ ਬੁੱਢਾ ਸਾਹਿਬ ਦੇ ਚਰਨ ਵਾਲੀ ਧਰਤੀ ਪੀਰ ਬਾਬਾ ਬੁੱਢਾ ਸਾਹਿਬ ਦੇ ਬਿਲਕੁਲ ਨਾਲ ਪਿੰਡ ਹੈ। ਆਹ ਸਾਹਮਣੇ ਵੇਖਦਾ ਇਹ ਬੱਕਰੀ ਵਾਲਾ ਮਾਝੇ ਵਾਲਾ ਜਿਹੜੇ ਤਾਰ ਵਾਲਾ ਪਰ ਸੰਗਵਾ ਵਾਲਾ ਘੋੜਾ ਇੱਕ ਘੋੜਾ ਤੇ ਕੀਪਾ ਟੱਕਰ ਇੱਕ ਪਾਸੇ ਸੰਧਮਾ ਵਾਲਾ ਘੋੜਾ ਹੈ। ਆਹ ਮੇਰੇ ਪੰਜਾਬੀ ਨੇ ਕੋਸ਼ਿਸ਼ ਕਰ ਰਿਹਾ ਹੈ। ਨੰਬਰ ਕੀਪੇ ਨੇ ਜੋੜ ਦਿੱਤਾ ਹੈ। ਅਗਲੀ ਕਬੱਡੀ ਕਿਸ ਖਿਡਾਰੀ ਨੇ ਪਾਉਣੀ ਹੈ ਇਹ ਗੱਲ ਸਮੇਂ ਦੀ ਆਉਣੀ ਹੈ ਕਿ 21 ਦੇ 31 ਜਦੋਂ ਆਉਣ ਮੋੜ ਨੇ ਫੇਰ ਬੰਦਾ ਸਿੱਖਦਾ ਰਿਕਾਰਡ। ਆਓ ਫੇਰ ਬੰਦਾ ਸਿੱਖਦਾ ਰਿਕਾਰਡ। ਅੱਖ ਕੁਝ ਟੁੱਟਣਗੇ ਤੇ ਕੱਲ ਨੂੰ ਦੁੱਖ ਟੁੱਟ। ਉਸੇ ਗੁਰਲੇ ਵਾਲੇ ਗੱਲ ਕੀਤੀ ਹੈ ਕਿ ਅੱਜ ਦਾ ਟ੍ਰੇਲਰ ਹੈ, ਫਿਲਮ ਕੱਲ ਨੂੰ ਚੱਲਣੀ ਹੈ। ਸਾਰੀ ਸੰਗਤ ਨੂੰ ਦੇਖ ਕੇ ਵੀ ਇਸੇ ਤਰ੍ਹਾਂ ਹਮ ਹਵਾ ਕੇ ਪੁੱਜਣਾ। ਕੱਲ ਨੂੰ ਸਿਰਾ ਲੱਗਣ ਵਾਲੀ ਗੱਲ ਹੋ ਰਹੀ ਹੈ। ਆਓ ਸਾਹਮਣੇ ਪਤਾਰੇ ਵਾਲਾ ਪਿੰਨੀ ਸਮੇਂ ਕਬੱਡੀ ਪਾਉਣ ਲਈ ਵਧਿਆ ਹੋਇਆ ਰਾਜਾ ਢੱਟ ਹੁਸ਼ਿਆਰਪੁਰੀਆ ਰੂਪੋਵਾਲ ਪਿੰਡ ਦੇ ਖਗੇ ਕੀਤੀ ਕੋਸ਼ਿਸ਼ ਡੱਕ ਪਾਉ ਕੇ ਨਹੀਂ ਹੁੰਦੀ। ਬੱਲੇ ਬੱਲੇ ਖੇਡ ਕਬੱਡੀ ਦੀ। ਇੱਕ ਬੰਨੇ ਪਤਾਰੇ ਵਾਲਾ ਪਿੰਨੀ ਔਰ ਦੂਸਰੇ ਬੰਨੇ ਰਾਜਾ ਤੇ ਪਿੰਨੀ, ਪਿੰਨੀ ਤੇ ਰਾਜਾ ਔਰ ਰਾਜਾ ਤੇ ਪਿੰਨੀ। ਆਏ ਗੱਭਰੂਆ ਬਾਰੀ ਚੁਸਤੀ ਬਰਾਕੀ ਟੀਮ ਆਤੇ ਯੋਗਦਾ ਹੈ। ਔਰ ਅਗਲੀ ਏਡ ਪਾਉਣ ਦੇ ਲਈ ਚਮਕੌਰ ਸਾਹਿਬ ਦੀ ਧਰਤੀ ਆ ਮੇਰੇ ਵੀਰੋ। ਵੱਡੇ ਸਾਹਿਬਜ਼ਾਦਿਆਂ ਦੀ ਗੱਲ, ਚਮਕੌਰ ਦੀ ਗੜੀ ਦੀ ਗੱਲ, ਕਾਲਾ ਸਮੇਂ ਕਬੱਡੀ ਪਾਉਣ ਦੇ ਲਈ ਵਧਿਆ ਚਾਰ ਜਾਫੀਆਂ ਨੂੰ ਦੇਖੋ। ਆ ਤਾਊ ਹੈ ਨਿਊਜ਼ੀਲੈਂਡ ਵਾਲਾ ਲਾਭ ਤੱਕ ਆਈ ਅਫਾਂਕ ਬਿੱਲਾ ਕਬੱਡੀ ਪਾਉਂਦਾ ਹੈ। ਲਾਓ ਬਿੱਲਾ। ਹਲੋ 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 ਲਾਈਟ ਗੱਡੀ ਕੀ ਲਾਈਟ? ਹਾਂ ਹਲੋ ਜਨਰੇਟਰ ਬੰਦ ਹੋ ਗਿਆ। ਹਲੋ ਹਲੋ ਹਾਂਜੀ ਹਲੋ ਏਦਾਂ ਹੀ ਠੀਕ ਹੈ ਜੀ। ਹਲੋ ਸੰਧੂ ਓ ਹਲੋ ਆ ਰਹੀ ਹਲੋ ਮੈਂ ਕਿਹਾ ਹੋਰ ਜੀ ਭਾਈ ਹਾਂ ਲੱਟ ਨਹੀਂ ਬੰਦੇ ਇਤਰਾਜ਼ ਕਰਦੇ ਟੀਮਾਂ ਵਾਲੇ ਕਿ ਨਾ ਬੋਲੋ।
ਅੱਛਾ ਕੋਈ ਗੱਲ ਨਹੀਂ, ਓਕੇ ਕੋਈ ਚੱਕਰ ਨਹੀਂ। ਹੈਲੋ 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 ਕੀ ਹੋ ਗਿਆ ਬਸੰਤ? ਲਾਈਟ ਗਈ। ਲਾਈਟ ਵਗ ਗਈ? ਹਾਂ ਉਹ ਮਤਲਬ ਮਰੀਜ਼ ਨੇ ਤਾਰਾਂ ਕੱਢ ਦਿੱਤੀਆਂ। ਇੱਥੋਂ ਤਾਂ ਜਾਂਦੀ ਨਹੀਂ ਹੁੰਦੀ। ਰਾਲਾ ਜਨਰੇਟਰ ਬੰਦ ਹੋ ਗਿਆ। ਮੈਚ ਬਾਬੇ ਦੀ 11-12 ਦੋਨੇ ਤਗੜੇ ਆ। ਉਹ ਵੀ ਆ ਗਏ। ਹਾਂ ਮੈਂ ਲੱਗਿਆ ਤੇਰੇ ਗੱਲ ਤੇ। ਹੋਰ ਬੜਾ ਦੇਖ ਲਾ ਤੇਰੇ ਲੱਗੇ ਲੱਗਿਆ ਹੈ ਜੀ। ਕੀ ਗੱਲ ਬਾਜੀ ਲਾਈਟ ਵਗ ਗਈ ਬਈ। ਲਾਈਟ ਗਈ ਹੈ ਮਤਲਬ ਤਾਂ ਪਹਿਲੇ ਹੀ ਰਹੂਗਾ। ਮਾੜਾ ਰੋਕ ਲਿਓ। ਹੈਲੋ थोड़ा रोक ले मधु, थोड़ा टाइम रोक ली, थोड़ा टाइम रोक ली। मैं लाइट आ जाते और रोक ली। थोड़ा रोक ली मधु, थोड़ा टाइम रोक ली, मैं लाइट आ जाते और रोक ली। थोड़ा रोक ले मधु, थोड़ा टाइम रोक ली, मैं लाइट आ जाते और रोक ली। ਦੇ ਨਾਲ ਜੈਪ ਅਕਾਊਂਟਿੰਗ ਤੋਂ ਅੰਮ੍ਰਿਤ ਕੌਰ ਭੈਣ ਦਿਓਲ ਜੀ, ਉਹਨਾਂ ਤੋਂ ਕਿਸੇ ਵੀ ਤਰ੍ਹਾਂ ਦੀਆਂ ਸੇਵਾਵਾਂ ਲੈ ਸਕਦੇ ਹੋ ਅਕਾਊਂਟਿੰਗ ਦੇ ਰਿਲੇਟਡ। ਉਸ ਤੋਂ ਬਾਅਦ ਅੰਪਾਇਰ ਸਲੈਬ ਵਾਲੇ ਬਾਈ ਜੀ, ਉਹਨਾਂ ਦੇ ਬੜੇ ਧੰਨਵਾਦੀ ਆ। ਲੱਕੀ ਟਰੱਕ ਟ੍ਰੇਨਿੰਗ ਵਾਲਿਆਂ ਦੇ ਧੰਨਵਾਦੀ ਆ। ਬਾਜ ਹੈਵੀ ਟੋਇੰਗ ਵਾਲਿਆਂ ਦੇ ਵੀ ਧੰਨਵਾਦੀ ਆ। ਬਾਈ ਇਹ ਬੱਚਾ ਕਿਸੇ ਦਾ ਪਿਛਲੀ ਵਾਰ ਵੀ ਇੱਕ ਸਾਡੀ ਭੈਣ ਦਾ ਬੱਚਾ ਗਵਾਚਿਆ ਸੀ ਤੇ ਬੜਾ ਆਪਾਂ ਡਿਸਟਰਬ ਹੋਏ ਸੀ ਸਾਰੇ। ਅੱਜ ਇਹਨਾਂ ਦਾ ਬੱਚਾ ਬਾਈ, ਇਹ ਬੱਚਾ ਆਪਣਾ ਆ ਕੇ ਲੈ ਜਾਓ, ਸਾਡੇ ਕੋਲੇ ਹੈ ਜਿਨ੍ਹਾਂ ਦਾ ਵੀ ਹੈ। आओ सामने पिन्नी पतारे वाला कबड्डी पा रहा है राजू शाहपुरी है एक पासे थानी साहब आ बच्चे ने साल के रखे जरा। आओ सामने टक्कर सिरे भी है नंबर राजू शाहपुरी ने अपने टीले हिस्से जोड़ दिता है कि छातियां का जोर ही तूफान ठलदा सौखा नहीं जग ते नाम चलदा। सरदार चरनाम सिंह जी
ਸੌਖੇ ਜੱਗ ਤੇ ਨਾਮ ਨਹੀਂ ਚੱਲਦੇ, ਛਾਤੀਆਂ ਦੇ ਜ਼ੋਰ ਤੂਫਾਨਾਂ ਨੂੰ ਠੱਲਦੇ ਆ। ਆਹ ਮੁੰਡਿਆਂ ਦੇ ਜੁੱਸੇ ਵੇਖੋ ਜਰਾ, ਐਨ ਸੰਭ ਹੋਇਆ ਸੁੱਖਾ ਨਿਰੰਜਨਪੁਰੀ ਹੈ, ਕਬੱਡੀ ਪਾਉਣ ਦੇ ਮੈਦਾਨ ਦੇ ਵਿੱਚ ਵਧਿਆ ਹੋਇਆ। ਵਰਿੰਦਰ ਬਰੇਲੀ ਜੀ ਆਏ ਹੋਏ ਆ ਜਿਨ੍ਹਾਂ ਨੇ ਆਪ ਤਕੜੀ ਕਬੱਡੀ ਖੇਡੀ ਹੈ। ਹੁਣ ਵੇਖਦਾ ਵੀ ਆਤਮਾ ਡਾਲੇ ਪਿੰਡ ਵਾਲਾ ਫੜਦਾ ਗੋਟਾ ਲਾਉਂਦਾ ਰੋਪੜੀਆ ਤਾਲਾ। ਮੇਰੇ ਪੰਜਾਬੀ ਵੀਰੋ ਹੁਣ ਕੀ ਗੱਲ ਬਣਦੀ ਹੈ, ਗੱਲ ਕਿੱਦਾਂ ਦੀ ਆਉਂਦੀ ਹੈ? ਆਹ ਸਾਹਮਣੇ ਦੋ ਬੱਬਰ ਸ਼ੇਰਾਂ ਦਾ ਪੇੜ, ਏ ਬੱਲੇ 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 ਬੱਲੇ, ਆਤਮਾ ਡਾਲੇ ਨਾਲ ਸਿਰਾ ਲਾ ਗਿਆ। ਕਹਿੰਦੇ ਜੋਤ ਤੇ ਜਵਾਨੀ ਯਾਰ ਉਮਰਾਂ ਦੀ ਖੇਡ ਹੈ, ਇਹਦੇ ਵਿੱਚ ਹੁੰਦਾ ਕਹਿੰਦੇ ਸਾਨਾ ਵਾਲਾ ਭੇੜ ਹੈ। ਆ ਸਾਨਾ ਵਾਲਾ ਭੇੜ ਪੰਜਾਬੀਆਂ ਦੀ ਰੰਗਲੀ ਖੇਡ, ਮਾਂ ਦੀ ਕਬੱਡੀ ਦਾ ਨਜ਼ਾਰਾ ਮੇਰੇ ਵੀਰੋ। ਅੱਜ ਗ੍ਰਿਫਤ ਦੀ ਧਰਤੀ ਤੇ ਐਨ ਚੋਟੀ ਦੇ 4 ਮੁਕਾਬਲੇ ਖੇਡੇ ਜਾਣੇ। ਸਰਦਾਰ ਤੀਰਥ ਸਿੰਘ ਜੀ ਇਕਬਾਲ ਪ੍ਰਧਾਨ ਸਾਹਿਬ ਨਿਊਜ਼ੀਲੈਂਡ ਵਾਲੇ, ਉਹਨਾਂ ਦੇ ਮੋਢਿਆਂ ਤੇ ਬਹੁਤ ਵੱਡੀਆਂ ਜ਼ਿੰਮੇਵਾਰੀਆਂ, ਬਹੁਤ ਡਿਸਪਲਿਨ ਦੇ ਨਾਲ ਅੱਜ ਦਾ ਮੇਲਾ ਚਲਾ ਰਿਹਾ। ਬਹੁਤ ਬਹੁਤ ਧੰਨਵਾਦ ਹੈ ਵਰਿੰਦਰ ਸਿੰਘ ਜੀ ਬਰੇਲੀ ਸਾਹਿਬ, ਸਪੈਸ਼ਲ ਆਇਆ ਨਾਲ ਵੀ ਥੈਂਕ ਯੂ। ਨਿਊਜ਼ੀਲੈਂਡ ਦੀ ਸਾਰੀ ਟੀਮ ਦਾ ਧੰਨਵਾਦ। ਅਵਤਾਰ ਸਿੰਘ ਤਾਰੀ ਜੀ, ਸਤਨਾਮ ਬੈਸਵਾ ਦਾ ਧੰਨਵਾਦ। ਔਰ ਸਾਹਮਣੇ ਦੇਖਾਂਗੇ ਇੱਕ ਬੰਨੇ ਸ਼ੈਲੀ ਔਰ ਦੂਸਰੇ ਬੰਨੇ ਸੋਨੀ। ਸਿਆ ਦੌੜ ਪਿੰਡ ਵਾਲਾ ਲਾ ਤਕੜਾ ਯਫਾ ਬੱਲੇ ਬੱਲੇ ਕਰਵਾ ਗਿਆ। ਔਰ ਅਗਲੀ ਰੇਡ ਪਾਉਣ ਲਈ ਬਸੰਤ ਕੀਪਾ ਪੱਧਰੀ ਵਾਲਾ ਆ ਗਿਆ। ਇਹ ਮਾਝੇ ਦਾ ਮਝੈਲ ਆ ਗਿਆ ਮੇਰੇ ਪੰਜਾਬੀ ਵੀਰੋ। ਸਾਹਮਣੇ ਘੋੜਾ ਸੰਧਮਾ ਵਾਲਾ, ਨਾਲ ਰਾਜੂ ਸ਼ਾਹਪੁਰੀ ਹੈ, ਨਾਲ ਰਾਜਾ ਕਹਿਣਾ ਰੂਪੋ ਵਾਲੀ ਹੈ, ਪਰ ਘੋੜਾ ਸੰਧਮਾ ਵਾਲਾ ਚੱਲਦਾ ਭਗਤੇ ਦੇ ਟੋਕੇ ਨੂੰ ਨਹੀਂ ਰਿਸਾ ਫੜਿਆ ਜੱਟਾ। ਇਹ ਰਿੰਕਾ ਚੱਕਾ ਬਣਦੀ ਗੱਲ। ਆਹ ਨੰਬਰ ਮੇਰੇ ਪੰਜਾਬੀ ਵੀਰੋ ਕੀਪੇ ਦਾ ਕਿ ਬੈਠ ਖੁੰਡਾ ਤੇ ਜਰਦੇ ਲਾਉਣੇ ਆਦਤ ਛੱਡਦੇ ਗੱਪਾਂ ਦੀ। ਹੁਣ ਤੂੰ ਡੰਡ ਬੈਠਦਾ ਲਾ ਲਾ ਕੌਡੀ ਹੋ ਗਈ ਲੱਖਾਂ ਦੀ ਮੁੰਡਿਆ, ਡੰਡ ਬੈਠ ਕੇ ਲਾ ਲਾ। ਆਹ ਕੌਡੀ ਲੱਖਾਂ ਦੀ, ਇਹ ਕਰੋੜਾਂ ਦੀ, ਇਹ ਡਾਲਰਾਂ ਦੀ, ਇਹ ਪੌਂਡਾਂ ਦੀ, ਯੂਰੋ ਦੀ ਹੋ ਗਈ ਆ। ਇਹ ਥੋੜੀ ਖੇੜਾ ਬਾਪੂ, ਇਹ ਥੋੜੀ ਖੇੜਾ ਬਾਪੂ। ਇੱਕ ਜ਼ਰੂਰੀ ਬੇਨਤੀ ਆ ਜਿਹੜਾ ਮੈਂ ਗਰਾਊਂਡ ਵਿੱਚ ਝਾਤ ਮਾਰੋ ਸਾਰੀ ਸੰਗਤ ਗੋਦੀ ਚੁੱਕਾ ਹੋਇਆ, ਜਿਨ੍ਹਾਂ ਦਾ ਵੀ ਇਹ ਬੱਚਾ ਪਲੀਜ਼ ਜ਼ਰੂਰ ਇਸ ਬੱਚੇ ਨੂੰ ਲੈ ਕੇ ਜਾਓ, ਬੱਚਾ ਬਿਮਾਰ ਨਾ ਹੋ ਜਾਵੇ। ਉਹ ਆਪਣੇ ਮਾਤਾ ਪਿਤਾ ਨੂੰ ਯਾਦ ਕਰ ਰਿਹਾ, ਪਲੀਜ਼ ਜ਼ਰੂਰ ਇਸ ਬੱਚੇ ਨੂੰ ਲੈ ਕੇ ਜਾਓ, ਮਿਹਰਬਾਨੀ। ਸਾਹਮਣੇ ਵਰਚਾ ਕਬੱਡੀ ਪਾਉਣਾ ਹੋਇਆ ਸੋਨੀ ਸ਼ੀਆ ਦਾ ਉਹਨੇ $50 ਉਹਨਾਂ ਦੇ ਫੁੱਫੜ ਜੀ, ਜਦੋਂ ਫੁੱਫੜ ਕਹਿੰਦਾ ਮੂੰਹ ਭਰਦਾ 100 ਦਾ ਚਾਹੀਦਾ ਸੀ, ਘੱਟੋ ਘੱਟ $50 ਸੋਨੀ ਦੇ ਫੁੱਫੜ ਜੀ ਲਾਣੀ। ਸੋਨੀ ਤੇਰੇ ਫੁੱਫੜ ਜੀਆਂ ਵੱਲੋਂ ਹੈ, ਮੈਂ ਤੇ ਵੈਸੇ ਕਿਹਾ ਵੀ ਫੁੱਫੜ ਦਾ ਰਤਬਾ ਬਹੁਤ ਵੱਡਾ ਹੁੰਦਾ ਹੈ, $100 ਬਣਦਾ ਸੀ ਘੱਟੋ ਘੱਟ। ਮੇਰੇ ਪੰਜਾਬੀ ਵੀਰੋ ਸਾਹਮਣੇ ਕਬੱਡੀ ਪਾ ਰਿਹਾ, 2 ਕਬੱਡੀਆਂ ਖਾਂਦੀ ਟਰਾਂਸਪੋਰਟ ਵੱਲੋਂ, ਇੱਕ $100 ਦੀਆਂ ਪੈਣਗੀਆਂ। ਪਹਿਲੀ ਕਬੱਡੀ $100 ਦੀ ਭਾਈ ਥਾਂਦੀ ਦਾ ਵੀ ਖੇਤ ਪੰਜਾਬ ਵਿੱਚ ਪੈਂਦੀ ਹੋਈ ਹੈ। ਆਹ ਦੇਖਾਂਗੇ ਰਾਜਾ ਤੱਕ ਸ਼ਿਆਪੁਰੀਆ, ਆਹ ਲਾਉ ਜਫਾ ਕੇ ਨਹੀਂ, ਪਰ ਸਾਹਮਣੇ ਕੀਪਾ ਪੱਧਰੀ ਵਾਲਾ ਆਪਣੀ ਟੀਮ ਦੇ ਲਈ ਚੋਟੀ ਦਾ ਨੰਬਰ ਜੋੜਦਾ ਹੋਇਆ। ਇੰਦਰ ਆ ਗਿਆ ਸਿਡਨੀ ਵਾਲਾ ਕਬੱਡੀ ਪਾਉਣ ਵਾਲੀ ਬਸੰਤ। ਇੰਦਰ ਸਿਡਨੀ ਵਾਲਾ ਕਬੱਡੀ ਪਾ ਰਿਹਾ ਹੈ। ਗੁਰੂ ਘਰ ਦੀ ਸਾਰੀ ਸੰਗਤ ਦਾ, ਸੇਵਾਦਾਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਮੇਰੇ ਪੰਜਾਬੀ ਵੀਰੋ। ਸਾਡੇ ਬਾਬੇ ਬਹੁਤ ਲੰਮਾ ਸਮਾਂ ਪਹਿਲਾਂ ਆਏ, ਕਿਰਪਾ ਕੀਤੀਆਂ, ਬਹੁਤ ਵਧੀਆ ਗੁਰੂ ਘਰ ਦੀ ਇਮਾਰਤ ਬਣਾਈ ਹੈ, ਪਰ ਸਾਹਮਣੇ ਵੇਖੋ ਟੱਕਰ ਸਿਰੇ ਦੀ ਹੈ। ਇੱਕ ਪਾਸੇ ਅਮਨ ਖੀਰਾ ਵਾਲੀ ਹੈ। ਹਾਂਜੀ, ਬਿੱਟੂ ਦਗਾਲ ਕਲੱਬ ਦੀ ਟੀਮ ਦਾ ਕੋਈ ਵੀ ਮੈਂਬਰ ਜਲਦੀ ਤੋਂ ਪਹਿਲਾਂ ਆ ਕੇ ਤੀਰਥ ਟਵਾਲੀਆ ਨੂੰ ਗਰਾਊਂਡ ਵਿੱਚ ਮਿਲ ਲਵੇ। ਬਿੱਟੂ ਦਗਾਲ ਦੀ ਟੀਮ ਦਾ ਕੋਈ ਵੀ ਪ੍ਰਬੰਧਕ ਵੀਰ ਕਿਰਪਾ ਕਰਕੇ ਜਲਦੀ ਤੀਰਥ ਟਵਾਲੀਆ ਨੂੰ ਗਰਾਊਂਡ ਵਿੱਚ ਆ ਕੇ ਮਿਲਦੀ ਕਿਰਪਾਲਤਾ ਕਰੇ, ਬੜੀ ਮਿਹਰਬਾਨੀ। ਲਓ ਸਾਹਮਣੇ ਦੇਖਾਂਗੇ ਇੱਕ ਬੰਦੇ ਟੀਮ ਖੇਡਦੀ ਆ ਮਨੂ ਕਲੇਰ, ਰਾਜ ਖਰਲ, ਆਓ ਸੁਰਿੰਦਰ ਖੈਰਾ, ਗੋਪੀ ਕਲੇਰ, ਆਓ ਸਾਹਮਣੇ ਬਿੱਲਾ ਮੇਰੇ ਵੀਰੋ ਗੁਰਮਾ ਵਾਲਾ ਨੰਬਰ ਦਾ ਸ਼ਾਨਦਾਰ ਵਾਧਾ ਕਰਦਾ ਹੋਇਆ ਹੈ। ਔਰ ਅਗਲੀ ਕਬੱਡੀ ਦਰਬੇ ਸਾਹਮਣੇ ਦੜਬਾ ਅੱਜ ਗ੍ਰਿਫਤ ਦੇ ਵਿੱਚ ਪੈਂਦਾ ਜੜਦਾ, ਉਹ ਦੜਬਾ ਨਹੀਂ ਦੜਬਾ, ਹਾਏ ਦੜਬਾ। ਇਹ ਦੜਬੇ ਵਾਲਾ ਸ਼ੈਲੀ ਹੈ ਜਿੱਥੋਂ ਦਾ ਸੰਦੀਪ ਵਿਦਰਾ ਬੜਾ ਮਸ਼ਹੂਰ ਮੇਰੇ ਵੀਰੋ ਕਬੱਡੀ ਦਾ ਪਲੇਅਰ, ਆ ਉਸੇ ਦਾ ਪਿੰਡ ਸ਼ੈਲੀ ਦੜਬੇ ਵਾਲਾ। ਆਓ ਸਾਹਮਣੇ ਤਾਊ ਨਿਊਜ਼ੀਲੈਂਡ ਵਾਲਾ ਹੋ ਗਿਆ ਸਾਹਮਣੇ, ਭਰੀਆ ਬਦਲ ਮੇਰੇ ਪੰਜਾਬੀ ਵੀਰੋ। ਗੱਲ ਕਸੂਤੀ ਲੱਗਦੀ ਹੈ, ਹੁਣ ਜ਼ੋਰ ਲੱਗਿਆ, ਨੰਬਰ ਤਾਊ ਨੇ ਜੋੜ ਦਿੱਤਾ ਹੈ। ਨੰਬਰ ਤਾਊ ਨਿਊਜ਼ੀਲੈਂਡ ਵਾਲਾ ਜੋੜ ਗਿਆ। ਵਿਆਸ ਸਿੰਘ ਰਾਏ, ਬਬਲੀ ਰਾਏ, ਗੁਰਪ੍ਰੀਤ ਸ਼ੋਕਰ, ਨਾਲ ਸਾਡੇ ਪ੍ਰੀਤਮ ਸਿੰਘ ਜੀ ਬੈਨੀਪਾਲ, ਉਹਨਾਂ ਦੀ ਟੀਮ ਖੇਡਦੀ ਹੈ। ਲਓ ਸਾਹਮਣੇ ਸਿੰਧੂ ਇਸ ਸਮੇਂ ਬਲਵੇੜੇ ਵਾਲਾ ਕੋਸ਼ਿਸ਼ ਕਰਦਾ ਹੈ। ਹਰਮੇਸ਼ ਸਿੰਘ ਦਾ ਉੱਡਾ ਆਇਆ ਹੋਇਆ ਬਲਵੇੜੇ ਵਾਲਾ, ਉਹਦਾ ਚੇਲਾ ਸਿੰਧੂ ਬਲਵੇੜੇ ਵਾਲਾ ਜਿਹੜਾ ਜੱਫੇ ਲਾ ਰਿਹਾ, ਪਰ ਸਾਹਮਣੇ ਕਬੱਡੀ ਸਮੇਂ ਕਾਲੂ
ਚਰਚਾ ਚਮਕੌਰ ਸਾਹਿਬ ਦੀ ਧਰਤੀ ਦਾ ਮੇਰੇ ਵੀਰੋ ਕਬੱਡੀ ਪਾਉਣ ਲਈ ਬਣਿਆ। ਇੱਕ ਬੰਨੇ ਭੁੰਡੀ ਹੈ, ਵਿਚਕਾਰ ਸੋਨੀ ਸਿੰਘਾਂ ਦਾ ਦੁਆਰੇ ਹਲਕਾ ਜਿਹਾ ਟੱਚ ਦੇ ਨੰਬਰ ਤਾਵੀ ਦਾ ਪਿੰਨੀ ਪਤਾਰੇ ਵਾਲਾ ਕਬੱਡੀ ਪਾ ਰਿਹਾ ਬਸੰਤ ਬਾਈ। ਲਓ ਸਾਹਮਣੇ ਪਿੰਨੀ ਪਤਾਰੇ ਵਾਲੇ ਨੇ ਕਬੱਡੀ ਪਾਈ ਹੈ। 4 ਜਾਫੀ ਤਿਆਰ ਹੈ। ਹੁਣ ਚੋਂ ਵਿੱਚੋਂ ਵੇਖਦਾ ਨਹੀਂ ਰਾਜਿਆ ਕਹਿ ਕੇ ਵਾਹਿਗੁਰੂ ਚੰਬੜ ਦਾ ਨੌਜਵਾਨ ਹੈ, ਪਰ ਕਹਿੰਦੇ ਘੋੜਾ ਟਰਾਈ ਕਰ ਰਿਹਾ ਸੰਧਮਾ ਵਾਲਾ ਨੰਬਰ ਧਾਵੀ ਦੇ ਹਿੱਸੇ ਹੈ। ਇੰਦਰ ਸਿਰਨੀ ਵਾਲਾ ਕਬੱਡੀ ਪਾ ਰਿਹਾ ਹੈ। ਉਧਰ ਸਾਡੇ ਜਿੰਨੇ ਵੀ ਸਤਿਕਾਰ ਦੇ ਗੁਰੂ ਘਰ ਦੇ ਸੇਵਾਦਾਰ ਹੈ ਸਰਦਾਰ ਸੁਖਵਿੰਦਰ ਸਿੰਘ ਜੀ, ਸਰਦਾਰ ਸਰਵਣ ਸਿੰਘ ਜੀ, ਸਰਦਾਰ ਮਨਜੀਤ ਸਿੰਘ ਜੀ ਖੈੜਾ ਸਾਹਿਬ, ਸਰਦਾਰ ਹਰਪ੍ਰੀਤ ਸਿੰਘ ਜੀ, ਸਰਦਾਰ ਮਨਜੀਤ ਸਿੰਘ ਜੀ ਸ਼ੇਰਗਿੱਲ ਸਾਹਿਬ, ਸਰਦਾਰ ਸੁਖਬੀਰ ਸਿੰਘ ਜੀ ਬਰਾੜ ਸਾਹਿਬ, ਸਰਦਾਰ ਗੁਰਨਾਮ ਸਿੰਘ ਜੀ ਢਿੱਲੋਂ ਸਾਹਿਬ, ਸਰਦਾਰ ਹਰਮਿੰਦਰ ਸਿੰਘ ਜੀ ਨਾਲ ਸਰਦਾਰ ਰਣਜੀਤ ਸਿੰਘ ਜੀ ਕਲੇਰ ਸਾਹਿਬ, ਸਰਦਾਰ ਪ੍ਰਸ਼ੋਤਮ ਸਿੰਘ ਜੀ ਸਾਡੇ ਅੰਕਲ ਜੀ ਜਿੰਨੇ ਵੀ ਆਏ ਹੈ ਸਾਰਿਆਂ ਦਾ ਆਪਾਂ ਵਕਤ ਤੇ ਐਨ ਧੰਨਵਾਦ ਕਰਦੇ ਜਾਵਾਂਗੇ। ਸਮੁੱਚੀ ਗਿਰਫਤ ਦੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ। ਮੈਂ ਦੱਸਣਾ ਚਾਹਣਾ ਪਿਛਲੇ 15 ਦਿਨਾਂ ਤੋਂ ਸਾਡੀਆਂ ਮਾਤਾਵਾਂ ਭੈਣਾਂ ਬੱਚੀਆਂ ਕਿਧਰੇ ਪਿੰਨੀਆਂ ਅਲਸੀ ਦੀਆਂ ਬਣ ਰਹੀਆਂ, ਕਿਧਰੇ ਮੇਰੇ ਵੀਰੋ ਗੁਰੂ ਕੇ ਲੰਗਰ ਵੇਸਣ ਦੀ ਬਰਫੀ ਬਣਾਈ ਹੈ। ਸੋ ਮੇਰੇ ਵੀਰੋ ਚਾਹ ਹੁੰਦਾ ਵੀ ਗਿਰਫਤ ਦੀ ਸੰਗਤ ਨੂੰ ਪਹਿਲਾਂ ਹੀ 15 ਦਿਨਾਂ ਇਹ ਤਿਆਰੀ ਹੁੰਦੀ ਹੈ ਲੰਗਰ ਦੀ, ਕਿਉਂਕਿ ਮੇਰਾ ਆਪਣਾ ਪਿੰਡ ਤੇ ਮੈਂ 2 ਮਹੀਨੇ ਗੁਰੂ ਘਰ ਰਿਹਾ ਤੇ ਗੁਰੂ ਰਾਮਦਾਸ ਪਾਤਸ਼ਾਹ ਦੇ ਘਰੋਂ ਪ੍ਰਸ਼ਾਦਾ ਛਕਿਆ। ਇਹ ਗੱਲ ਵੱਖਰੀ ਹੈ ਵੀ ਆਪਾਂ ਜਦੋਂ ਬੋਲੀਦਾ ਤੇ ਖੁੱਲ ਕੇ ਬੋਲੀਦਾ, ਕਿਉਂਕਿ ਗੁਰੂ ਦੇ ਲੰਗਰ ਚੋਂ ਗੁਰੂ ਰਾਮਦਾਸ ਪਾਤਸ਼ਾਹ ਦੇ ਲੰਗਰ ਚੋਂ ਪ੍ਰਸ਼ਾਦੇ ਛਕੇ ਆ। ਜ਼ਮੀਰ ਨਹੀਂ ਮਰਨੀ, ਇਹ ਗੱਲ ਪੱਕੀ ਆ। ਜੋ ਪ੍ਰਚਾਰ ਹੋਇਆ ਵੋਟਾਂ ਦਾ ਤੇ ਆਪਾਂ ਉਹ 'ਚ ਵੀ ਖੁੱਲ ਕੇ ਬੋਲੇ ਆ, ਜੋ ਹੋਣਾ ਹੋ ਜਾਣਾ ਹੈ। ਆਹ ਕਾਲੂ ਗਰਚਾ ਕਬੱਡੀ ਪਾ ਰਿਹਾ ਜੇ ਖਾਣੇ ਵਾਲਿਆ ਕੁਝ ਨਹੀਂ ਹੁੰਦਾ। ਖਾਂਦੀ ਸਾਹਿਬ ਆਹ ਕੀਪੇ ਨੇ 2 ਕਬੱਡੀਆਂ ਪਾ ਦਿੱਤੀਆਂ $100 ਵਾਲੀਆਂ। ਬੜੀ ਮਿਹਰਬਾਨੀ ਤੁਹਾਡੇ ਵੱਲੋਂ $100 ਜਿਹੜਾ ਕੀਪੇ ਦੀ ਪੌਦਾ ਕਰ ਦਿੱਤਾ ਜਾਵੇ, ਧੰਨਵਾਦ ਕਰਦੇ ਆ। ਲਓ ਸਾਹਮਣੇ ਪਿੰਨੀ ਪਤਾਲੇ ਵਾਲਾ ਸਮੇਂ ਕਬੱਡੀ ਪਾਉਣ ਲਈ ਵਧਿਆ ਹੋਇਆ ਇੱਕ ਚੋਟੀ ਦਾ ਮੁਕਾਬਲਾ ਅੱਜ ਦੇ ਦਿਨ ਦਾ ਗਿਰਫਤ ਦੇ ਸ਼ਹੀਦੀ ਜੋੜ ਮੇਲੇ ਨਾਲ ਮੇਰੇ ਵੀਰੋ ਖੇਡਿਆ ਜਾ ਰਿਹਾ। ਦੋਨਾਂ ਟੀਮਾਂ ਦੇ ਦਰਮਿਆਨ ਸਿਰੇ ਦੀ ਟੱਕਰ। ਲਓ ਦੇਖੋ ਆਹ ਘੋੜਾ ਸੰਧਮਾ ਵਾਲਾ ਮੇਰੇ ਵੀਰੋ ਨਾ ਤਕੜਾ ਜਫਾ ਬੱਲੇ ਬੱਲੇ ਕਰਵਾ ਗਿਆ। ਔਰ ਅਗਲੀ ਰੇਡ ਪਾਉਣ ਲਈ ਸੁੱਖਾ ਨਰਿੰਜਨਪੁਰ ਦੀ ਦਾ ਜੂੜੇ ਤੇ ਬੰਦਾ ਹੈ ਰਮਾਲ ਕਿ ਨਾ ਕੋਈ ਉਹਨਾਂ ਵਰਗਾ ਹੋਇਆ, ਨਾ ਕੋਈ ਉਹਨਾਂ ਵਰਗਾ ਹੋਇਆ। ਜੁਗਾ ਨਾ ਟਕਰਾਉਣੀਆਂ ਜਾਦਾਂ ਉਸ ਦਰਵੇਸ਼ ਦੀਆਂ। ਕੌਣ ਕਰੂਗਾ ਰੀਸਾ ਕਲਗੀ ਧਾਰ ਦਸ਼ਮੇਸ਼ ਦੀਆਂ, ਕੌਣ ਕਰੂਗਾ ਰੀਸਾ ਕਲਗੀ ਧਾਰ ਦਸ਼ਮੇਸ਼ ਦੀਆਂ। ਆਹ ਸੁੱਖਾ ਨਰਿੰਜਨਪੁਰੀ ਹੈ, ਆਹ ਤਾਊ ਨਿਊਜ਼ੀਲੈਂਡ ਵਾਲਾ ਲਾ ਪਾਸੇ ਸਿਰਦਾ ਇੱਕ ਪਾਸੇ ਸਿੰਘ। ਆਹ ਨਹੀਂ ਰੀਸਾ ਤਾਊ ਹੈ। ਕੁੰਡੀਆਂ ਦੇ ਸਿੰਘ ਫਸ ਗਏ। 2 ਚੋਬਰਾਂ ਦੀ ਟੱਕਰ। ਹੁਣ ਵੇਖਦਾ ਇਹ ਅੱਡੀ ਚੋਟੀ ਵਾਲਾ ਜੋਰ ਲੱਗਿਆ। ਨੰਬਰ ਸੁੱਖੇ ਦਾ ਨੰਬਰ ਧਾਵੀ ਦਾ ਤੇ ਤਵੀ ਉਧਰ ਲੋਡ ਕਰੋ, ਮਾਫੀ ਚਾਹੁੰਦੇ ਆ ਬਸੰਤ ਬਾਈ ਲਵੀ ਪਿੰਡੇ ਖੈਰੇ ਨੋਟ ਕਰੋ। ਹਰਸ਼ ਖੱਖ, ਰਿੱਕੀ ਵਟਾਲ, ਬਿੰਦੂ ਚੌਧਰੀ। ਕੱਲ ਨੂੰ ਜਿਹੜਾ ਪਹਿਲਾ ਸੈਮੀਫਾਈਨਲ ਮੈਚ ਖੇਡਿਆ ਜਾਣਾ ਠੀਕ 11:30 ਵਜੇ ਬਿੱਟੂ ਬਗਾਲਾ ਕਬੱਡੀ ਕਲੱਬ ਵਰਸਸ ਹਰੀ ਸਿੰਘ ਨਲੂਆ ਕਬੱਡੀ ਕਲੱਬ ਦੀਆਂ ਟੀਮਾਂ ਦੇ ਨਾਲ ਖੇਡਿਆ ਦੋਨੋਂ ਪਹਿਲਾ ਸੈਮੀਫਾਈਨਲ ਮੈਚ ਖੇਡਣ ਲਈ ਠੀਕ 11:30 ਵਜੇ ਗਰਾਊਂਡ ਸਾਡੇ ਅੱਜ ਦੇ ਇਸ ਖੇਡ ਮੇਲੇ ਦੇ ਪ੍ਰਬੰਧਕ ਤੀਰ ਟਟਵਾਲ ਜੀ ਪ੍ਰਧਾਨ ਸਾਹਿਬ ਨਿਊਜ਼ੀਲੈਂਡ, ਉਹਨਾਂ ਵੱਲੋਂ ਬੇਨਤੀ ਠੀਕ 11:30 ਵਜੇ ਕੱਲ ਨੂੰ ਪਹਿਲਾ ਸੈਮੀਫਾਈਨਲ ਮੈਚ ਖੇਡਿਆ ਜਾਊ। ਸਾਰੀ ਸੰਗਤ ਨੂੰ ਵੀ ਪਿਆਰ ਭਰਿਆ ਸੱਦਾ। 11:30 ਵਜੇ ਪਹਿਲਾ ਸੈਮੀ ਹੋਣਾ ਹੈ। ਬਿੱਟੂ ਬਗਾਲ ਤੇ ਜਰਨੈਲ ਹਰੀ ਸਿੰਘ ਨਲੂਏ ਦਾ ਮੇਰੇ ਵੀਰੋ ਪਹਿਲਾ ਸੈਮੀ ਖੇਡਿਆ ਜਾਊਗਾ। ਪਰ ਮੈਦਾਨ ਦੇ ਵਿੱਚ ਬੇਲਾ ਇੱਕ ਤਗੜਾ ਨੰਬਰ ਜੋੜਦਾ ਹੋਇਆ ਸਾਰੇ ਸਾਡੇ ਜਿੰਨੇ ਵੀ ਲਾਈਵ ਵਾਲੇ ਆ। 7 ਸੀਟੇ ਗੁਰਪ੍ਰੀਤ ਸਿੰਘ ਬਰਾੜ ਲੰਘਿਆਣਾ ਪਿੰਡ ਹੈ ਨਾਲ ਸਾਡੇ ਕਬੱਡੀ ਆਸਟ੍ਰੇਲੀਆ ਲਾਈਵ ਤੋਂ ਸੋਟੋਲੀਆ ਪਰਮ ਸ਼ੇਰਗਿੱਲ ਹੋਣੀ ਹੈ ਤੇ ਮਣੀ ਗੋਗੋ ਵਾਲੀ ਹੈ ਕਬੱਡੀ ਜੰਕਸ਼ਨ ਤੋਂ ਹੈ। ਸੋ ਜਿੰਨੇ ਵੀ ਚੈਨਲ ਵਾਲੇ ਵੀਰ ਆਏ ਆ ਸਾਰਾ ਧੰਨਵਾਦ। ਆਹ ਭੁੰਡੀ ਮਲਪੁਰ ਅਰਕਾਵਾਲਾ ਦੇ ਕਾਲੂ ਇਹ ਟੱਕਰ ਸਿਰੇ ਦੀ ਹੈ। ਨੰਬਰ ਭੁੰਡੀ ਨੇ ਜੋੜ ਦਿੱਤਾ ਹੈ ਆਪਣੀ ਟੀਮ ਦੇ ਹਿੱਸੇ। 2 ਰੇਡਾਂ ਬਾਕੀ ਇਸ ਮੈਚ ਦੀਆਂ। ਇੱਕ ਪਾਸੇ ਸ਼ਹੀਦ ਬਾਬਾ ਵੀਰ ਸਿੰਘ ਕਬੱਡੀ ਕਲੱਬ ਬਲਵੇਲ ਦਾ। ਉਧਰ ਬੇਨਤੀ ਆ ਕੋਈ ਮੱਖਣ ਸਿੰਘ ਬਾਈ ਭਰਾ ਸਾਡੇ ਆਏ ਹੋਏ ਆ, ਉਹਨਾਂ ਦੇ ਸਾਥੀ ਉਹਨਾਂ ਨੂੰ ਯਾਦ ਕਰ ਰਹੇ, ਉਹਨਾਂ ਨੂੰ ਮਿਲ ਲੈਣਗੇ, ਬੜੀ ਮਿਹਰਬਾਨੀ। ਲਓ ਆ ਮੁਕਾਬਲੇ ਦੀਆਂ ਆ ਜਿਹੜਾ ਚੋਟੀ ਦਾ ਮੈਚ ਅੱਜ ਦੇ ਦਿਨ ਦਾ ਆ ਸਿਰੇ ਦਾ ਸੈਮੀ ਅਗਲਾ ਮੈਚ ਖੇਡਿਆ ਜਾ ਰਿਹਾ। ਇਹਦੀ ਸਿਰੇ ਦੀ ਟੱਕਰ ਆਹ ਦੇਖਿਆ ਇੱਕ ਬੰਨੇ ਕੀਪਾ ਬਦਲੀ ਵਾਲਾ ਔਰ ਦੂਸਰੇ
ਸਿਡਨੀ ਵਾਲਾ ਮੇਰੇ ਵੀ ਜਿਹੜੇ ਪਾਪੇ ਨੇ ਬੜੀ ਤਕੜੀ ਕਬੱਡੀ ਹੈ ਖੇਡੀ ਹੈ। ਜੱਸੀ ਸਿਡਨੀ ਜਿਨ੍ਹਾਂ ਨੇ ਬੜੀ ਤਕੜੀ ਕਬੱਡੀ ਖੇਡੀ ਉਹ ਵੀ ਪੁੱਜੇ ਹੋਏ ਆ। ਇਹ ਉਹਨਾਂ ਦਾ ਪੁੱਤਰ ਹੈ। ਉਹ ਸੰਭਲ ਯਾਰਾ ਸੁਣਿਆ ਸੰਭਲ ਯਾਰਾ ਨੰਬਰ ਇੰਦਰ ਦਾ ਸਪੋਰਟਸ ਹੁੰਦੀ ਹੈ ਕਿ ਪਲੇਅਰ ਥੱਲੇ ਡਿੱਗਿਆ ਇੰਦਰ ਨੇ ਆ ਕੇ ਉਹਦਾ ਹਾਲ ਚਾਲ ਵੀ ਪੁੱਛਿਆ ਵੀ ਭਲਵਾਨਾ ਠੀਕ ਹੈ। ਲੈਣੀ ਇੰਦਰ ਸਿਆ ਭਲਵਾਨ ਪਲੇਅਰ ਸਟਾਰ ਬਣਨਾ ਬਹੁਤੀ ਵੱਡੀ ਗੱਲ ਨਹੀਂ ਹੁੰਦੀ। ਇੱਕ ਚੰਗਾ ਇਨਸਾਨ ਬਣਨਾ ਇਹ ਬਹੁਤ ਵੱਡੀ ਗੱਲ ਹੁੰਦੀ ਹੈ। ਮੈਨੂੰ ਲੱਗਦਾ ਮੈਚ ਸਮਾਪਤ ਹੈ। ਲੇਖਾ ਜੋਖਾ ਦੱਸੋ ਜੀ ਦਾ ਵੀ ਕਿਹੜੀ ਟੀਮ ਦੇ ਕਿੰਨੇ ਪੁਆਇੰਟ ਰਹੇ ਹੈ। ਇੰਦਰਪਾਲ ਬਾਜਵਾ ਦਾ ਮਦਨ ਗੁਹਾਲ ਸਾਡੇ ਅੱਜ ਦੇ ਪਹਿਲੇ ਦਿਨ ਗ੍ਰਿਫਤੇ ਸੀਡੀ ਜੋੜ ਮੇਲੇ ਜਿੰਨੀ ਵੀ ਸੰਗਤ ਆਈ ਹੈ ਸਾਡੇ ਸਾਰੇ ਬੁਲਾਰਿਆਂ ਵੱਲੋਂ ਤੇ ਸਾਡੀ ਪ੍ਰਬੰਧਕੀ ਕਮੇਟੀ ਵੱਲੋਂ ਸਾਰੀ ਸੰਗਤ ਦਾ ਕੋਟਨ ਕੋਟ ਧੰਨਵਾਦ ਕੀਤਾ ਜਾਂਦਾ ਹੈ। ਕੱਲ ਨੂੰ ਫੇਰ ਸਾਡੀ ਕਮੇਟੀ ਵੱਲੋਂ ਬੇਨਤੀ ਹੈ ਸਾਰੀ ਸੰਗਤ ਇਸੇ ਤਰ੍ਹਾਂ ਹਮਾ ਕੇ ਪੁੱਜਿਓ ਇਹ ਸੀਡੀ ਜੋੜ ਮੇਲੇ ਨੂੰ ਕਾਮਯਾਬ ਕਰਿਓ। ਚੀਆਂ ਨੇ ਉਸਤਾਦ ਜੀ ਸਾਡੇ ਰਿਸਪੈਕਟਡ ਆਸਟ੍ਰੇਲੀਆ ਦਾ ਮਾਣ ਮਾਂ ਬੋਲੀ ਪੰਜਾਬੀ ਦਾ ਮਾਣ ਸਾਡਾ ਮਾਣ ਚਰਨਾਮਤ ਸਿੰਘ ਜੀ ਵਿਸ਼ੇਸ਼ ਤੌਰ ਤੇ ਉਹ ਵੀ ਪੁੱਜ ਗਿਆ। ਰਣਜੀਤ ਸਿੰਘ ਜੀ ਖਹਿਰਾ ਸਾਹਿਬ ਪਹਿਲੀ ਵੱਡੀ ਹਾਜ਼ਰੀ ਹੈ। ਹਰਮੇਸ਼ ਰੋਡਾ ਸਾਰਿਆਂ ਦਾ ਬਹੁਤ ਬਹੁਤ ਥੈਂਕ ਯੂ। ਸਾਡੇ ਨੇ ਅਜੇ ਨੌਜਵਾਨਾਂ ਦੀ ਬੇਨਤੀ ਕੀਤੀ ਜਾ ਰਹੀ ਹੈ ਵਾਰ-ਵਾਰ ਵੀ ਜਿਹੜੀਆਂ ਕੁਰਸੀਆਂ ਨੇ ਪਲੀਜ਼ ਆ ਕੇ ਇਕੱਠੀਆਂ ਕਰ ਦਿਓ ਤੇ ਕੱਲ ਨੂੰ ਸਮੇਂ ਸਿਰ ਆ ਜਾਓ। ਜਿਹੜਾ ਕੱਲ ਦਾ ਪ੍ਰੋਗਰਾਮ ਦਾ ਵੇਰਵਾ ਸਾਡੇ ਪਾਸ 3 ਕਬੱਡੀ ਦੇ ਮੈਚ ਹੋਣੇ ਨੇ, 2 ਸੈਮੀਫਾਈਨਲ ਤੇ 1 ਫਾਈਨਲ। ਉਸ ਤੋਂ ਇਲਾਵਾ ਲੇਡੀਜ਼ ਦੀ ਮਿਊਜ਼ੀਕਲ ਚੇਅਰ ਰੇਸ ਹੈ ਔਰ ਗੱਤਕਾ ਔਰ ਕੋਸ਼ਿਸ਼ ਕੀਤੀ ਜਾਵੇਗੀ ਕਿ ਜਿਹੜੇ 60 ਸਾਲ ਤੋਂ ਉੱਪਰ ਦੇ ਨੌਜਵਾਨ ਨੇ ਬੰਦੇ 60 ਸਾਲ ਤੋਂ ਉੱਪਰ ਵਾਲੇ ਉਹਨਾਂ ਦੀ ਮਿਊਜ਼ੀਕਲ ਚੇਅਰ ਰੇਸ ਬੰਦਿਆਂ ਦੀ ਵੀ ਹੋਵੇਗੀ। ਜਿਹੜੇ 60 ਸਾਲ ਤੋਂ ਉਮਰ ਵਾਲੇ ਹੋਰ ਕਿਸੇ ਖੇਡ 'ਚ ਭਾਗ ਨਹੀਂ ਲੈਂਦੇ ਮਾਪੇ ਆਏ ਹੋਏ ਨੇ ਬੰਦਿਆਂ ਦੀ ਵੀ ਮਿਊਜ਼ੀਕਲ ਹੋਵੇਗੀ, ਬੀਬੀਆਂ ਦੀ ਵੀ ਤੇ ਬੰਦਿਆਂ ਦੀ ਵੀ। ਹਾਂ ਜੀ ਆ ਜਿਹੜਾ ਮੈਚ ਚੱਲਿਆ ਬਾਬਾ ਬੰਦਾ ਸਿੰਘ ਬਹਾਦਰ ਸਪੋਰਟਸ ਕਲੱਬ ਦੇ ਜਿਹੜੇ ਸਕੋਰ ਨੇ 20.5 ਨੰਬਰ ਨੇ ਜੀ ਤੇ ਬਾਬਾ ਵੀਰ ਸਿੰਘ ਕਬੱਡੀ ਕਲੱਬ ਨੰਬਰ ਨੇ 38 ਸ਼ਹੀਦ ਬਾਬਾ ਵੀਰ ਸਿੰਘ ਕਬੱਡੀ ਕਲੱਬ ਬਲਪੁਰ ਦਾ 38 ਨੰਬਰ ਬਾਬਾ ਬੰਦਾ ਸਿੰਘ ਬਹਾਦਰ ਕਲੱਬ ਸਾਡੇ 20 ਹੈ ਜੀ। ਮਿਹਰਬਾਨੀ ਜੀ ਸ਼ੁਕਰਗੁਜ਼ਾਰ ਆ ਦੋਨਾਂ ਟੀਮਾਂ ਵਧਾਈ ਦੀਆਂ ਹੱਕਦਾਰ ਹੈ। ਧੰਨਵਾਦ ਤੁਹਾਡਾ ਬਸੰਤ ਸਿੰਘ ਜੀ, ਧੰਨਵਾਦ ਸੰਧੂ ਬ੍ਰਦਰਸ ਇਧਰ ਸਾਰੇ ਵੀਰਾਂ ਦਾ ਔਰ ਉਧਰ ਅਮਰੀਕ ਸਿੰਘ ਹੋਰਾਂ ਦਾ, ਖੁਸੇ ਕੋਟਲੇ ਵਾਲਿਆਂ ਦਾ, ਗੱਗੀ ਔਰ ਸਾਰੇ ਪ੍ਰਬੰਧਕ ਵੀਰਾਂ ਦਾ। ਦਰਸ਼ਕਾਂ ਨੂੰ 2-4 ਬੇਨਤੀਆਂ ਜ਼ਰੂਰੀ ਇਹ ਨੇ ਕਿ ਜਦੋਂ ਜਾਣਾ ਰਸ਼ ਨਾ ਕਰਿਓ। ਇੱਕ ਤਾਂ ਜਾਣ ਵੇਲੇ, ਦੂਜਾ ਕਾਰਾਂ ਕੱਢਣ ਵੇਲੇ, ਕਾਰਾਂ ਮੋੜਨ ਵੇਲੇ, ਕਾਰਾਂ ਪਾਰ ਕਰਨ ਵੇਲੇ, ਕਾਰਾਂ ਲੈ ਕੇ ਜਾਣ ਵੇਲੇ ਪੁਲਿਸ ਥਾਂ ਖੜੀ ਹੈ। ਸੋ ਪ੍ਰਬੰਧਕ ਕਮੇਟੀ ਵੱਲੋਂ ਬੇਨਤੀ ਹੈ ਜੇ ਮੈਸੀ ਜੋ ਹੁਣੇ ਖਤਮ ਹੋਇਆ ਤੇ ਕੱਲ ਨੂੰ ਇੱਕ ਵਾਰ ਫਿਰ ਅਸੀਂ ਇੱਥੋਂ ਲਾਈਵ ਹੋਵਾਂਗੇ ਇੰਡਸਟਰੀ ਟੀਵੀ ਤੋਂ, ਤੁਸੀਂ ਦੇਖਣਾ ਨਹੀਂ ਭੁੱਲਣਾ। ਸੋ ਬਹੁਤ ਸਾਰੀਆਂ ਰੌਣਕਾਂ ਰਹੀਆਂ, ਅੱਜ ਬੜਾ ਕੁਝ ਦੇਖਣ ਨੂੰ ਮਿਲਿਆ। ਅਸੀਂ ਇੱਕ ਇਤਿਹਾਸਿਕ ਪ੍ਰਦਰਸ਼ਨੀ ਕੀਤੀ ਜੋ ਕਿ ਮੀਰੀ ਪੇਰੀ ਗੁਰੂ ਘਰ ਮੈਲਬਨ ਤੋਂ ਉਹਨਾਂ ਨੇ ਉਹ ਇੱਥੇ ਉਹਦਾ ਬੰਦੋਬਸਤ ਕੀਤਾ ਸੀਗਾ ਤੇ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਇੱਥੇ ਹਨ ਜੋ ਦੇਖਣ ਨੂੰ ਮਿਲਦੀਆਂ ਨੇ। ਬਹੁਤ ਸਾਰੇ ਦੋਸਤ ਮਿੱਤਰ ਮਿਲੇ।